ਗੁਰੂ ਰੂਪ ਗੁਰੂ ਖਾਲਸਾ ਜੀ ਅਪੀਲ ਕੀਤੀ ਜਾਂਦੀ ਹੈ ਸਰਕਾਰਾਂ ਨੂੰ ਕਿ ਉਹਨਾਂ ਸਿੰਘ ਸੂਰਮਿਆਂ ਨੂੰ ਵੀ ਰਿਹਾ ਕੀਤਾ ਜਾਵੇ, ਉਹ ਵੀ ਆਪਣੇ ਬੱਚਿਆਂ ਦੀ ਆ ਕੇ ਦੇਖ ਰੇਖ ਕਰਨ, ਆਪਣੇ ਪਰਿਵਾਰ ਨੂੰ ਸੰਭਾਲਣ। ਗੁਰੂ ਰੂਪ ਗੁਰੂ ਖਾਲਸਾ ਜੀ ਤੁਸੀਂ ਜਾਣਦੇ ਹੋ ਕਿ ਇੱਕ ਰਾਤ ਕੱਟਣੀ ਦੂਸਰੇ ਥਾਂ 'ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਅਤੇ ਉਹ ਤਾਂ ਸਿੰਘ ਸੂਰਮੇ ਬਹੁਤ ਚਿਰ ਤੋਂ ਨਜ਼ਰ ਬੰਦ ਕਰੇ ਹੋਏ ਨੇ। ਉਹਨਾਂ ਸੂਰਮਿਆਂ ਨੂੰ ਛੱਡਿਆ ਜਾਵੇ ਅਤੇ ਉਹ ਗੁਰੂ ਪਾਤਸ਼ਾਹ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੀ ਸੇਵਾ ਕਰ ਸਕਣ ਅਤੇ ਆਪਣੇ ਪਰਿਵਾਰ ਨੂੰ ਗੁਰੂ ਰੂਪ ਗੁਰੂ ਖਾਲਸਾ ਜੀ ਆਪਣੇ ਹੱਥਾਂ ਦੇ ਨਾਲ ਆਪਣੇ ਬੱਚਿਆਂ ਨੂੰ ਪਾਲ ਸਕਣ, ਦੇਖ ਸਕਣ। ਇਹ ਸਰਕਾਰ ਦੇ ਚਰਨਾਂ ਦੇ ਵਿੱਚ ਸਿੰਘ ਸੂਰਮਿਆਂ ਦੀ ਅਪੀਲ ਹੈ। ਗੁਰੂ ਰੂਪ ਗੁਰੂ ਖਾਲਸਾ ਜੀ ਆਓ ਬੜੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਆਪਾਂ ਨੂੰ ਇੱਕੋ ਇੱਕ ਆਸਰਾ ਪਾਵਨ ਪਵਿੱਤਰ ਗੁਰਬਾਣੀ ਦਾ ਹੈ। ਇਹ ਗੁਰਬਾਣੀ ਕਿਸੇ ਪਰਬਤ 'ਤੇ ਪੜ੍ਹੀ ਗਈ ਅਤੇ ਉਸ ਪਰਬਤ ਦੇ ਜਿਹੜੇ ਪੱਥਰ ਸੀ ਉਹ ਸੁਣ ਕੇ ਮੋਮ ਹੋ ਗਏ। ਗੁਰੂ ਪਾਤਸ਼ਾਹ ਨੇ ਜੇ ਇਹ ਬਾਣੀ ਕਿਸੇ ਰੀਠੇ ਦੇ ਥੱਲੇ ਪੜ੍ਹੀ, ਉਹਦੇ ਜਿਹੜੇ ਫਲ ਸੀ ਉਹ ਕੌੜੇ ਸੀ, ਉਹ ਸੁਣ ਕੇ ਮਿੱਠੇ ਹੋ ਗਏ। ਜੇ ਪਾਤਸ਼ਾਹ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਕਿਸੇ ਅੰਬ ਦੇ ਥੱਲੇ ਬੈਠ ਕੇ ਬਾਣੀ ਪੜ੍ਹੀ ਅਤੇ ਅੰਬਾਂ ਦੇ ਵਿੱਚ ਰਸ ਭਰਿਆਗਾ ਅਤੇ ਉਹ ਅੰਬ ਪੂਜਣ ਯੋਗ ਹੋ ਗਿਆ, ਅੰਬ ਨਹੀਂ ਰਹਿ ਗਿਆ, ਅੰਬ ਸਾਹਿਬ ਬਣ ਗਿਆ। ਇਹ ਗੁਰੂ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜੇ ਕਾਲਾ ਨਾਗ ਸੁਣ ਲਵੇ, ਗੁਰੂ ਰੂਪ ਗੁਰੂ ਖਾਲਸਾ ਜੀ ਉਹਦੀ ਵੀ ਜੂਨੇ ਕੱਟੀ ਜਾਂਦੀ ਆ, ਉਹਦਾ ਵੀ ਆਧਾਰ ਹੋ ਜਾਂਦਾ। ਇੰਨੀ ਇਸ ਬਾਣੀ ਦੇ ਵਿੱਚ ਸ਼ਕਤੀ ਹੈ, ਇੰਨੀ ਪਾਵਰ ਹੈ। ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਾਰਿਆਂ ਦਾ ਭਲਾ ਕਰਦੇ ਨੇ, ਸਾਰਿਆਂ ਦਾ ਭਲਾ ਲੋੜਦੇ ਹਨ। ਆਓ ਜਥਾ ਕਹਿ ਰਿਹਾ ਕਿ ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਅੰਡਜ ਜੇਰਜ ਸੇਤ ਜੁਤ ਭੁਜ, ਇਹ ਰਤਨਾਂ ਦੀ ਖਾਣੀ ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ। ਅੰਡਜ ਜੇਰਜ ਸੇਤ ਜੁਤ ਭੁਜ, ਅੰਡਜ ਜੇਰਜ ਸੇਤ ਜੁਤ ਭੁਜ, ਇਹ ਰਤਨਾਂ ਦੀ ਖਾਣੀ ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ। ਅੰਡਜ ਜੇਰਜ ਸੇਤ ਜੁਤ ਭੁਜ, ਅੰਡਜ ਜੇਰਜ ਸੇਤ ਜੁਤ ਭੁਜ, ਇਹ ਰਤਨਾਂ ਦੀ ਖਾਣੀ ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ। ਸਭੇ ਸਾਂਝੀ ਬਾਲ ਸੁਦਹਿਨ, ਕੋਈ ਨਾ ਦਿਸੇ ਬਹਾਰਾ, ਨਾ ਕੋ ਬੈਰੀ ਨਾਹੀ ਬਗਾਨਾ, ਇਹ ਸਾਹਿਬ ਦਾ ਨਾਰਾ। ਤੁਰ ਕੀ ਬਾਣੀ ਆਈ ਜਿਹੜੀ ਸਗਲੀ ਜਿੰਤ ਮਟਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ। ਇਸ ਬਾਣੀ ਦਾ ਅਜਬ ਕਰਿਸ਼ਮਾ ਡਿੱਠੇ ਬਈ ਕੰਡੇ, ਕੌਡੇ ਦੇ ਫਿਰ ਤਪਦੇ ਕੜਾਹੇ, ਪਲ ਵਿੱਚ ਕਰਤੇ ਠੰਡੇ। ਹਾਂ ਕੌਡੇ ਦੇ ਫਿਰ ਤਪਦੇ ਕੜਾਹੇ, ਪਲ ਵਿੱਚ ਕਰਤੇ ਠੰਡੇ, ਸਿੱਧਾਂ ਦੇ ਨਾਲ ਗੋਸ਼ਟ ਕਰਕੇ ਛਾਣਿਆ ਦੁੱਧੋ ਪਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ। ਸੱਜਣ ਵਰਗੇ ਠੱਗਾਂ ਨੂੰ ਇਸ ਬਾਣੀ ਨੇ ਸੱਜਣ ਬਣਾਇਆ, ਹੱਕ ਹਲਾਲ ਪਛਾਨਣ ਵਾਲੇ, ਹੱਕ ਹਲਾਲ ਪਛਾਨਣ ਵਾਲੇ, ਸਾਂਝਾ ਸਭ ਕੋ ਸਿਖਾਇਆ, ਉਸ ਸੂਵਰ ਉਸ ਗਾਏ ਦੱਸਿਆ, ਹੱਕ ਹਲਾਲ ਪਛਾਣੀ ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋਮਾ ਅੰਮ੍ਰਿਤ ਦਾ। ਬਾਣੀ ਨੂੰ ਸੁਣ ਕੇ ਦਾਨੋ ਗੁਰਮੁਖ ਬਣਦੇ ਡਿੱਠੇ,
ਕੌੜੇ ਰੀਠੇ ਮਿਸਰੀ ਨਾਲੋਂ ਪਲ ਵਿੱਚ ਹੋ ਗਏ ਮਿੱਠੇ, ਕੌੜੇ ਰੀਠੇ ਮਿਸਰੀ ਨਾਲੋਂ ਪਲ ਵਿੱਚ ਹੋ ਗਏ ਮਿੱਠੇ, ਜ਼ਹਿਰੀ ਨਾਗਾ ਜ਼ਹਿਰ ਗਵਾ ਕੇ, ਜ਼ਹਿਰੀ ਨਾਗਾ ਜ਼ਹਿਰ ਗਵਾ ਕੇ, ਡਿੱਠੀ ਸੇਵ ਕਮਾਣੀ ਸੋ ਮੈਂ ਅੰਮ੍ਰਿਤ ਦਾ, ਗੁਰੂ ਨਾਨਕ ਦੀ ਬਾਣੀ ਸੋ ਮੈਂ ਅੰਮ੍ਰਿਤ ਦਾ, ਗੁਰੂ ਨਾਨਕ ਦੀ ਬਾਣੀ ਸੋ ਮੈਂ ਅੰਮ੍ਰਿਤ ਦਾ। ਸਾਂਝਾ ਸਭ ਕੁ ਰੰਗੀਲਾ ਦੇਵੇ ਕੱਟ ਮਯੂਬ ਦੇ ਫੰਦੇ ਹਾਂ, ਸਾਂਝਾ ਸਭ ਕਾ ਰੰਗੀਲਾ ਦੇਵੇ ਕੱਟ ਮਯੂਬ ਦੇ ਫੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਉਠਤ ਬੈਠਤ ਹਰ ਹਰ ਧਿਆਈਐ ਹਰ ਕਾ ਰੂਪ ਬਖਾਣੀ ਸੋ ਮੈਂ ਅੰਮ੍ਰਿਤ ਦਾ, ਗੁਰੂ ਨਾਨਕ ਦੀ ਬਾਣੀ ਸੋ ਮੈਂ ਅੰਮ੍ਰਿਤ ਦਾ, ਗੁਰੂ ਨਾਨਕ ਦੀ ਬਾਣੀ ਸੋ ਮੈਂ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ, ਇਹ ਪਾਵਨ ਪਵਿੱਤਰ ਗੁਰਬਾਣੀ ਦਾ ਜਾਪ ਗੁਰੂ ਰੂਪ ਗੁਰੂ ਖਾਲਸਾ ਜੀ ਜਦੋਂ ਆਪਾਂ ਕਰਦੇ ਹਾਂ ਜਾਂ ਸਰਵਣ ਕਰਦੇ ਹਾਂ ਅਤੇ ਮਨ ਦੇ ਮਨੋਰਥ ਹਰ ਇੱਕ ਪ੍ਰਾਨੀ ਦੇ ਪੂਰੇ ਹੋ ਜਾਂਦੇ ਨੇ। ਬਾਬਾ ਜੀ ਜਾਪ ਕਰ ਰਹੇ ਸਨ ਸੁਖਮਨੀ ਸਾਹਿਬ ਦਾ, ਸੁਖਮਨੀ ਸਾਹਿਬ ਦਾ ਜਾਪ ਬਾਬਾ ਜੀ ਕਰ ਰਹੇ ਸਨ। ਸੁਖਮਨੀ ਸਾਹਿਬ ਅੰਮ੍ਰਿਤ ਸੁਖ ਨਾਮ ਭਗਤ ਜਨਾ ਕੇ ਮਨ ਵਿਸਰਾਮ। ਫਿਰ ਮਹਾਰਾਜ ਦੀ ਬਾਣੀ ਕਹਿੰਦੀ ਆ ਕਿ ਸਾਰੀ ਬਾਣੀ ਵੀ ਨਹੀਂ ਵਸਾਉਣ ਦੀ ਲੋੜ ਮਨ ਦੇ ਵਿੱਚ, ਕਿਨਕਾ ਏਕ ਜੋ ਜੀਵ ਵਸਾਵੈ ਤਾਂ ਕਿ ਮਹਿਮਾ ਗਣੀ ਨਾ ਆਵੇ। ਇੱਕ ਕਿਣਕਾ ਮਹਾਰਾਜ ਜੀ ਪਾਤਸ਼ਾਹ ਕਹਿੰਦੇ ਨੇ ਵੀ ਇੱਕ ਕਿਣਕਾ ਵੀ ਜੇ ਤੇਰੇ ਮਨ ਦੇ ਵਿੱਚ ਪ੍ਰਾਨੀ ਵਸ ਗਿਆ ਤਾਂ ਸਮਝ ਲਾ ਤੂੰ ਜੱਗ ਨੂੰ ਜਿੱਤ ਗਿਆ, ਸੰਸਾਰ ਨੂੰ ਜਿੱਤ ਲਿਆ। ਤਾਂ ਜੇ ਤੇਰੇ ਮਨ ਦੇ ਵਿੱਚ ਇੱਕ ਕਿਣਕਾ ਵੀ ਇਸ ਪਾਵਨ ਪਵਿੱਤਰ ਗੁਰਬਾਣੀ ਦਾ ਵਸ ਜਾਵੇ। ਪਰ ਮਹਾਰਾਜ ਜੀ ਫਿਰ ਦੱਸਦੇ ਨੇ ਭਾਈ, ਆਖਣ ਔਖਾ ਸਾਚਾ ਨਾਉ। ਮਹਾਰਾਜ ਜੀ ਕਹਿੰਦੇ ਨੇ ਬਹੁਤ ਔਖਾ ਭਾਈ ਨਾਮ ਜਪਣਾ, ਚੁਗਲੀ ਕਰਨੀ ਬਹੁਤ ਸੌਖੀ ਆ, ਗੱਲਾਂ ਕਰਨੀਆਂ ਝਗੜੇ ਝੇੜੇ ਕਰਨੇ ਬੜੇ ਸੌਖੇ ਆ, ਨਾਮ ਜਪਣਾ ਬਹੁਤ ਔਖਾ। ਮਹਾਰਾਜ ਜੀ ਦੱਸਦੇ ਨੇ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਆਖਣ ਔਖਾ ਸਾਚਾ ਨਾਉ। ਮਹਾਰਾਜ ਜੀ ਫਿਰ ਕੀ ਕਹਿੰਦੇ ਵੀ ਭੁੱਖ ਵੀ ਲੱਗਦੀ ਆ ਇਸ ਨਾਮ ਦੀ, ਪ੍ਰਾਨੀ ਨੂੰ ਭੁੱਖ ਵੀ ਲੱਗਦੀ ਆ, ਸਾਚੇ ਨਾਮ ਕੀ ਲਾਗੈ ਭੂਖ। ਮਹਾਰਾਜ ਜੀ ਕਹਿੰਦੇ ਨੇ ਤੇ ਫਿਰ ਭਾਈ ਕਰਮਾਂ ਵਾਲੇ ਹੀ ਜਪਦੇ ਆ ਜਿਨ੍ਹਾਂ ਦੇ ਉਤਮ ਭਾਗ ਚੰਗੇ ਹੁੰਦੇ ਆ। ਮਹਾਰਾਜ ਕਹਿੰਦੇ ਨੇ ਕਿ ਪ੍ਰਾਨੀ ਮੈਂ ਤੈਨੂੰ ਦੁਨੀਆ ਦੇ ਉੱਤੇ ਲਾਹਾ ਲੈਣ ਵਾਸਤੇ ਭੇਜਿਆ, ਕਾਹਦਾ ਸੇਵਾ ਤੇ ਸਿਮਰਨ ਦਾ ਲਾਹਾ ਲੈਣ ਵਾਸਤੇ ਤੈਨੂੰ ਸੰਸਾਰ ਦੇ ਉੱਤੇ ਭੇਜਿਆ। ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਪਕੜੇ ਸਭ ਮੁਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ, ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤੇਰਾ ਜਨਮ ਹੀਰੇ ਜਵਾਹਰ ਲਾਲਾ ਨਾਲੋਂ ਕੀਮਤੀ ਹੈ, ਮਹਿੰਗਾ ਹੈ। ਜੇ ਤੂੰ ਨਾਮ ਜਪੇ ਦੇਸ਼ ਕੌਮ ਲਈ ਕੁਰਬਾਨੀ ਕਰੇ ਤਾਂ ਤੇਰੀ ਜਿਹੜੀ ਪਦਵੀ ਹੈ ਇਹ ਭਗਤਾਂ ਨਾਲੋਂ ਵੀ ਉੱਪਰ ਚਲੀ ਜਾਂਦੀ ਹੈ। ਸੂਰਾ ਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਮਹਾਰਾਜ ਕਹਿੰਦੇ ਕਿ ਐ ਪ੍ਰਾਨੀ ਜੇ ਤੂੰ ਨਾਮ ਜਪੇ ਸੇਵਾ ਤੇ ਸਿਮਰਨ ਕਰੇ ਤਾਂ ਤੇਰੀ ਕੋਈ ਕੀਮਤ ਨਹੀਂ ਪਾ ਸਕਦਾ, ਕੋਈ ਤੇਰੀ ਕੀਮਤ ਨਹੀਂ ਦੇ ਸਕਦਾ। ਸਿਰ ਦੇ ਕੇ ਕਰੀਏ ਸਵਾਲ ਪੂਰਾ, ਸਿਰ ਦੇ ਕੇ ਕਰੀਏ ਸਵਾਲ ਪੂਰਾ। ਦਰ ਤੇ ਆਏ ਸਵਾਲੀ ਨੂੰ ਮੋੜੀਏ ਨਾ, ਪੱਥਰ ਲੱਖ ਜਹਾਨ ਦੇ ਝੱਲ ਲਈਏ, ਪੱਥਰ ਲੱਖ ਜਹਾਨ ਦੇ ਝੱਲ ਲਈਏ। ਬਈ ਜਿਹਦੀ ਬਾਂਹ ਫੜੀਏ ਉਹਦੀ ਛੋੜੀਏ ਨਾ,
ਐਵੇਂ ਬਹਿ ਕੇ ਮਨ ਦੀ ਮੌਜ ਅੰਦਰ, ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ। ਐਵੇਂ ਬੈਠ ਕੇ ਮਨ ਦੀ ਮੌਜ ਅੰਦਰ, ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ। ਭਾਵੇਂ ਆਪਣਾ ਆਪ ਕੁਰਬਾਨ ਹੋ ਜੇ, ਜਿਹਦੀ ਬਾਹ ਫੜੀਏ ਉਹਦੀ ਛੋੜੀਏ ਨਾ। ਗੁਰੂ ਰੂਪ ਗੁਰੂ ਖਾਲਸਾ ਜੀ ਇਸ ਦੁਨੀਆ ਉੱਤੇ ਦਾਤਾ, ਭਗਤ, ਸੂਰਮਾ ਤਿੰਨੇ ਜੱਗ ਜਿਉਂਦੇ ਆ ਦੁਨੀਆ ਦੇ ਉੱਤੇ। ਦਾਤਾ, ਭਗਤ, ਸੂਰਮਾ, ਦਾਨ ਦੇ ਕਰਨ ਵਾਲਾ। ਮਾਂ ਬਿਰਲਾ ਜਨਮੇ, ਕੋਈ ਪੰਡ ਆਪਣੀ ਹਰ ਕੋਈ ਸਿਰ ਤੇ ਚੱਕ ਲੈਂਦਾ। ਪੰਡ ਕਿਸੇ ਦੀ ਸੀਸ ਤੇ ਧਰੇ ਤਾਂ ਕੋਈ ਮਿੱਠਾ ਬੋਲਿਆ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ। ਕੋਈ ਖਾਤਰ ਆਪਣੇ ਮਰਦੀ ਕੁੱਲ ਦੁਨੀਆ, ਖਾਤਰ ਆਪਣੇ ਮਰਦੀ ਕੁੱਲ ਦੁਨੀਆ। ਐ ਪਰ ਦੇਸ਼ ਤੇ ਕੌਮ ਧਰਮ ਬਦਲੇ ਸੂਰਮਾ ਮਰੇ ਕੋਈ। ਜਿਨ੍ਹਾਂ ਨੇ ਦੇਸ਼ ਕੌਮ ਧਰਮ ਬਦਲੇ ਕੁਰਬਾਨੀਆਂ ਕੀਤੀਆਂ ਨੇ, ਗੁਰੂ ਰੂਪ ਗੁਰੂ ਖਾਲਸਾ ਜੀ ਉਹਨਾਂ ਦਾ ਨਾਮ ਚੰਦ ਸੂਰਜ ਤਾਰੇ ਸਿਤਾਰਿਆਂ ਵਾਂਗ, ਚਿੱਟੇ ਕੱਪੜੇ ਵਾਂਗ, ਦੁੱਧ ਵਾਂਗ, ਅਸਮਾਨ ਵਾਂਗ, ਪਾਣੀ ਵਾਂਗ ਗੁਰੂ ਰੂਪ ਗੁਰੂ ਖਾਲਸਾ ਜੀ ਚਮਕਦਾ ਹੈ, ਚਮਕਦਾ ਅਤੇ ਦਮਕਦਾ ਹੈ। ਜਿਨ੍ਹਾਂ ਨੇ ਕੁਰਬਾਨੀਆਂ ਕਰੀਆਂ ਦੇਸ਼ ਕੌਮ ਖਾਤਰ, ਜੇਲ੍ਹਾਂ ਵਿੱਚ ਬਹਿ ਕੇ, ਦੇਸ਼ ਕੌਮ ਖਾਤਰ ਜੇਲ੍ਹਾਂ ਵਿੱਚ ਬਹਿ ਕੇ, ਕਈਆਂ ਜ਼ਿੰਦਗੀ ਦੇ ਕਈ ਸਾਲ ਵਾਰੇ, ਕਈਆਂ ਝੂਟੀਆਂ ਫਾਂਸੀਆਂ ਨਾਲ ਪੀਂਘਾਂ, ਘਰ-ਬਾਰ ਆਰਾਮ ਸਖਾਲ ਵਾਰੇ, ਕਈਆਂ ਜਪ ਵਾਰੇ, ਕਈਆਂ ਤਪ ਵਾਰੇ, ਕਈਆਂ ਰੰਗ ਤਾਲ ਵਾਰੇ। ਸੁੱਤੀ ਕੌਮ ਦੀ ਅਣਖ ਜਗਾਉਣ ਖਾਤਰ, ਸੁੱਤੀ ਕੌਮ ਦੀ ਅਣਖ ਜਗਾਉਣ ਖਾਤਰ, ਕਵੀਆਂ ਉੱਚੇ ਤੋਂ ਉੱਚੇ ਖਿਆਲ ਵਾਰੇ। ਇਹ ਦੁਨੀਆ ਨੇ ਆਪਣੇ ਲਾਲਾਂ ਦੇ ਸਿਰਾਂ ਉੱਤੋਂ ਭਰ ਕੇ ਲਾਲਾਂ ਦੇ ਥਾਲ ਵਾਰੇ। ਐ ਪਰ ਗੁਰੂ ਦਸ਼ਮੇਸ਼ ਦਾ ਧੰਨ ਜਿਗਰਾ, ਜਿਹਨੇ ਦੁਨੀਆ ਦੇ ਲਾਲਾਂ ਤੋਂ ਲਾਲ ਵਾਰੇ। ਗੁਰੂ ਰੂਪ ਗੁਰੂ ਖਾਲਸਾ ਜੀ ਉਹਨਾਂ ਹੀ ਸੂਰਮਿਆਂ ਨੂੰ, ਰਹਿਬਰਾਂ ਨੂੰ, ਗੁਰੂਆਂ ਨੂੰ ਦੁਨੀਆ ਦੇ ਉੱਤੇ ਜਪਿਆ ਜਾਂਦਾ, ਉਹਨਾਂ ਦਾ ਨਾਮ ਉਹਨਾਂ ਨੂੰ ਯਾਦ ਕੀਤਾ ਜਾਂਦਾ, ਜਿਨ੍ਹਾਂ ਨੇ ਦੇਸ਼ ਕੌਮ ਖਾਤਰ ਮਹਾਨ ਕੁਰਬਾਨੀਆਂ ਕੀਤੀਆਂ ਨੇ ਅਤੇ ਝੱਲੇ ਦੁੱਖ। ਦਸ਼ਮੇਸ਼ ਨੇ ਦੇਸ਼ ਬਦਲੇ, ਠੋਕਰ ਮਾਰਤੀ ਸੁੱਖਾਂ ਬਈ ਸਾਰਿਆਂ ਤੇ। ਛੱਟੇ ਜਦੋਂ ਸੀ ਅੱਖਾਂ ਦੇ ਵਿੱਚ ਮਾਰੇ, ਛੱਟੇ ਜਦੋਂ ਸੀ ਅੱਖਾਂ ਦੇ ਵਿੱਚ ਮਾਰੇ, ਲਾਲੀ ਚਾੜਤੀ ਪੰਜਾਂ ਪਿਆਰਿਆਂ ਤੇ। ਖਾਲਸੇ ਦਾ ਅਵਤਾਰ ਦਿਹਾੜਾ ਸੰਗਤਾਂ ਨੇ ਬਹੁਤ ਸ਼ਰਧਾ ਤੇ ਪਿਆਰ ਦੇ ਨਾਲ ਕੁੱਲ ਦੁਨੀਆ ਦੇ ਉੱਤੇ ਮਨਾਇਆ ਹੈ। ਜਿਨ੍ਹਾਂ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਮਹਾਨ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਨਾਮ, ਉਹਨਾਂ ਦਾ ਜਸ ਦੁਨੀਆ ਦੇ ਉੱਤੇ ਗਾਇਆ ਜਾਂਦਾ ਹੈ। ਤਾਂ ਫਿਰ ਉਹਨਾਂ ਦਾ ਰੰਗ, ਬਾਣੀ ਦਾ ਰੰਗ, ਸ਼ਹੀਦ ਸਿੰਘਾਂ ਦਾ ਰੰਗ ਜਿਨ੍ਹਾਂ ਨੂੰ ਚੜ੍ਹ ਜਾਵੇ ਉਹ ਫਿਰ ਕਦੇ ਉਤਰਦਾ ਨਹੀਂ। ਇੱਕ ਕੱਚਾ ਰੰਗ ਹੁੰਦਾ, ਕੱਚਾ ਰੰਗ ਕਸੰਭਦਾ ਹੀਲੜੇ ਦਿਨ ਚਾਰ। ਉਹ 4 ਕੁ ਦਿਨ ਤੋਂ ਕੱਚਾ ਰੰਗ ਆ ਜਿਹੜਾ ਉਹ ਫਿੱਕਾ ਜਿਹਾ ਪੈਣ ਲੱਗ ਜਾਂਦਾ ਅਤੇ ਸੰਸਾਰ ਦੇ ਲੋਕ ਕਹਿੰਦੇ ਨੇ ਕਿ ਵੀ ਇਹ ਰੰਗ ਕੱਚਾ ਸੀ ਜਿਹੜਾ ਉਤਰ ਗਿਆ। ਪਰ ਜਿਹੜਾ ਗੁਰੂ ਰੂਪ ਗੁਰੂ ਖਾਲਸਾ ਜੀ ਬਾਣੀ ਦਾ ਰੰਗ ਆ, ਪ੍ਰਭੂ ਪਰਮਾਤਮਾ ਦੀ ਬਾਣੀ ਦਾ ਰੰਗ ਆ, ਇਹ ਰੰਗ ਨਹੀਂ ਕਦੇ ਉਤਰਦਾ। ਇਹ ਰੰਗ ਚੜਿਆ ਹੋਇਆ ਕਦੇ ਉਤਰਦਾ ਨਹੀਂ। ਅਤੇ ਤੁਸੀਂ ਜਾਣਦੇ ਹੋ ਇਤਿਹਾਸ ਨੂੰ, ਗੁਰੂ ਰੂਪ ਗੁਰੂ ਖਾਲਸਾ ਜੀ ਸਿੰਘਾਂ ਨੂੰ ਭੱਠੀਆਂ ਦੇ ਵਿੱਚ ਝੋਕਿਆ ਗਿਆ, ਸਿੰਘਾਂ ਨੂੰ ਦੇਗਾਂ ਦੇ ਵਿੱਚ ਉਬਾਲਿਆ ਗਿਆ, ਤਾਂਬੇ ਦੀਆਂ ਬਲਟੋਈਆਂ ਦੇ ਵਿੱਚ ਬਾਲਿਆ ਗਿਆ ਅਤੇ ਸਿੰਘਾਂ ਨੂੰ ਨੀਹਾਂ ਦੇ ਵਿੱਚ ਖੜਾਇਆ ਗਿਆ। ਕੋਈ ਬਾਹਲੀ ਦੂਰ ਨਹੀਂ, ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਗੁਰੂ ਰੂਪ ਗੁਰੂ ਖਾਲਸਾ ਜੀ, ਖਾਲਸੇ ਨੂੰ ਨੀਹਾਂ ਦੇ ਵਿੱਚ ਖੜਾਇਆ ਗਿਆ। ਇਸ ਖਾਲਸੇ ਦਾ ਬੰਦੋਬੰਦ ਕੱਟਿਆ ਗਿਆ। ਲਾਹੌਰ ਦੇ ਵਿੱਚ ਖਾਲਸੇ ਪੰਥ ਦੀਆਂ ਮਹਾਨ ਕੁਰਬਾਨੀਆਂ, ਲੌਂਗੋਵਾਲ ਸ਼ਹਿਰ ਦੇ ਵਿੱਚ ਖਾਲਸੇ ਪੰਥ ਦੀਆਂ ਮਹਾਨ ਕੁਰਬਾਨੀਆਂ, ਕੋਪਰ ਹੀੜਾ ਗੁਰੂ ਰੂਪ ਗੁਰੂ ਖਾਲਸਾ ਜੀ ਜੈਤੋਂ ਦਾ ਮੋਰਚਾ, ਜਿੱਥੇ ਕਿ ਇੱਕ ਦਿਨ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਖਾਲਸਾ 35,000 ਸਿੰਘ ਸਿੰਘਣੀਆਂ ਸ਼ਹੀਦ ਕਰਦੇ। ਇੱਕ ਦਿਨ ਦੇ ਵਿੱਚ 35,000 ਗੁਰੂ ਰੂਪ ਗੁਰੂ ਖਾਲਸਾ ਜੀ ਅਹਿਮਦ ਸ਼ਾਹ ਅਬਦਾਲੀ ਦੀਆਂ
ਫੌਜਾਂ ਉਸ ਮੌਕੇ ਗੁਰੂ ਰੂਪ ਗੁਰੂ ਖਾਲਸੇ ਛੋਟੇ ਛੋਟੇ ਬੱਚਿਆਂ ਨੂੰ ਅਤੇ ਜਿਹੜੀਆਂ ਮਾਈਆਂ ਤੁਰ ਨਹੀਂ ਸੀ ਸਕਦੀਆਂ, ਬਿਰਧ ਤੁਰ ਨਹੀਂ ਸੀ ਸਕਦੇ, ਉਹਨਾਂ ਬਿਰਧਾਂ ਨੂੰ ਇਕੱਠਿਆਂ ਕਰਕੇ ਤਾਂ ਉਸ ਧਰਤੀ ਦੇ ਉੱਤੇ 35,000 ਸਿੰਘ ਸਿੰਘਣੀਆਂ ਨੂੰ ਸ਼ਹੀਦ ਕਰ ਦਿੱਤਾ। ਵੱਡਾ ਘੱਲੂਘਾਰਾ ਜਿਹਨੂੰ ਆਪਾਂ ਕਹਿੰਦੇ ਆ। ਅਤੇ ਖਾਲਸੇ ਪੰਥ ਦੀਆਂ ਮਹਾਨ ਕੁਰਬਾਨੀਆਂ ਹਨ ਅਤੇ ਉਨੀਆਂ ਇੱਟਾਂ ਸ੍ਰੀ ਹਰਿਮੰਦਰ ਸਾਹਿਬ ਨੂੰ ਲੱਗੀਆਂ ਨੇ ਜਿੰਨੇ ਖਾਲਸੇ ਪੰਥ ਨੇ ਆਪਣੇ ਸਿਰ ਲਾ ਦਿੱਤੇ ਆ। ਉਨੀਆਂ ਇੱਟਾਂ ਨਹੀਂ ਲੱਗੀਆਂ ਜਿੰਨੇ ਖਾਲਸੇ ਸਾਹਿਬਾਨ ਨੇ ਆਪਣੇ ਸੀਸ ਲਾ ਦਿੱਤੇ ਹਨ। ਆਓ ਗੁਰੂ ਰੂਪ ਗੁਰੂ ਖਾਲਸਾ ਜੀ ਕਹਿ ਰਿਹਾ ਕਿ ਜੋ ਭਾਲ ਪਿਆਰੇ ਦੀ ਕਰਦੇ ਨੇ ਸਿਦਕੀ ਪ੍ਰਵਾਨੇ, ਜਗ ਚੱਲਾ ਕਹਿੰਦਾ ਹੈ ਦੁਨੀਆ ਹਰ ਕੋਈ ਮਾਰੇ ਤਾਨੇ, ਸਿਰ ਮਸਕਤ ਮੰਨਦੇ ਨੂੰ ਪ੍ਰਭੂ ਜੋ ਤੇਰੇ ਮਨ ਭਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਸੰਗਤਾਂ ਵੱਲੋਂ ਬੇਅੰਤ ਇਤਿਹਾਸ ਭੇਟ ਮਾਇਆ ਭੇਜੀ ਗਈ। ਧੰਨਵਾਦ ਹੈ ਜੋ ਕਿ ਬਹੁਤ ਲੰਮੇ ਸਮੇਂ ਤੋਂ ਗੁਰੂ ਮਹਾਰਾਜ ਦੀਆਂ ਸੰਗਤਾਂ ਆਪਣੇ ਘਰ ਦੇ ਘਰੇਲੂ ਕੰਮਾਂ ਨੂੰ ਛੱਡ ਕੇ ਇਸ ਚੜ੍ਹਦੀ ਕਲਾ ਵਾਲੇ ਮੋਰਚੇ ਦੇ ਵਿੱਚ ਸੰਗਤਾਂ ਦਾਖਲ ਹੋਈਆਂ। ਆਓ ਜਥਾ ਕਵਿਤਾ ਕਹਿ ਰਿਹਾ ਹੈ ਕਿ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਜੋ ਭਾਲ ਪਿਆਰੇ ਦੀ ਕਰਦੇ ਨੇ ਸਿਦਕੀ ਪੁਰਵਾਨੇ, ਜਗ ਚੱਲਾ ਕਹਿੰਦਾ ਹੈ ਦੁਨੀਆ ਹਰ ਕੋਈ ਮਾਰੇ ਤਾਨੇ, ਸਿਰ ਮਸਕਤ ਮੰਨਦੇ ਨੂੰ ਪ੍ਰਭੂ ਜੋ ਤੇਰੇ ਮਨ ਭਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਉਹ ਪਾਂਦੀ ਬਣ ਕੇ ਜੀ ਤੁਰਦੇ ਪ੍ਰੇਮ ਡੰਗੋਰੀ ਫੜ ਕੇ, ਦਿਲ ਤਾਰ ਜੋ ਗੁਰੂਆਂ ਦੀ ਪਲ ਪਲ ਵਿੱਚ ਮਨਾਂ ਦੇ ਖੜ ਕੇ, ਬੁਸਮਾਦ ਸਮਾਧੀ ਦਾ ਬੁਸਮਾਦ ਸਮਾਧੀ ਦਾ ਭਲ ਕੇ ਦੁਨੀਆ ਪਈ ਜਸ ਗਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਫਿਰ ਜਗ ਦੀਆਂ ਨਜ਼ਰਾਂ ਤੋਂ ਇੱਕ ਦਿਨ ਬਣਦੇ ਨੇ ਹੁਸ਼ਿਆਰੇ, ਜਦ ਪ੍ਰਗਟ ਹੋ ਜਾਂਦੇ ਦੁਨੀਆ ਧੰਨ ਕਬੀਰ ਪੁਕਾਰੇ, ਰੱਬ ਸੁਣਦਾ ਭਗਤਾਂ ਦੀ ਉਹ ਤਾਂ ਆਪਣਾ ਰੂਪ ਬਣਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਮਨ ਨੀਵਾ ਕਰਕੇ ਜੀ ਮਨ ਨੀਵਾ ਕਰਕੇ ਜੀ ਸੰਗਤ ਕਰਦੀ ਤਾਰਾ ਰਾਣੀ, ਸੰਗਤ ਕਰਦੀ ਤਾਰਾ ਰਾਣੀ, ਉਹ ਛੱਡ ਕੇ ਮਹਿਲਾਂ ਨੂੰ ਰਾਤੀ ਜਾਏ ਸੁਣੇ ਗੁਰਬਾਣੀ, ਜਨਮਾਂ ਦੀ ਭਗਤੀ ਦਾ ਭਲ ਕੇ ਦੁਨੀਆ ਪਈ ਜਸ ਗਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ, ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ। ਰੰਗ ਚਾੜਿਆ ਮਾਨੇ ਸੀ ਰੰਗ ਚਾੜਿਆ ਮਾਨੇ ਸੀ, ਅੱਲਾ ਯਾਦ ਕਰੀ ਨਿਤ ਕਹਿੰਦੀ, ਅੱਲਾ ਯਾਦ ਕਰੀ ਨਿਤ ਕਹਿੰਦੀ, ਤਨ ਪਿੰਜਰਾ ਬਣ ਗਿਆ ਜੀ ਫਿਰ ਵੀ ਯਾਦ ਗੁਰੂ ਦੀ ਰਹਿੰਦੀ, ਤਨ ਸੁੱਕੇ ਪਿੰਜਰੇ ਚੋਂ ਫਿਰ ਵੀ ਯਾਦ ਅੱਲਾ ਦੀ ਆਵੇ,
ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਮਨ ਮੋੜਿਆ ਮੁੜਦਾ ਨਾ ਮਨ ਮੋੜਿਆ ਮੁੜਦਾ ਨਾ ਜਿਸ ਦੇ ਇਹ ਗਲਤੀ ਮਨ ਬਹਿ ਗਈ ਮੁੜ ਪਵੇ ਵਿਛੋੜਾ ਨਾ ਮਿਲ ਗਈ ਜੋਤ ਆਤਮਾ ਸਹਿ ਗਈ ਹੋ ਭਗਤੀ ਵਿੱਚ ਝੂਲ ਰਿਹਾ ਨਾਮਾ ਗੀਤ ਗੁਰੂ ਦੇ ਗਾਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਮੰਗ ਮੇਰੀ ਸਤਿਗੁਰ ਜੀ ਮੰਗ ਮੇਰੀ ਦਾਤਾ ਜੀ ਤੇਰੇ ਦਰ ਦਾ ਸੇਵਕ ਹੋਵਾਂ ਤੁਹਾਡੇ ਦਰ ਦਾ ਸੇਵਕ ਹੋਵਾਂ ਮਨ ਪੰਛੀ ਮੁੜਦਾ ਨਾ ਹੀਰਾ ਜਨਮ ਲੱਖਾਂ ਦਾ ਖੋਵਾਂ ਮੰਗ ਮੰਗੇ ਰੰਗੀਲਾ ਜੋ ਇਸੇ ਦਰ ਦੀ ਸੇਵ ਕਮਾਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਛਾਤ ਬਣ ਜਾਵੇ ਰੰਗ ਚਾੜਿਆ ਮਾਨ ਸੀ ਅੱਲਾ ਯਾਦ ਕਰੀ ਨਿਤ ਕਹਿੰਦੀ ਤਨ ਪਿੰਜਰਾ ਹੋ ਗਿਆ ਜੀ ਫਿਰ ਵੀ ਯਾਦ ਦਿਲਾਂ ਵਿੱਚ ਰਹਿੰਦੀ ਤਨ ਸੁੱਕੇ ਪਿੰਜਰੇ ਚੋਂ ਫਿਰ ਵੀ ਯਾਦ ਅੱਲਾ ਦੀ ਆਵੇ ਰੰਗ ਚੜਿਆ ਉਤਰੇ ਨਾ ਭਗਤੀ ਨੂਰ ਸ਼ਾਂਤ ਬਣ ਜਾਵੇ ਐ ਕਾਗਾ ਢੰਡੋਲਿਆ ਸਗਲਾ ਖਾਇਆ ਮਾਸ ਆ ਨੈਣ ਦੋ ਮਤ ਸੋਇਓ ਫਿਰ ਦੇਖਣ ਕੀ ਆਸ ਪ੍ਰਭ ਦੇਖਣ ਦੀ ਆਸ ਆ ਅਤੇ ਭਗਤ ਫਰੀਦ ਜੀ ਕਹਿੰਦੇ ਆ ਕਿਉਂਕਿ ਇਹ ਬਾਣੀ ਗੁਰੂ ਰੂਪ ਗੁਰੂ ਖਾਲਸਾ ਜੀ ਬਾਣੀ ਗੁਰੂ ਹੈ ਅਤੇ ਇਹ ਬਾਣੀ ਭਾਵੇਂ ਨਾਮ ਜਪਣ ਵਾਲਾ ਕੋਈ ਜਲਾਹ ਸੀ ਭਾਵੇਂ ਮੁਸਲਮਾਨ ਸੀ ਭਾਵੇਂ ਕੋਈ ਰਮਦਾਸੀਆ ਸੀ ਭਾਵੇਂ ਕੋਈ ਗੁਰੂ ਰੂਪ ਗੁਰੂ ਖਾਲਸਾ ਜੀ ਜੱਟ ਸੀ ਝੇਵਰ ਸੀ ਕੋਈ ਸਿੰਬਾ ਸੀ ਪਰ ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਸਤਾਰੇ ਅਤੇ ਇੱਕੋ ਪੀੜੇ ਤੇ ਪਾਤਸ਼ਾਹ ਮਹਾਰਾਜ ਜੀ ਨੇ ਬਿਰਾਜਮਾਨ ਕਰੀ ਆ ਸਾਰੀ ਬਾਣੀ ਇੱਕੋ ਪੀੜੇ ਤੇ ਇਕੱਤਰ ਕਰਕੇ ਪਾਤਸ਼ਾਹ ਮਹਾਰਾਜ ਜੀ ਨੇ ਸੀ ਝੁਕਾਇਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਮੋਹਨ ਜੀ ਤੋਂ ਪੋਥੀਆਂ ਲਿਆ ਕੇ ਇੱਕੋ ਪੀੜੇ ਦੇ ਉੱਤੇ ਸਾਰੀ ਬਾਣੀ ਇਕੱਤਰ ਕਰਕੇ ਪਾਤਸ਼ਾਹ ਮਹਾਰਾਜ ਜੀ ਨੇ ਸੰਬੋਧਨ ਕਰਕੇ ਆਖਿਆ ਕਿ ਬਾਣੀ ਪੜ੍ਹ ਕੇ ਬੰਦਾ ਜਨਮ ਸਵਾਰ ਲਵੇ ਇਹੋ ਜਿਹਾ ਤਰੀਕਾ ਦੱਸਾਂਗੇ ਕਿ ਬਾਣੀ ਆ ਜਿਹੜੀ ਇਹ ਬੰਦਾ ਪੜ੍ਹ ਕੇ ਮਹਾਰਾਜ ਕਹਿੰਦੇ ਭਾਈ ਆਪਣਾ ਜਿਹੜਾ ਜੀਵਨ ਆ ਉਹ ਸਵਾਰ ਸਕਦਾ ਤੇ ਫਿਰ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੰਦੇੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਕਈ ਬਰਸ ਪਹਿਲਾਂ 9 ਨਾਥਾਂ ਦੇ ਵਿੱਚ ਬੈਠ ਕੇ ਤਪੱਸਿਆ ਕੀਤੀ ਪਾਤਸ਼ਾਹ ਮਹਾਰਾਜ ਜੀ ਨੇ ਨੰਦੇੜ ਸਾਹਿਬ ਦੀ ਧਰਤੀ ਤਾਂ ਹੀ ਉਹਦਾ ਨਾਮ 9 ਨਾਥਾਂ ਦੇ ਨਾਮ ਦੇ ਉੱਤੇ ਪਿਆ ਨੰਦੇੜ ਸਾਹਿਬ ਗੁਰੂ ਪਾਤਸ਼ਾਹ ਮਹਾਰਾਜ ਨੇ ਉੱਥੇ ਤਪੱਸਿਆ ਕੀਤੀ ਤੇ ਫਿਰ ਹੇਮਕੁੰਟ ਸਾਹਿਬ ਦੀ ਪਾਵਨ ਪਵਿੱਤਰ ਪਹਾੜੀ ਦੇ ਉੱਤੇ ਤਪੱਸਿਆ ਕੀਤੀ ਪਾਤਸ਼ਾਹ ਮਹਾਰਾਜ ਜੀ ਘੋਰ ਤਪੱਸਿਆ ਹੈ ਅਤੇ ਉਸ ਪਾਵਨ ਪਵਿੱਤਰ ਧਰਤੀ ਤੇ ਪਾਤਸ਼ਾਹ ਬੇਨਤੀ ਕਰੀ ਕਹਿੰਦੇ ਮਹਾਰਾਜ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ ਸੱਚੇ ਪਾਤਸ਼ਾਹ ਸਾਨੂੰ ਦੱਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਭਾਈ ਪਾਵਨ ਪਵਿੱਤਰ ਇੱਕ ਸਰੂਫਾ ਇੱਕ ਨਾਰੀਅਲ 5 ਪੈਸੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਮੌਕੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਪਣ ਕਰਕੇ ਗਲ ਦੇ ਵਿੱਚ ਸਰੂਫਾ ਪਾ ਕੇ ਆਖਿਆ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ
सब सिखन को हुक्म है, गुरु मान्यो ग्रंथ। महाराज जी ने कहता कि भाई सारिਆਂ ਨੂੰ ਇਹੋ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰਨੀ ਆ ਅਤੇ ਪੂਜਾ ਅਕਾਲ ਦੀ ਪਰਚਾ ਸ਼ਬਦ ਦਾ ਦਦਾਰ ਖਾਲਸੇ ਦਾ। ਗੁਰੂ ਰੂਪ ਗੁਰੂ ਖਾਲਸਾ ਜੀ, ਉਹ ਖਾਲਸਾ ਮਹਾਰਾਜ ਨੇ ਤੇਗ ਦੀ ਧਾਰ ਦੇ ਵਿੱਚੋਂ ਸਾਜਿਆ ਅਤੇ ਦਦਾਰ ਖਾਲਸੇ ਦਾ, ਪੂਜਾ ਅਕਾਲ ਦੀ ਪਰਚਾ ਸ਼ਬਦ ਦਾ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ। ਉਸ ਮੌਕੇ ਆਪਾਂ ਨੂੰ ਫਿਰ ਮਹਾਰਾਜ ਜੀ ਦੇ ਲੜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਲੜ ਲਾਇਆ। ਅੱਜ ਤੁਸੀਂ ਲੱਖਾਂ ਖੁਸ਼ੀਆਂ ਪ੍ਰਾਪਤ ਕਰਦੇ ਹੋ। ਜਿਹੜੇ ਤਨੋਂ ਮਨੋਂ ਜਪਦੇ ਆ, ਸੇਵਾ ਸਿਮਰਨ ਕਰਦੇ ਆ, ਉਹ ਭਾਈ ਲੱਖਾਂ ਖੁਸ਼ੀਆਂ ਮਹਾਰਾਜ ਜੀ ਤੋਂ ਪ੍ਰਾਪਤ ਕਰਦੇ ਆ। ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਸਦਾ ਵਾਸਤੇ ਸਹਾਈ ਹੁੰਦੇ ਆ, ਸਭ ਥਾਈਂ ਹੋਏ ਸਹਾਏ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਏ। ਮਹਾਰਾਜ ਸਾਰੀ ਥਾਂ ਦੇ ਉੱਤੇ ਸਹਾਈ ਹੁੰਦੇ ਨੇ। ਮਹਾਰਾਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਸ ਮੌਕੇ ਗੁਰੂ ਰੂਪ ਗੁਰੂ ਖਾਲਸਾ ਜੀ, ਗੁਰੂ ਮਹਾਰਾਜ ਦਾ ਖਾਲਸਾ ਜਦੋਂ ਘੋੜੇ ਭਜਾਉਂਦਾ, ਘੋੜੇ ਨੱਠੇ ਜਾਂਦੇ ਨਾ ਦਿਸਦੇ, ਗਰਦ ਉੜਦੀ ਦਿਸਦੀ, ਧੂੜ ਉੜਦੀ ਦਿਸਦੀ ਅਤੇ 2 ਘੋੜਿਆਂ ਦੇ ਉੱਤੇ ਇਕੱਲਾ ਖਾਲਸਾ ਸਵਾਰੀ ਕਰਦਾ ਅਤੇ ਗੁਰੂ ਰੂਪ ਗੁਰੂ ਖਾਲਸਾ ਜਦੋਂ ਖਾਲਸੇ ਨੇਜਾਬਾਜੀ ਖੇਡਦੇ, ਅੱਜ ਵੀ ਸੂਰਮੇ ਨੇਜਾਬਾਜੀ ਗੱਤਕਾ ਖੇਡਦੇ ਨੇ ਅਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਬੜਾ ਮਨ ਖੁਸ਼ ਹੁੰਦਾ ਜਦੋਂ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਇਹ ਤਰ੍ਹਾਂ ਖਾਲਸਾ ਸਾਹਿਬ ਨੇਜਾਬਾਜੀ ਗੱਤਕਾ ਅਤੇ ਘੋੜਿਆਂ ਦੀ ਦੌੜ ਅਤੇ ਸੰਗਤਾਂ ਦੀ ਸੇਵਾ ਕਰਦਾ। ਖਾਲਸਾ ਬਹੁਤ ਮਨ ਖੁਸ਼ ਹੁੰਦਾ ਹੈ ਅਤੇ ਉਸ ਮੌਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਖਾਲਸਾ ਦਿਨ ਦੁਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਦੇ ਵਿੱਚ ਤਰੱਕੀ ਦੇ ਵਿੱਚ ਜਾ ਰਿਹਾ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੂੰ ਇਹ ਖਾਲਸਾ ਚੰਗਾ ਨਹੀਂ ਲੱਗਦਾ। ਗੁਰੂ ਰੂਪ ਗੁਰੂ ਖਾਲਸਾ ਜੀ, ਖਾਲਸਾ ਚੰਗਾ ਨਹੀਂ ਲੱਗਦਾ, ਜਿਹਨੂੰ ਮਹਾਰਾਜ ਨੇ ਆਖਿਆ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਮਾਸ, ਖਾਲਸੋ ਮੇਰੀ ਜਾਨ ਕੀ ਜਾਨ, ਖਾਲਸਾ मेरो पिंड प्राण, जब तक खालसा रहे न्यारा तब तक तेग दियो मैं सहारा, जब है करे विपरम की रीत मैं ना करूं इनकी प्रतीत। ये भी महाराज जी ने कहता ਅਤੇ ਖਾਲਸੇ ਨੂੰ ਆਪਣਾ ਖਾਸ ਰੂਪ ਵੀ ਪਾਤਸ਼ਾਹ ਮਹਾਰਾਜ ਜੀ ਨੇ ਦਿੱਤਾ ਹੈ। ਜੇ ਖਾਲਸਾ ਕਹਿੰਦਾ ਚੜ੍ਹਦੀ ਕਲਾ ਦੇ ਵਿੱਚ ਸੇਵਾ ਤੇ ਸਿਮਰਨ ਕਰੇ, ਮੈਂ ਸਦਾ ਵਾਸਤੇ ਅੰਗ ਸੰਗ ਹਾਂ ਖਾਲਸੇ ਦੇ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਅਸੀਂ ਅੰਗ ਸੰਗ ਹਾਂ। ਅਤੇ ਕਲੰਗੀ ਵਾਲੇ ਪਾਤਸ਼ਾਹ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਦੀ ਚੜ੍ਹਦੀ ਕਲਾ ਦਿਨੋਂ ਦਿਨ ਅਤੇ ਉਸ ਮੌਕੇ ਔਰੰਗਜ਼ੇਬ ਬਾਦਸ਼ਾਹ ਦੀਆਂ ਅੱਖਾਂ ਦੇ ਵਿੱਚ ਖਾਲਸਾ ਰੜਕਿਆ ਅਤੇ ਰੋਜ਼ ਸੂਏ ਆਉਂਦੇ ਦਿੱਲੀ ਤੋਂ ਅਤੇ ਜਾਓ ਗੁਰੂ ਗੋਬਿੰਦ ਸਿੰਘ ਜੋ ਮੁੱਠੀ ਭਰ ਸਿੰਘਾਂ ਦਾ ਗੁਰੂ ਹੈ ਉਹਦੀ ਖਬਰ ਲਿਆ ਕੇ ਮੈਨੂੰ ਦੇਵੋ। ਅਤੇ ਸੂਏ ਆਉਂਦੇ ਤਾਂ ਗੁਰੂ ਰੂਪ ਗੁਰੂ ਖਾਲਸਾ ਜੀ ਜਿਹੜੇ ਕਿ ਇੱਕ ਨੰਦ ਲਾਲ ਵਰਗੇ ਰਿਪੋਰਟ ਲੈਣ ਆਏ, ਗੁਰੂ ਦੇ ਪਾਸ਼ਕ ਬਣ ਕੇ ਬਹਿ ਗਏ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੌਤਕ ਨਿਆਰੇ ਦੇਖੇ, ਰੰਗ ਨਿਆਰੇ ਦੇਖੇ, ਤਾਂ ਉਸ ਮੌਕੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਕੇ ਮੁੜ ਕੇ ਦਿੱਲੀ ਸ਼ਹਿਰ ਨਹੀਂ ਗਏ। ਗੁਰੂ ਰੂਪ ਗੁਰੂ ਖਾਲਸਾ ਜੀ ਗੁਰੂ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਘਰ ਦੇ ਵਿੱਚ ਇੱਕੋ ਸੰਗਤ, ਇੱਕੋ ਪੰਗਤ ਅਤੇ ਇੱਥੇ ਗੁਰੂ ਰੂਪ ਗੁਰੂ ਖਾਲਸਾ ਜੀ ਗੋਲਕ ਦੇ ਵਿੱਚ ਭਾਵੇਂ ਕੋਈ ਪੈਸਾ ਪਾਵੇ ਭਾਵੇਂ ਕੋਈ ਨਾ ਪਾਵੇ, ਇੱਕੋ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਾਇਆ ਜਾਂਦਾ ਹੈ ਅਤੇ ਕੋਈ ਵਿਤਕਰਾ ਨਹੀਂ, ਦੂਈ ਦਵੈਤ ਨਹੀਂ ਕੀਤੀ ਜਾਂਦੀ ਕਿਸੇ ਦੇ ਨਾਲ। ਸਾਰਿਆਂ ਨੂੰ ਗੁਰੂ ਰੂਪ ਗੁਰੂ ਖਾਲਸਾ ਜੀ ਇੱਕੋ ਹੀ
ਅੱਖ ਦੇ ਨਾਲ ਤੱਕਿਆ ਜਾਂਦਾ ਹੈ ਅਤੇ ਸਾਰਿਆਂ ਦਾ ਸਤਿਕਾਰ ਹੈ। ਗੁਰੂ ਘਰ ਦੇ ਵਿੱਚ ਕੋਈ ਚੋਰ ਆਵੇ, ਸਾਧ ਆਵੇ, ਲਟੇਰਾ ਆਵੇ, ਜੈਨੀ ਆਵੇ, ਬੋਧੀ ਆਵੇ, ਕਿਸੇ ਵੀ ਬਰਾਦਰੀ ਦਾ ਇਨਸਾਨ ਆਵੇ, ਇੱਥੇ ਸਾਰਿਆਂ ਨੂੰ ਮਾਣ ਸਨਮਾਨ ਅਤੇ ਮਹਾਰਾਜ ਦੇ ਦਰੋਂ ਘਰੋਂ ਪ੍ਰਾਪਤ ਹੁੰਦਾ ਹਰ ਇੱਕ ਪ੍ਰਾਨੀ ਨੂੰ। ਉਸ ਮੌਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਕਈਆਂ ਰਿਪੋਰਟਰਾਂ ਨੇ ਦਿੱਤੀ ਹੈ ਅਤੇ ਦੱਸਿਆ ਹੈ ਕਿ ਜਿਹੜੇ ਗੁਰੂ ਨੂੰ ਤੁਸੀਂ ਫੜਨਾ ਚਾਹੁੰਦੇ ਹੋ ਉਸ ਗੁਰੂ ਨੇ ਖਾਲਸਾ ਪੰਥ ਤੇਗ ਦੀ ਧਾਰ ਦੇ ਵਿੱਚੋਂ ਸਾਜਿਆ। ਜਿਹੜੇ ਗੁਰੂ ਨੂੰ ਤੁਸੀਂ ਫੜਨਾ ਚਾਹੁੰਦੇ ਹੋ ਉਸ ਗੁਰੂ ਨੇ ਇੱਕ ਰਣਜੀਤ ਨਗਾਰਾ ਮੜਿਆ। ਜਦੋਂ ਰਣਜੀਤ ਨਗਾਰੇ 'ਤੇ ਚੋਟਾਂ ਲੱਗਦੀਆਂ ਨੇ ਤਾਂ ਜਿਹੜੇ ਪਹਾੜੀਆਂ ਨੇ ਥਰ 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 ਕਰਕੇ ਕੰਬਦੀਆਂ ਨੇ ਅਤੇ ਸਾਡੇ ਮਨ ਕੰਬਦੇ ਹਨ। ਅਤੇ ਉਸ ਮੌਕੇ ਔਰੰਗਜ਼ੇਬ ਬਾਦਸ਼ਾਹ ਨੂੰ ਇਹ ਸਾਰੀਆਂ ਰਿਪੋਰਟਾਂ ਰੋਜ਼ ਨਵੀਆਂ ਦਿੱਤੀਆਂ ਜਾਂਦੀਆਂ ਨੇ ਕਿ ਅੱਜ ਗੁਰੂ ਗੋਬਿੰਦ ਸਿੰਘ ਨੇ ਹਾਥੀ ਦੇ ਉੱਤੇ ਅਸਵਾਰੀ ਕੀਤੀ, ਅੱਜ ਘੋੜੇ ਦੇ ਉੱਤੇ ਅਸਵਾਰੀ ਕੀਤੀ ਆ। ਅੱਜ ਆਪ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਪੰਥ ਨੂੰ ਗੱਤਕਾ ਖੜਾਇਆ ਹੈ ਅਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੈ। ਅਤੇ ਔਰੰਗਜ਼ੇਬ ਬਾਦਸ਼ਾਹ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗੀਆਂ। ਉਸ ਮੌਕੇ ਔਰੰਗਜ਼ੇਬ ਬਾਦਸ਼ਾਹ ਨੇ ਇੱਕ ਭਾਰੀ ਤਕਰੀਰ ਕਰੀ ਅਤੇ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਅਹਿਲਕਾਰ ਸੂਬੇਦਾਰ ਬੈਠੇ ਨੇ ਅਤੇ ਜਿਸ ਦੇ ਵਿੱਚ ਸੈਦ ਖਾਂ ਜਰਨੈਲ ਗੁਰੂ ਰੂਪ ਗੁਰੂ ਖਾਲਸਾ ਜੀ ਬੈਠਾ ਹੈ। ਅਤੇ ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਆਖਿਆ ਕੋਈ ਮਰਦ ਦਲੇਰ ਸੂਰਮਾ ਉੱਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਬੰਨ੍ਹ ਕੇ ਮੇਰੇ ਮੂਹਰੇ ਪੇਸ਼ ਕਰ ਦੇਵੇ। ਪਹਿਲੀ ਆਵਾਜ਼ ਮਾਰੀ, ਕੋਈ ਨਾ ਉੱਠਿਆ। ਦੂਸਰੀ ਆਵਾਜ਼ ਮਾਰੀ, ਕੋਈ ਨਾ ਉੱਠਿਆ। ਆਖਿਆ ਕਿ ਤੁਸੀਂ ਬੁੱਝ ਦਿਲ ਕੈਰ ਹੋ ਗਏ, ਮੈਂ ਤੁਹਾਨੂੰ ਕਿੰਨੀਆਂ ਤਨਖਾਹਾਂ ਦਿੰਨਾ ਅਤੇ ਕਿੰਨੇ ਹਾਥੀ ਘੋੜੇ ਜਾਇਦਾਦਾਂ ਦਿੰਨਾ, ਤੁਸੀਂ ਮੇਰੇ ਘਰੋਂ ਪੈਸਾ ਟਕਾ ਲੈ ਕੇ ਆਪਣਾ ਪਰਿਵਾਰ ਪਾਲਦੇ ਹੋ। ਉੱਠਦੇ ਨਹੀਂ ਮੁੱਠੀ ਭਰ ਸਿੰਘ ਨੇ ਉਹ ਅਨੰਦਪੁਰ ਸਾਹਿਬ ਦੇ ਵਿੱਚ ਉਹ ਗੁਰੂ ਹੈ, ਅਜੇ ਉਹਦੀ ਕੋਈ ਇੰਨੀ ਖਾਸ ਉਮਰ ਨਹੀਂ, ਉਹਨੂੰ ਬੰਨ੍ਹ ਕੇ ਜਿਉਂਦਾ ਜਾਂ ਮੁਰਦਾ ਮੇਰੇ ਮੂਹਰੇ ਪੇਸ਼ ਕਰੋ। ਅਤੇ ਜਦੋਂ ਤੀਸਰੀ ਆਵਾਜ਼ ਮਾਰੀ ਤਾਂ ਫਿਰ ਇੱਕ ਸੈਦ ਖਾਂ ਜਰਨੈਲ ਉੱਠਿਆ, ਗੁਰੂ ਰੂਪ ਗੁਰੂ ਖਾਲਸਾ ਜੀ। ਸੈਦ ਖਾਂ ਜਰਨੈਲ ਉੱਠਿਆ, ਇਹਨੇ ਪਾਨਾਂ ਵਾਲੇ ਬੀੜੇ ਨੂੰ ਹੱਥ ਪਾ ਲਿਆ। ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਆਖਿਆ ਜਿੱਥੇ ਤੱਕ ਆਪਣੇ ਘੋੜੇ ਫੇਰ ਲਵੇਂਗਾ ਤਾਂ ਮੈਂ ਤੈਨੂੰ ਉੱਥੇ ਤੱਕ ਧਰਤੀ ਦੇ ਦੇਵਾਂਗਾ, ਮੈਂ ਤੈਨੂੰ ਸ਼ੀਸ਼ੇ ਦੇ ਮਹਿਲ ਤਿਆਰ ਕਰਵਾ ਦੂੰ ਅਤੇ ਜਾ ਜਿੰਨੀ ਮਰਜ਼ੀ ਫੌਜ ਲੈ ਜਾ ਮੇਰੇ ਕੋਲੋਂ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਮੂਹਰੇ ਪੇਸ਼ ਕਰ ਦੇ। ਗੁਰੂ ਰੂਪ ਗੁਰੂ ਖਾਲਸਾ ਜੀ ਬੜਾ ਇਹ ਖੁਸ਼ ਹੋਇਆ। ਇਹਨੇ ਉਸ ਮੌਕੇ 5000 ਫੌਜ ਲਏ ਅਤੇ ਅਨੇਕਾਂ ਸ਼ਾਸਤਰ ਲਏ। ਸਾਰੀ ਫੌਜ ਸ਼ਾਸਤਰਾਂ ਦੇ ਨਾਲ ਲਿਸ ਹੋ ਗਈ ਤਾਂ ਉਸ ਮੌਕੇ ਹਾਥੀ ਘੋੜੇ ਲਏ, ਤੋਪਾਂ ਲਈਆਂ ਅਤੇ ਬੇਅੰਤ ਸ਼ਾਸਤਰ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਫੜਨ ਵਾਸਤੇ ਚੱਲਿਆ ਹੈ। ਅਤੇ ਜਦੋਂ ਪਿੰਡ ਸੰਢੌਰੇ ਦੇ ਕੋਲ ਦੀ ਲੰਘਣ ਲੱਗਿਆ, ਇਹਦੀ ਭੈਣ ਨਸੀਰਾਂ ਸੰਢੌਰੇ ਵਿਆਹੀ ਸੀ ਅਤੇ ਜਿਹਦਾ ਪਤੀ ਪੀਰ ਬੁੱਧੂ ਸ਼ਾਹ ਸੀ। ਗੁਰੂ ਰੂਪ ਗੁਰੂ ਖਾਲਸਾ ਜੀ ਜਿਸ ਪੀਰ ਨੇ 4 ਆਪਣੇ ਜਿਗਰ ਦੇ ਟੋਟੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਮਦਦ ਦੇ ਵਿੱਚ ਭੇਜੇ ਤੇ ਚਾਰੇ ਕੁਰਬਾਨ ਹੋ ਗਏ, ਚਾਰੇ ਕੁਰਬਾਨੀ ਪਾ ਗਏ ਸੀ। ਅਤੇ ਗੁਰੂ ਰੂਪ ਗੁਰੂ ਖਾਲਸਾ ਜੀ ਇਹ ਸੈਦ ਖਾਂ ਦੀ ਭੈਣ ਸੀ ਨਸੀਰਾਂ। ਅਤੇ ਸੈਦ ਖਾਂ ਨੇ ਆਖਿਆ ਕਿ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਚੱਲਿਆ, ਹੋ ਸਕਦਾ ਜਿਉਂਦਾ ਮੁੜਾਂ ਜਾਂ ਨਾ ਮੁੜਾਂ, ਜਾਂਦਾ ਜਾਂਦਾ ਆਪਣੀ ਭੈਣ ਨਸੀਰਾਂ ਨੂੰ ਮਿਲ ਲਵਾਂ ਤਾਂ ਠੀਕ ਹੈ। ਇਹਨੇ ਆਪਣੀ ਭੈਣ ਦਾ ਜਾ ਕੇ ਦਰਵਾਜ਼ਾ ਖੜਕਾਇਆ। ਆ ਸੰਢੌਰਾ ਹੈ ਨਗਰ ਗੁਰੂ ਰੂਪ ਗੁਰੂ ਖਾਲਸਾ ਜੀ। ਅਤੇ ਜਦੋਂ ਅੰਦਰੋਂ ਭੈਣ ਨਿਕਲੀ, ਭੈਣ ਨੇ ਪਹਿਚਾਣਿਆ ਨਹੀਂ ਅਤੇ ਗੋਡਿਆਂ ਤੱਕ ਬੂਟ ਚਾੜੇ ਹੋਏ ਨੇ ਅਤੇ ਇੱਕ ਲੋਹੇ ਦੀ ਸੰਜੋਹ ਪਹਿਨੀ ਹੋਈ ਹੈ ਅਤੇ ਅਨੇਕਾਂ ਕੋਲੇ ਫੌਜਾਂ ਸ਼ਾਸਤਰ ਹਨ ਅਤੇ ਕਲੰਗੀ ਲਾਈ ਹੋਈ ਹੈ, ਹੀਰੇ ਜਵਾਹਰ ਲਾਲਾਂ ਦੀ ਮਾਲਾ ਇਹਦੇ ਗਲ ਦੇ ਵਿੱਚ ਪਹਿਨੀ ਹੋਈ ਹੈ। ਅਤੇ ਭੈਣ ਨੇ ਪਛਾਣਿਆ ਨਹੀਂ, ਕਹਿੰਦੀ ਕੌਣ ਹੈ? ਕਹਿਣ ਲੱਗਾ ਭੈਣੇ ਭੁੱਲ ਗਈ, ਮੈਂ ਤੇਰਾ ਵੀਰ ਸੈਦ ਖਾਂ। ਭੈਣ ਨੇ ਆਖਿਆ, ਕਹਿੰਦੀ ਵੀਰਾ ਅੱਗੇ ਤਾਂ ਤੇਰੇ ਨਾਲ 1-2 ਬੰਦੇ ਹੁੰਦੇ ਸੀ ਜਾਂ ਤੂੰ ਮਿਲਣ ਵਾਸਤੇ ਆਉਂਦਾ ਸੀ, ਕਦੇ ਇਕੱਲਾ ਵੀ ਆ ਜਾਂਦਾ ਸੀ,
ਅੱਜ ਇੰਨੀਆਂ ਫੌਜਾਂ। ਕਹਿਣ ਲੱਗਾ ਭੈਣੇ ਔਰੰਗਜ਼ੇਬ ਬਾਦਸ਼ਾਹ ਤੋਂ ਹੁਕਮ ਪਾ ਕੇ ਆਇਆ, ਸਹੁੰ ਖਾ ਕੇ ਆਇਆ, ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲੈ ਕੇ ਆਉਣਾ ਆਨੰਦਪੁਰ ਸਾਹਿਬ ਤੋਂ। ਗੁਰੂ ਗੋਬਿੰਦ ਸਿੰਘ ਨੂੰ ਸਹੁੰ ਖਾ ਕੇ ਆਇਆ, ਪਾਨਾਂ ਵਾਲਾ ਬੀੜਾ ਮੂੰਹ ਦੇ ਵਿੱਚ ਪਾ ਕੇ ਆਇਆ। ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਔਰੰਗਜ਼ੇਬ ਬਾਦਸ਼ਾਹ ਦੇ ਪੇਸ਼ ਕਰਨਾ। ਸੂਰਾ ਸੋ ਪਹਿਚਾਨੀਏ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਕ ਪੁਰਜਾ ਪੁਰਜਾ ਕਾਟ ਮਰੇ ਕਬੂੜਾ ਸਾਡੇ ਖੇਤ। ਕਹਿਣ ਲੱਗਾ ਜਿਉਂਦਾ ਜਾਂ ਮੁਰਦਾ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਔਰੰਗਜ਼ੇਬ ਬਾਦਸ਼ਾਹ ਦੇ ਪੇਸ਼ ਕਰਨਾ। ਦੇਖ ਭੈਣੇ ਕਿੰਨੀਆਂ ਫੌਜਾਂ ਹਨ, ਕਿੰਨੇ ਸ਼ਾਸਤਰ ਤੋਪਾਂ ਹਨ, ਅਤੇ ਮੈਂ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਚੱਲਿਆ। ਜਦੋਂ ਇੰਨੀ ਗੱਲ ਆਖੀ ਭੈਣ ਨਸੀਰਾ ਨੇ ਮੱਥੇ ਦੇ ਉੱਤੇ ਹੱਥ ਮਾਰਿਆ। ਕਹਿਣ ਲੱਗੀ ਵੀਰਾ ਐਡੀ ਵੱਡੀ ਭੁੱਲ, ਐਡੀ ਵੱਡੀ ਗਲਤੀ ਤੈਨੂੰ ਮਾਫ ਨਹੀਂ ਕਰਨਾ ਅੱਲਾਹ ਤਾਲਾ ਨੇ ਕਦੇ ਵੀ। ਤੂੰ ਉਸ ਗੁਰੂ ਨੂੰ ਫੜਨ ਵਾਸਤੇ ਚੱਲਿਆ ਅਤੇ ਜਿਹਦੇ ਲਈ ਮੈਂ ਆਪਣੇ 4 ਪੁੱਤਰ ਕੁਰਬਾਨ ਕਰਤੇ ਜੰਗਾਂ ਦੇ ਵਿੱਚ, ਤੂੰ ਉਸ ਗੁਰੂ ਨੂੰ ਫੜਨ ਵਾਸਤੇ ਚੱਲਿਆ ਜਿਹਦੇ ਦਰ ਦੇ ਉੱਤੋਂ ਲੱਖਾਂ ਗਰੀਬ ਗੁਰਬੇ ਆ ਕੇ ਲੰਗਰ ਛਕ ਕੇ ਜਾਂਦੇ ਨੇ, ਅਤੇ ਜਿਹਦੇ ਦਰ ਦੇ ਤੋਂ ਕੋਈ ਕਦੇ ਭਿਖਾਰੀ ਖਾਲੀ ਨਹੀਂ ਮੁੜਦਾ, ਜਿਹੜੇ ਹਾਥੀ ਘੋੜੇ ਦਾਨ ਕਰਦੇ ਨੇ। ਤੂੰ ਉਸ ਗੁਰੂ ਨੂੰ ਫੜਨ ਵਾਸਤੇ ਚੱਲਿਆ ਜਿਸ ਗੁਰੂ ਨੇ ਦੇਸ਼ ਕੌਮ ਖਾਤਰ ਆਪਣਾ ਪਿਤਾ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸ ਲਾਉਣ ਵਾਸਤੇ ਤੋਰ ਦਿੱਤਾ। ਤੂੰ ਅੱਜ ਉਸ ਗੁਰੂ ਨੂੰ ਫੜਨ ਵਾਸਤੇ ਚੱਲਿਆ ਅਤੇ ਜਿਹਨੂੰ ਕੋਈ ਬਗਾਨਾ ਨਹੀਂ, ਸਾਰੇ ਹੀ ਆਪਣੇ ਹਨ ਅਤੇ ਉਹ ਸਾਰਿਆਂ ਨੂੰ ਇੱਕੋ ਜਿਹਾ ਮੰਨਦਾ ਗੁਰੂ ਗੋਬਿੰਦ ਸਿੰਘ। ਤਾਂ ਤੂੰ ਕਹਿੰਦਾ ਮੈਂ ਉਹਨੂੰ ਫੜਨ ਵਾਸਤੇ ਚੱਲਿਆ। ਕਹਿਣ ਲੱਗਿਆ ਭੈਣੇ ਮੈਂ ਸਹੁੰ ਖਾ ਕੇ ਆਇਆ ਗੁਰੂ ਗੋਬਿੰਦ ਸਿੰਘ ਨੂੰ ਫੜਨਾ ਹੈ। ਭੈਣ ਨੇ ਆਖਿਆ ਵੀਰਾ ਜੇ ਚੰਗੀ ਚਾਹੁੰਦਾ ਤਾਂ ਇੱਥੋਂ ਵਾਪਸ ਮੁੜ ਜਾ, ਮੈਂ ਗੁਰੂ ਗੋਬਿੰਦ ਸਿੰਘ ਤੋਂ ਜੋ ਵੀ ਤੂੰ ਮੰਗ ਮੰਗੇਗਾ, ਹਾਥੀ ਘੋੜੇ ਜਿੰਨੀ ਮਾਇਆ ਮੰਗੇਗਾ, ਔਰੰਗਜ਼ੇਬ ਬਾਦਸ਼ਾਹ ਨਾਲੋਂ ਵੱਧ ਦਵਾ ਦੂੰ। ਉਹ ਸਮਰੱਥ ਗੁਰੂ ਹੈ, ਉਹ ਦਾਤਿਆਂ ਦਾ ਦਾਤਾ ਹੈ, ਉਹ ਰਾਜਿਆਂ ਦਾ ਰਾਜਾ ਹੈ, ਉਹ ਗੁਰੂਆਂ ਚੋਂ ਗੁਰੂ ਹੈ, ਉਹ ਸ਼ਹਿਨशाह ਦਾਤਾ ਹੈ। ਅਤੇ ਜੇ ਤੂੰ ਕਹੇਗਾ 3 ਤਰਲੋਕ ਦਾ ਤੈਨੂੰ ਮੈਂ ਰਾਜ ਵੀ ਗੁਰੂ ਗੋਬਿੰਦ ਸਿੰਘ ਤੋਂ ਦਵਾ ਦੂੰ, ਪਰ ਪਿੱਛੇ ਮੁੜ ਜਾ। ਕਹਿਣ ਲੱਗਿਆ ਭੈਣੇ ਨਹੀਂ ਨਹੀਂ ਪਿੱਛੇ ਨਹੀਂ ਮੁੜਦਾ, ਮੈਂ ਸਹੁੰ ਖਾ ਕੇ ਆਇਆ। ਤਾਂ ਉਸ ਮੌਕੇ ਗੁਰੂ ਰੂਪ ਗੁਰੂ ਖਾਲਸਾ ਜੀ ਭੈਣ ਨੇ ਆਖਿਆ ਕਿ ਵੀਰਾ ਚੰਗਾ ਤੇਰੀ ਮਰਜ਼ੀ ਆ, ਪਰ ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਆ, ਜੇ ਤੂੰ ਮੁੜ ਜਵੇਂ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਜਿਹੜੀ ਮੰਗ ਮੰਗੇਗਾ ਉਹੀ ਮੰਗਾ ਦੂੰ। ਪਰ ਨਾ ਟਲਿਆ, ਹੰਕਾਰਿਆ ਸੋ ਮਾਰਿਆ ਗੁਰੂ ਰੂਪ ਗੁਰੂ ਖਾਲਸਾ ਜੀ, ਕਿਉਂਕਿ ਹੰਕਾਰ ਸੀ ਫੌਜਾਂ ਦਾ ਅਤੇ ਬੇਅੰਤ ਨਾਲ ਘੋੜ ਅਸਵਾਰ ਤੋਪਾਂ ਹਨ ਅਤੇ ਚੜ੍ਹ ਗਿਆ ਚੜ੍ਹਾਈ ਕਰੀ ਹੈ। ਅਤੇ ਉਸ ਮੌਕੇ ਗੁਰੂ ਰੂਪ ਗੁਰੂ ਖਾਲਸਾ ਜੀ ਤਾਂ ਫਿਰ ਭੈਣ ਨੇ ਇੱਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਜ਼ ਕਰਤੀ, ਖੁਦਾ ਮਨਜ਼ੂਰ ਕਰਤਾ ਹੈ दवा जब दिल से होती है मुश्किल तो ये है जो मुश्किल से होती है। अतः भैन ने अरदास जोड़ी बेनती करती, कहने लगी कि ऐ मेरे प्रभु शहनशाह दाता गुरु गोबिंद सिंह पातशाह महाराज जी कि मैं तेरे चरणों के विच एक जोड़ी बेनती करदी हाँ। ये चुक्या चकाया जंग लड़न वास्ते आ गया अते ये तुहानू फड़न वास्ते आ गया। महाराज मेरी एक पैज रख ली, मैं तेरे चरणों के विच अरदास करदी हाँ, इको मेरा वीर आ, किते इनू तीर की भेंट ना चढ़ा दी अपने दी, किते इनू अपने तीर दे नाल धरती ते ना लटा दी। अते मैं तेरे चरणों के विच इहो मंग मंगदियां करे अरदास अज भैन हथ जोड़ के, दातिया ना दिल तो भुलामी जी इको मंग तेरे दर ते मेरा वीर भुलिया रहा पामी। चक्या चकाया जंग लड़ने लई आ गया, सौं खा के भावें थोनू फड़ने लई आ गया। नदरां दे तीर मार इस दे दिमाग विच ऐसी कोई खेड रचावी जी इको मंग तेरे दर ते मेरा वीर भुलिया रहा पामी। इधरों
कि बिछड़ी जथा ज्ञानी बहादुर सिंह जी शौकी जो बहुत मशहूर है जथा है, ज्ञानी गुरमीत सिंह जी रौलू माजरे वाले, तह दिलों धन्नवाद। बेअंत इतिहास भेट माया होर संगतां वल्लों माया भेजी गई। गुरु पातशाह महाराज हर मैदान फतेह बख्शिश करन समर्थ गुरु सिर हथ धरिओ साहिब श्री गुरु गोबिंद सिंह पातशाह गुरु ग्रंथ साहिब महाराज जी संगतां दीआं आसां ते मुरादां पूरीआं करन, हर मैदाने फतेह बख्शिश करन। ਅਤੇ उस मौके भैन ने अरदास जो जी बेनती करी, महाराज जी ने अरदास गुरु पातशाह ने सरवण कर ली है। गुरु रूप गुरु खालसा जी भावें भैन बहुत लंबी बिथ दे उत्ते बैठी आ, अज भी आपां अरदासां बेनतियां करदे हां। अपना परिवार गुरु रूप गुरु खालसा जी बाहरले मुल्कां दे विच गए हुंदे ने बच्चे, आपां जद अरदास जो जी बेनती कर दिंदे आ तां प्रवान हो जांदी आ, तारां खड़क जांदियां ने, तारां खड़क जांदियां टैलीफोन दियां जी, साडी जिहड़ी मंग सी वो पूरी हो गई आ। अज अपनी आह मंग गुरु रूप गुरु खालसा जी ये भी महाराज जी पूरी करनगे। शहनशाह दाता गुरु ग्रंथ साहिब पातशाह महाराज जी राजे जोगी ये भी भाई अपनी मंग पूरी करनगे। खालसा पंथ रिहा होने वाला ही है। गुरु रूप गुरु खालसा जी कोई बहुती देर नहीं लगनी, क्योंकि सरकारां नूं भी पता है कि इन्हां ने भी अपने बच्चे देखने आ, परिवार पालने हैं, भैन भाइयों नूं मिलना है। गुरु रूप गुरु खालसा जी अते इस करके असी अपील करते हैं सरकारां दे चरनां दे विच कि भाई इन्हां सूरमिਆਂ नूं भी छड्डिया जावे। तुसीं भी साडे कोई बगाना नहीं, क्योंकि गुरु महाराज के दरबार दे विच जिहड़ा कोई मर्जी आ जाए, गुरु पातशाह महाराज दे दरबार दे विचों जिहड़ा कोई मर्जी आके झोलियां भरा सकदा, खुशियां लै सकदा। गुरु रूप गुरु खालसा जी तां उस मौके ये सैयद खान है गुरु रूप गुरु खालसा जी एक दूरी ते जाके, कुछ दूरी ते जाके अपना पलंग डहा लिया अते मीटिंग कर रहा अपने जरनैलों के नाल, मीटिंग कर रहा अपनियां फौजां दे नाल कि गुरु गोबिंद सिंह पातशाह नूं किस तरीके दे नाल फड़ना है, किस तरह जाके फौजां ने चढ़ाई करनी आ। अजे मीटिंग करदा इन्ने नूं एक शूक दा तीर आया, सैयद खान दे आके पलंग दे पावे दे विच गुड़ गया, जिस दे नाल चिट्ठी बन्नी हुई है। सैयद खान जरनैल ने इस तीर नूं पट्टिया, गुरु रूप गुरु खालसा जी इस तीर नूं पट्टिया। जदों इहदे नाल चिट्ठी बन्नी हुई देखी ते इस दे उत्ते लिखिया होया है कि ऐ सैयद खान कि तेरी भैन दी मुराद अरदास साडे चरनां दे विच पहुँच गई आ, अते इह जिहड़ा तीर तेरे इस पलंग दे पावे दे विच आके गुड़िया, ये तेरी पुरपड़ी दे विच दी पार भी हो सकदा सी, तेरे सीने दे विच सुक्का लंघ जाना सी। ये तीर तेरी भैन दी मुराद है, सूरमे दा काम हुंदा आके मैदान दे विच मर्दां वांग मुकाबला करना। वो आके दूरी ते आके पलंग ढहा के गप्पां मार लग गया, तेरी भैन दी अरदास साडे चरनां दे विच प्रवान हो गई है। गुरु रूप गुरु खालसा जी उस मौके ये सैयद खान ने ये जदों चिट्ठी पढ़ी है तो ये शर्मिंदा हो गया, ਇਹਦਾ सिर नीवा हो गया। तो उस मौके गुरु रूप गुरु खालसा जी इन्हें हार मान ली। हार खा के गुरु पातशाह महाराज जी तो ये वापस मुड़िया। इनू महाराज जी ने प्यार दी जंग लिखिया है। इनू प्यार दी जंग गुरु पातशाह महाराज जी ने आख्या है कि सैयद खां उस मौके गुरु रूप गुरु खालसा जी पातशाह महाराज ने ज्ञान का तीर मार के इनू वापस मोड़ दिता है। बाजां वाले पातशाह महाराज जी के कारनामे ने पांदी कोई प्रीत दियां मंजिलां दा मंजिल इंज मकाम दा देखिया ना, पांदी कोई प्रीत दियां मंजिलां दा मंजिल इंज मकाम दा देखिया ना। पैर पैर ते राज नू मार ठोकर, पैर पैर ते राज नू मार ठोकर, हीरे लाल लटाम दा देखिया ना। हंसा जहे प्यारियां पुत्रां नू झोली मौत दी पाम दा देखिया ना। पिता कोई भी पुत दी लाश उत्ते गीत खुशी दे गाम दा देखिया ना। बाजां वाले दशमेश पातशाह महाराज जी हंट गुरु रूप गुरु खालसा जी पातशाह महाराज जी ने ਸਿੰਘਾਂ ਦੇ ਕਹਿਣ ਤੇ माता जी के कहण ते श्री आनंदपुर साहब का जो किला है
ਉਹ ਛੱਡ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਅਜੇ ਕਿਲਾ ਛੱਡ ਕੇ ਥੋੜੀ ਵਿੱਥ ਦੇ ਉੱਤੇ ਆਏ ਨੇ, ਅੱਗੋਂ ਆ ਕੇ ਸਢੌਰੇ ਦੀਆਂ ਫੌਜਾਂ ਅਤੇ ਇੱਧਰ ਸਰਹੰਦ ਦੀਆਂ ਫੌਜਾਂ, ਇੱਧਰ ਦਿੱਲੀ ਤੋਂ ਫੌਜਾਂ ਪਹੁੰਚੀਆਂ ਹੋਈਆਂ ਸੀ। ਇਹਨਾਂ ਨੇ ਐਲੀ ਐਲੀ ਦੇ ਨਾਅਰੇ ਲਾ ਕੇ ਮਹਾਰਾਜ ਜੀ ਦੇ ਉੱਤੇ ਚੜ੍ਹਾਈ ਕਰਤੀ, ਸਿੰਘਾਂ ਦੇ ਉੱਤੇ ਚੜ੍ਹਾਈ, ਹੱਲਾ ਬੋਲਤਾ। ਅਤੇ ਹੁਣ ਸਿੰਘ ਸੂਰਮੇ ਗੁਰੂ ਰੂਪ ਗੁਰੂ ਖਾਲਸਾ ਜੀ ਤੇਗਾਂ ਮਿਆਨਾਂ ਦੇ ਵਿੱਚੋਂ ਖਿੱਚ ਕੇ ਇੱਕ ਜੰਗ ਲੜਦੇ ਆ ਰਹੇ ਨੇ। ਜੰਗ ਲੱਗੀ ਹੋਈ ਇਹ ਸਰਸਾ ਨਦੀ ਦੇ ਉੱਤੇ ਪਹੁੰਚ ਜਾਂਦੀ ਹੈ। ਸਰਸਾ ਨਦੀ ਤੇ ਜੰਗ ਲੱਗੀ ਹੋਈ ਸਰਸਾ ਨਦੀ ਤੇ ਪਹੁੰਚੀ ਤਾਂ ਉਸ ਮੌਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਕਿ ਸਿੰਘੋ ਆਸਾ ਜੀ ਦੀ ਵਾਰ ਦਾ ਜਾਪ ਆਰੰਭ ਕਰ ਦਿਓ। ਅੱਧੀ ਰਾਤ ਦਾ ਸਮਾਂ ਹੈ, ਅੱਧੀ ਰਾਤ ਦਾ ਸਮਾਂ ਹੈ, ਅੱਧੀ ਰਾਤ ਉਧਰ ਹੈ, ਅੱਧੀ ਰਾਤ ਉਧਰ ਹੈ। ਮਹਾਰਾਜ ਜੀ ਨੇ ਆਖਿਆ ਸਿੰਘੋ ਕਿ ਕੀਰਤਨ ਕਰੋ ਆਸਾ ਜੀ ਦੀ ਵਾਰ ਦਾ। ਸਿੰਘਾਂ ਨੇ ਆਖਿਆ ਮਹਾਰਾਜ ਤੁਸੀਂ ਕੀਰਤਨ ਕਰਨ ਵਾਸਤੇ ਕਹਿੰਦੇ ਹੋ, ਇੱਧਰ ਐਲੀ ਐਲੀ ਦੇ ਨਾਅਰੇ ਲੱਗਦੇ ਆਉਂਦੇ ਨੇ, ਮਗਰ ਅੱਲਾਹੂ ਅਕਬਰ ਦੇ ਨਾਅਰੇ ਲੱਗਦੇ ਆਉਂਦੇ ਨੇ। ਤੁਹਾਨੂੰ ਜਿਉਂਦਾ ਜਾਂ ਮੁਰਦਾ ਸਰਕਾਰਾਂ ਫੜਨੀਆਂ ਚਾਹੁੰਦੀਆਂ ਨੇ ਤੁਹਾਨੂੰ। ਮਹਾਰਾਜ ਜੀ ਨੇ ਆਖਿਆ ਕੋਈ ਨਹੀਂ, ਕੁਝ ਸਿੰਘ ਉਹਨਾਂ ਦੇ ਨਾਲ ਦੋ ਹੱਥ ਕਰਿਓ, ਕੁਝ ਸਿੰਘ ਇੱਧਰ ਭਾਈ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੋ। ਇਸ ਤਰ੍ਹਾਂ ਹੋਇਆ। ਕਾਫੀ ਸਿੰਘਾਂ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਉਸ ਮੌਕੇ ਇੱਧਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਅਤੇ ਕੁਝ ਸਿੰਘਾਂ ਨੇ ਬਹਿਰੀ ਦਲ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਜਦੋਂ ਆਨੰਦਪੁਰ ਸਾਹਿਬ ਤੋਂ ਖਾਲਸਾ ਪੰਥ ਤੁਰਿਆ ਸੀ, 700 ਘੋੜ ਅਸਵਾਰ ਸਿੰਘ ਸੂਰਮੇ ਸਨ। ਘਸਮਾਨ ਦਾ ਯੁੱਧ ਹੋਇਆ ਸਰਸਾ ਨਦੀ ਦੇ ਉੱਤੇ, ਲਹੂ ਡੁੱਲਵੀਂ ਲੜਾਈ ਹੋਈ ਸਰਸਾ ਉੱਤੇ। ਤਾਂ ਉਸ ਮੌਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਥੋੜ੍ਹੇ ਸਿੰਘ ਰਹਿ ਗਏ ਅਤੇ ਮਹਾਰਾਜ ਜੀ ਨੇ ਆਸਾ ਜੀ ਦੀ ਵਾਰ ਦਾ ਜਾਪ ਦਾ ਭੋਗ ਪਾਇਆ, ਅਰਦਾਸਾਂ ਜੋੜੀਆਂ, ਬੇਨਤੀਆਂ ਹੋਈਆਂ। ਇੱਧਰ ਜੰਗ ਦੀ ਸਮਾਪਤੀ ਹੋ ਗਈ। ਮਹਾਰਾਜ ਜੀ ਨੇ ਆਖਿਆ ਸਿੰਘੋ ਆਪਾਂ ਸਰਸਾ ਨਦੀ ਪਾਰ ਕਰਨੀ ਆ, ਸਰਸਾ ਨਦੀ ਪਾਰ ਕਰਨੀ ਹੈ। ਸਰਸਾ ਨਦੀ ਸੂਰਮੇ ਪਾਰ ਕਰਨ ਲੱਗੇ ਨੇ ਤਾਂ ਉਸ ਮੌਕੇ ਜਦੋਂ ਸਰਸਾ ਦੇ ਵਿੱਚ ਘੋੜੇ ਠਿੱਲੇ ਤਾਂ ਜਿਹੜੇ ਬੈਰੀ ਖੂੰਦਰਾਂ ਦੇ ਵਿੱਚ ਲੁਕੇ ਬੈਠੇ ਸੀ ਉਹ ਇੱਕ ਲਖਤਾ ਭੱਜ ਕੇ ਆਏ। ਉਹਨਾਂ ਨੇ ਪਿੱਠ ਦੇ ਵਿੱਚ ਤੀਰ ਮਾਰੇ, ਸਿੰਘਾਂ ਦੇ ਪਿੱਠ ਦੇ ਵਿੱਚ ਤੀਰ ਮਾਰੇ। ਵਾਲੇ ਸਿੰਘ ਸੂਰਮੇ ਸਰਸਾ ਨਦੀ ਦੀ ਅਰਪਣ ਹੋ ਗਏ। ਜਦੋਂ ਪਾਰ ਲੰਘੇ ਕੇਵਲ ਤੇ ਕੇਵਲ 40 ਸਿੰਘ 41ਵੇਂ ਗੁਰੂ ਗੋਬਿੰਦ ਸਿੰਘ, 40 ਸਿੰਘ 41ਵੇਂ ਗੁਰੂ ਗੋਬਿੰਦ ਸਿੰਘ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈ ਗਿਆ। ਸਿੰਘ ਸੂਰਮੇ ਕੱਚੀ ਗੜੀ ਦੇ ਵਿੱਚ ਬੂਰ ਮਾਜਰੇ ਤੋਂ ਹੁੰਦੇ ਹੋਏ ਪਹੁੰਚ ਗਏ ਤਾਂ ਇੱਧਰ ਦੋ ਮਾਈਆਂ ਬਾਬਾ ਮਨੀ ਸਿੰਘ, ਬਾਬਾ ਦੀਪ ਸਿੰਘ ਦੇ ਨਾਲ ਮਾਤਾ ਸਾਹਿਬ ਦੇਵਾ ਮਾਤਾ ਸੁੰਦਰ ਕੌਰ ਜੀ ਇਹ ਦਿੱਲੀ ਵੱਲ ਰਵਾਨਾ ਹੋਏ। ਮਾਤਾ ਜੀ ਦੇ ਨਾਲ ਮਾਤਾ ਗੁਜਰ ਕੌਰ ਜੀ ਨਾਲ ਛੋਟੇ ਰਾਜ ਦੁਲਾਰੇ ਨੇ। ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ ਨੇ ਇਸ ਤਰ੍ਹਾਂ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਦੇ ਉੱਤੇ ਤੁਰੇ ਜਾਂਦੇ ਆ। ਅੱਗੇ ਕਾਬੂ ਮਾਸ਼ਕੀ ਦੀ ਝੁੱਗੀ ਹੈ, ਇਹਨੇ ਆਪਣੀ ਝੁੱਗੀ ਦੇ ਵਿੱਚੋਂ ਕੁਦਰਤੀ ਨਿਕਲ ਕੇ ਦੇਖਿਆ ਹੈ ਕਿ ਮੈਨੂੰ ਇਹ ਲੱਗਦੇ ਨੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਨੇ ਆ ਉਹਨਾਂ ਦੇ ਸਾਹਿਬਜ਼ਾਦੇ ਹੋਣਗੇ। ਮਨਾ ਪੁੱਛ ਲਾ, ਅੱਧੀ ਰਾਤ ਦਾ ਸਮਾਂ ਹੈ, ਉੱਪਰੋਂ ਬਰਫ਼ ਜੰਮੀ ਹੈ, ਕਣੀਆਂ ਪੈ ਰਹੀਆਂ ਨੇ। ਇਹਦੇ ਮਨ ਦੇ ਵਿੱਚ ਸਤਿਕਾਰ ਜਾਗਿਆ, ਪਿਆਰ। ਕਹਿਣ ਲੱਗਿਆ ਮਾਤਾ ਜੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਹੋ? ਕਹਿਣ ਲੱਗੇ ਹਾਂ ਕਿ ਫਕਰਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਹਾਂ। ਮਾਤਾ ਜੀ ਆ ਰਾਜ ਦੁਲਾਰੇ ਬੱਚੇ ਆਖਿਆ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਰਾਜ ਦੁਲਾਰੇ ਨੇ, ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ ਨੇ। ਆਖਿਆ ਕਿ ਮਾਤਾ ਜੀ ਹੁਣ ਤੁਸੀਂ ਇਸ ਮੌਕੇ ਕਿੱਥੇ ਜਾਓਗੇ? ਆ ਮੇਰੀ ਇੱਕ ਝੁੱਗੀ ਆ, ਝੁੱਗੀ ਦੇ ਵਿੱਚ ਰਹਿਣ ਗੁਜ਼ਾਰੋ, ਲੁੱਖਾ ਮਿੱਸਾ ਭੋਜਨ ਪਾਣੀ ਜਿਹੋ ਜਿਹਾ ਮਿਲੇਗਾ ਉਹ ਮੈਂ ਜ਼ਰੂਰ ਛਕਾਵਾਂਗਾ। ਅਤੇ ਉਸ ਮੌਕੇ ਲੁੱਖਾ ਮਿੱਸਾ ਭੋਜਨ ਪਾਣੀ ਤਿਆਰ ਕਰਿਆ ਗਿਆ, ਜਿਹੋ ਜਿਹਾ ਇਹ ਤੋਂ ਗਰੀਬ ਤੋਂ ਸਰਿਆ ਲਿਆ ਕੇ ਰਾਜ ਦੁਲਾਰਿਆਂ ਦੇ ਅੱਗੇ ਰੱਖਿਆ, ਮਾਤਾ ਜੀ ਦੇ ਅੱਗੇ ਰੱਖਿਆ। ਅਤੇ ਭੋਜਨ ਪਾਣੀ ਕਿੱਥੇ ਚੰਗਾ ਲੱਗਦਾ ਹੈ,
ਗੁਰੂ ਰੂਪ ਗੁਰੂ ਖਾਲਸਾ ਜੀ ਜਿਨ੍ਹਾਂ ਦੇ ਸੁਨਹਿਰੀ ਕਿਲੇ ਛੱਡ ਦਿੱਤੇ ਹੋਣ ਅਤੇ ਨੋਹਾਂ ਕਿੱਧਰ ਹੋਣ, ਪੁੱਤਰ ਕਿੱਧਰ ਹੋਣ, ਪੋਤਰੇ ਕਿੱਧਰ ਹੋਣ ਅਤੇ ਉੱਪਰ ਲੈਣ ਵਾਸਤੇ ਕੋਈ ਵਸਤਰ ਬਣਾ ਹੋਵੇ ਅਤੇ ਭੋਜਨ ਪਾਣੀ ਕਿੱਥੇ ਚੰਗਾ ਲੱਗਦਾ ਹੈ, ਇਹ ਅੱਗੇ ਰੱਖ ਰਿਹਾ ਹੈ ਭੋਜਨ। ਅਤੇ ਮਾਤਾ ਜੀ ਕਹਿ ਰਹੇ ਨੇ ਰਾਜ ਦੁਲਾਰਿਆਂ ਨੂੰ ਕਿ ਐ ਮੇਰੇ ਲਾਲ ਦੇ ਲਾਲੋ ਆ ਭੋਜਨ ਛਕ ਲਓ ਅਤੇ ਸਿਰ ਮਾਰ ਰਹੇ ਨੇ। ਪਰ ਮਾਤਾ ਜੀ ਦੇ ਕਹਿਣ 'ਤੇ ਵਾਰ-ਵਾਰ ਕਹਿਣ 'ਤੇ ਥੋੜ੍ਹਾ ਥੋੜ੍ਹਾ ਭੋਜਨ ਪਾਣੀ ਇਹਨਾਂ ਨੇ ਛਕਿਆ ਹੈ ਅਤੇ ਇਸ ਜੋ ਕੰਮ ਹੈ ਇਸ ਨੂੰ ਸੀਸੜੀਆਂ ਦਿੱਤੀਆਂ ਨੇ, ਰੈਣ ਗੁਜ਼ਾਰੀ ਆ। ਕਵੀ ਕਹਿੰਦਾ ਵਕਤ ਕਿਸੇ ਤੇ ਪਾਵੇ ਨਾ ਰੱਬ, ਵਕਤ ਕਿਸੇ ਤੇ ਪਾਵੇ ਨਾ ਰੱਬ, ਸੱਚ ਸਿਆਣੇ ਕਹਿੰਦੇ ਵਕਤ ਪਏ ਤੋਂ ਮਹਿਲਾਂ ਵਾਲੇ ਝੁੱਗੀਆਂ ਦੇ ਵਿੱਚ ਰਹਿੰਦੇ, ਵਕਤ ਪਏ ਤੋਂ ਪੰਛੀਆਂ ਨੂੰ ਵੀ ਆਲਣੇ ਛੱਡਣੇ ਪੈਂਦੇ, ਵਕਤ ਪਏ ਤੋਂ ਸੱਜਣ ਮਿੱਤਰ ਸਾਰੇ ਮੁੱਖ ਮੋੜ ਲੈਂਦੇ। ਜਦੋਂ ਦੁੱਖਾਂ ਦੀ ਘੜੀ ਆਉਂਦੀ ਹੈ ਵਿੱਚ ਸੁੱਖਾਂ ਦੀ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸੁਖ ਮੈਂ ਬਹੁ ਸੰਗੀ ਪਏ, ਦੁੱਖ ਮੈਂ ਸਾਮ ਨਾ ਕੋਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ। ਤੇ ਅੱਜ ਪਰ ਇਸ ਕਾਮੂ ਨੇ ਮਹਾਨ ਸੇਵਾ ਕੀਤੀ ਆ, ਇਹਨੇ ਸੀਸੜੀਆਂ ਲਈਆਂ ਨੇ। ਮਾਤਾ ਜੀ ਨੇ ਆਖਿਆ ਤੇਰੀਆਂ 21 ਕੁਲਾਂ ਸਵਰਗਾਂ ਨੂੰ ਜਾਣ ਅਤੇ ਤੇਰਾ ਰਹਿੰਦੀ ਦੁਨੀਆ ਉਤੇ ਨਾਵਾਂ ਰੋਸ਼ਨ ਰਵੇ। ਤੈਂ ਸਾਨੂੰ ਆਪਣੀ ਝੁੱਗੀ ਦੇ ਵਿੱਚ ਰੈਣ ਕਟਾਈ ਹੈ, ਮੇਰੇ ਰਾਜ ਦੁਲਾਰਿਆਂ ਦੀ, ਮੇਰੇ ਪੋਤਰਿਆਂ ਦੀ ਸੇਵਾ ਕਰੀ ਹੈ। ਕਹਿਣ ਲੱਗਿਆ ਮਾਤਾ ਜੀ ਕੋਈ ਗੱਲ ਨਹੀਂ। ਦਿਨ ਚੜ੍ਹਿਆ, ਫਿਰਦਾ ਫਿਰਦਾ ਗੰਗੂ ਬਾਹਮਣ ਆ ਗਿਆ ਜਿਹਨੇ 21 ਸਾਲ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲੰਗਰ ਛਕਿਆ। ਗੁਰੂ ਰੂਪ ਗੁਰੂ ਖਾਲਸਾ ਜੀ ਫਿਰਦਾ ਫਿਰਦਾ ਇਹ ਗੰਗੂ ਬਾਹਮਣ ਆ ਗਿਆ ਜਿਹੜਾ ਉੱਥੋਂ ਆਪਣੇ ਘਰੇ ਰਸਤਾ ਲਿਆਉਂਦਾ ਰਿਹਾ ਅਤੇ ਮਹਾਰਾਜੇ ਪਾਤਸ਼ਾਹ ਜੀ ਇਹਨੂੰ ਪੈਸਾ ਟਕਾ ਦਿੰਦੇ ਰਹੇ, ਇਹਨੂੰ ਵਸਤਰ ਦਿੰਦੇ ਰਹੇ। ਅੱਜ ਫਿਰਦਾ ਫਿਰਦਾ ਇਹ ਆ ਗਿਆ, ਮਾਤਾ ਜੀ ਨੂੰ ਮਿਲਿਆ। ਕਹਿਣ ਲੱਗਿਆ ਮਾਤਾ ਜੀ ਮੈਂ ਕਈ ਦਿਨ ਦਾ ਤੁਹਾਨੂੰ ਦੇਖਦਾ ਰਿਹਾ ਹਾਂ ਕਿ ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਜੋ ਕਿਲ੍ਹਾ ਹੈ ਉਹ ਛੱਡ ਦਿੱਤਾ, ਕਿਲ੍ਹੇ ਤਿਆਗ ਦਿੱਤੇ ਆ। ਮਾਤਾ ਜੀ ਕਹਿਣ ਲੱਗੇ ਹਾਂ ਕਿ ਅਸੀਂ ਗੰਗੂਆ ਅਨੰਦਪੁਰ ਸਾਹਿਬ ਦੇ ਜਿਹੜੇ ਕਿਲ੍ਹੇ ਨੇ ਉਹ ਤਿਆਗ ਦਿੱਤੇ ਆ ਅਤੇ ਮੇਰੇ ਕਹਿਣ 'ਤੇ ਸਿੰਘਾਂ ਦੇ ਕਹਿਣ 'ਤੇ ਮੇਰੇ ਰਾਜ ਦੁਲਾਰੇ ਗੁਰੂ ਗੋਬਿੰਦ ਸਿੰਘ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਿਲ੍ਹੇ ਨੇ ਸੁਨਹਿਰੀ ਕਿਲ੍ਹੇ ਉਹ ਛੱਡ ਦਿੱਤੇ ਆ। ਕਹਿਣ ਲੱਗਿਆ ਮਾਤਾ ਜੀ ਮੈਂ ਗੁਰੂ ਗੋਬਿੰਦ ਸਿੰਘ ਸਰਸਾ ਨਦੀ ਪਾਰ ਕਰਦੇ ਦੇਖਿਆ, ਤੁਸੀਂ ਮੇਰੇ ਨਾਲ ਚੱਲੋ ਪਿੰਡ ਸਹੇੜੀ ਨੂੰ, ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਨਾਲ ਮਿਲਾਪ ਕਰਾ ਦੇਵਾਂਗਾ, ਤੁਹਾਨੂੰ ਉਹਨਾਂ ਦੇ ਨਾਲ ਮਿਲਾ ਦੂੰ, ਤੁਸੀਂ ਮੇਰੇ ਨਾਲ ਸਹੇੜੀ ਚੱਲੋ। ਮਾਤਾ ਜੀ ਕਹਿਣ ਲੱਗੇ ਗੰਗੂਆ ਸਾਡਾ ਕੋਈ ਜ਼ੋਰ ਨਹੀਂ ਅਤੇ ਜੇ ਤੂੰ ਕਹਿਣਾ ਅਸੀਂ ਤੇਰੇ ਨਾਲ ਵਗ ਚੱਲਦੇ ਹਾਂ। ਉਸ ਮੌਕੇ ਗੰਗੂ ਮਹਾਰਾਜ ਦੇ ਰਾਜ ਦੁਲਾਰਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਕੇ ਆਇਆ ਅਤੇ ਇਹ ਮਾਇਆ ਦੇ ਉੱਤੇ ਬੇਈਮਾਨ ਹੋਇਆ। ਮਹਾਰਾਜ ਦੇ ਰਾਜ ਦੁਲਾਰੇ ਗੁਰੂ ਰੂਪ ਗੁਰੂ ਖਾਲਸਾ ਜੀ ਇਹਨੇ ਜਾਨੀ ਮਾਨੀ ਥਾਣੇਦਾਰ ਨੂੰ ਆ ਮਰਿੰਡੇ ਸ਼ਹਿਰ ਦੇ ਵਿੱਚ ਗ੍ਰਿਫਤਾਰ ਕਰਾਤੇ। ਇੱਧਰ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਮਾਛੀਵਾੜੇ ਦੇ ਘਣੇ ਜੰਗਲਾਂ ਅੰਦਰ ਪਹੁੰਚੇ ਨੇ ਕਿ ਜਿੱਥੇ ਜੰਗਲ ਦੇ ਵਿੱਚ ਸ਼ੇਰ ਬਘੇਰੇ ਵੀ ਰਹਿੰਦੇ ਸੀ। ਇਤਿਹਾਸ ਦੱਸਦਾ ਅਤੇ ਇਹ ਜੰਗਲ ਕਾਗਜ਼ਾਂ ਦੇ ਵਿੱਚ ਪੱਕਾ ਸੀ। ਉਸ ਜੰਗਲ ਦੇ ਵਿੱਚ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਪਹੁੰਚੇ ਨੇ। ਚਮਕੌਰ ਸਾਹਿਬ ਤੋਂ ਹੁੰਦੇ ਹੋਏ ਪਾਤਸ਼ਾਹ ਮਹਾਰਾਜ ਆਪਣੇ ਰਾਜ ਦੁਲਾਰਿਆਂ ਨੂੰ ਵਾਰ ਕੇ ਬਾਬਾ ਅਜੀਤ ਸਿੰਘ ਨੂੰ, ਬਾਬਾ ਜੁਝਾਰ ਸਿੰਘ ਜੀ ਨੂੰ, ਸਿੰਘਾਂ ਨੂੰ ਵਾਰ ਕੇ ਮਾਛੀਵਾੜਾ ਸਾਹਿਬ ਦੇ ਜੰਗਲਾਂ ਅੰਦਰ ਪਹੁੰਚ ਜਾਂਦੇ ਨੇ। ਤਾਂ ਇੱਥੇ ਗੁਰੂ ਰੂਪ ਗੁਰੂ ਖਾਲਸਾ ਜੀ ਪਾਤਸ਼ਾਹ ਮਹਾਰਾਜ ਜੀ ਇੱਕ ਜੋ ਗੁਲਾਬੇ ਪੰਜਾਬੇ ਦਾ ਖੂਹ ਹੈ ਉਸ ਤੋਂ ਪਿੰਡ ਚੱਕ ਕੇ ਸਰਾਣੇ ਲਾਈ ਆ। ਅਕਾਲ ਪੁਰਖ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ, ਸ਼ੁਕਰ ਕਰਦੇ ਨੇ ਇੰਨੀਆਂ ਔਕੜਾਂ ਦੇ ਵਿੱਚ ਵੀ। ਅਤੇ ਕੀ ਕਹਿੰਦੇ ਨੇ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ ਨਾਗ ਨਵਾਸਾਂ ਦੇ ਰਹਿਣਾ, ਸੂਲ ਸਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ
ਸਹਿਣਾ ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਮਹਾਰਾਜ ਜੀ ਨੇ ਅਕਾਲ ਪੁਰਖ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ, ਸ਼ੁਕਰ ਗੁਜ਼ਾਰਿਆ। ਤੇ ਉਸ ਮੌਕੇ ਜੰਗਲ ਦੇ ਜਾਨਵਰ ਵੀ ਰੌਲਾ ਪਾ ਰਹੇ ਨੇ। ਪਹਿਲਾਂ ਜਥਾ ਕਵਿਤਾ ਕਹਿ ਰਿਹਾ, ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੀ, ਆਇਆ ਚੱਲ ਚਮਕੌਰ ਤੋਂ ਇੱਕ ਸੰਤ। ਦੋ ਵਾਰੀ ਕੀ ਦੇਖਣਾ ਮੈਂ ਪਹਿਲਾਂ, ਆਇਆ ਚੱਲ ਚਮਕੌਰ ਸਾਹਿਬ ਤੋਂ ਇੱਕ ਸੰਤ ਸਿਪਾਹੀ, ਮਾਲਕਪੁਰੀ ਆਨੰਦ ਦਾ ਅੱਜ ਬਣਿਆ ਰਾਹੀ, ਤੁਮਰੀ ਗਤ ਮਿਤ ਗੁਰੂ ਜੀ ਹੈ ਤੁਮ ਹੀ ਜਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਦੇਖ ਪਵਿੱਤਰ ਜਗ੍ਹਾ ਨੂੰ ਮਲ ਲਏ ਟਿਕਾਣੇ, ਹੇਠਾਂ ਜੰਡ ਦੇ ਪੈ ਗਿਆ ਲਾਟਿੰਡ ਸੁਰਾਣੇ। ਨਾ ਕੁਝ ਖਾਦਾ ਗੁਰੂ ਨੇ ਨਾ ਪੀਤਾ ਪਾਣੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਜੰਗਲ ਲਿਖਿਆ ਕਾਗਜ਼ੀ ਸੀ ਬਿਲਕੁਲ ਜੰਗਲ, ਅੱਜ ਤਾਂ ਬੜੀਆਂ ਰੌਣਕਾਂ ਲੱਗਾ ਜੰਗਲੀ ਮੰਗਲ। ਉਦੋਂ ਡਰ ਪੈ ਬਹੁਤ ਸੀ ਜਦ ਬਣੀ ਕਹਾਣੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਉਹ ਰਾਤ ਪੋਦੀ ਠੱਕਾ ਚੱਲੇ, ਰਾਤ ਪੋਦੀ ਠੱਕਾ ਚੱਲੇ ਨਾ ਸਰਦੀ ਦਾ ਬੰਨਾ। ਪਲ ਪਲ ਜਾਵੇ ਫੈਲਦਾ ਹਨੇਰਾ ਅੰਨਾ। ਤਾਂ ਵੀ ਸ਼ੁਕਰ ਗੁਜ਼ਾਰ ਸੀ ਉਹ ਬ੍ਰਹਮ ਗਿਆਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਗੁਰੂ ਗੋਬਿੰਦ ਸਿੰਘ ਸੁਣ ਮੇਰੇ ਮੀਤਾ, ਕੁਝ ਕੁ ਪੂਰਾ ਹੋ ਗਿਆ ਜੋ ਵਾਦਾ ਕੀਤਾ। ਤੇਰੇ ਮੇਰੇ ਕੌਲ ਸੀ ਹੋਏ ਜਵਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮੇਰੇ ਮਿੱਤਰ ਪਿਆਰਿਆ ਮੇਰੇ ਕੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਪਰਮੇਸ਼ਰ ਮਹਾਰਾਜ ਜੀ ਨੂੰ। ਮੇਰੇ ਮਿੱਤਰ ਪਿਆਰਿਆ ਮਰੀਦਾਂ ਦਾ ਕਹਿਣਾ, ਸੱਥਰ ਚੰਗਾ ਜਾਰੜਾ ਪੱਠ ਖੇੜੀ ਰਹਿਣਾ। ਸੂਲਾਂ ਛੇਜਾਂ ਰੇਸ਼ਮੀ ਦਿਲਵਰ ਸਥਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਮਾਛੀਵਾੜੇ ਸੌਂ ਗਿਆ ਹਾਂ, ਸੌਂ ਗਿਆ ਪੁੱਤਰਾਂ ਦਾ ਦਾਨੀ। ਰਾਤ ਪੋਦੀ ਠੱਕਾ ਚੱਲੇ ਨਾ ਸਰਦੀ ਦਾ ਬੰਨਾ। ਪਲ ਪਲ ਜਾਵੇ
ਫੈਲਦਾ ਹਨੇਰਾ ਅੰਨਾ ਤਾਮੀ ਸ਼ੁਕਰ ਗੁਜ਼ਾਰ ਸੀ ਏ ਬ੍ਰਹਮ ਗਿਆਨੀ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਆਤਾ ਕਰ ਮਨਜ਼ੂਰ ਮਨਜ਼ੂਰ ਲੈ ਸੰਗਤਾਂ ਨੇ ਸੇਵਾ ਕੀਤੀ ਅੱਗੇ ਪਾਣਾ ਮੰਨਣ ਦੀ ਤੁਸੀਂ ਬਖਸ਼ੋ ਰੀਤੀ ਦੇਵ ਦ੍ਰਿਸ਼ਟੀ ਵਿੱਚ ਹੋ ਕੇ ਇਹ ਬਾਤ ਵਖਾਨੀ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਆਪਣੀ ਜੋਤ ਬੁਝਾ ਗਿਆ ਕੀਤਾ ਝੁੱਗੀਏ ਚਾਨਣਾ ਸਾਥੀ ਆ ਗੁਰ ਚਰਨ ਦੇ ਅੱਜ ਖੁਸ਼ੀਆਂ ਮਾਨਣਾ ਦੇਸ਼ ਕੌਮ ਲਈ ਚੱਲ ਗਿਆ ਦੁੱਖ ਪੰਥ ਦਾ ਬਾਨੀ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਮਾਛੀਵਾੜੇ ਸੌਂ ਗਿਆ ਪੁੱਤਰਾਂ ਦਾ ਦਾਨੇ ਕਲੰਗੀ ਵਾਲਿਆ ਤੇਰੀਆਂ ਕੁਰਬਾਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ ਮੇਲ ਜੋੜ ਕੇ ਚਾਹਾਂ ਸਰੈਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ ਇੱਕ ਹੱਥ ਮਾਲਾ ਦੂਜੇ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਸਰਬੰਸਦਾਨੀ ਗੁਰੂ ਰੂਪ ਗੁਰੂ ਖਾਲਸਾ ਜੀ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਇੱਕ ਅੱਖ ਦੇ ਨਾਲ ਤੱਕਿਆ ਅਤੇ ਜਿਨ੍ਹਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਮੰਨਿਆ ਅਤੇ ਜਿਨ੍ਹਾਂ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਇੱਕੋ ਬਾਟੇ ਦੇ ਵਿੱਚ ਭਾਵੇਂ ਕੋਈ ਮੁਸਲਮਾਨ ਭਾਵੇਂ ਕੋਈ ਰਮਦਾਸੀਆ ਭਾਵੇਂ ਕੋਈ ਜੈਨੀ ਬੋਧੀ ਕੋਈ ਵੀ ਇਨਸਾਨ ਹੈ ਪਾਤਸ਼ਾਹ ਮਹਾਰਾਜ ਜੀ ਨੇ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਦੀ ਦਾਤ ਛਕਾ ਦਿੱਤੀ ਆਹ ਪਾਵਨ ਪਵਿੱਤਰ ਗੁਰਬਾਣੀ ਗੁਰੂ ਰੂਪ ਗੁਰੂ ਖਾਲਸਾ ਜੀ ਗੁਰਬਾਣੀ ਦੇ ਲੜ ਆਪਾਂ ਨੂੰ ਲਾਇਆ ਸਾਰਿਆਂ ਨੂੰ ਮਹਾਰਾਜ ਜੀ ਨੇ ਅਤੇ ਸਾਰਿਆਂ ਦਾ ਭਲਾ ਮੰਗਿਆ ਮਹਾਰਾਜ ਜੀ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਸ਼ਰਧਾ ਦੇ ਫੁੱਲ ਪਾਤਸ਼ਾਹ ਮਹਾਰਾਜ ਜੀ ਨੇ ਅਰਪਣ ਕਰੇ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਅੰਦਰ ਆਰਾਮ ਕਰ ਰਹੇ ਨੇ ਇੱਧਰ ਜੰਗਲ ਦੇ ਜਾਨਵਰ ਰੌਲਾ ਪਾ ਰਹੇ ਨੇ ਆਪੋ ਆਪਣੀਆਂ ਬੋਲੀਆਂ ਦੇ ਵਿੱਚ ਬੋਲ ਰਹੇ ਨੇ ਕਈ ਕਹਿੰਦਾ ਹੈ ਕਿ ਇਹ ਹੇਮਕੁੰਟ ਸਾਹਿਬ ਦਾ ਵਾਸੀ ਹੈ ਕੋਈ ਕਹਿ ਰਿਹਾ ਇਹ ਨੰਦੇੜ ਸਾਹਿਬ ਦਾ ਵਾਸੀ ਹੈ ਕੋਈ ਕਹਿ ਰਿਹਾ ਇਹ ਪਟਨਾ ਸਾਹਿਬ ਦਾ ਵਾਸੀ ਹੈ ਕੋਈ ਕਹਿ ਰਿਹਾ ਇਹ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹੈ ਕੋਈ ਕਹਿ ਰਿਹਾ ਇਹ ਪੌਂਟਾ ਸਾਹਿਬ ਦਾ ਵਾਸੀ ਹੈ ਕੋਈ ਕਹਿ ਰਿਹਾ ਹੈ ਇਹ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਅੰਦਰ ਆਪਣੇ ਸਾਹਿਬਜ਼ਾਦਿਆਂ ਨੂੰ ਅਤੇ ਸਾਹਿਬਜ਼ਾਦਿਆਂ ਤੋਂ ਪਿਆਰੇ ਸਿੰਘਾਂ ਨੂੰ ਵਾਰ ਕੇ ਆਇਆ ਜਾਨਵਰ ਆਪੋ ਆਪਣੀਆਂ ਬੋਲੀਆਂ ਬੋਲਦੇ ਨੇ ਗੱਲਾਂ ਕਰਦੇ ਹਨ ਇੰਨੇ ਨੂੰ ਅਕਾਲ ਪੁਰਖ ਪਰਮੇਸ਼ਰ ਮਹਾਰਾਜ ਜੀ ਆ ਪਵਨ ਦੇ ਰੂਪ ਵਿੱਚ ਆਏ ਪਵਨ ਦੇ ਰੂਪ ਦੇ ਵਿੱਚ ਆ ਕੇ ਜੰਗਲ ਦੇ ਜਾਨਵਰਾਂ ਨੂੰ ਕੁਝ ਕਹਿੰਦੇ ਆ ਕੀ ਕਹਿੰਦੇ ਆ ਇਹ ਜੰਗਲ ਦੇ ਜਾਨਵਰੋ ਰੌਲਾ ਨਾ ਪਾਓ ਇਸ ਨੂੰ ਆਰਾਮ ਕਰ ਲੈਣ ਦਿਓ ਇਹ ਦੇਸ਼ ਕੌਮ ਦਾ ਵੱਡਾ ਦੇਸ਼ ਕੌਮ ਦਾ ਰਾਖਾ ਧਨੀ ਸੂਰਮਾ ਹੈ ਇਹਨੇ ਆਪਣਾ ਪਿਤਾ ਦਿੱਲੀ ਚਾਂਦਨੀ ਚੌਂਕ ਵੱਲ ਤੋਰ ਕੇ ਜ਼ੁਲਮ ਦੀ ਜਿਹੜੀ ਵੱਡੀ ਕੰਧ ਸੀ ਉਹ ਕੰਧ ਢਾਤੀ ਅਜੇ ਆਪਣੇ ਪੁੱਤਰਾਂ ਨੂੰ ਬਾਰ ਕੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਦਿੱਤਾ ਇਹ ਦੇਸ਼ ਕੌਮ ਦਾ ਸੱਚਾ ਤੇ ਸੁਚਾਰਾ ਰਹਿ
ਜਿਸ ਤਰ੍ਹਾਂ ਜੰਗਲ ਦੇ ਜਾਨਵਰਾਂ ਨੂੰ ਅਕਾਲ ਪੁਰਖ ਪਰਮੇਸ਼ਰ ਇੱਕ ਪਵਨ ਦੇ ਰੂਪ ਵਿੱਚ ਆ ਕੇ ਕਹਿੰਦੇ ਨੇ, ਕੀ ਕਹਿੰਦੇ ਨੇ? ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ। ਆਹ ਕਵਿਤਾ ਜਥਾ ਬੋਲ ਰਿਹਾ। ਫਿਰ ਦੂਸਰਾ ਜਥਾ ਉਹਨਾਂ ਨੇ ਹਾਜ਼ਰੀ ਭਰਨੀ ਹੈ, ਜਿਸ ਤਰ੍ਹਾਂ ਪ੍ਰਬੰਧਕ ਕਮੇਟੀ ਦਾ ਹੁਕਮ ਹੈ, ਆਗਿਆ ਹੈ। ਆਹ ਕਵਿਤਾ ਬੋਲ ਕੇ ਫਿਰ ਦੂਸਰਾ ਜਥਾ ਗਿਆਨੀ ਬਹਾਦਰ ਸਿੰਘ ਜੀ ਸ਼ੌਂਕੀ ਸਾਹਿਬ, ਜੋ ਸਰਦਾਰ ਗੁਰਮੀਤ ਸਿੰਘ ਜੀ ਹਾਜ਼ਰੀ ਭਰਨਗੇ। ਤਹਿ ਦਿਲੋਂ ਧੰਨਵਾਦ। ਉਹਨਾਂ ਵੱਲੋਂ ਮਾਣ ਵੀ ਭੇਜਿਆ, ਹੋਰ ਸੰਗਤਾਂ ਵੱਲੋਂ ਬੇਅੰਤ ਸਤਿਕਾਰ ਭੇਜਿਆ ਗਿਆ। ਗੁਰੂ ਪਾਤਸ਼ਾਹ ਮਹਾਰਾਜ ਆਪਣੇ ਮਨ ਦੇ ਮਨੋਰਥ ਪੂਰੇ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਥਾ ਕਹਿ ਰਿਹਾ ਜੰਗਲ ਦੇ ਜਾਨਵਰੂ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਆ ਕੁਦਰਤ ਰਾਣੀ ਦੀ ਜੰਗਲ ਦੇ ਜੀਵਾਂ ਨੂੰ ਬੋਲੇ, ਤੱਕ ਸੁੱਤੇ ਮਾਹੀ ਨੂੰ ਪਰ ਪਰ ਨੀਰ ਨੇਤਰੋਂ ਡੋਲੇ। ਛੱਡ ਪੁਰੀ ਆਨੰਦਾਂ ਦੀ ਆ ਕੇ ਸੌਂਗੀ ਜੋਤ ਅਲਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਅਣਖੀ ਜੋਦਾਏ, ਅਣਖੀ ਜੋਦਾਏ, ਨਾਲੇ ਧਨੀ ਤੇਗ ਦਾ ਸੂਰਾ, ਜੋ ਹੇਮਕੁੰਟ ਵਾਲਾ ਇਹਨੇ ਵਾਦਾ ਕੀਤਾ ਪੂਰਾ। ਪਿਤਾ ਦਿੱਲੀ ਤੋਰ ਦਿੱਤਾ ਉਹਨੇ ਕੰਧ ਜ਼ੁਲਮ ਦੀ ਢਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਅੱਜ ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਸਾਡਾ ਹਾਲ ਮਰੀਦਾਂ ਦਾ ਕਹਿਣਾ, ਸਾਨੂੰ ਸੱਥਰ ਚੰਗਾ ਹੈ ਮੰਨਿਆ ਭੱਠ ਖੇੜਿਆਂ ਦਾ ਰਹਿਣਾ। ਚੱਲ ਵਿੰਗ ਕਸਾਈਆਂ ਦੇ ਖੰਜਰ ਪਿਆਲਾ ਸੂਲ ਸਰਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਅੱਜ ਮਾਲਿਕ ਅਰਸ਼ਾਂ ਦੇ ਨੂੰ, ਮਾਲਿਕ ਅਰਸ਼ੀ ਨੂੰ ਦੁਨੀਆ ਚੁੱਕ ਚੁੱਕ ਕਰੇ ਸਲਾਮਾ, ਸੰਗਤ ਚੁੱਕ ਚੁੱਕ ਕਰੇ ਸਲਾਮਾ। ਰਤ ਵਗਦੀ ਚਰਨਾਂ ਚੋਂ ਲੀਰਾਂ ਪਾਟ ਹੋ ਗਿਆ ਜਾਮਾ, ਲਾ ਸੌਂਗੇ ਟਿੰਡ ਸਰਾਣੇ ਨੂੰ ਕੀਤੀ ਰੋੜਾਂ ਦੀ ਵਿਛਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਕਹੇ ਪਾਉਣ ਦੇਵਤੇ ਨੂੰ, ਹਾਂ ਪਾਉਣ ਦੇਵਤੇ ਨੂੰ, ਕਹਾ ਤੋ ਪਾਉਣਾ ਹੈ ਸੁਨ ਕਾਟਾ। ਚਰਨਾਂ ਵਿੱਚ ਛਾਲੇ ਨੇ ਆਇਆ ਚੀਰ ਲੰਮੀਆਂ ਬਾਟਾਂ, ਸਾਡੇ ਛੇਜ ਰੇਸ਼ਮੀ ਨੂੰ, ਛੇਜ ਰੇਸ਼ਮੀ ਨੂੰ ਹੇਠ ਵਿਛਾ ਕੇ ਸੌਂ ਗਿਆ ਕਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਮੋਢੇ ਵਿੱਚ ਕਮਾਨ ਪਾਈ, ਮੋਢੇ ਵਿੱਚ ਕਮਾਨ ਪਾਈ, ਪੱਥੇ ਵਿੱਚ ਚਮਕਦੇ ਤੀਰਾ, ਕੁਦਰਤ ਆਲੋਪ ਹੋਈ ਜਾਮਾ ਹੋਇਆ ਲੀਰੋ ਲੀਰਾ।
ਇਹਨੂੰ ਰੱਜ ਕੇ ਸੌਣ ਦਿਓ, ਰੱਜ ਕੇ ਸੌਣ ਦਿਓ। ਚਰਨ ਸਿਆਹੇ ਹੈ ਸੰਤ ਸਿਪਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ। ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਦੇ ਅਨੇਕ ਨਾਮ ਹਨ। ਗੁਰੂ ਰੂਪ ਗੁਰੂ ਖਾਲਸਾ ਜੀ ਇੱਕ ਦੋ ਜੀਬਾ ਲੱਖ ਹੋਵੇ, ਲੱਖ ਹੋਵੇ ਲੱਖ 20, ਲੱਖ ਲੱਖ ਗੇੜਾ ਆਖੀਆ ਇੱਕ ਨਾਮ ਜਗਦੀਸ਼। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਅਨੇਕਾਂ ਨਾਮ ਨੇ। ਸ਼ੇਸ਼ ਨਾਗ ਰੋਜ਼ ਨਾਮ ਨਵਾਂ ਰੱਖਦਾ ਪਾਤਸ਼ਾਹ ਮਹਾਰਾਜ ਜੀ ਦਾ। ਪਰਮ ਪਾਤਸ਼ਾਹ ਮਹਾਰਾਜ ਦੇ ਨਾਮ ਨੇ ਜਿਹੜੇ ਉਹ ਗਿਣੇ ਨਹੀਂ ਜਾਂਦੇ। ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਦੇਣ ਹੈ ਪੰਥ ਨੂੰ, ਅਤੇ ਸਾਰੀਆਂ ਕੁਰਬਾਨੀਆਂ ਉਹਨਾਂ ਨੇ ਪੰਥ ਲਈ ਕੀਤੀਆਂ। ਗੁਰੂ ਰੂਪ ਗੁਰੂ ਖਾਲਸਾ ਜੀ ਅਤੇ ਮੈਂ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਫਿਰ ਦੁਬਾਰਾ ਜੋੜੀ ਬੇਨਤੀ ਕਰਦਾ ਹਾਂ ਕਿ ਇਹ ਅਕਾਲ ਪੁਰਖ ਪਰਮੇਸ਼ਰ ਪਾਤਸ਼ਾਹ ਮਹਾਰਾਜ ਜੀ, ਆ ਜੋ ਮੋਰਚਾ ਲੱਗਿਆ ਇਸ ਮੋਰਚੇ ਨੂੰ ਪਾਤਸ਼ਾਹ ਮਹਾਰਾਜ ਜੀ ਤੁਸੀਂ ਆਪ ਸਫਲ ਕਰਨਾ ਹੈ। ਅਤੇ ਸੱਚੇ ਪਾਤਸ਼ਾਹ ਮਹਾਰਾਜ ਸਾਡੀਆਂ ਤਾਂ ਜੋੜੀਆਂ ਬੇਨਤੀਆਂ ਨੇ, ਪਰ ਤੁਸੀਂ ਸਮਰੱਥ ਗੁਰੂ ਹੋ। ਪਾਤਸ਼ਾਹ ਮਹਾਰਾਜ ਜੀ ਕੀ ਕੁਝ ਨਹੀਂ ਤੁਸੀਂ ਕਰ ਸਕਦੇ, ਤੁਹਾਡੇ ਸਹਾਰੇ ਦੇ ਨਾਲ ਸਾਰੀ ਧਰਤੀ ਖੜੀ ਹੈ। ਪਾਤਸ਼ਾਹ ਮਹਾਰਾਜ ਜੀ ਕੇ ਇਹ ਅਰਦਾਸ ਜੋ ਜਿਹੜੀ ਬੇਨਤੀ ਹੈ ਪਾਤਸ਼ਾਹ ਮਹਾਰਾਜ ਜੀ ਸਿੰਘ ਸੂਰਮਿਆਂ ਨੂੰ ਮਹਾਰਾਜ ਜੀ ਰਿਹਾ ਕਰਾ ਕੇ ਅਤੇ ਉਹਨਾਂ ਨੂੰ ਵੀ ਕਿ ਦੇਸ਼ ਕੌਮ ਦੀ ਸੇਵਾ ਅਤੇ ਆਪੋ ਆਪਣੇ ਘਰਾਂ ਦੇ ਵਿੱਚ ਪਰਿਵਾਰ ਦੀ ਸੇਵਾ ਕਰਨ ਦਾ ਵੱਲ ਬਖਸ਼ਿਸ਼ ਕਰਨਾ। ਇਹ ਮੇਰੇ ਸਮਰੱਥ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਤਹਿ ਦਿਲੋਂ ਧੰਨਵਾਦ ਪ੍ਰਬੰਧਕ ਕਮੇਟੀ ਦਾ ਅਤੇ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਦਾ ਅਤੇ ਜੋ ਸੇਵਾ ਕਰਦੀਆਂ ਮੇਰੀਆਂ ਮਾਤਾਵਾਂ ਭੈਣਾਂ ਨੌਜਵਾਨ ਵੀਰ ਬਜ਼ੁਰਗ ਅਤੇ ਸਾਡੇ ਸੌਂਡ ਵਾਲੇ ਵੀਰ ਦਾ ਤਹਿ ਦਿਲੋਂ ਧੰਨਵਾਦ। ਬਹੁਤ ਵਧੀਆ ਸੌਂਡ ਹੈ, ਧੰਨਵਾਦ ਹੈ ਸਮੂਹ ਸੰਗਤਾਂ ਦਾ। ਅਤੇ ਜੇ ਕਿਸੇ ਦਾ ਧੰਨਵਾਦ ਕਰਨ ਤੋਂ ਰਹਿ ਗਿਆ ਹੋਵਾਂ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਨਿਰਮਲ ਸਿੰਘ ਕੋਹਾੜਾ ਜ਼ਿਲ੍ਹਾ ਲੁਧਿਆਣਾ ਹਾਜ਼ਰੀ ਭਰ ਰਹੇ ਸੀ ਅਤੇ ਸਾਥੀ ਰਾਜਵੀਰ ਸਿੰਘ ਰਾਜ ਅਤੇ ਨਿਰਮਲ ਸਿੰਘ ਰਪਾਣਾ। ਗੁਰੂ ਰੂਪ ਗੁਰੂ ਖਾਲਸਾ ਜੀ। ਆਓ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸੀ ਝੁਕਾ ਕੇ ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਮਿਹਰਾਂ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਦੇ ਸਨਮੁਖ ਸਨ ਕਵੀਸ਼ਰੀ ਜਥਾ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਕੋਹਾੜੇ ਵਾਲੇ, ਜਿਨ੍ਹਾਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ 10ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਦੇ ਵਿੱਚੋਂ ਕਵੀਸ਼ਰੀ ਦੇ ਰੂਪ ਵਿੱਚ ਆਪ ਸੰਗਤਾਂ ਦੇ ਨਾਲ ਇਤਿਹਾਸ ਸਾਂਝਾ ਕੀਤਾ ਹੈ। ਹੁਣ ਆਪ ਜੀ ਦੇ ਸਾਹਮਣੇ ਕਵੀਸ਼ਰੀ ਜਥਾ ਭਾਈ ਸਾਹਿਬ ਭਾਈ ਬਹਾਦਰ ਸਿੰਘ ਜੀ ਸ਼ੌਂਕੀ ਅਤੇ ਉਹਨਾਂ ਦੇ ਸਾਥੀ ਸੰਗਤਾਂ ਦੇ ਕਵੀਸ਼ਰੀ ਰਾਹੀਂ ਦਰਸ਼ਨ ਕਰਨਗੇ। ਤੇ ਹੁਣ ਉਹਨਾਂ ਵੱਲੋਂ ਕਵੀਸ਼ਰੀ ਜਥੇ ਵੱਲੋਂ ਇਹ ਬੇਨਤੀ ਆਈ ਹੈ ਵੀ ਅਸੀਂ ਸਮਾਂ ਜ਼ਿਆਦਾ ਲਾਉਣਾ ਹੈ, ਇਸ ਕਰਕੇ ਇੱਕ 10 ਮਿੰਟ ਵਾਸਤੇ ਭਾਈ ਸਾਹਿਬ ਸਾਡੇ ਕਿਸਾਨ ਸੰਘਰਸ਼ ਕਮੇਟੀ ਮਿਰਜ਼ਾਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਤਪਾਲ ਸਿੰਘ ਜੀ ਸਾਡੇ ਕੋਲ ਪਹੁੰਚੇ ਹਨ। ਉਹ ਆਪ ਜੀ ਦੇ ਸੰਗਤਾਂ ਦੇ ਨਾਲ 10 ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ। ਅਤੇ ਜੋ ਸੰਗਤਾਂ ਅਜੇ ਵੀ ਪੰਡਾਲ ਤੋਂ ਦੂਰ ਹਨ ਉਹਨਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਐਸਾ ਨਾ ਹੋਵੇ ਕਿ ਅਸੀਂ ਨਾ ਘਰ ਦੇ ਰਹੀਏ ਅਤੇ ਨਾ ਘਾਟ ਦੇ। ਅਸੀਂ ਘਰਾਂ 'ਚੋਂ ਵੀ ਆਪਣੇ ਕੰਮਕਾਰ ਤਿਆਗ ਕੇ ਇੱਥੇ ਪਹੁੰਚੇ ਹਾਂ, ਪਰ ਤੰਬੂਆਂ ਵਿੱਚ ਬੈਠ ਕੇ ਆਪਣਾ ਸਮਾਂ ਗੁਜ਼ਾਰ ਦਈਏ ਅਤੇ ਗੁਰੂ ਸਾਹਿਬਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਵਿੱਚ ਵੀ ਨਾ ਭਰੀਏ ਅਤੇ ਨਾ ਅਸੀਂ ਉੱਧਰ ਦੇ ਜੋਗੇ ਅਤੇ ਨਾ ਉੱਧਰ ਦੇ ਜੋਗੇ। ਅਤੇ ਸੋ ਉਹਨਾਂ ਦੇ ਚਰਨਾਂ ਵਿੱਚ ਸਿਨੇਮਰ ਬੇਨਤੀ ਹੈ, ਨਿਮਰਤਾ ਸਹਿਤ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਆਓ ਪੰਡਾਲ ਦੀ ਰੌਣਕ ਵਧਾਈਏ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਹੁਣ ਆਪ ਜੀ ਦੇ ਸਾਹਮਣੇ ਭਾਈ ਸਾਹਿਬ ਭਾਈ ਸਤਪਾਲ ਸਿੰਘ ਜੀ ਦੁਆਬਾ ਸੰਘਰਸ਼ ਕਿਸਾਨ ਕਮੇਟੀ ਮਿਰਜ਼ਾਪੁਰ, ਉਹ ਆਪ ਜੀ ਦੇ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੇ ਹੋ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਮੇ ਸਮੇਂ ਤੋਂ ਅਸੀਂ 4 ਮੁੱਦਿਆਂ ਤੇ ਜੋ ਅਸੀਂ ਮੌਜੂਦਾ ਗਵਰਨਮੈਂਟ ਦੇ ਕੋਲੋਂ ਮੰਗ ਕਰ ਰਹੇ ਹਾਂ। ਪਿਛਲੇ ਲੰਮੇ ਸਮੇਂ ਤੋਂ ਸਾਡੇ ਵੀਰ, ਸਾਡੇ ਯੋਧੇ ਆਪਣੀਆਂ ਬਣਦੀਆਂ ਹੋਈਆਂ ਸਜ਼ਾਵਾਂ ਨੂੰ ਪੂਰਾ ਕਰਕੇ ਹਜੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਉਹਨਾਂ ਦੀ ਰਿਹਾਈ ਦੇ ਵਾਸਤੇ ਇਹ ਵਰਤਮਾਨ ਸਰਕਾਰ ਦੇ ਕੋਲੋਂ ਅਸੀਂ ਮੰਗ ਕਰ ਰਹੇ ਹਾਂ। ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਵੀ, ਸੋ ਅਸੀਂ ਮੰਗ ਕਿਹਨਾਂ ਤੋਂ ਕਰ ਰਹੇ ਹਾਂ? ਇਹ ਮੰਗ ਅਸੀਂ ਜਿਹੜੇ ਵਿਧਾਨ ਸਭਾ ਦੇ ਵਿੱਚ ਅਸੀਂ ਆਪ ਚੁਣ ਕੇ ਐਮਐਲਏ, ਪਾਰਲੀਮੈਂਟ ਦੇ ਵਿੱਚ ਚੁਣ ਕੇ ਮੈਂਬਰ ਪਾਰਲੀਮੈਂਟ ਭੇਜਦੇ ਹਾਂ, ਅਸੀਂ ਉਹਨਾਂ ਦੇ ਅੱਗੇ ਇਹ ਮੰਗ ਰੱਖੀ ਆ। ਤੇ ਸਾਡਾ ਇੱਕ ਫਰਜ਼ ਬਣਦਾ ਵੀ ਜਦੋਂ ਸਾਡੇ ਕੋਲ ਕਿਤੇ ਐਮਐਲਏ ਆਉਂਦਾ ਨਾ, ਵੋਟਾਂ ਦੇ ਟਾਈਮ, ਬਾਅਦ ਦੇ ਵਿੱਚ ਤਾਂ ਕੋਈ ਆਉਂਦਾ ਹੀ ਨਹੀਂ, ਇੱਕ ਵੋਟਾਂ ਦੇ ਟਾਈਮ ਹੀ ਇਹ ਸਾਡੇ ਕੋਲ ਆਉਂਦੇ ਆ। ਸਾਡਾ ਵੀ ਇੱਕ ਫਰਜ਼ ਬਣਦਾ ਔਰ ਅਸੀਂ ਇਹ ਆਪਣੇ ਫਰਜ਼ ਨੂੰ ਨਿਭਾਉਂਦੇ ਆ। ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆ। ਜਿੱਥੇ ਸਤਿਕਾਰ ਕਰਦੇ ਆ, ਉਹਨਾਂ ਨੂੰ ਚਾਹ ਪਾਣੀ ਪਿਆਉਂਦੇ ਆ ਨਾ, ਉੱਥੇ ਅਸੀਂ ਮੇਜ਼ ਦੇ ਉੱਤੇ ਇੱਕ ਵਧੀਆ ਗੁਲਦਸਤਾ ਵੀ ਰੱਖਦੇ ਆ, ਕਿਉਂਕਿ ਅਸੀਂ ਇਹਨਾਂ ਦੀ ਇੱਜ਼ਤ ਕਰਦੇ ਆ। ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੀ ਇਹ ਆ ਕਿ ਅਸੀਂ ਇੱਜ਼ਤ ਕਰਨੀ ਆ ਆਏ ਹੋਏ ਬੰਦੇ ਦੀ, ਤੇ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀ ਇੱਜ਼ਤ ਕਰਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਪਰ ਇਹ ਜਦੋਂ ਇਹਨਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜ ਦਿੰਦੇ ਆ, ਇਹਨਾਂ ਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਦਿੰਦੇ ਆ, ਉਸ ਤੋਂ ਬਾਅਦ ਇਹ ਪਬਲਿਕ ਦੀ ਪੁੱਛ ਤੇ ਪ੍ਰਤੀਤ ਨੂੰ ਖਤਮ ਕਰ ਦਿੰਦੇ ਆ। ਉਸ ਟਾਈਮ ਜਿਹੜੀਆਂ ਗੱਲਾਂ ਜਾਂ ਅਸੀਂ ਇਹਨਾਂ ਦੇ ਕੋਲ ਆਪਣੇ ਮੁੱਦੇ ਰੱਖਦੇ ਆ, ਉਸ ਟਾਈਮ ਇਹ ਕਹਿੰਦੇ ਆ ਜੀ ਅਸੀਂ ਇਹ ਜਾਂਦੇ ਇਹ ਹੱਲ ਕਰਵਾਵਾਂਗੇ, ਪਰ ਵਕਤ ਲੰਘ ਜਾਣ ਤੇ ਮੁੜ ਕੇ ਪੁੱਛ ਪ੍ਰਤੀਤ ਨਹੀਂ ਕਰਦੇ। ਇਹ ਸਮਾਂ ਹੀ ਕੁਝ ਐਸਾ ਆ ਗਿਆ ਕਿ ਇਹਨਾਂ ਨੇ ਲੋਕਤੰਤਰ ਦਾ ਜਿਹੜਾ ਉਹ ਘਾਣ ਕਰ ਦਿੱਤਾ। ਜਦੋਂ ਅਸੀਂ ਮਸਕੀਨ ਸਾਹਿਬ ਦੀਆਂ ਕਥਾ ਵਿਚਾਰਾਂ ਸੁਣਦੇ ਆ ਨਾ, ਮਸਕੀਨ ਸਾਹਿਬ ਕਦੀ ਵੀਰ ਰਸ ਦੇ ਵਿੱਚ ਬੋਲਦੇ ਸੁਣੇ ਨਹੀਂ ਗਏ, ਬਹੁਤ ਘੱਟ। ਇੱਕ ਵਾਰ ਵੀਰ ਰਸ ਦੇ ਵਿੱਚ ਬੋਲਦੇ ਸੁਣੇ ਗਏ। ਉਹਨਾਂ ਨੇ ਇੱਕ ਗੱਲ ਕੀਤੀ ਹੈ, ਉਹ ਕਹਿੰਦੇ ਜੇ ਕਿਸੇ ਪੰਜਾਬ ਦੇ ਕਿਸੇ ਸੱਜਣ ਨੂੰ, ਕਿਸੇ ਨੌਜਵਾਨ ਨੂੰ ਕਿਤੇ ਕਿਸੇ ਕਾਰਨ ਕਰਕੇ ਕੋਈ ਸਜ਼ਾ ਹੋ ਜਾਂਦੀ ਆ, ਤੇ ਅਰਧਤ ਸਟੇਟਾਂ ਦੇ ਮੁਕਾਬਲੇ ਉਹਨੂੰ ਦੂਣੀ ਹੁੰਦੀ ਹੈ। ਤੇ ਜੇ ਭਾਖੜਾ ਡੈਮ ਜਾਂ ਕੋਈ ਡੈਮ ਜਿਹੜਾ ਪੰਜਾਬ ਦੇ ਵਿੱਚ ਬਣਦਾ, ਉਹਦਾ ਜੇ ਅਦਰ ਸਟੇਟ ਦੇ ਵਿੱਚ ਬਣਦਾ ਤੇ ਉਹਦਾ ਜਿਹੜਾ ਅਧਿਕਾਰ ਆ ਉਸ ਸਟੇਟ ਕੋਲ ਆ, ਤਾਂ ਜੇ ਪੰਜਾਬ ਦੇ ਵਿੱਚ ਬਣਦਾ ਤੇ ਉਹਦਾ ਅਧਿਕਾਰ ਜਿਹੜਾ ਉਹ ਸੈਂਟਰ ਦੇ ਕੋਲ ਆ। ਉਹਦਾ ਕਾਰਨ ਕਿਉਂਕਿ ਵਿਤਕਰਾ ਕੀਤਾ ਜਾਂਦਾ। ਪੰਜਾਬ ਦੇ ਨਾਲ ਹਮੇਸ਼ਾ ਵਿਤਕਰਾ ਕੀਤਾ ਗਿਆ ਔਰ ਹਰੇਕ ਮੁੱਦੇ ਤੇ ਕੀਤਾ ਗਿਆ। ਜੇ ਅਸੀਂ ਇਸ ਦੇਸ਼ ਪ੍ਰਤੀ ਜੇ ਕਿਤੇ ਕੁਰਬਾਨੀਆਂ ਦੀ ਝਾਤ ਮਾਰੀਏ ਤਾਂ 85% ਕੁਰਬਾਨੀਆਂ ਜਿਹੜੀਆਂ ਸਮੁੱਚੇ ਪੰਜਾਬੀਆਂ ਦੀਆਂ। ਜੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਮੁੱਚੇ ਪੰਜਾਬੀਆਂ ਦੀਆਂ ਜਿਹੜੀਆਂ ਕੁਰਬਾਨੀਆਂ ਉਹ 85% ਆ, ਉਹਨਾਂ ਦੇ ਵਿੱਚੋਂ ਇਕੱਲੇ ਸਿੱਖ ਜਿਹੜੇ 65% ਆ।
ਤੇ ਫਿਰ ਵਿਤਕਰਾ ਕਿਸ ਚੀਜ਼ ਦਾ ਕੀਤਾ ਜਾਂਦਾ? ਦੇਸ਼ ਪੰਜਾਬ ਦਾ ਇਹ ਵਾਸੀ ਆਪਣੇ ਭਾਰਤ ਦੇਸ਼ ਲਈ ਇਹ ਵੱਡੀਆਂ ਕੁਰਬਾਨੀਆਂ ਦੇ ਸਕਦਾ ਹੈ, ਤੇ ਫਿਰ ਵਿਤਕਰਾ ਪੰਜਾਬੀਆਂ ਦੇ ਨਾਲ ਕਿਉਂ ਕੀਤਾ ਜਾਂਦਾ ਹੈ? ਮੈਂ ਕਿਤੇ ਨਾ ਕਿਤੇ ਸਮਝਦਾ ਵੀ ਇਹ ਵੀ ਕਿਤੇ ਨਾ ਕਿਤੇ ਕਸੂਰ ਸਾਡਾ ਵੀ ਆ। ਜਦੋਂ ਅਸੀਂ ਇਹਨਾਂ ਨੂੰ ਕਿਸੇ ਨੂੰ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਦੇ ਹਾਂ, ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਦੇ ਹਾਂ, ਉਦੋਂ ਅਸੀਂ ਸੋਚਦੇ ਨਹੀਂ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ, ਕਿਹੋ ਜਿਹੇ ਬੰਦਿਆਂ ਨੂੰ ਬਣਾ ਕੇ ਭੇਜਣਾ, ਕਿਹੋ ਜਿਹੇ ਬੰਦਿਆਂ ਨੂੰ ਚੁਣ ਕੇ ਭੇਜਣਾ। ਸਿਆਣੇ ਕਹਿੰਦੇ ਜੇ ਇਕੱਠ ਆ ਜਿਹੜਾ ਉਹ ਲੋਹੇ ਦੀ ਲੱਠ ਹੋਇਆ ਕਰਦਾ। ਸਾਡੀ ਕੌਮ ਦੀ ਇੱਕੋ ਹੀ ਇੱਕ ਬਦਕਿਸਮਤੀ ਰਹੀ ਆ ਕਿ ਅਸੀਂ ਇਕੱਠੇ ਨਹੀਂ ਹੋ ਸਕੇ। ਪਿਛਲੇ ਸਮੇਂ ਦੇ ਵਿੱਚ ਕਿਉਂਕਿ ਦਾਸ ਦੁਆਬਾ ਕਿਸਾਨ ਕਮੇਟੀ ਪੰਜਾਬ ਦੇ ਸਕੱਤਰ ਵੱਲੋਂ ਡਿਊਟੀ ਨਿਭਾਉਂਦਾ, ਜੇ ਤੁਹਾਡਾ ਵੱਡਾ ਇਕੱਠ ਬਣਿਆ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵੱਖ-ਵੱਖ ਬਾਰਡਰਾਂ ਤੇ ਜਾ ਕੇ ਜੇ ਮੋਰਚੇ ਲਾਏ, ਇੱਕ ਜੁੱਟਤਾ ਦਾ ਪ੍ਰਗਟਾਵਾ ਕੀਤਾ ਤੇ ਅਕਾਲ ਪੁਰਖ ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਤੇ ਉੱਥੋਂ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਗਏ ਸੀ, ਇਹ 3 ਕਾਲੇ ਕਾਨੂੰਨ ਜਿਹੜੇ ਵਾਪਸ ਕਰਵਾਉਣੇ ਸਨ, ਰੱਦ ਕਰਵਾਉਣੇ ਸਨ, ਉਹਨਾਂ ਨੂੰ ਰੱਦ ਕਰਵਾ ਕੇ ਮੁੜੇ। ਕਾਰਨ ਵੀ ਸਾਡਾ ਇਕੱਠ ਸੀ। ਇਕੱਠ ਤੋਂ ਬਗੈਰ ਅਸੀਂ ਕੁਝ ਨਹੀਂ ਕਰ ਸਕਦੇ। ਜੇ ਇਕੱਠ ਆ ਸਾਡਾ ਤੇ ਅਸੀਂ ਜਿਹੜੀ ਨਕੰਮੀ ਤੋਂ ਨਕੰਮੀ ਗਵਰਨਮੈਂਟ ਵੀ ਆ ਉਹਦੇ ਕੋਲੋਂ ਵੀ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਸਕਦੇ ਹਾਂ। ਸਾਡਾ ਇਕੱਠ ਹੋਣਾ ਬਹੁਤ ਜ਼ਰੂਰੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਜਿਹੜੀ ਕੋਈ ਵੀ ਸੈਂਟਰ ਦੇ ਵਿੱਚ ਸਰਕਾਰ ਆਈ ਆ, ਪੰਜਾਬ ਦਾ ਅੱਜ ਤੱਕ ਇਹਨਾਂ ਨੇ ਭਲਾ ਨਹੀਂ ਤੱਕਿਆ। ਬੇਸ਼ੱਕ ਉਹ ਪਾਣੀਆਂ ਦਾ ਮੁੱਦਾ ਹੋਵੇ, ਬੇਸ਼ੱਕ ਉਹ ਖੇਤੀ ਸੈਕਟਰ ਦੀ ਗੱਲ ਹੋਵੇ, ਬੇਸ਼ੱਕ ਸਾਡੇ ਸਜ਼ਾਵਾਂ ਭੁਗਤ ਚੁੱਕੇ ਸਾਡੇ ਵੀਰ, ਸਾਡੇ ਯੋਧੇ, ਉਹਨਾਂ ਦੀ ਗੱਲ ਹੋਵੇ, ਕਿਸੇ ਤਰ੍ਹਾਂ ਦਾ ਵੀ ਮੁੱਦਾ ਹੋਵੇ, ਇਹਨਾਂ ਨੇ ਪੰਜਾਬ ਨੂੰ ਕਦੀ ਇਹਨਾਂ ਨੇ ਇਹ ਸਮਝਿਆ ਅੱਜ ਤੱਕ ਵੀ ਜਿਹੜਾ ਪੰਜਾਬ ਨੂੰ ਅਸੀਂ ਦਬਾ ਕੇ ਰੱਖਣਾ, ਇਹਨਾਂ ਦੀ ਸੋਚ ਰਹੀ ਹੈ ਅੱਜ ਤੱਕ। ਇੱਕ ਬੜਾ ਬਦਲਾਵ ਲੈ ਕੇ ਅਸੀਂ ਇਹ ਜਿਹੜੀ ਗਵਰਨਮੈਂਟ ਆ, ਬੜਾ ਇੱਕ ਮਨ ਦੇ ਵਿੱਚ ਬਦਲਾਵ ਸੀ, ਸੋਚਿਆ ਵੀ ਇਹ ਬਦਲਾਵ ਲੈ ਕੇ ਆਏ, ਕੁਝ ਨਾ ਕੁਝ ਕਰੂਗੀ, ਪਰ ਵੀ ਇਹਨਾਂ ਨੇ ਵੀ ਇੱਕ ਨਵਾਂ ਚੰਦ ਜਿਹੜਾ ਉਹ ਚਾੜ ਦਿੱਤਾ ਪਿਛਲੇ ਦਿਨਾਂ ਦੇ ਵਿੱਚ। ਕਿਉਂਕਿ ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਆਇਆ। ਧੱਕਾ ਇਸ ਕਰਕੇ ਹੁੰਦਾ ਆਇਆ ਕਿ ਅਸੀਂ ਆਪਸ ਵਿੱਚ ਜਿਹੜਾ ਪਾਟ ਜਾਂਦੇ ਹਾਂ, ਸਾਡਾ ਇਕੱਠ ਬਰਕਰਾਰ ਨਹੀਂ ਰਹਿੰਦਾ। ਤੇ ਜਦੋਂ ਸਾਡਾ ਇਕੱਠ ਹੋਵੇ ਤੇ ਫਿਰ ਪਿਛਲੇ ਅੰਦੋਲਨ ਦੇ ਪੂਰੇ ਵਰਲਡ ਦੇ ਵਿੱਚ ਧੁੰਮਾਂ ਵੀ ਪਾਈਆਂ, ਇਹ ਵੀ ਸਾਨੂੰ ਪਤਾ ਹੈ, ਕਿਉਂਕਿ ਸਾਡਾ ਇਕੱਠ ਸੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਸੇ ਮੁੱਦੇ ਤੇ ਵੀ ਜਿਹੜਾ ਪੰਜਾਬ ਦੇ ਅੱਜ ਮੁੱਦਿਆਂ ਤੇ ਅਸੀਂ ਜੂਝ ਰਹੇ ਹਾਂ, ਸਾਡਾ ਇਹ ਗਵਰਨਮੈਂਟ ਸਾਥ ਨਹੀਂ ਦੇ ਰਹੀ, ਪਰ ਇਹ ਕੁਝ ਨਾ ਕੁਝ ਸਮਾਂ ਲੰਮਾ ਜ਼ਰੂਰ ਲੱਗ ਸਕਦਾ ਹੈ, ਪਰ ਜਿੱਤ ਅਵਸ਼ਵਾ ਜੇਕਰ ਅਸੀਂ ਇਕੱਠੇ ਹੋ ਕੇ ਤੁਰੇ ਰਹੇ ਤਾਂ। ਸਮਾਂ ਘੱਟ ਵੱਧ ਲੱਗ ਜਾਣਾ ਕੋਈ ਮਾਇਨਾ ਨਹੀਂ ਰਖਾਉਂਦਾ, ਪਰ ਸਾਡੇ ਇਕੱਠੇ ਹੋਣ ਦਾ ਜਿਹੜਾ ਸਾਡੀ ਇੱਕ ਇਕੱਤਰਤਾ, ਇਹ ਇੱਕ ਬਹੁਤ ਵੱਡੀ ਗੱਲ ਹੈ। ਅੱਜ ਪੰਜਾਬ ਦੇ ਵਿੱਚ ਜਿਹੜਾ ਪਾਣੀ ਆ, ਉਹ ਦਿਨ ਪਰ ਦਿਨ ਜਿਹੜਾ ਪਾਣੀ ਦਾ ਲੈਵਲ ਜਿਹੜਾ ਉਹ ਡਾਊਨ ਜਾ ਰਿਹਾ, ਤੇ ਜਿਹੜਾ ਸਾਡਾ ਬਣਦਾ ਹੱਕ ਵਾ ਪਾਣੀ ਦਾ, ਉਹ ਵਾਧੂ ਪਾਣੀ ਜਿਹੜਾ ਉਹ ਸਾਡਾ ਰਾਜਸਥਾਨ ਨੂੰ ਜਾ ਰਿਹਾ। ਇਹਨਾਂ ਮੁੱਦਿਆਂ ਤੇ ਵੀ ਕਈ ਵਾਰ ਜਥੇਬੰਦੀਆਂ ਨੇ ਜਿਹੜੀ ਇਹ ਲੜਾਈ ਲੜੀ ਆ। ਕਹਿਣ ਤੋਂ ਭਾਵ ਜਿਹੜੇ ਵੀ ਮੁੱਦੇ ਪੰਜਾਬ ਦੇ ਹੱਕਾਂ ਦੀ ਜਿੱਥੇ ਗੱਲ ਹੈ, ਉੱਥੇ ਇਹ ਜਿਹੜੀ ਸਾਡੀ ਭਲਾ ਸੈਂਟਰ ਗਵਰਨਮੈਂਟ ਆ, ਭਲਾ ਪੰਜਾਬ ਗਵਰਨਮੈਂਟ ਆ, ਉੱਥੇ ਸਾਡਾ ਸਾਥ ਨਹੀਂ ਦਿੰਦੀ। ਵੋਟਾਂ ਦੇ ਟਾਈਮ ਸਾਡੇ ਨਾਲ ਇਹ ਹਜ਼ਾਰਾਂ ਵਾਅਦੇ ਕਰਕੇ ਜਾਂਦੇ ਆ, ਪਰ ਇਹ ਜਿਹੜਾ ਇੱਕ ਵੀ ਵਾਅਦੇ ਤੋਂ ਜਿਹੜਾ, ਕਿਉਂਕਿ ਕਾਰਨ ਇਹਨਾਂ ਨੇ ਸਾਨੂੰ ਕੁਝ ਨਾ ਕੁਝ ਪਾ ਲਿਆ, ਸਾਡੇ ਲੋਕਾਂ ਨੂੰ, ਤੇ ਇਹ ਜਿਹੜੇ ਲੋਕ ਆ ਕਿਤੇ ਨਾ ਕਿਤੇ ਜਾ ਕੇ ਇਹ ਜਿਹੜੇ ਪਾਟ ਜਾਂਦੇ ਆ, ਉਹ ਸਾਡੀ
ਇਸ ਗੱਲ ਦਾ ਫਾਇਦਾ ਉਠਾ ਕੇ ਸਤਾ ਦੇ ਵਿੱਚ ਤੇ ਜ਼ਰੂਰ ਆ ਜਾਂਦੇ ਆ, ਪਰ ਕੀਤੇ ਹੋਏ ਵਾਅਦਿਆਂ ਤੋਂ ਇਹ ਬਹੁਤ ਜਲਦੀ ਮੁੱਕਰਦੇ ਆ। ਮੈਂ ਵੀਰ ਜੀ ਇਹ ਬੇਨਤੀ ਕਰੂੰਗਾ, ਪਿਛਲਾ ਅੰਦੋਲਨ ਜਿਹੜਾ ਇਹ ਇਕੱਠ ਨੇ ਜਿੱਤਿਆ ਤੇ ਕਾਠੀ ਮਹਾਰਾਜ ਨੂੰ ਪਾਉਂਦਾ, ਤੇ ਇਹ ਵੀ ਅੰਦੋਲਨ ਅਸੀਂ ਉਦੋਂ ਜਿੱਤਣਾ ਜਦੋਂ ਸਾਡਾ ਪੂਰਾ ਇਕੱਠ ਬਣ ਗਿਆ। ਜ਼ਰੂਰ ਆ ਵੀ ਦਿਨ ਤੋਂ ਪਰ ਦਿਨ ਅਸੀਂ ਜੁੜਦੇ ਜਾ ਰਹੇ ਹਾਂ, ਪਰ ਜਿੰਨਾ ਸਾਡਾ ਵੱਡਾ ਇਕੱਠ ਹੋਊਗਾ, ਜਿੰਨਾ ਸਾਡਾ ਦਬਾਅ ਜਿਹੜਾ ਇਹਨਾਂ ਸਰਕਾਰਾਂ ਤੇ ਵਧੂਗਾ, ਉਨੀਆਂ ਹੀ ਇਹ ਸਰਕਾਰਾਂ ਜਿਹੜੀਆਂ ਸਾਡੀਆਂ ਵਰਤਮਾਨ ਸਰਕਾਰਾਂ ਉਨੀਆਂ ਹੀ ਸਾਡੀਆਂ ਨਰਮ ਪੈਣਗੀਆਂ। ਪਾਉਣ ਵਾਲੇ ਤਾਂ ਮਹਾਰਾਜ ਜੀ ਆ, ਕੋਈ ਨਾ ਕੋਈ ਬਹਾਨਾ ਬਣਾ ਦੇਣਾ, ਪਰ ਸਾਡੀ ਇਕੱਤਰਤਾ ਜਿਹੜੀ ਉਹ ਬਹੁਤ ਜ਼ਰੂਰੀ ਹੈ। ਇਕੱਤਰਤਾ ਤੋਂ ਬਗੈਰ ਗੱਲ ਨਹੀਂ ਜੀ ਬਣਨੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਮੁੱਦੇ ਤੇ, ਜਿਸ ਮੁੱਦੇ ਤੇ ਅੱਜ 4 ਮੁੱਦਿਆਂ ਤੇ ਇਹ ਅੰਦੋਲਨ ਜਿਹੜਾ ਚੱਲ ਰਿਹਾ, ਜਿਉਂ-ਜਿਉਂ ਸਾਡਾ ਇਕੱਠ ਵੱਧਦਾ ਜਾਣਾ, ਭਲਾ ਉਹ ਸੈਂਟਰ ਦੀ ਗਵਰਨਮੈਂਟ ਪਰ ਹੋਵੇ, ਭਲਾ ਉਹ ਪੰਜਾਬ ਗਵਰਨਮੈਂਟ ਹੋਵੇ, ਇਹਨਾਂ ਤੇ ਜਿੰਨਾ ਦਬਾਅ ਸਾਡੇ ਇਕੱਠ ਨੇ ਬਣਾਉਣਾ, ਤੋਂ ਇਹਨਾਂ ਨੇ ਨਰਮ ਪੈਂਦੇ ਜਾਣਾ, ਤੇ ਇਕੱਠ ਤੋਂ ਬਗੈਰ ਗੱਲ ਨਹੀਂ ਜੀ ਬਣਨੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਇਕੱਠ ਬਖਸ਼ੀ, ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਅਸੀਂ ਇਸ ਮੁੱਦੇ ਨੂੰ ਲੈ ਕੇ ਅਸੀਂ ਆਪਣੇ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਨੇ ਮੁੱਦੇ ਨੂੰ ਲੈ ਕੇ ਤੁਰੇ ਹਾਂ, ਸਾਨੂੰ ਇਹਦੇ ਵਿੱਚ ਇਨਸਾਫ ਦਿਵਾਉਣਾ। ਕਿਉਂਕਿ ਇਹ ਜਿਹੜੀਆਂ ਗੌਰਮੈਂਟਾਂ, ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ ਨਾ ਜੀ, ਉਦੋਂ ਇਹਨਾਂ ਦੇ ਜਿਹੜੇ ਕਹਿਣੀ ਸਹਿਣੀ ਰਹਿਣੀ ਸਭ ਕੁਝ ਬਦਲ ਜਾਂਦਾ ਹੈ। ਉਹੀ ਜਿਹੜੇ ਇਨਸਾਨ ਸਾਡੇ ਵਿੱਚ ਬਹਿੰਦੇ ਸੀ, ਸਾਡੇ ਵਿੱਚ ਨਿੱਤ ਆਉਂਦੇ ਸੀ ਵੋਟਾਂ ਮੰਗਣ, ਉਹ ਅੱਜ ਇਸ ਮੁੱਦੇ ਤੇ ਜਿਹੜਾ ਹਾਂ ਪੱਖੀ ਹੰਗਾਰਾ ਨਹੀਂ ਭਰਦੇ, ਕਿਉਂਕਿ ਉਹਨਾਂ ਦਾ ਜਿਹੜਾ ਇਹ ਮਸਲਾ ਹੱਲ ਹੋ ਗਿਆ ਵੀ ਉਹਨਾਂ ਨੂੰ ਸਿਰਫ ਤੇ ਸਿਰਫ ਕੁਰਸੀ ਤੱਕ ਦੀ ਭੁੱਖ ਵਾ। ਇਹ ਸਾਨੂੰ ਸੋਚ ਕੇ ਚੱਲਣਾ ਪੈਣਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਤੇ ਇਹਨਾਂ ਦੇ ਨਾਲ ਅਸੀਂ ਵਰਤਾਰਾ ਕਿਹੋ ਜਿਹਾ ਕਰਨਾ, ਇਹ ਸਾਨੂੰ ਆਪਸ ਵਿੱਚ ਸੋਚਣਾ ਪੈਣਾ। ਬਾਕੀ ਇਹ ਗੱਲ ਨਹੀਂ ਕਿ ਸਾਡਾ ਅੰਦੋਲਨ ਜਿੱਤੂਗਾ, ਨਹੀਂ, ਜਿੱਤ ਅਵੱਸ਼ ਹੋਊਗੀ, ਪਰ ਪਰਮਾਤਮਾ ਵੀ ਸਾਡੇ ਇਕੱਠ ਨੂੰ ਹੀ ਦੇਖਦਾ ਵੀ ਤੁਸੀਂ ਕਿੰਨਾ ਇਕੱਠੇ ਹੋ ਸਕਦੇ ਆ, ਪਰਮਾਤਮਾ ਦੇ ਨਾਲ ਜੁੜ ਕਿੰਨਾ ਕੁ ਸਕਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਅਸੀਂ ਇਹਨਾਂ 4 ਮੁੱਦਿਆਂ ਨੂੰ ਲੈ ਕੇ ਬੈਠੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਅਸੀਂ ਇਹਨਾਂ 4 ਮੁੱਦਿਆਂ ਦੇ ਵਿੱਚ ਜਿਹੜੀ ਆਪਣੀ ਸਫਲਤਾ ਪ੍ਰਾਪਤ ਕਰੀਏ। ਸੋ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ, ਜਿਹਦਾ ਉਲਟਾ ਅਸਰਾ ਲੈ ਕੇ ਅਸੀਂ ਇੱਥੇ ਬੈਠੇ ਹਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵੱਡੀਆਂ ਸੇਵਾਵਾਂ ਜਿਹੜੀਆਂ ਤੁਸੀਂ ਨਿਭਾ ਰਹੇ ਹੋ, ਇਹ ਇੱਕ ਵੱਡੀ ਸੇਵਾ ਆ, ਜਿਹੜੇ ਘਰ ਦੇ ਕੰਮਕਾਰ ਛੱਡ ਕੇ ਇੱਥੇ ਬਹਿਣਾ। ਆ ਜਿਹੜੇ ਦਿਨ ਵਾ, ਬੇਸ਼ੱਕ ਇਹ ਸਾਡੇ ਦਾਣੇ ਫੱਕੇ ਦੇ ਦਿਨ ਆ, ਕਿਉਂਕਿ ਜਿਹੜਾ ਇਹ ਮੌਸਮ ਵੀ ਕੁਛ ਗੜਬੜ ਆ ਰਿਹਾ। ਸਾਡੇ ਬਹੁਤ ਸਾਰੇ ਵੀਰ ਜਿਹੜੇ ਆ, ਅਸੀਂ ਜਥੇਬੰਦੀਆਂ ਛੋਟੀਆਂ ਛੋਟੀਆਂ ਬਣਾ ਕੇ ਆਉਂਦੇ ਆ, ਪਰ ਕਿਉਂਕਿ ਇਹ ਹਾੜੀ ਦਾ ਸਮਾਂ ਤੇ ਆਪਣਾ ਅਸੀਂ ਫਸਲ ਜਿਹੜੀ ਆ ਉਹਨੂੰ ਵੀ ਸਾਂਭਣਾ। ਪਰ ਮੈਂ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਸਾਂਭ ਲਈ ਆ ਜਾਂ ਅਜੇ ਸਾਂਭਣ ਵਾਲੀ ਵੀ ਹੈਗੀ ਆ, ਅਸੀਂ ਆਪਣੇ ਛੋਟੇ ਛੋਟੇ ਜਥੇ ਬਣਾ ਕੇ ਜਿਹੜੇ ਆ ਉਹ ਜ਼ਰੂਰ ਸ਼ਿਰਕਤ ਕਰੀਏ, ਤਾਂ ਜੋ ਅਸੀਂ ਇਹ ਜੋ ਮੁੱਦਿਆਂ ਨੂੰ ਲੈ ਕੇ ਬੈਠੇ ਆ ਉਹਦੇ ਵਿੱਚ ਅਸੀਂ ਆਪਣੀ ਸਫਲਤਾ ਪ੍ਰਾਪਤ ਕਰ ਸਕੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਪਰਮ ਸਤਿਕਾਰਯੋਗ ਸਤ ਸੰਗਤ ਜੀ, ਆਪ ਜੀ ਦੇ ਨਾਲ
ਵਿਚਾਰਾਂ ਸਾਂਝੀਆਂ ਕਰ ਰਹੇ ਸਨ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਸਤਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਡਿਟੇਲ ਦੇ ਵਿੱਚ ਆਪ ਸੰਗਤਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਸਮੇਂ ਦੀ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ ਹਿੱਤ ਖੋਹ ਰਹੀ ਹੈ ਅਤੇ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ। ਪੰਜਾਬ ਦੇ ਲੋਕਾਂ ਵਾਸਤੇ ਕਾਨੂੰਨ ਵੀ ਵੱਖਰੇ ਹਨ। ਪੰਜਾਬ ਦੇ ਲੋਕਾਂ ਵਾਸਤੇ ਸਰਕਾਰ ਦਾ ਰਵੱਈਆ ਵੀ ਬੜਾ ਅਜੀਬ ਹੈ। ਸੋ ਪਰਮਾਤਮਾ ਵਾਹਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਸਮੇਂ ਦੀਆਂ ਸਰਕਾਰਾਂ ਨੂੰ, ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਸਮੱਤ ਬਖਸ਼ਿਸ਼ ਕਰਨ ਅਤੇ ਇਸ ਸਾਰੇ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਜਿਸ ਤਰ੍ਹਾਂ ਬਾਕੀ ਬਹੁ ਗਿਣਤੀ ਦੇ ਲੋਕਾਂ ਦੇ ਨਾਲ ਸਲੂਕ ਕੀਤਾ ਜਾਂਦਾ ਹੈ, ਉਸੇ ਹੀ ਤਰ੍ਹਾਂ ਪੰਜਾਬ ਦੇ ਵਾਸੀਆਂ ਦੇ ਨਾਲ ਸਲੂਕ ਕੀਤਾ ਜਾਵੇ, ਕਿਉਂਕਿ ਇਸ ਦੇਸ਼ ਦੀ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਸਿੱਖਾਂ ਦੀਆਂ 85% ਕੁਰਬਾਨੀਆਂ ਹਨ ਅਤੇ 850 ਸਾਲ ਤੋਂ ਇਸ ਗੁਲਾਮ ਮੁਲਕ ਨੂੰ ਮੁਗਲਾਂ ਕੋਲੋਂ ਆਜ਼ਾਦ ਕਰਾਉਣ ਵਾਸਤੇ ਸਾਡੇ ਗੁਰੂਆਂ ਨੇ ਆਪਣੇ ਸਰਬੰਸ ਵਾਰੇ ਹਨ। ਸੋ ਸਮੇਂ ਦੀਆਂ ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਸਿੱਖਾਂ ਦੇ ਬਣਦੇ ਅਧਿਕਾਰ ਸਿੱਖਾਂ ਨੂੰ ਦਿੱਤੇ ਜਾਣ, ਜੋ ਕਿ ਭਾਰਤ ਦੀ ਸੁਪਰੀਮ ਕੋਰਟ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇੱਕ ਕਤਲ ਦੀ ਸਜ਼ਾ ਉਮਰ ਕੈਦ ਹੈ ਜੋ 10 ਸਾਲ ਵਿੱਚ ਪੂਰੀ ਹੋ ਜਾਂਦੀ ਹੈ। ਲੇਕਿਨ ਸਾਡੇ ਨੌਜਵਾਨ ਯੋਧੇ ਜੋ ਕਿ ਪਿਛਲੇ 32 ਸਾਲ ਤੋਂ 27 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਹਨ, ਉਹਨਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ। ਭਾਰਤ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਸੋ ਪੰਜਾਬ ਸਰਕਾਰ, ਜਿਹਨੂੰ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਪੰਜਾਬ ਦੇ ਹੱਕਾਂ ਵਾਸਤੇ ਇਸ ਸੱਤਾ ਬਖਸ਼ੀ ਹੈ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਆਤਮਾ ਦੀ ਆਵਾਜ਼, ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣਦੇ ਹੋਏ ਪੰਜਾਬ ਦੇ ਹੱਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹੋਣ ਅਤੇ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ ਹੈ, ਸਾਡੇ ਬੰਦੀ ਸਿੰਘਾਂ ਦੇ ਨਾਲ ਜੋ ਧੱਕਾ ਹੋ ਰਿਹਾ ਹੈ, ਉਸ ਦੀ ਆਵਾਜ਼ ਦੇ ਸੈਂਟਰ ਤੱਕ, ਕੇਂਦਰ ਤੱਕ ਪਹੁੰਚਾਉਣ ਅਤੇ ਪੰਜਾਬ ਦੇ ਲੋਕਾਂ ਨੇ ਜੋ ਆਸਾਂ ਰੱਖੀਆਂ ਸਨ ਉਹ ਪੂਰੀਆਂ ਕਰਨ। ਸੋ ਸਮੇਂ ਦੀ ਸਰਕਾਰ ਨੂੰ ਇਹ ਬੇਨਤੀ ਹੈ, ਹੁਣ ਆਪ ਸੰਗਤਾਂ ਦੇ ਸਨਮੁਖ ਕਿ ਬਹੁਤ ਹੀ ਪਿਆਰਾ ਕਵੀਸ਼ਰੀ ਜਥਾ ਭਾਈ ਸਾਹਿਬ ਭਾਈ ਬਹਾਦਰ ਸਿੰਘ ਜੀ ਸ਼ੌਂਕੀ, ਜੋ ਕਿ ਕਵਿਤਾਵਾਂ ਦੇ ਰਾਹੀਂ ਗੁਰ ਇਤਿਹਾਸ ਦੇ ਬਾਰੇ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਸਾਰੀਆਂ ਸੰਗਤਾਂ ਜੋ ਅਜੇ ਵੀ ਪੰਡਾਲ ਤੋਂ ਦੂਰ ਹਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਗੁਰੂ ਸਾਹਿਬਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਬੈਠ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਕਲਗੀ ਵਾਲਿਆ ਬਾਜਾਂ ਵਾਲਿਆ ਜਗਤ ਦੇ ਸਾਈਆਂ, ਤੂੰ ਏਕੀ ਖੇਲ ਰਚਾਇਆ, ਨੌਵਾਂ ਗੁਰੂ ਤੈ ਦਿੱਲੀ ਵਿੱਚ ਵਾਰਿਆ, ਦੋ ਚਮਕੌਰ ਘੜੀ ਵਿੱਚ ਵਾਰੇ, ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ, ਤੂੰ ਵਿੱਚ ਸਰਹੰਦ ਦੇ ਬਾਰੇ। ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ, ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ, ਹੇਮਕੁੰਟ
ਤੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਕਰੀ ਤਪੱਸਿਆ ਬੈਠਗਾ ਆਪਣੇ ਮਾਨ ਸਰੋਵਰ ਤਟ ਤੇ ਜਾ ਹੇਮਕੁੰਟ ਪਰਬਤ ਹੈ ਜਿੱਥੇ ਸਮਤ ਸਾਗਰ ਰਚ ਖੱਟ ਦੇ ਜਾ ਧਰਤੀ ਦੇ ਸਮਦਰ ਤੇਰੇ ਤੇ ਜਾਂਚ ਕਬਾਂਗ ਪਕਾਰ ਕਰਾਂ ਮੈਂ ਜਾਂਚ ਕਬਾਂਗ ਪਕਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਉਹ ਮਾਲੀ ਬਣ ਕੇ ਖਿੰਦ ਬਾਗ ਦਾ ਤੂੰ ਪਟਣੇ ਵਿੱਚ ਆਇਆ ਸੀ ਸੱਚ ਪ੍ਰਗਾਸ਼ ਪਿਓ ਜਗ ਭੀਤਰ ਕੂੜ ਗੰਧੇਰ ਮਟਾਇਆ ਸੀ ਮਮ ਕਾਟਿ ਅੰਦਰ ਵਾਸ ਕਰੋ ਜੀ ਕਾਪ ਸਮੁੰਦਰ ਪਾਰ ਕਰਾਂ ਮੈਂ ਕਾਬ ਸਮੁੰਦਰ ਪਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਉਹ ਭੀਖ ਮਸ਼ਾਜੇ ਪੀਰ ਗਨੇਕਾ ਤੈਨੂੰ ਸਿਜਦਾ ਕਰਦੇ ਨੇ ਬ੍ਰਹਮਾ ਵਿਸ਼ਨੂੰ ਮਹੇਸ਼ ਕਰੋੜਾ ਇੰਦਰ ਪਾਣੀ ਭਰਦੇ ਨੇ ਸਹਾਇਤਾ ਕਰੋ ਦਾਸ ਦੀ ਪ੍ਰੀਤਮ ਮੈਂ ਪੰਥਕ ਪ੍ਰਚਾਰ ਕਰਾਂ ਜੀ ਮੈਂ ਪੰਥਕ ਪ੍ਰਚਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਕੰਗਣ ਘਾਟ ਘਾਟ ਜਾ ਕੇ ਕੌਤਕ ਅਜਬ ਰਚਾਇਆ ਸੀ ਇਹ ਕਰ ਮਾਤਾ ਬਸ ਨਹੀਂ ਸਕਦਾ ਮਾਤਾ ਨੂੰ ਸਮਝਾਇਆ ਸੀ ਚਾਰੇ ਲਾਲ ਬਾਰ ਕੇ ਆਪਣੇ ਜ਼ੁਲਮਾਂ ਦਾ ਸੰਘਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਸੇਵਕ ਤੇਰੇ ਦਰ ਦਾ ਸੇਵਕ ਰੱਖ ਵਿਚਾ ਕੇ ਵਿਦਾਵੇ ਤੋਂ ਸਤਜੁਗ ਅੰਦਰ ਜਿਵੇਂ ਰੱਖੇ ਸੀ ਬੱਚੇ ਭਗਦੇ ਗਾਵੇ ਚੋਂ ਸੇਖੋ ਗਰੀ ਨਰੰਜਨ ਜੀ ਸਾਰ ਸਾਵਾਂਗ ਪਿਆਰ ਕਰਾਂ ਮੈਂ ਬਾਗ ਸਾਰਸਾਂ ਪਿਆਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ ਹੇਮਕੁੰਟ ਦੇ ਬਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ करतार की सुगंध है नानक की कसम है जितनी भी हो गोबिंद की तारीफ वो कम है कटवा के चारे पिसर एक आंसू ना गिराया रुतबा गुरु गोबिंद सिंह ने ऋषियों का बढ़ाया नासरो मंसूर गुरु गोबिंद सिंह एज दी मनजूर गुरु गोबिंद सिंह हक हक अंदेश गुरु गोबिंद सिंह बादशाह दरवेश गुरु गोबिंद सिंह कलगियां वालिया की करा सिबत तेरी सिबत करन दे जोग ना जबान मेरी परिवार बारे आदेश कौम बदले महिमा गाम दा कुल जहान तेरी तेरे जिहा नहीं किसे पर उपकार करना ऊंची जग तो दातिया शान तेरी ऐसा खंडे चो अमृत तैयार कीता जान मुर्दियां दे विच पा दित्ती ना जुल्म करना ना जुल्म सहना ऐसी ਸਿੰਘਾਂ ਨੂੰ ਪੱਟੀ ਪੜਾ ਦਿੱਤੀ ਸਵਾ ਸਵਾ ਲੱਖ ਨਾਲ ਲੜਨ ਦੀ ਜਾਂਚ ਦਿੱਤੀ ਨੱਕ ਜ਼ਾਲਮਾਂ ਦੇ ਨੱਥ ਪਾ ਦਿੱਤੀ ਵਾਹਿਗੁਰੂ ਪੈਦਾ ਖੰਡੇ ਚੋਂ ਮਰਦ ਦਲੇਰ ਕੀਤਾ ਸੁੱਤੀ ਕੌਮ ਗੁਲਜ਼ਾਰ ਜਗਾਹ ਦਿੱਤੀ ਪਤਿਤ ਪਾਵਨ ਭਗਤ ਬਛਲ ਦੀਨ ਦਿਆਲ
ਜੁਗੋ ਜੁਗ ਅਟਲ ਬਾਣੀ ਕੇ ਬੋਹਿਤ ਚੌਰ ਚਬਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਪਰਿਪੂਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਹਰ ਰੋਜ਼ ਹਾਜ਼ਰੀ ਲਾ ਰਹੀ ਸਾਧ ਸੰਗਤ ਕੌਮੀ ਇਨਸਾਫ ਮੋਰਚੇ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਹਰ ਮੈਦਾਨੇ ਫਤਿਹ, ਦੁੱਖ ਰੋਗ ਤੋਂ ਬਚਾ ਕੇ ਆਪਣੇ ਚਰਨ ਕਲਾਂ ਦਾ ਪਿਆਰ ਬਖਸ਼ਣ, ਅੰਗ ਸੰਗ ਹੋ ਕੇ ਸਹਾਇਤਾ ਕਰਨ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਕ ਨਿਮਕ ਤੁਮ ਹੀ ਪ੍ਰਤਪਾਲੋ, ਗਮ ਬਾਰਕ ਤੁਮਰੇ ਧਾਰੇ। ਜਿਹਬਾ ਏਕ ਕਬਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤਿਰੁ ਅੰਤ ਨ ਕਿਨਹੀ ਲਹੀਐ। ਕੋਟ ਅਪਰਾਧ ਹਮਾਰੇ, ਖੰਡੋ ਅਨਕ ਵਿਧि ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਧ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਖੇਲੇ, ਰਾਖੋ ਰਾਖਣ ਹਾਰ ਦੇ ਅੱਲਾ, ਨਾਨਕ ਘਰ ਕੇ ਗੋਲੇ। ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਾਂ ਨੂੰ ਚੜ੍ਹਦੀ ਕਲਾ ਦਾ ਨਾਰਾ ਬਖਸ਼ਿਆ। ਮੇਰੇ ਤੋਂ ਪਹਿਲਾਂ ਸਕੱਤਰ ਸਾਹਿਬ ਜੀ ਬਹੁਤ ਹੀ ਸੂਝਵਾਨ ਵਿਦਵਾਨ ਇਹ ਜ਼ਾਲਮ ਸਰਕਾਰਾਂ ਬਾਰੇ ਦੱਸ ਰਹੇ ਸਨ, ਔਰ ਬਹੁਤ ਹੀ ਸਤਿਕਾਰਯੋਗ ਸਤਨਾਮ ਸਿੰਘ ਜੀ ਜੋ ਆਪ ਜੀ ਨੂੰ ਬਹੁਤ ਪਿਆਰ ਦੇ ਨਾਲ ਸੰਗਤਾਂ ਨੂੰ ਕਿ ਭਾਈ ਏਕਤਾ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ, ਇਕੱਠ ਵੀ ਜ਼ਰੂਰੀ ਹੈ। ਸੋ ਸੰਗਤਾਂ ਕੰਮ ਦਾ ਵੀ ਥੋੜ੍ਹਾ ਜਿਹਾ ਟਾਈਮ ਆ, ਕੋਈ ਗੱਲ ਨਹੀਂ, ਫਿਰ ਵੀ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਹਾਜ਼ਰੀਆਂ ਭਰਦੀਆਂ ਨੇ। ਉਹਨਾਂ ਤੋਂ ਪਹਿਲਾਂ ਕਵੀਸ਼ਰੀ ਜਥਾ ਵੀ ਹਾਜ਼ਰੀ ਭਰ ਕੇ ਗਿਆ। ਹਰ ਕੀਆਂ ਕਥਾ ਕਹਾਣੀਆਂ ਸੁਣਮੀਤ ਸੁਣਾਈਆਂ, ਬਵਾਣੀਆਂ ਕਹਾਣੀਆਂ, ਪੁੱਤ ਸੁਪੁੱਤ ਕਰੇਣ ਦੇ ਬਾਕਾਂ ਅਨੁਸਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਰਹੇ ਸਨ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਸਿੱਖਾਂ ਦੀ ਜਿੰਦ ਜਾਨ ਹੈ। ਸਾਡੇ ਇਤਿਹਾਸ ਨੂੰ ਜਾਣ ਦਾ ਜੱਗ ਸਾਰਾ ਲਹੂ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਕਟਵਾ ਆਪਣਾ ਅੰਗ ਅੰਗ ਦਿੱਤਾ। ਸੋ ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਪ੍ਰਾਪਤ ਹੋਇਆ। ਪੀਵੋ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਾਹੋ ਪ੍ਰਗਟਿਓ ਮਰਦ ਅਗੰਬੜਾ, ਬਰਿਆਮ ਅਕੇਲਾ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ। 13 ਅਪ੍ਰੈਲ 1699 ਨੂੰ ਆਪਾਂ ਨੇ ਵਿਸਾਖੀ ਦਾ ਦਿਹਾੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ, ਤੇ ਵਿਸਾਖੀ ਦਾ ਇਤਿਹਾਸ ਆਪਾਂ ਨੇ ਸਰਵਣ ਕੀਤਾ ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ 80,000 ਦਾ ਇਕੱਠ, ਉਹਨਾਂ ਦੇ ਵਿੱਚੋਂ 5 ਪਿਆਰਿਆਂ ਦੇ ਸੀਸ ਲਏ, ਉਹਨਾਂ ਨੂੰ ਸਰਜੀਤ ਕੀਤਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਸਿੰਘ ਸਜਾਇਆ। ਤੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ, ਭਾਈ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਅਸੀਂ 5 ਸੀਸ ਦਿੱਤੇ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਮੈਂ ਸਾਰਾ ਸਰਬੰਸ ਲਟਾ ਦੂੰਗਾ। ਹੱਥ ਜੋੜ ਕੇ ਕਿਹਾ ਦਸ਼ਮੇਸ਼ ਜੀ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਓ ਮੈਨੂੰ, ਗੋਬਿੰਦ ਰਾਏ ਤੋਂ ਬਦਲ ਕੇ ਨਾ ਮੇਰਾ, ਗੋਬਿੰਦ ਰਾਏ ਤੋਂ ਬਦਲ ਕੇ ਨਾ ਮੇਰਾ, ਗੋਬਿੰਦ ਸਿੰਘ ਤੇ ਸ਼ੇਰਾ ਬਣਾਓ ਮੈਨੂੰ, ਗੋਬਿੰਦ ਸਿੰਘ ਤੇ ਸ਼ੇਰਾ ਬਣਾਓ ਮੈਨੂੰ। ਸ਼ੇਰ ਸਿੰਘ ਦਾ ਨਾਮ ਹੈ ਗੁਰਮੁਖ ਪਿਆਰਿਓ। ਤਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੰਘ ਨਾਂ ਦੇ ਨਾਲ ਸਿੰਘ ਲਾਇਆ।
ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦਰਾਹੋ। ਇੱਕ ਵਾਰੀ ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿੰਨ ਭੇਟਤ ਦੁਰਮਤ ਖੋਈ, ਤਿੰਨ ਕੀ ਧੂਰ ਨਾਨਕ ਦਾਸ ਬਾਛਾ, ਜਿਨ ਹਰ ਨਾਮ ਹਿਰਦੈ ਪਰੋਈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਪਰਮ ਚੋਟਾ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਪ੍ਰਾਪਤ ਨਹੀਂ ਹੁੰਦੀ। ਸੋ ਨਾਮ ਦੇ ਰਸੀਏ ਮਹਾਂ ਤਿਆਗੀ ਮਹਾਂ ਤਪਸਵੀ ਸ਼੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਜੀ ਬਾਬਾ ਗੁਰਮੀਤ ਸਿੰਘ ਜੀ, ਜੋ 7 ਜਨਵਰੀ ਤੋਂ ਲੈ ਕੇ ਹਜੂਰ ਸਾਹਿਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਲਗਾਤਾਰ ਲੰਗਰ ਸੰਗਤਾਂ ਨੂੰ ਛਕਾ ਰਹੇ ਨੇ। ਲੰਗਰ ਭੁੱਖੇ ਨੂੰ ਛਕਾਵੇ ਜਿਹੜਾ ਸਿੱਖ ਹੈ ਪਿਆਰਾ ਗੁਰਾਂ ਦਾ। ਮਹਾਂਪੁਰਖਾਂ ਦੀ ਵੱਡੀ ਦੇਣ ਹੈ। ਸੰਗਤਾਂ ਸਹਿਯੋਗ ਦੇ ਰਹੀਆਂ ਨੇ, ਮਨ ਕਰਕੇ ਤਨ ਕਰਕੇ ਧਨ ਕਰਕੇ ਸੇਵਾ ਕਰ ਰਹੀਆਂ ਨੇ। ਔਰ ਸਤਿਕਾਰਯੋਗ ਬਾਬਾ ਜੀ ਵੱਲੋਂ 50 ਲੱਖ ਦੰਬੜੇ ਕਵੀਸ਼ਰੀ ਜਥੇ ਨੂੰ ਭੇਜ ਕੇ ਗਏ ਨੇ। ਗੁਰੂ ਮਹਾਰਾਜ ਕਿਰਪਾ ਕਰਨ। ਹੋਰ ਸਾਡੇ ਭੈਣ ਜੀ ਉਹ ਵੀ ਬਹੁਤ ਸਾਰਾ ਮਾਣ ਭੇਜ ਕੇ ਨੇ, ਵੀਰਾਂ ਵੱਲੋਂ ਬਹੁਤ ਸਾਰਾ ਮਾਣ ਆਇਆ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਖਜ਼ਾਨੇ ਭਰਪੂਰ, ਕਾਲ ਕੰਟਕ ਦੂਰ, ਮਿਹਰ ਭਰਿਆ ਹੱਥ ਰੱਖਣ। ਆਓ ਗੁਰਮੁਖ ਪਿਆਰਿਓ, ਜਿੰਨਾ ਕੁ ਸੁਭਾਗ ਸਮਾਂ ਗੁਰੂ ਚਰਨਾਂ ਦੇ ਵਿੱਚ ਬੈਠਣ ਦਾ ਸਮਾਂ ਪ੍ਰਾਪਤ ਹੋਇਆ, ਇੱਕ ਮਨ ਚਿੱਤ ਹੋ ਕੇ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ ਚੱਲ ਰਿਹਾ ਸੀ। ਆਓ ਉਸੇ ਤਰ੍ਹਾਂ ਆਪਾਂ ਵੀ ਜੁੜ ਕੇ ਗੁਰੂ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀਆਂ। ਭਗਤ ਸੂਰਮਾ ਦਾਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਵਰਗਾ ਭਗਤ ਨਹੀਂ ਕੋਈ ਹੋਇਆ, ਉਹਨਾਂ ਵਰਗਾ ਕੋਈ ਸੂਰਮਾ ਨਹੀਂ ਹੋਇਆ, ਤੇ ਉਹਨਾਂ ਵਰਗਾ ਕੋਈ ਦਾਨੀ ਨਹੀਂ ਹੋਇਆ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਕੌਮ ਦੇ ਲੇਖੇ ਲਾ ਦਿੱਤਾ। ਆਓ ਪੰਜਾਬੀ ਦੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਆਪੇ ਗੁਰੂ ਤੇ ਆਪੇ ਚੇਲਾ, ਕਲੰਗੀਆਂ ਵਾਲਾ ਖੋਇਆ, ਜੱਗ ਤੇ ਕਈ ਅਵਤਾਰ ਵੀ ਆਏ, ਉਹਨਾਂ ਵਾਂਗ ਨਾ ਖੋਇਆ, ਮਮਤਾ ਆਉਣ ਦਿੱਤੀ ਨਾ ਨੇੜੇ, ਅਜਬ ਕਹਾਣੀ ਖੋਈ, ਭਗਤ ਸੂਰਮਾ ਦਾਨੀ ਗੋਬਿੰਦ ਸਿੰਘ ਵਰਗਾ ਨਾ ਕੋਈ। सूरा सो पहचानिया जो लरे दीन के हेता, पुरजा पुरजा कट मरे कबू न छाडे खेता। भगत सूरमा दानी गोबिंद सिंह वरगा ना कोई जी। भगत सूरमा दानी गोबिंद सिंह वरगा ना कोई जी। भगत सूरमा दानी गोबिंद सिंह वरगा ना कोई जी। भगत सूरमा दानी गोबिंद सिंह वरगा ना कोई जी। आपे गुरु ते आपे चेला, कलंगियां वाला खोया जी। जग ते कई अवतार भी आए, उना बाग ना खोया जी। ममता कौन दिती ना नेड़े, अजब कहानी होई जी। भगत सूरमा दानी गोबिंद सिंह वरगा ना कोई जी। भगत सूरमा दानी गोबिंद सिंह वरगा ना कोई जी। तुहाडे सीस नाल जेकर बापू धर्म हिंदू बच जावे जी। नौमा नानक देर कदे ना सीस दली जा लावे जी। जबर जुल्म जो बददा जावे, जावे शैद खलोई जी, ओ जावे शैद खलोई जी। भगत सूरमा दानी गोबिंद सिंह वरगा ना कोई जी। भगत सूरमा दानी गोबिंद सिंह वरगा ना कोई जी। ओ तीजी कौम अनोखी साजी, जिसदा गढ़ पहरावा जी।
ਨਵਾਂ ਰੂਪ ਤੇ ਨਵੀਓ ਰੰਗਤ, ਨਵਾਂ ਹੀ ਬੋਲ ਬੁਲਾਵਾ ਜੀ। ਫਿਰ ਪੰਜਾਂ ਤੋਂ ਅੰਮ੍ਰਿਤ ਛਕਿਆ, ਪਿਓ ਪੁੱਤ जैसे दोई जी ओ प्यो पुत जैसे दोई जी। भगत सूरमा धनी गोबिंद सिंह वर्गा ना कोई जी। भगत सूरमा धनी गोबिंद सिंह वर्गा ना कोई जी। ਅੰਮ੍ਰਿਤ ਦੀ ਜੋ ਕੀਮਤ ਦਾਤਾ, ਦਿੱਤੇ ਸੀਸ ਪਿਆਰੇ ਜੀ। ਪਹੁਲ ਖੰਡੇ ਦੀ ਮੁਫਤ ਮੰਗਦੇ, ਆਖਣ ਪੰਜ ਪਿਆਰੇ ਜੀ। ਗੁਰਾਂ ਕਿਆ ਸਰਬੰਸ ਲੁਟਾ ਦੂੰ, उठे कौम जे मोई जी। गोरा कहा सरबंस लटा दूं, उठे कौम जे मोई जी। भगत सूरमा धनी गोबिंद सिंह वर्गा ना कोई जी। भगत सूरमा धनी गोबिंद सिंह वर्गा ना कोई जी। ਹੱਥੀ ਬੰਨ ਛਗਨਾ ਦੇ ਗਾਨੇ, ਹੱਥੀ ਬੰਨ ਛਗਨਾ ਦੇ ਗਾਨੇ। ਪੁੱਤਰ ਜੰਗ ਨੂੰ ਕੱਲੇ ਜੀ, ਲੋਕੀ ਕੱਲ ਨੂੰ ਗਿਜਨਾ ਆਖਣ, ਪੁੱਤ ਵਿਚਾਲੇ ਕੱਲੇ ਜੀ। ਜੀਤ ਜੁਝਾਰ ਦੇ ਕੋਲੋਂ ਲੰਘਿਆ, ਧਰਤ ਵੇਖ ਕੇ ਰੋਈ ਜੀ। ਉਹ ਧਰਤ ਵੇਖ ਕੇ ਰੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਹੋ ਲਾਲ ਗੁਰਾਂ ਦੇ ਛੋਟੇ ਸੂਬੇ, ਨੀਆਂ ਵਿੱਚ ਚਣਵਾਏ ਜੀ। ਮਾਤਾ ਗੁਜਰੀ ਨਾਲ ਗੁਨਾਹ ਦੇ, ਸੱਚ ਖੰਡ ਨੂੰ ਧਾਏ ਜੀ। ਪਾਣਾ ਮਿੱਠਾ ਮੰਨੀ ਜਾਂਦੇ, ਜਿਵੇਂ ਕਰੇ ਤੂੰ ਤੂੰ ਸੋਈ ਜੀ। ਹੋ ਜਿਵੇਂ ਕਰੇ ਤੂੰ ਸੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਉਹ ਚਿੜੀਓਂ ਬਾਜ ਤੁੜਾਵਣ ਵਾਲਾ, ਕਲਗੀਧਰ ਸੀ ਪਿਆਰਾ ਜੀ। ਤਾਜ ਨਮਾਣਿਆਂ ਦੇ ਸਿਰ ਰੱਖ ਕੇ, ਦੁਖੀਆਂ ਦਾ ਸੁਗਾਰਾ ਜੀ। 40 ਮੁਗਤੇ ਗਲ ਨਾਲ ਲਾਲੇ, ਮਿਲ ਗਈ ਸੱਚ ਖੰਡ ਢੋਈ ਜੀ। ਹੋ ਮਿਲ ਗਈ ਸੱਚ ਖੰਡ ਢੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਉਹ ਪਾਰਸ ਐਸਾ ਵੀਰ ਖਾਲਸਾ, ਪਾਰਸ ਐਸਾ ਵੀਰ ਖਾਲਸਾ, ਕਦੇ ਨਾ ਜਾਊ ਦਬਾਇਆ ਜੀ। ਜੁੱਗਾਂ ਤੱਕ ਰਹੂ ਮਹਿਕਦਾ, ਸਿੱਖੀ ਬੂਟਾ ਜੋ ਲਾਇਆ ਜੀ। ਸਿੰਘਾਂ ਨੇ ਫਿਰ ਕਰ ਕੁਰਬਾਨੀ, ਧਰਤ ਖੂਨ ਨਾਲ ਧੋਈ ਜੀ। ਹੋ ਧਰਤ ਖੂਨ ਨਾਲ ਧੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਧਨੀ ਗੋਬਿੰਦ ਸਿੰਘ ਵਰਗਾ ਨਾ ਕੋਈ ਜੀ। ਭਗਤ ਸੂਰਮਾ ਦਾਨੀ ਗੋਬਿੰਦ ਸਿੰਘ ਵਰਗਾ ਨਾ ਕੋਈ। ਬਹੁਤ ਸਾਰੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਸਤਿਕਾਰ ਭੇਜਿਆ ਗਿਆ। ਗੁਰੂ ਮਹਾਰਾਜ ਕਿਰਪਾ ਕਰਨ, ਖਜ਼ਾਨੇ ਭਰਪੂਰ, ਕਾਲ ਕੰਟਕ ਦੂਰ, ਮਿਹਰ ਭਰਿਆ ਹੱਥ, ਦੁੱਖ ਰੋਗ ਤੋਂ ਬਚਾ ਕੇ ਆਪਣੇ ਚਰਨ ਕਲਾਂ ਦਾ ਪਿਆਰ ਬਖਸ਼ੋ। ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਵੱਡੀਆਂ ਬਖਸ਼ਿਸ਼ਾਂ, ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ਿਸ਼ ਹੋਈ। ਪੰਜਾਂ ਪਿਆਰਿਆਂ ਤੋਂ ਅਸੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਹਾਂ। ਸੰਗਤਾਂ ਦੂਰ ਦੂਰ ਤੋਂ ਚੱਲ ਕੇ ਆਉਂਦੀਆਂ ਸਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਗੁਰਮੁਖੋ ਇੱਕ ਰਾਜਾ ਹੋਇਆ, ਹੁਸ਼ਿਆਰਪੁਰ ਦਾ ਰਹਿਣ ਵਾਲਾ, ਜਿਹਦਾ ਨਾਮ ਸੀ ਭਾਈ ਜਸਵੰਤ ਸਿੰਘ। ਬੜੀ ਸ਼ਰਧਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਰੋਜ਼ ਆਉਣਾ। ਤੇ ਗੁਰਮੁਖ ਪਿਆਰਿਓ ਕਹਿੰਦੇ, ਜਿਹੜੇ ਕੱਚੇ ਹੁੰਦੇ ਆ ਨਾ, ਉਹ ਝੜ ਜਾਂਦੇ ਨੇ।
ਕਿਉਂਕਿ ਜਿਹੜਾ ਸਤਿਗੁਰਾਂ ਦਾ ਰਸਤਾ ਇਹ ਪੱਕਾ ਹੈ। ਜਿਹੜੇ ਸ਼ਰਧਾ ਧਾਰ ਕੇ ਆਉਂਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਅੰਗ ਸੰਗ ਰਹਿੰਦੇ ਨੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਸ਼ਹੀਦੀ ਦਿੱਤੀ ਨਾ, ਇਹਦਾ ਮਨ ਡਾਮਾ ਡੋਲ ਹੋ ਗਿਆ। ਇਹ ਆਪਣੇ ਮਨ ਦੇ ਵਿੱਚ ਸੋਚਣ ਲੱਗਿਆ ਵੀ ਗੁਰੂ ਸਾਹਿਬ ਸ਼ਹੀਦੀ ਪਾ ਕੇ ਆਪਣੀ ਸ਼ਕਤੀ ਨਹੀਂ ਦਿਖਾਈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਸ਼ਕਤੀਆਂ ਦੇ ਮਾਲਕ ਜ਼ਰੂਰ ਨੇ ਪਰ ਸ਼ਕਤੀ ਦਿਖਾ ਵੀ ਸਕਦੇ ਨੇ, ਐਸੀ ਗੱਲ ਨਹੀਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸ਼ਹਿਣ ਦੇ ਨਾਲ ਇਹ ਸ਼ਹੀਦੀ ਪ੍ਰਾਪਤ ਕੀਤੀ, ਹਿੰਦ ਦੀ ਚਾਦਰ ਬਣੇ। ਕਸ਼ਮੀਰੀ ਪੰਡਤਾਂ ਨੇ ਆ ਕੇ ਬੇਨਤੀ ਕੀਤੀ ਸੀ, ਕਹਿੰਦੇ ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਕਿ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਪਹਿਲਾਂ ਉਹਨਾਂ ਨੂੰ ਮੁਸਲਮਾਨ ਬਣਾ ਲਓ, ਫਿਰ ਅਸੀਂ ਮੁਸਲਮਾਨ ਬਣ ਜਾਵਾਂਗੇ। ਉਸ ਸਮੇਂ ਔਰੰਗਜ਼ੇਬ ਸਭਾ ਮਣ ਜੰਜੂ ਲਾ ਕੇ ਫਿਰ ਪ੍ਰਸ਼ਾਦਾ ਛਕਦਾ ਹੁੰਦਾ ਸੀ। ਮੰਦਰਾਂ ਨੂੰ ਢਾਉਣ ਲੱਗ ਗਿਆ, ਮਸੀਤਾਂ ਨੂੰ ਬਣਾਉਣ ਲੱਗ ਗਿਆ। ਤੇ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜਦੋਂ ਸ਼ਹੀਦੀ ਦਿੱਤੀ ਨਾ, ਇਹ ਸਾਧ ਸੰਗਤ ਜੀ ਆਨੰਦਪੁਰ ਸਾਹਿਬ ਆਉਣੋਂ ਹਟ ਗਿਆ। ਇਹਨੇ ਬੰਦ ਕਰ ਦਿੱਤਾ। ਮਨ ਦੇ ਵਿੱਚ ਗੁਰੂ ਪ੍ਰਤੀ ਕਈ ਐਸੀਆਂ ਗੱਲਾਂ ਬੋਲਣ ਲੱਗ ਗਿਆ। ਤੇ ਗੁਰਮੁਖ ਪਿਆਰਿਓ, ਫਿਰ ਸਮਾਂ ਦੂਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਇਹਦੇ ਬਾਗ ਦੇ ਵਿੱਚ ਇੱਕ ਮਾਲੀ ਤੇ ਮਾਲੜ ਰਹਿੰਦੇ ਹੁੰਦੇ ਸਨ। ਉਹਦੀ ਇੱਕ ਲੜਕੀ ਸੀ ਛੋਟੀ ਜੀ। ਬੂਟੇ ਪਾਲਣੇ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਰ੍ਹੇਗੰਢ ਆ ਰਹੀ ਸੀ। ਇਹ ਲੜਕੀ ਨੇ ਸੋਚਿਆ ਰਾਜਾ ਤੇ ਰਾਣੀ, ਮੇਰੇ ਮਾਤਾ ਪਿਤਾ ਤੇ ਮੈਂ, ਆਪਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਵਾਂਗੇ, ਖਾਲੀ ਨਹੀਂ ਜਾਣਾ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਚਕੋਤਰਾ, ਇੱਕ ਬੂਟਾ ਤਿਆਰ ਕੀਤਾ। ਗੁਰਮੁਖੋ, ਇਹਨੂੰ ਇੱਕੋ ਇੱਕ ਫੁੱਲ ਲੱਗਿਆ। ਉਸ ਲੜਕੀ ਨੇ ਬੜੇ ਪਿਆਰ ਦੇ ਨਾਲ ਇਹ ਫੁੱਲ ਨੂੰ ਪਾਲਿਆ, ਫਲ, ਔਰ ਉਹਨੂੰ ਇੱਕ ਛੋਟੀ ਜਿਹੀ ਲੀਰ ਬੰਨ੍ਹ ਦਿੱਤੀ ਬਈ ਕਿਤੇ ਇਹ ਡਿੱਗ ਨਾ ਪਵੇ। ਬੜਾ ਸੁੰਦਰ ਬੂਟਾ ਮਨ ਦੇ ਵਿੱਚ ਅਰਦਾਸਾਂ ਕਰਦੀ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਆਵਾਂਗੇ, ਵਰ੍ਹੇਗੰਢ ਮਨਾਵਾਂਗੇ, ਇਹ ਬੂਟਾ ਮੈਂ ਤੁਹਾਡੇ ਚਰਨਾਂ ਦੇ ਵਿੱਚ ਲੈ ਕੇ ਆਵਾਂਗੀ। ਇਹ ਹੰਕਾਰ ਦਾ ਭਰਿਆ ਜਸਵੰਤ ਰਾਏ ਉਸ ਬਾਗ ਦੇ ਵਿੱਚ ਸੈਰ ਕਰਦਾ ਫਿਰਦਾ ਤੇ ਇਸ ਜਦੋਂ ਬੂਟੇ ਦੇ ਕੋਲ ਪਹੁੰਚਿਆ, ਹੋਰ ਸਾਡੇ ਭਾਈ ਜੀ ਵੀਰ ਜੀ ਬਹੁਤ ਸਾਰਾ ਮਾਣ ਭੇਜ ਕੇ ਗਏ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਆ ਕਿ ਇਸ ਬੜਾ ਸੁੰਦਰ ਫੁੱਲ ਆ, ਇਹਨੂੰ ਛੋਟਾ ਜਿਹਾ ਫਲ ਲੱਗਿਆ, ਉਹਨੂੰ ਲੀਰ ਬੰਨੀ ਆ, ਇਹ ਸਪੈਸ਼ਲ ਕਿਸੇ ਨੇ ਪਾਲਿਆ। ਲੜਕੀ ਨੂੰ ਪੁੱਛਦਾ ਹੈ, ਕਹਿੰਦਾ ਬੇਟਾ ਇਹ ਫਲ ਤੁਸੀਂ ਪਾਲਿਆ? ਕਹਿੰਦੀ ਹਾਂ, ਮਹਾਰਾਜ ਸੱਚੇ ਪਾਤਸ਼ਾਹ ਦੀ ਵਰ੍ਹੇਗੰਢ ਆ ਰਹੀ ਆ, ਮੈਂ ਇਹ ਗਮਲਾ ਮਹਾਰਾਜ ਦੇ ਚਰਨਾਂ ਦੇ ਵਿੱਚ ਲੈ ਕੇ ਜਾਵਾਂਗੀ, ਮਹਾਰਾਜ ਬੜੇ ਖੁਸ਼ ਹੋਣਗੇ। ਰੋਜ਼ ਪ੍ਰਤੀ ਬੜੇ ਸੋਹਣੇ ਸੋਹਣੇ ਫੁੱਲ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਆਉਂਦੇ ਹੁੰਦੇ ਸਨ, ਸੰਗਤਾਂ ਭੇਟ ਕਰਦੀਆਂ ਸਨ। ਬੜੇ ਪਿਆਰ ਦੇ ਨਾਲ ਪਾਲਿਆ। ਇਹ ਹੰਕਾਰ ਦੇ ਭਰੇ ਨੇ ਉਹ ਬੂਟਾ ਤੋੜ ਦਿੱਤਾ ਲੱਤ ਮਾਰ ਕੇ। ਮਾਲੀ ਤੇ ਮਾਲਣ ਦੀ ਜਿਹੜੀ ਲੜਕੀ ਸੀ ਨਾ, ਜਦੋਂ ਇਹ ਬੂਟਾ ਤੋੜ ਦਿੱਤਾ, ਇਹ ਗੱਛ ਕਰਕੇ ਧਰਤੀ ਤੇ ਡਿੱਗ ਪਈ। ਮੈਂ ਬੂਟਾ ਪਾਲਿਆ ਸੀ, ਇਹ ਕਾਹਦਾ ਰਾਜਾ ਹੈ ਜਿਹਨੇ ਇਹ ਬੂਟਾ ਤੋੜ ਦਿੱਤਾ? ਗੁਰਮੁਖ ਪਿਆਰਿਓ, ਮਾਲੀ ਤੇ ਮਾਲਣ ਨੇ ਵੇਖਿਆ ਸਾਡੀ ਲੜਕੀ ਬੇਹੋਸ਼ ਹੋ ਧਰਤੀ ਤੇ ਡਿੱਗੀ। ਉਹਨੂੰ ਗੋਦੀ ਦੇ ਵਿੱਚ ਲੈ ਕੇ ਕਹਿੰਦੇ ਬੇਟਾ ਕੀ ਗੱਲ ਹੋ ਗਈ? ਕਹਿਣ ਲੱਗੇ, ਕਹਿੰਦੇ ਪਿਤਾ ਜੀ ਇਹ ਰਾਜੇ ਦੀ ਆਪਾਂ ਨੇ ਨੌਕਰੀ ਛੱਡ ਦੇਣੀ ਆ। ਇਹ ਹੰਕਾਰ ਦਾ ਭਰਿਆ,
ਮੈਂ ਇੱਕੋ ਬੂਟਾ ਪਾਲਿਆ ਸੀ, ਉਹਨੂੰ ਛੋਟਾ ਜਿਹਾ ਫੜ ਲੱਗਿਆ ਸੀ। ਇਹਨੇ ਦੇਖ ਕੇ ਹੰਕਾਰੀ ਨੇ ਉਹ ਬੂਟਾ ਤੋੜ ਦਿੱਤਾ। ਸਾਧ ਸੰਗਤ, ਮਾਲੀ ਤੇ ਮਾਲਣ ਕਹਿਣ ਲੱਗੇ, ਰਾਜਨ ਤੇਰੀ ਨੌਕਰੀ ਅਸੀਂ ਛੱਡ ਦੇਣੀ ਹੈ। ਘਰ ਗਿਆ, ਗੁਰਮੁਖੋ ਰਾਤ ਪੈ ਗਈ, ਪਰ ਹੁਣ ਨੀਂਦ ਨਹੀਂ ਪੈ ਰਹੀ। ਰਾਜੇ ਦੀ ਘਰ ਵਾਲੀ ਪੁੱਛਦੀ ਆ, ਕਹਿੰਦੀ ਰਾਜਨ ਕੀ ਗੱਲ, ਅੱਜ ਸੌਂ ਨਹੀਂ ਰਹੇ, ਨੀਂਦ ਨਹੀਂ ਆ ਰਹੀ? ਕਹਿਣ ਲੱਗਿਆ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕਹਿੰਦੀ ਕੀ ਗੱਲ, ਕੀ ਗਲਤੀ ਹੋ ਗਈ? ਕਹਿੰਦੀ ਵੀ ਆਪਣੇ ਜਿਹੜਾ ਮਾਲੀ ਦੀ ਇੱਕੋ ਇੱਕ ਲੜਕੀ, ਉਹਨੇ ਇੱਕ ਬੂਟਾ ਪਾਲਿਆ ਸੀ, ਉਹਨੂੰ ਛੋਟਾ ਜਿਹਾ ਫਲ ਲੱਗਿਆ। ਲੜਕੀ ਨੇ ਫਲ ਨੂੰ ਇੱਕ ਲੀਰ ਬੰਨ੍ਹ ਦਿੱਤੀ, ਕਿਤੇ ਇਹ ਡਿੱਗ ਨਾ ਪਵੇ। ਕਹਿਣ ਲੱਗੀ, ਮਹਾਰਾਜ ਸੱਚੇ ਪਾਤਸ਼ਾਹ ਦੀ ਬਰੇਗੰਢ ਆ ਰਹੀ ਆ, ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ, ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟਾ ਕਰਾਂਗੇ। ਕਹਿੰਦੇ ਫੇਰ ਕਹਿੰਦਾ ਵੀ ਮੈਂ ਉਹ ਤੋੜ ਦਿੱਤਾ, ਮੈਨੂੰ ਗੁੱਸਾ ਆ ਗਿਆ ਵੀ ਮੇਰਾ ਬਾਗ ਹੈ। ਕਹਿਣ ਲੱਗੀ ਤਾਂ ਬਹੁਤ ਵੱਡੀ ਗਲਤੀ ਕਰ ਲਈ, ਉਹਦੀ ਸ਼ਰਧਾ ਤੋੜ ਦਿੱਤੀ। ਹੁਣ ਤੂੰ ਉਦੋਂ ਬਖਸ਼ਿਆ ਜਾਵੇਂਗਾ ਜਾਂ ਉਹ ਲੜਕੀ ਨੂੰ ਆਪਣੇ ਗਲ ਦੇ ਨਾਲ ਲਾ, ਭੁੱਲ ਬਖਸ਼ਾ। ਲੜਕੀ ਦੇ ਕੋਲ ਗਿਆ, ਉਹਨੂੰ ਆਪਣੇ ਗੋਦੀ ਦੇ ਵਿੱਚ ਲੈ ਕੇ ਕਹਿਣ ਲੱਗਿਆ, ਬੇਟਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਇੱਕ ਹੋਰ ਹੁਣ ਬੂਟਾ ਪਾੜ ਲਓ, ਕੋਈ ਗੱਲ ਨਹੀਂ, ਆਪਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਚੱਲਾਂਗੇ। ਮਾਲੀ ਤੇ ਮਾਲਣ ਲੜਕੀ, ਰਾਜਾ ਤੇ ਉਹਦੀ ਘਰ ਵਾਲੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਗਏ। ਬੂਟੇ ਨੂੰ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ। ਇਹ ਰਾਜੇ ਨੇ ਫਿਰ ਆਖਿਆ, ਸੱਚੇ ਪਾਤਸ਼ਾਹ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਅਸੀਂ ਬਖਸ਼ੇ ਜਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੋਂ ਇਹ ਗਲਤੀ ਹੋ ਗਈ, ਬਖਸ਼ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਖੁਸ਼ੀਆਂ ਭਰੇ ਦਿਹਾੜੇ ਬਖਸ਼ਿਸ਼ ਕੀਤੇ। ਤੇ ਕਿੱਥੇ ਗੁਰਮੁਖ ਪਿਆਰਿਓ, ਅਸਾਮ ਦਾ ਰਾਜਾ ਜਿਹਦਾ ਨਾਮ ਸੀ ਰਤਨ ਰਾਏ, ਇਹਨਾਂ ਦੇ ਪਿਤਾ ਰਾਮ ਰਾਏ ਭਾਵੇਂ ਕੋਲ ਰਾਜ ਸੀ, ਪਰ ਰਾਜ ਨੂੰ ਸਾਂਭਣ ਵਾਲਾ ਕੋਈ ਨਹੀਂ ਸੀ, ਕੋਈ ਪੁੱਤਰ ਦੀ ਦਾਤ ਨਹੀਂ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ, ਚਰਨਾਂ ਤੇ ਸੀਸ ਰੱਖਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਜਲ ਧਾਰੇ ਕੀਤੇ, ਬੜੇ ਨਲਕੇ ਲਵਾਏ, ਟੋਭੇ ਪਵਾਏ, ਪਰ ਮਹਾਰਾਜ ਇਹ ਰਾਜ ਨੂੰ, ਰਾਜ ਦੀ ਗੱਦੀ ਨੂੰ ਸੰਭਾਲਣ ਵਾਲਾ ਕੋਈ ਨਹੀਂ। ਇੱਕ ਪੁੱਤਰ ਦੀ ਦਾਤ ਬਖਸ਼ ਦੋ, ਪੁੱਤੀ ਗੰਢ ਪਵੈ ਸੰਸਾਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਇਆ ਦੇ ਘਰ ਦੇ ਵਿੱਚ ਆਏ, ਬਚਨ ਕਰ ਦਿੱਤੇ, ਕਹਿੰਦੇ ਜਾਓ ਭਾਈ, ਤੁਹਾਡੇ ਘਰ ਪੁੱਤਰ ਆਵੇਗਾ। ਨਿਸ਼ਾਨੀਆਂ ਦੱਸ ਦਿੱਤੀਆਂ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਰਾਮ ਰਾਏ ਦੇ ਘਰ ਪੁੱਤਰ ਪੈਦਾ ਹੋਏ, ਰਤਨ ਰਾਏ ਜੀ। ਰਾਮ ਰਾਏ ਜੀ ਰੱਬ ਨੂੰ ਪਿਆਰੇ ਹੋ ਗਏ। ਗੁਰਮੁਖੋ, ਰਾਮ ਰਾਏ ਨੇ ਆਪਣੇ ਮਨ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਵਾਂਗੇ, ਪੁੱਤਰ ਦੀ ਦਾਤ ਮਿਲੀ ਹੈ, ਖਾਲੀ ਨਹੀਂ ਜਾਣਾ। ਸਮਾਂ ਆਵੇਗਾ ਇੱਕ ਬਹੁਤ ਵੱਡਾ ਨਗਰ ਕੀਰਤਨ, ਉਹਦੇ ਵਿੱਚ 5 ਕਲਾ ਸ਼ਾਸਤਰ, ਚੰਦਨ ਦੀ ਚੌਂਕੀ, ਚਾਂਦੀ ਦਾ ਕਟੋਰਾ, 5 ਘੋੜੇ, ਸਵਾ ਲੱਖ ਦੇ ਸੁਨਹਿਰੀਆਂ ਕਾਠੀਆਂ ਦੇ ਨਾਲ ਸਜਾਏ ਹੋਏ, ਪ੍ਰਸ਼ਾਦੀ ਹਾਥੀ, ਜਿਗਾ ਕਲਗੀ ਤੇ ਮੋਤੀਆਂ ਦੀ ਮਾਲਾ। ਇਹ ਗੁਰਮੁਖ ਪਿਆਰਿਓ, ਸਾਮ ਦਾ ਰਾਜਾ ਰਤਨ ਰਾਏ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟਾ ਕਰਕੇ ਗਿਆ ਸੀ, ਕਿਉਂਕਿ ਮਾਤਾ ਨੇ ਆਖਿਆ ਸੀ, ਬੇਟਾ ਤੇਰੇ ਪਿਤਾ ਨੇ ਇਹ ਸੁਖਣਾ ਸੁਖੀ। ਗੁਰਮੁਖ ਪਿਆਰਿਓ, ਸੀਸ ਨਿਭਾ ਦਿੱਤਾ। ਆਖਿਆ, ਮਾਂ ਇਹ ਭਟਾਵਾਂ ਲੈ ਕੇ ਮੈਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਵਾਂਗਾ। ਸਾਧ ਸੰਗਤ ਭਟਾਵਾਂ ਲਈਆਂ, ਇੱਕ ਬਹੁਤ ਵੱਡਾ ਨਗਰ ਕੀਰਤਨ ਤਿਆਰ ਕੀਤਾ, ਜਿਹਦੇ ਵਿੱਚ ਸੰਗਤਾਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਜਾ ਰਹੇ ਨੇ। ਜਦੋਂ ਪਰਿਵਾਰ ਵਿਛੋੜਾ ਆਉਂਦਾ, ਗੁਰਮੁਖ ਪਿਆਰਿਓ, ਇੱਥੇ ਜਿਨ੍ਹਾਂ ਦੇ ਹਿਰਦਿਆਂ 'ਚ ਪਿਆਰ ਆ, ਉਹਨਾਂ ਦੇ ਸਰੀਰ ਦੇ ਰੋਮ ਖੜੇ ਹੋ ਜਾਂਦੇ ਨੇ। ਇੱਥੇ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਵਿਛੜਿਆ ਸੀ 3 ਹਿੱਸਿਆਂ ਦੇ ਵਿੱਚ। ਗੁਰਮੁਖੋ, ਅੱਜ ਵੀ
ਉਹਨਾਂ ਪਹਾੜੀਆਂ, ਉੱਚੀਆਂ ਪਹਾੜੀਆਂ ਦੇ ਵਿੱਚੋਂ ਅੱਜ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਮਹਿਮਾ ਦੀ ਆਵਾਜ਼ ਅੱਜ ਵੀ ਆਉਂਦੀ ਆ ਗੁਰਮੁਖ ਪਿਆਰਿਓ। ਪਸ਼ਮੀਨੇ ਦੀਆਂ ਚੰਦੋਆ ਸਾਹਿਬ, ਸੋਨਾ ਤੇ ਚਾਂਦੀ ਦੇ ਕੱਢੇ ਹੋਏ ਚੰਦੋਆ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਸਵਾ ਲੱਖ ਦੇ ਗੁਰਮੁਖ ਪਿਆਰਿਓ ਪਲੰਗ। ਭੀਮ ਚੰਦ ਕਹਿਲੂਰੀਆ ਪਹਾੜੀ ਰਾਜਾ ਇੱਕ ਵਾਰੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ। ਇਹਨੇ ਵੇਖਿਆ ਬਈ ਕਿੱਥੇ ਪੰਜ ਕਲਾ ਸ਼ਾਸਤਰ ਆ ਕਿਸੇ ਰਾਜੇ ਕੋਲ ਵੀ ਨਹੀਂ, ਇਹਦਾ ਬਟਨ ਦੱਬਦੇ ਸੀ, ਦੂਸਰਾ ਹਥਿਆਰ ਰੂਪ ਧਾਰਨ ਕਰ ਲੈਂਦਾ ਸੀ, ਕਿਸੇ ਰਾਜੇ ਕੋਲ ਵੀ ਨਹੀਂ ਸੀ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਪੰਜ ਕਲਾ ਸ਼ਾਸਤਰ, ਚੰਦਨ ਦੀ ਚੌਂਕੀ, ਚਾਂਦੀ ਦਾ ਕਟੋਰਾ, ਪੰਜ ਘੋੜੇ, ਸਵਾ ਲੱਖ ਦੇ ਸੁਨਹਿਰੀਆਂ ਕਾਠੀਆਂ ਦੇ ਨਾਲ ਸਜਾਏ ਹੋਏ, ਪ੍ਰਸ਼ਾਦੀ ਹਾਥੀ ਜਿਹਨੂੰ ਬੜੀ ਅਕਲ ਸੀ ਗੁਰਮੁਖ ਪਿਆਰੇ, ਸਿਰ ਵਾਲੇ ਪਾਸੇ ਤੋਂ ਚਿੱਟੀਆਂ ਲਕੀਰਾਂ ਪੂੰਛ ਵੱਲ। ਔਰ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਚੱਲਦੇ ਹੁੰਦੇ ਸਨ, ਚੌਹਰ ਲੈ ਕੇ ਚੌਰ ਕਰਦੇ ਹੁੰਦੇ ਸਨ, ਮੱਚ ਦੀ ਮਿਸਾਲ ਲੈ ਕੇ ਤੁਰਦੇ ਹੁੰਦੇ ਸਨ, ਸੁੰਡ ਦੇ ਵਿੱਚ ਪਾਣੀ ਲੈ ਕੇ, ਜਲ ਲੈ ਕੇ ਮਹਾਰਾਜ ਦੇ ਚਰਨ ਧੋਂਦੇ ਹੁੰਦੇ ਸਨ। ਐਸਾ ਅਕਲ ਵਾਲਾ ਹਾਥੀ ਸੀ ਇਹ ਪ੍ਰਸ਼ਾਦੀ ਹਾਥੀ। ਇਹਨੇ ਵੇਖਿਆ ਜਿਗਾ ਤੇ ਕਲਗੀ ਮੋਤੀਆਂ ਦੀ ਮਾਲਾ, ਭੀਮ ਚੰਦ ਕਰਹੌਲੀਆ। ਇਹਨੇ ਵੇਖਿਆ ਵੀ ਇਹ ਜਿਹੜੀਆਂ ਵਸਤਾਂ ਨੇ ਨਾ, ਅਲੌਕਿਕ ਵਸਤਾਂ, ਇਹ ਤਾਂ ਸਾਡੇ ਵਰਗੇ ਰਾਜਿਆਂ ਕੋਲ ਜੱਜਦੀਆਂ ਨੇ, ਇਹਨਾਂ ਕੋਲ ਚੰਗੀਆਂ ਨਹੀਂ ਲੱਗਦੀਆਂ। ਇਹਨੇ ਪੱਜ ਬਣਾਇਆ ਆਪਣੇ ਲੜਕੇ ਦੇ ਕੁੜਮਾਈ ਦਾ ਕਿ ਕਿਸੇ ਨਾ ਕਿਸੇ ਏਲਚੀ ਨੂੰ ਭੇਜ ਕੇ ਜਦੋਂ ਇਹ ਵਸਤਾਂ ਸਾਡੇ ਕੋਲ ਆ ਜਾਣਗੀਆਂ ਫਿਰ ਇਹ ਅਸੀਂ ਵਾਪਸ ਨਹੀਂ ਕਰਾਂਗੇ। ਇੱਕ ਏਲਚੀ ਨੂੰ ਭੇਜਿਆ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰਦਾ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ, ਕੁਝ ਸਮੇਂ ਵਾਸਤੇ ਇਹ ਵਸਤਾਂ ਸਾਨੂੰ ਦਿੱਤੀਆਂ ਜਾਣ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਤਾਂ ਸਿੱਖਾਂ ਦੀਆਂ ਪ੍ਰੇਮ ਭੇਟਾਂ ਨੇ, ਇਹ ਨਹੀਂ ਦਿੱਤੀਆਂ ਜਾਣਗੀਆਂ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਤਾਂ ਸਿੱਖਾਂ ਦੀਆਂ ਪ੍ਰੇਮ ਭੇਟਾਂ ਨੇ, ਇਹ ਤਾਂ ਗੁਰੂ ਘਰ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਨੇ। ਗੁਰਮੁਖ ਪਿਆਰਿਓ, ਇੱਥੋਂ ਭੀਮ ਚੰਦ ਕਹਿਲੂਰੀਆ ਜਿਹਦੇ ਕਾਲਜੇ ਦੇ ਵਿੱਚ ਅੱਗ ਲੱਗ ਗਈ, ਇਹਨੇ ਪੂਰੀ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਸਮੇਂ ਇਹ ਚੀਜ਼ਾਂ ਅਸੀਂ ਆਪਣੇ ਕੋਲ ਲਿਆਈਏ। ਤੇ ਗੁਰਮੁਖ ਪਿਆਰਿਓ, ਫਿਰ ਇੱਕ ਜੰਗ ਐਸੀ ਹੋਈ, ਉਹ ਜੰਗ ਗੁਰਮੁਖ ਪਿਆਰਿਓ ਤਕਰੀਬਨ 8-9 ਮਹੀਨੇ ਚੱਲਦੀ ਰਹੀ। ਇਹ ਪਹਾੜੀ ਰਾਜਿਆਂ ਨੇ ਜਿਸ ਰਸਤੇ ਨੂੰ ਖਾਣ ਵਾਲੀਆਂ ਰਸਤਾਂ ਵਸਤਾਂ ਜਾਂਦੀਆਂ ਸਨ ਉਹ ਵੀ ਬੰਦ ਕਰ ਦਿੱਤੀਆਂ। ਤੇ ਗੁਰਮੁਖ ਪਿਆਰਿਓ, ਸਿੰਘ ਘਾਹ ਫੂਸ ਖਾ ਕੇ ਬੈਰੀਆਂ ਦੇ ਨਾਲ ਜੂਝਦੇ ਰਹੇ। ਅੰਤ ਸਮਾਂ ਗੁਰਮੁਖ ਪਿਆਰਿਓ, ਭਾਈ ਮਹਾ ਸਿੰਘ ਵਰਗੇ ਜੋ ਜਥੇ ਲੈ ਕੇ ਆਏ ਸਨ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿਦਾਵਾ ਲੈ ਕੇ ਚਲੇ ਗਏ। ਕਹਿੰਦੇ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬੜਾ ਸਮਝਾਇਆ, ਕਹਿੰਦੇ ਭਾਈ ਮਹਾ ਸਿੰਘ, ਤੁਹਾਡੀ ਜਿੱਤ ਦੇ ਨਗਾਰੇ ਵੱਜ ਜਾਣੇ ਆ, ਝੰਡੇ ਝੂਲ ਜਾਣੇ ਆ, ਕੁਝ ਸਮਾਂ ਹੋਰ ਅੜਕੋ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਸਮੇਂ ਦੀ ਗੱਲ ਕਰਦੇ ਆ, ਸਾਤੋਂ ਭੁੱਖ ਤੋਂ ਬਿਲਕੁਲ ਸਹਾਰਿਆ ਨਹੀਂ ਜਾਂਦਾ, ਸਾਨੂੰ ਤਾਂ ਆਗਿਆ ਦਿਓ ਅਸੀਂ ਆਪਣੇ ਘਰਾਂ ਨੂੰ ਜਾਈਏ। ਗੁਰਮੁਖ ਪਿਆਰਿਓ, ਉਸ ਸਮੇਂ ਇਹਨਾਂ ਨੇ ਪੱਜ ਬਣਾਇਆ ਸੀ, ਮੁਰਦਾ ਬਣ ਕੇ ਮੋਢਿਆਂ ਤੇ ਚੱਕ ਕੇ ਮਾਰ ਨੂੰ ਆਉਣ ਲੱਗੇ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਕੀ ਗੱਲ? ਕਹਿੰਦੇ ਮਹਾਰਾਜ ਸਾਡੇ ਵਿੱਚ ਇੱਕ ਸਿੱਖ ਚੜ੍ਹਾਈ ਕਰ ਗਿਆ। ਕਹਿੰਦੇ ਰਹੋ ਸਾਡੇ ਕੋਲ ਤੁਸੀਂ, ਤੇ ਸੰਸਕਾਰ ਇਹਦਾ ਬਾਹਰ ਕਰੋ ਤੁਸੀਂ। ਕੋਈ ਗੱਲ ਨਹੀਂ ਭਾਈ, ਸੰਸਕਾਰ ਵੀ ਇੱਥੇ ਹੀ ਹੋਵੇਗਾ। ਉਸ ਮੁਰਦੇ ਦਾ ਮਹਾਰਾਜ ਨੇ ਪਾਜ ਖੇੜ ਦਿੱਤਾ। ਕਲਗੀਧਰ ਪਾਤਸ਼ਾਹ ਮਹਾਰਾਜ 8-9 ਮਹੀਨੇ ਲੜਾਈ ਚੱਲਦੀ ਰਹੀ, ਸਿੰਘ ਜੂਝਦੇ ਰਹੇ। ਆਖਰ ਗੁਰਮੁਖ ਪਿਆਰਿਓ, ਔਰੰਗਜ਼ੇਬ ਨੇ ਇੱਕ ਚਿੱਠੀ ਲਿਖੀ ਪਹਾੜੀ ਰਾਜਿਆਂ ਨੂੰ, ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਿਓ। ਇੱਕ ਲਿਖਤੀ ਰੂਪ ਦੇ ਵਿੱਚ ਥਾਲ ਦੇ ਵਿੱਚ ਆਟੇ ਦੀ ਗਊ ਬਣਾਈ, ਲਿਖਤੀ ਰੂਪ ਦੇ ਵਿੱਚ ਕੁਰਾਨ ਦੀ ਸਹੁੰ ਖਾ ਕੇ ਕਿ ਮਹਾਰਾਜ ਇੱਕ ਵਾਰੀ ਤੁਸੀਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਿਓ, ਭਾਵੇਂ ਦੁਬਾਰਾ ਇੱਥੇ ਆ ਕੇ ਵਸਿਓ।
ਗੁਰਮੁਖ ਪਿਆਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਕ ਵਾਰੀ ਵਿਖਾਇਆ ਸਿੰਘਾਂ ਨੂੰ। ਸਾਰੇ ਬੇਨਤੀ ਲੱਗੇ ਕਰਨ, ਕਹਿੰਦੇ ਮਹਾਰਾਜ ਹੁਣ ਤਾਂ ਮਿੰਨਤਾਂ ਕਰਦੇ ਨੇ, ਆਪਾਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਈਏ। ਕਹਿੰਦੇ ਸਿੰਘੋ ਫਿਰ ਤੁਹਾਨੂੰ ਦਿਖਾਈਏ। ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਬੋਰੀਆਂ ਦੇ ਵਿੱਚ ਟੁੱਟੇ ਹੋਏ ਛਿੱਤਰ, ਬੂਰ, ਪੱਤੇ ਤੇ ਘੋੜਿਆਂ ਦੇ ਹੱਡ ਗੁਰਮੁਖ ਪਿਆਰਿਓ ਪਾ ਕੇ ਨਾ, ਇਹਨਾਂ ਦੇ ਜਿਹੜੇ ਗਧੇ ਸਨ ਨਾ ਪਹਾੜੀ ਰਾਜਿਆਂ ਦੇ, ਉਹਨਾਂ ਤੇ ਲੱਦ ਕੇ ਰੇਸ਼ਮੀ ਚਾਦਰਾਂ ਪਾ ਦਿੱਤੀਆਂ। ਅਜੇ ਕਾਫਲਾ ਆਨੰਦਪੁਰ ਸਾਹਿਬ ਤੋਂ ਬਾਹਰ ਹੀ ਹੋਇਆ ਸੀ, ਇਹ ਪਹਾੜੀ ਰਾਜੇ ਟੁੱਟ ਕੇ ਪੈ ਗਏ। ਕਹਿੰਦੇ ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਖਜ਼ਾਨਾ ਜਾ ਰਿਹਾ। ਤੇ ਗੁਰਮੁਖ ਪਿਆਰਿਓ, ਜਦੋਂ ਬੋਰੀਆਂ ਆਪਣੇ ਕਬਜ਼ੇ ਦੇ ਵਿੱਚ ਕਰੀਆਂ ਨਾ, ਇਹਨਾਂ ਨੇ ਭੋਲ ਕੇ ਵੇਖੀਆਂ ਤਾਂ ਬੋਰੀਆਂ ਦੇ ਵਿੱਚੋਂ ਟੁੱਟੇ ਹੋਏ ਛਿੱਤਰ, ਕਿਸੇ ਪੱਤੇ ਨਿਕਲਦੇ ਨੇ, ਕਿਸੇ ਦੇ ਘੋੜਿਆਂ ਦੇ ਹੱਡ ਨਿਕਲਦੇ ਨੇ। ਬੜੇ ਬਸ਼ਰਮ ਹੋਏ ਕਲਗੀਧਰ ਪਾਤਸ਼ਾਹ ਮਹਾਰਾਜ। ਕਹਿੰਦੇ ਸਿੰਘੋ ਵੇਖਿਆ, ਆ ਵੇਖਿਆ ਕਿਵੇਂ ਟੁੱਟ ਕੇ ਪਏ ਨੇ ਭੱਜ ਕੇ, ਇਹਨਾਂ ਨੇ ਆਪਣੇ ਤੇ ਇਉਂ ਪੈਣਾ। ਮਾਤਾ ਗੁਜਰੀ ਜੀ ਕਹਿਣ ਲੱਗੇ ਲਾਲ ਵੇ, ਹੁਣ ਤੱਕ ਕਸਮਾਂ ਖਾਂਦੇ ਨੇ, ਆਪਾਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਈਏ। ਸਾਧ ਸੰਗਤ, ਕਲਗੀਧਰ ਪਾਤਸ਼ਾਹ ਮਹਾਰਾਜ ਹਰ ਇੱਕ ਧਰਮ ਦਾ ਬੜਾ ਸਤਿਕਾਰ ਕਰਦੇ ਹੁੰਦੇ ਸਨ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤਿਆਰੀ ਕਰ ਲਈ। 2 ਤੋਪਾਂ ਦਿਨ ਦੇ ਵਿੱਚ ਗੁਰਮੁਖ ਪਿਆਰਿਓ, ਜਿਹੜੀਆਂ ਨਾਲ ਨਹੀਂ ਸੀ ਜਾਣੀਆਂ, ਉਹ ਸਤਲੁਜ ਦੇ ਵਿੱਚ ਮਹਾਰਾਜ ਨੇ ਡੋਬ ਦਿੱਤੀਆਂ ਸਨ। ਤਿਆਰੀ ਕਰ ਲਈ, ਕਿਸੇ ਨੂੰ ਕੋਈ ਨਹੀਂ ਪਤਾ ਕਲਗੀਧਰ ਪਾਤਸ਼ਾਹ ਮਹਾਰਾਜ ਕਦੋਂ ਹੁਕਮ ਹੋਵੇਗਾ। ਸਾਧ ਸੰਗਤ, ਕੁਝ ਸੰਗਤਾਂ ਨੂੰ ਪਤਾ ਲੱਗਿਆ, ਉਹਨਾਂ ਨੇ ਬੜਾ ਵਿਰਾਗ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੋਂ ਬਗੈਰ ਆਸਾ ਜੀ ਦੇ ਵਾਰ ਦਾ ਕੀਰਤਨ ਕੌਣ ਕਰੇਗਾ, ਇੱਥੇ ਦੀਵਾਨ ਕੌਣ ਲਾਏ ਕਰੇਗਾ। ਕਲਗੀਧਰ ਪਾਤਸ਼ਾਹ ਮਹਾਰਾਜ, ਸੰਗਤਾਂ ਵਿਰਾਗ ਦੇ ਵਿੱਚ ਭਰੀਆਂ ਪਈਆਂ ਹੋਈਆਂ ਨੇ। ਗੁਰਮੁਖੋ ਤਿਆਰੀ ਕਰ ਲਈ ਸਾਰੀ, ਸ਼ਾਸਤਰ ਵਸਤਰ ਸਭ ਗੁਰਮੁਖ ਪਿਆਰਿਓ ਪੈਕ ਕਰ ਲਏ। ਅੱਧੀ ਰਾਤ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਆਨੰਦਪੁਰ ਸਾਹਿਬ ਦਾ ਕਿਲਾ ਛੱਡ ਰਹੇ ਨੇ। ਗੁਰਮੁਖ ਪਿਆਰਿਓ, ਉਸ ਸਮੇਂ ਮਾਤਾ ਗੁਜਰੀ ਜੀ, ਮਾਤਾ ਜੀਤੋ ਜੀ, 2 ਸਾਲ ਦੀ ਉਮਰ ਸੀ ਮਾਤਾ ਜੀਤੋ ਜੀ ਦੀ। ਜਦੋਂ ਚੜ੍ਹਾਈ ਕਰ ਗਏ ਇਹ 2 ਲਾਲ, ਬਾਬਾ ਚੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਮਾਤਾ ਜੀਤੋ ਜੀ, ਮਾਤਾ ਗੁਜਰੀ ਜੀ ਦੀ ਝੋਲੀ ਦੇ ਵਿੱਚ ਪਾ ਕੇ ਗਏ ਸਨ। ਸਾਧ ਸੰਗਤ, 2 ਸਾਲ ਦੀ ਉਮਰ। ਅੱਧੀ ਰਾਤ ਨੂੰ ਕਹਿਣ ਲੱਗੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਮਾਤਾ ਜੀ ਆਪਾਂ ਕਿੱਧਰ ਜਾਣਾ, ਕਿੱਧਰ ਲੈ ਕੇ ਚੱਲੇ ਨੇ ਪਿਤਾ ਜੀ। ਕਹਿਣ ਲੱਗੇ ਬੇਟਾ ਆਪਾਂ ਸੱਚਖੰਡ ਨੂੰ ਚੱਲੇ ਆ, ਆਪਾਂ ਨੇ ਮੁੜ ਕੇ ਨਹੀਂ ਆਉਣਾ। ਦਿਲਾਸਾ ਦੇ ਰਹੇ ਨੇ। ਅੱਧੀ ਰਾਤ ਨੂੰ ਗੁਰਮੁਖ ਪਿਆਰਿਓ ਕਿਲਾ ਛੱਡ ਰਹੇ ਨੇ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ, ਵਿੱਚ ਰਾਤ ਹਨੇਰੀ ਦੇ। ਹਾਂ ਭਾਈ, ਜਿਨ੍ਹਾਂ ਨੇ ਸੀਐਮ ਦੀ ਕੋਠੀ ਨੂੰ ਜਾਣਾ ਭਾਈ, ਹਰ ਰੋਜ਼ 31 ਮੈਂਬਰੀ ਜਥਾ ਜਾਂਦਾ ਹੈ, ਉਹ ਸਾਡੇ ਵੀਰ ਜੀ ਬੈਠੇ ਨੇ, ਇਹਨਾਂ ਦੇ ਕੋਲ ਭਾਈ ਆ ਕੇ ਨਾਂ ਲਿਖਾ ਦਿਓ। ਵੀਰ ਭੈਣਾਂ ਵੀ ਜਾਂਦੀਆਂ ਨੇ। ਸੋ ਦੁਬਾਰਾ ਫਿਰ ਬੇਨਤੀ ਆ ਬਈ ਭਾਈ ਸੀਐਮ ਦੀ ਕੋਠੀ ਜਾਣਾ, ਤੋ ਜਿਨ੍ਹਾਂ ਨੇ ਵੀਰਾਂ ਨੇ ਜਾਣਾ ਉਹ ਸਾਡੇ ਵੀਰ ਜੀ ਉਹਨਾਂ ਦੇ ਕੋਲ ਆ ਕੇ ਆਪਣਾ ਭਾਈ ਨਾਂ ਲਿਖਾ ਦਿਓ। ਸੋ ਬਹੁਤ ਵੱਡੀ ਸੇਵਾ ਭਾਈ ਤੁਹਾਡੀ ਇਹ, ਮਹਾਰਾਜ ਕਿਰਪਾ ਕਰਨ। ਪਤਾ ਨਹੀਂ ਕਿਹਦੇ ਵਿੱਚ ਰੱਬ ਵਸਦਾ, ਮਹਾਰਾਜ ਨੇ ਕਿਰਪਾ ਕਰ ਦੇਣੀ ਆ। ਭੈਣਾਂ ਨੂੰ ਬੇਨਤੀ ਆ ਕਿ ਉਹ ਵੀ ਭਾਈ ਆ ਕੇ ਨਾਂ ਲਿਖਾਓ। ਬਹੁਤ ਸਾਰੇ ਵੀਰ ਨਾਂ ਲਿਖਾ ਰਹੇ ਨੇ, ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਜਿਨ੍ਹਾਂ ਵੀਰਾਂ ਨੇ ਭਾਈ ਸੀਐਮ ਕੋਠੀ ਜਾਣਾ ਉਹ ਆ ਕੇ ਸਾਡੇ ਵੀਰ ਜੀ ਦੇ ਕੋਲ ਆ ਕੇ ਨਾਂ ਲਿਖਾਓ ਭਾਈ। ਗੁਰੂ ਆਪੇ ਕਾਰਜਾਂ ਨੂੰ ਪੂਰੇ ਕਰੂਗਾ, ਗੁਰੂ ਆਪੇ ਕਾਰਜਾਂ ਨੂੰ ਪੂਰੇ ਕਰੂਗਾ, ਮੂਰੇ ਹੋ ਕੇ ਆਪੇ ਸਾਡੀ ਬਾਹ ਫੜੂਗਾ। ਬੇੜੇ ਆਪ ਹੀ ਗੁਰੂ ਨੇ ਬੰਨੇ ਲਾਉਣੇ ਖਾਲਸਾ, ਬੰਦੀ ਸਿੰਘ ਆਪਾਂ ਨੇ ਛਡਾਉਣੇ ਖਾਲਸਾ, ਬੰਦੀ ਸਿੰਘ ਆਪਾਂ ਨੇ ਛਡਾਉਣੇ ਖਾਲਸਾ।
ਬੰਦੀ ਸਿੰਘ ਆਪਾਂ ਨੇ ਛਡਾਉਣੇ ਖਾਲਸਾ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਅੱਧੀ ਰਾਤ ਨੂੰ ਕਿਲਾ ਛੱਡ ਰਹੇ ਨੇ। ਜ਼ਾਲਮਾਂ ਨੇ, ਪਹਾੜੀ ਰਾਜਿਆਂ ਨੇ ਲਿਖਤੀ ਰੂਪ ਦੇ ਵਿੱਚ ਕੁਰਾਨ ਦੀ ਕਸਮ ਤੇ ਗਊ ਦੀ ਆਟੇ ਦੀ ਗਊ ਬਣਾ ਕੇ ਇੱਕ ਥਾਲੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਮਾਤਾ ਗੁਜਰੀ ਸਿੰਘਾਂ ਦੇ ਕਹਿਣ ਤੋਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਰਹੇ ਨੇ। ਉਸ ਵੇਲੇ ਦੀਆਂ ਲਾਈਨਾਂ ਕਵੀ ਬੜੇ ਪਿਆਰ ਦੇ ਨਾਲ ਇਉਂ ਲਿਖ ਰਿਹਾ ਜੀ। ਬਾਜਾਂ ਵਾਲਿਆ ਤੇਰੀਆਂ ਕਰਨੀਆਂ ਨੇ, ਤੇਰੀਆਂ ਕਰਨੀਆਂ ਨੂੰ ਕੋਈ ਨਹੀਂ ਭੁਲਾ ਸਕਦਾ। ਜਿਹੜੀ ਜੱਗ ਤੇ ਕਾਇਮ ਤੂੰ ਮਸਾਲ ਕਰਕੇ ਆ, ਉਹਨੂੰ ਕੋਈ ਨਹੀਂ ਮਟਾ ਸਕਦਾ। ਛੱਡ ਤੁਰ ਪਏ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰ ਪਏ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਉਹ ਛੱਡ ਤੁਰ ਪਏ ਆਨੰਦਪੁਰ ਨੂੰ ਉਹ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰ ਪਏ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਵਿੱਚ ਰਾਤ ਘਨੇਰੀ ਦੇ ਨਾਲ ਪਰਿਵਾਰ ਪ੍ਰੀਤਮ ਚੱਲੇ। ਡਾਡੇ ਦਾ ਹੁਕਮ ਬੱਜਾ ਕੈਸੇ ਰਾਗ ਅਨੋਖੇ ਮੱਲੇ। ਡਾਡੇ ਦਾ ਹੁਕਮ ਬੱਜਾ ਐਸੇ ਰਾਗ ਅਨੋਖੇ ਮੱਲੇ। ਤਾਂ ਮਾਰੀ ਧਰਤੀ ਨੇ ਕਿੱਥੇ ਚੱਲਿਆ ਹਿੰਦ ਦਾ ਬਾਲੀ। ਕਿੱਥੇ ਚੱਲਿਆ ਹਿੰਦ ਦਾ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰ ਪਏ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਕਾਲੀ ਘਟ ਚੜ ਗਈ ਏ ਨਾ ਹੀ ਦਿਸਦੇ ਕੰਬਰੀ ਤਾਰੇ। ਬਿਜਲੀ ਲਿਸ਼ਾ ਮਾਰ ਰਹੀ ਪੈ ਗਏ ਦੁੱਖ ਮੁਸੀਬਤਾਂ ਭਾਰੇ। ਬਿਜਲੀ ਲਿਸ਼ਕਾ ਮਾਰ ਰਹੀ ਹੋ, ਬਿਜਲੀ ਲਿਸ਼ਕਾ ਮਾਰ ਰਹੀ ਪੈ ਗਏ ਦੁੱਖ ਮੁਸੀਬਤ ਭਾਰੇ। ਬਿਜਲੀ ਲਿਸ਼ਕਾ ਮਾਰ ਰਹੀ ਪੈ ਗਏ ਦੁੱਖ ਮੁਸੀਬਤ ਭਾਰੇ। ਪਿੱਛੋਂ ਬੈਰੀ ਚੜ ਆਇਆ ਅੱਗੇ ਸਰਸਾ ਢਾਲ ਬਣਾ ਲਈ। ਅੱਗੇ ਸਰਸਾ ਢਾਲ ਬਣਾ ਲਈ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਉਹ ਸਮਾਂ ਅੰਮ੍ਰਿਤ ਵੇਲੇ ਦਾ, ਸਮਾਂ ਅੰਮ੍ਰਿਤ ਵੇਲੇ ਦਾ ਐਸੀ ਜੰਮ ਕੇ ਕੋਈ ਲੜਾਈ। ਮੂੰਹ ਮੋੜੇ ਬੈਰੀ ਦੇ ਅਜੀਤ ਸਿੰਘ ਐਸੀ ਤੇਗ ਬਗਾਈ। ਉਹ ਮੂੰਹ ਮੋੜੇ ਬੈਰੀ ਦੇ ਹੋ, ਮੂੰਹ ਮੋੜੇ ਬੈਰੀ ਦੇ ਅਜੀਤ ਸਿੰਘ ਐਸੀ ਤੇਗ ਚਲਾਈ। ਮੂੰਹ ਬੜੇ ਬੈਰੀ ਦੇ ਅਜੀਤ ਸਿੰਘ ਐਸੀ ਤੇਗ ਚਲਾਈ। ਕੀਤਾ ਹੁਕਮ ਗੁਰੂ ਜੀ ਨੇ ਆਸਾ ਜੀ ਦੀ ਬਾਰ ਸਜਾ ਲਈ। ਆਸਾ ਜੀ ਦੀ ਬਾਰ ਸਜਾ ਲਈ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਮਾਤਾ ਗੁਜਰੀ ਦੇ ਸੰਗ ਸੀ, ਮਾਤਾ ਗੁਜਰੀ ਦੇ ਸੰਗ ਸੀ। ਛੋਟੇ ਲਾਲ ਸੰਘੇੜੀ ਆਏ ਗੁਰੂ ਕਲਗੀਆਂ ਵਾਲੇ ਜੀ। ਵਿੱਚ ਚਮਕੌਰ ਦੇ ਡੇਰੇ ਲਾਏ ਜੀਤ ਰਣ ਦੇ ਗੰਦਰ ਜੀ। ਤੇ ਗਾਂ ਖੜਕ ਕਪੀਆਂ ਤੜਕਾਲੀ। ਤੇ ਗਾਂ ਖੜਕ ਪਈਆਂ ਤੜਕਾਲੀ। ਛੱਡ ਚੱਲੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਛੱਡ ਤੁਰੇ ਆਨੰਦਪੁਰ ਨੂੰ ਮਾਲਕ ਦੀਨ ਦੁਨੀ ਦੇ ਬਾਲੀ। ਸੰਗਤਾਂ ਨੂੰ ਬੇਨਤੀ ਆ ਕਿ ਭਾਈ ਜਿਹੜਾ ਆਪਣੇ ਹਰ ਰੋਜ਼ ਇੱਥੋਂ ਆਪਾਂ ਭੇਜਦੇ ਹਾਂ ਜੱਤਾ, ਉਹ ਜਿਹੜੇ ਮੇਰੇ ਵੀਰ ਜਾਣਾ ਚਾਹੁੰਦੇ ਨੇ ਉਹ ਮੇਰੇ ਵੀਰਾਂ ਕੋਲ ਨਾਂ ਲਿਖਾਓ, ਕਿਉਂਕਿ ਫਿਰ ਸਮਾਂ ਵੀ ਬਹੁਤ ਜ਼ਿਆਦਾ ਹੁੰਦਾ ਜਾਂਦਾ ਹੈ। ਕਿਉਂਕਿ
ਇਹ ਵੀ ਤੁਹਾਡੀ ਇੱਕ ਲੇਖੇ ਦੀ ਸੇਵਾ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਹੀਂ। ਅੱਗੇ ਵੀ ਆਪਾਂ ਇੱਥੇ ਹੀ ਰਹਿੰਦੇ ਹਾਂ। ਹੁਣ ਤੁਹਾਡੇ ਸਾਹਮਣੇ ਜੋ ਮੋਰਚਾ ਲੱਗਿਆ ਗੁਰੂ ਮਹਾਰਾਜ ਦੀ ਕਿਰਪਾ ਨਾਲੇ ਲੱਗਿਆ ਹੋਇਆ ਹੈ ਮੋਰਚਾ। ਇਹ ਮੋਰਚਾ ਗੁਰੂ ਮਹਾਰਾਜ ਨੇ ਆਪ ਲਵਾਇਆ, ਆਪੇ ਨੇ ਜੋ ਗੁਰੂ ਮਹਾਰਾਜ ਨੇ ਹੱਥ ਦੇ ਕੇ ਆਪੇ ਆਪਣਾ ਜਿਹੜਾ ਮੋਰਚਾ ਹੈ ਉਹ ਇੱਕ ਪਾਸੇ ਲਾਉਣਾ ਹੈ। ਤੇ ਜਿਨ੍ਹਾਂ ਨੇ ਵੀ ਮੇਰੇ ਵੀਰਾਂ ਨੇ ਜਾਣਾ ਉਹ ਨਾਂ ਲਿਖਾਉਣ ਦੀ ਕਿਰਪਾਲਤਾ ਕਰੋ, ਸੁਣੋ ਪਿਆਰ ਦੇ ਨਾਲ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਕਾਫਲਾ ਅਜੇ ਗੁਰਮੁਖ ਪਿਆਰਿਓ ਆਨੰਦਪੁਰ ਸਾਹਿਬ ਤੋਂ ਥੋੜੀ ਦੇਰ ਦੂਰ ਹੀ ਆਇਆ ਸੀ ਤੇ ਸਾਧ ਸੰਗਤ ਇਹਨਾਂ ਨੇ ਆਪਸੀ ਸਲਾਹ ਬਣਾਈ ਵੀ ਜਿੱਥੇ ਅੱਜ ਗੁਰਦੁਆਰਾ ਟਿੱਬੀ ਸਾਹਿਬ ਆ, ਇੱਥੇ ਤੋਪ ਬੀੜ ਦਿੱਤੀ ਕਿ ਤੋਪ ਦਾ ਗੋਲਾ ਸਿੱਟ ਕੇ ਇਹ ਸਾਰਾ ਹੀ ਜਿਹੜਾ ਕਾਫਲਾ ਉਡਾ ਦਿੱਤਾ ਜਾਵੇਗਾ। ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਪਤਾ ਲੱਗਿਆ ਜਿੱਥੇ ਅੱਜ ਗੁਰਦੁਆਰਾ ਤੀਰ ਸਾਹਿਬ ਹੈ, ਇਹਨਾਂ ਨੇ ਤੀਰ ਖਿੱਚਿਆ, ਗੁਰਮੁਖ ਪਿਆਰਿਓ ਤੋਪ ਦੇ ਵਿੱਚ ਮਾਰਿਆ, ਤੋਪੇ ਉਡਾ ਦਿੱਤੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜੰਗ ਲੜ ਰਹੇ ਨੇ, ਭਾਈ ਬਚਿੱਤਰ ਸਿੰਘ ਜੀ ਜੰਗ ਲੜਦੇ ਆ ਰਹੇ ਨੇ, ਪਰ ਪਹਾੜੀ ਰਾਜੇ ਨੂੰ ਨੇੜੇ ਨਹੀਂ ਆਉਣ ਦਿੰਦੇ। ਸਾਧ ਸੰਗਤ ਹੌਲੀ ਹੌਲੀ ਕਾਫਲਾ ਕੀਰਤਪੁਰ ਸਾਹਿਬ ਪਹੁੰਚ ਚੁੱਕਿਆ ਹੈ। ਬਹੁਤ ਸਾਰੀਆਂ ਸੰਗਤਾਂ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ ਬੇਅੰਤ ਸਤਿਕਾਰ, ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਕਾਫਲਾ ਗੁਰਮੁਖ ਪਿਆਰਿਓ ਸਰਸਾ ਨਦੀ ਤੇ ਪਹੁੰਚਿਆ। ਅਲੀ ਅਲੀ ਦੇ ਨਾਅਰੇ ਲੱਗ ਰਹੇ ਨੇ ਤੇ ਸਾਧ ਸੰਗਤ ਜੰਗ ਹੋ ਰਹੀ ਹੈ। ਜੰਗ ਹੁੰਦੇ ਹੁੰਦੇ ਅੰਮ੍ਰਿਤ ਵੇਲਾ ਹੋ ਗਿਆ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਅੰਮ੍ਰਿਤ ਵੇਲਾ ਹੋ ਗਿਆ, ਭੁੱਖ ਲੱਗੀ ਹੈ। ਕਹਿੰਦੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਜਾਵੇ। ਗੁਰਮੁਖੋ ਸੰਗਤ ਮਹਾਰਾਜ ਕਹਿੰਦੇ ਜਿੰਨੇ ਵੀ ਨੇ ਬਹੁਤ ਵੱਡੀ ਗਿਣਤੀ ਹੈ, ਜਿੰਨੇ ਵੀ ਗੁਰੂ ਚਰਨਾਂ ਦੇ ਵਿੱਚ ਆਉਂਦੇ ਨੇ, ਇੱਕ ਦੂਜੇ ਦੀ ਸੰਗਤ ਹੋ ਜਾਵੇ ਨਾ ਗੁਰਸਿੱਖਾਂ ਦੀ। ਸਾਧ ਸੰਗਤ ਬਹੁਤ ਵੱਡੇ ਚੰਗੇ ਭਾਗ ਨੇ ਸਾਡੇ। ਸੁਣਨ ਵਾਲਾ ਹੋਵੇ ਭਾਵੇਂ ਇੱਕ ਹੋਵੇ, ਸਾਧ ਸੰਗਤ ਰੌਲਾ ਪਾਉਣ ਵਾਲੇ ਜ਼ਿਆਦਾ ਹੁੰਦੇ ਨੇ। ਇਸ ਕਰਕੇ ਗੁਰੂ ਘਰ ਦੇ ਵਿੱਚ ਆਈਏ, ਆ ਕੇ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਗੁਰੂ ਦਾ ਇਤਿਹਾਸ ਸਰਵਣ ਕਰੀਏ। ਹਰ ਜਸ ਮੈਂ ਜੋ ਬਾਤ ਚਲਾਵੈ, ਕਹੈ ਗੋਬਿੰਦ ਸਿੰਘ ਜਾਮਪੁਰ ਜਾਵੈ। ਇਸ ਕਰਕੇ ਸਾਧ ਸੰਗਤ ਹੁਣ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਤੇ ਨਾਲੇ ਕਲਗੀਧਰ ਪਾਤਸ਼ਾਹ ਮਹਾਰਾਜ ਕਦੇ ਛੋਟੇ ਲਾਲ ਬਾਬਾ ਫਤਿਹ ਸਿੰਘ ਨੂੰ ਵੇਖ ਰਹੇ ਨੇ, ਕਦੇ ਬਾਬਾ ਜੋਰਾਵਰ ਸਿੰਘ ਨੂੰ ਵੇਖ ਰਹੇ ਨੇ, ਕਦੇ ਮਾਤਾ ਗੁਜਰੀ ਜੀ ਨੂੰ ਦੇਖ ਰਹੇ ਨੇ ਬਈ ਅੱਜ ਤੋਂ ਬਾਅਦ ਇਹ ਸਾਡੇ ਮੇਰੇ ਕੋਲ ਨਹੀਂ ਹੋਣਗੇ। ਤੇ ਗੁਰਮੁਖ ਪਿਆਰਿਓ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਸਿੰਘੋ ਹੁਣ ਐਦਾਂ ਕਰੋ, ਹੁਣ ਤੁਸੀਂ ਸਰਸਾ ਪਾਰ ਕਰ ਜੋ। 13 ਮਣ ਦਾ ਵਿਦਿਆ ਸਾਗਰ ਗ੍ਰੰਥ ਸੀ। ਜਿਨ੍ਹਾਂ ਵੀਰਾਂ ਨੇ ਭਾਈ ਨਾਂ ਲਿਖਾਏ ਆ ਉਹ ਆਜੋ, ਨਿਸ਼ਾਨ ਸਾਹਿਬ ਆ ਕੇ ਲੈਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਭੈਣਾਂ ਨੇ ਨਾਂ ਲਿਖਾਏ ਆ ਉਹ ਵੀ ਆਜੋ ਭਾਈ, ਕਿ ਆ ਕੇ ਜੋ ਨਿਸ਼ਾਨ ਸਾਹਿਬ ਨੇ ਉਹ ਲੈਣ ਦੀ ਕਿਰਪਾਲਤਾ ਕਰੋ ਜਿਨ੍ਹਾਂ ਵੀਰਾਂ ਨੇ ਨਾਂ ਲਿਖਾਏ ਨੇ। ਤੇ ਨਾਲੇ ਜਿਹੜੇ ਵੀਰ ਅੱਜ 31 ਮੈਂਬਰੀ ਕਮੇਟੀ ਜਾ ਰਹੀ ਹੈ, ਹਰ ਰੋਜ਼ ਜਾਂਦੇ ਨੇ, ਉਹਨਾਂ ਦੇ ਨਾਂ ਤੇ ਇੱਕ ਜਕਾਰਾ ਛੱਡਣਗੇ। ਭਾਈ ਬਹਾਦਰ ਸਿੰਘ ਨੂੰ ਬੇਨਤੀ ਹੈ ਇੱਕ ਉੱਚੀ ਜਕਾਰਾ ਛੱਡਣ ਦੀ ਕਿਰਪਾਲਤਾ ਕਰੋ। ਅਰਦਾਸ ਵੀ ਹੋਣੀ ਆ। ਸੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਜਿਨ੍ਹਾਂ ਵੀਰਾਂ ਨੇ ਨਾਂ ਲਿਖਾਇਆ ਭਾਈ ਉਹ ਆ ਕੇ ਉਰੇ ਆ ਕੇ ਬੈਠੋ, ਨਿਸ਼ਾਨ ਸਾਹਿਬ ਲੈਣਾ ਤੇ ਫਿਰ ਅਰਦਾਸ ਹੋਵੇਗੀ। ਫਿਰ ਤੁਸੀਂ ਭਾਈ ਚਾਲੇ ਪਾਉਣੇ ਆ। ਇਸੇ ਤਰ੍ਹਾਂ ਗੁਰਮੁਖ ਪਿਆਰਿਓ ਚੰਗੇ ਚੰਗੇ ਸ਼ਾਸਤਰ
ਸਰਸਾ ਦੀ ਭੇਟ ਹੋ ਗਏ। ਚੰਗੇ ਸਿੰਘ ਗੁਰਮੁਖ ਪਿਆਰਿਓ ਲੜਦੇ ਸ਼ਹੀਦ ਹੋ ਗਏ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਹੁਣ ਸਰਸਾ ਪਾਰ ਕਰ ਜੋ। ਗੁਰਮੁਖ ਪਿਆਰਿਓ ਵੱਡਾ ਵਿਛੋੜਾ, ਅੱਜ ਤੱਕ ਕਿਸੇ ਦਾ ਪਰਿਵਾਰ ਨਹੀਂ ਵਿਛੜਿਆ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਸਰਸਾ ਕੰਢੇ ਤੇ ਪਰਿਵਾਰ ਵਿਛੋੜਾ ਪਿਆ। ਪੰਜਾਬੀ ਦੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਉੱਤੋਂ ਬਿਜਲੀ ਕੜਕਦੀ ਪਹਿਰ ਦਾ ਤੜਕਾ, ਸਰਸਾ ਠਾਠਾਂ ਮਾਰਦਾ ਤਲਵਾਰਾਂ ਦਾ ਖੜਕਾ, ਸਿਰ ਤੇ ਕਲਗੀ ਸੱਜਦੀ ਥੱਲੇ ਨੀਲਾ ਘੋੜਾ, ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸੇਵਾ ਦੇਸ਼ ਦੀ ਜੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ। ਜਿਨ੍ਹਾਂ ਨੇ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਹੋ ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ, ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ, ਹਾਂ ਵਿਛੋੜਾ। ਉੱਤੋਂ ਬਿਜਲੀ ਕੜਕਦੀ ਹਾਂਜੀ ਪਹਿਰ ਦਾ ਤੜਕਾ, ਸਰਸਾ ਠਾਠਾਂ ਮਾਰਦਾ ਤਲਵਾਰਾਂ ਦਾ ਖੜਕਾ, ਤਲਵਾਰਾਂ ਦਾ ਖੜਕਾ, ਸਿਰ ਤੇ ਕਲਗੀ ਸੱਜਦੀ ਥੱਲੇ ਨੀਲਾ ਘੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ, ਪਰਿਵਾਰ ਵਿਛੋੜਾ। ਉਹ ਭੁੱਲੇ ਸੌ ਕੁਰਾਨ ਦੀ, ਭੁੱਲੇ ਸੌ ਕੁਰਾਨ ਦੀ ਮਤ ਮੁਗਲਾਂ ਦੀ ਮਾਰੀ, ਖੇਰੂ ਖੇਰੂ ਹੋ ਗਈ ਫੌਜ ਗੁਰਾਂ ਦੀ ਸਾਰੀ, ਗੁਰਾਂ ਦੀ ਸਾਰੀ। ਮਾਤਾ ਗੁਜਰੀ ਵਿਛੜੀ ਲਾਲਾਂ ਦਾ ਜੋੜਾ, ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ, ਪਰਿਵਾਰ ਵਿਛੋੜਾ। ਆਓ ਹੁਣ ਭਾਈ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਭਾਈ ਖੜਾ ਹੋਣ ਦੀ ਕਿਰਪਾਲਤਾ ਕਰੋ। ਗਿਆਨੀ ਜੀ ਬੜੇ ਪਿਆਰ ਦੇ ਨਾਲ ਬਾਬਾ ਜੀ ਅਰਦਾਸ ਕਰਨਗੇ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ, ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਮਾਰੀ, ਜਿਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਆਉ ਨ ਜਾਣੇ ਤੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਏ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋਂ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ, ਹੱਟੀਆਂ ਜੱਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇ ਗਵਾਹੀ, ਦੇਖ ਕੇ ਅੰਡਟ ਕੀਤਾ,
ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਨਾਮ ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਰਹੇ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਸਾਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾ ਤਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲਤਾ ਦੇ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਚਵਰ ਛਤਰ ਦੇ ਮਾਲਕ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਸਰਬੱਤ ਸਾਧ ਸੰਗਤ ਦੀ ਅਰਦਾਸ ਬੇਨਤੀ ਯੋਦੜੀ ਹੈ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੀ ਯੋਗ ਅਗਵਾਈ ਹੇਠ 7 ਜਨਵਰੀ ਤੋਂ ਇਸ ਅਸਥਾਨ ਦੇ ਉੱਤੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ, ਕਾਨੂੰਨ ਬਣਾਉਣ ਵਾਸਤੇ ਅਤੇ ਬਹਿਬਲ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਦਾਤਾਰ ਪਾਤਸ਼ਾਹ ਜੀਓ ਕੌਮੀ ਇਨਸਾਫ ਮੋਰਚੇ ਵੱਲੋਂ ਇਸ ਸਥਾਨ 'ਤੇ ਪੱਕਾ ਮੋਰਚਾ ਲਗਾਇਆ ਗਿਆ ਹੈ ਜੀ। ਜਦ ਤੱਕ ਸਾਡੀਆਂ ਹੱਕੀ ਮੰਗਾਂ ਨੂੰ ਸਰਕਾਰ ਪ੍ਰਵਾਨ ਕਰਕੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੀ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੰਦੀ, ਉਦੋਂ ਤੱਕ ਇਸ ਸਥਾਨ 'ਤੇ ਪੱਕਾ ਮੋਰਚਾ ਲਗਾਇਆ ਗਿਆ ਹੈ। ਦਾਤਾ ਜੀਓ ਜਥੇ ਦਾ ਅਕਾਲ ਤਖਤ ਦੇ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਤਿਹਾੜ ਜੇਲ੍ਹ ਤੋਂ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਤਬਦੀਲ ਕਰਨ ਵਾਸਤੇ ਇਸ ਅਸਥਾਨ ਤੋਂ ਸੀਐਮ ਦੀ ਕੋਠੀ ਨੂੰ ਕਈ ਰੋਜ਼ ਤੋਂ 31 ਮੈਂਬਰਾਂ ਦਾ ਜਥਾ ਹਰ ਰੋਜ਼ ਇਸ ਸਥਾਨ ਤੋਂ ਸੀਐਮ ਦੀ ਕੋਠੀ ਨੂੰ ਰਵਾਨਾ ਕੀਤਾ ਜਾਂਦਾ ਹੈ ਜੀ। ਇਸੇ ਹੀ ਲੜੀ ਦੇ ਤਹਿਤ ਅੱਜ ਵੀ 31 ਸਿੰਘਾਂ ਦਾ ਜਥਾ ਸੀਐਮ ਦੀ ਕੋਠੀ ਨੂੰ ਰਵਾਨਾ ਹੋਣਾ ਹੈ ਜੀ। ਆਗਿਆ ਬਖਸ਼ਿਸ਼ ਕਰੋ ਜੀ। ਰਸਤੇ ਵਿੱਚ ਹੋਣ ਵਾਲੀਆਂ ਭੁੱਲਾਂ ਚੁੱਕਾਂ ਨੂੰ ਮੁਆਫ ਕਰਨਾ ਸੱਚੇ ਪਾਤਸ਼ਾਹ ਜੀਓ। ਸਮੇਂ ਦੀ ਸਰਕਾਰ ਨੂੰ ਸਮੱਤ ਬਖਸ਼ਿਸ਼ ਕਰਨੀ ਦਾਤਾਰ ਪਾਤਸ਼ਾਹ ਜੀਓ। ਆਗਿਆ ਬਖਸ਼ਿਸ਼ ਕਰੋ ਜੀ। ਇਲਾਹੀ ਹੁਕਮ ਫਰਮਾਨ ਕਰਕੇ ਬਖਸ਼ਿਸ਼ ਕਰੋ ਦਾਤਾਰ ਪਾਤਸ਼ਾਹ ਜੀ। ਸੰਗਤਾਂ ਨੂੰ ਆਗਿਆ ਬਖਸ਼ਿਸ਼ ਕਰੋ ਜੀ। ਚਾਲੇ ਪਾਉਣ ਦੀ ਕਿਰਪਾ ਕਰੋ। ਆਪ ਜੀ ਦੇ ਦਰ 'ਤੇ ਜੋ ਜੀ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਦੀਨ ਦਰਦ ਦੁਖ ਭੰਜਨਾ ਨਾਥ ਨਾ ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ ਸੁਕਹੁ ਟਲ ਗੁਰ ਸੇਵੀਐ ਅਹਨਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੈਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ। ਸਲੋਕ ਮਹਲਾ ਤੀਜਾ। ਥਾਲ ਵਿੱਚ ਤੈ ਵਸਤੂ ਪਈਆ ਹਰ ਭੋਜਨ ਅੰਮ੍ਰਿਤ ਸਾਰਾ ਜਿਤ ਖਾਧੈ ਮਨ ਤ੍ਰਿਪਤੀਐ ਪਾਈਐ ਮੋਖ ਦੁਆਰਾ ਥਾਲ ਵਿੱਚ ਤੈ ਵਸਤੂ ਪਈਆ ਹਰ ਭੋਜਨ ਅੰਮ੍ਰਿਤ ਸਾਰਾ ਜਿਤ ਖਾਧੈ ਮਨ ਤ੍ਰਿਪਤੀਐ ਪਾਈਐ ਮੋਖ ਦੁਆਰਾ ਇਹ ਭੋਜਨ ਅਲਭ ਹੈ ਸੰਤਹ ਲੱਭੈ ਗੁਰ ਵਿਚਾਰ ਇਹ ਮੁਦਾਵਣੀ ਕਿਉਂ ਵਿੱਚੋਂ ਕੱਢੀਐ ਸਦਾ ਰੱਖੀਐ ਔਰ ਧਾਰ ਇਹ ਮੁਦਾਵਣੀ ਸਤਿਗੁਰੂ ਪਾਈ ਗੁਰ ਸਿੱਖਾਂ ਲੱਦੀ ਭਾਲਾ ਨਾਨਕ ਜਿਸ ਬੁਝਾਏ ਸੋ ਬੁਝਸੇ ਹਰ ਪਾਇਆ ਗੁਰਮੁਖ ਕਾਲ ਮਹਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ ਸਤਿਗੁਰ ਸਿਉ ਚਿਤ ਲਾਇਆ ਆਪ ਵਿਛੋੜਨ ਸੇ ਉਛੜੈ ਦੂਜੈ ਪਾਏ ਖੁਆਇਆ ਆਪ ਵਿਛੋੜਨ ਸੇ ਵਿਛੜੈ ਦੂਜੈ ਪਾਏ ਖੁਆਏ ਨਾਨਕ ਵਿਣ ਕਰਮਾ ਕਿਆ ਪਾਈਐ ਪੂਰਬ ਲਿਖਿਆ ਕਮਾਏ ਪੌੜੀ ਬਹਿ ਸਖਿਆ ਜਸ ਗਾਵਹਿ ਗਾਵਣ ਹਾਰਿਆ
हर नाम सलाहो नेता हर को बलहारिया। जिन्हें सुन मन्या हर नाम तिना हो वारिया। गुरमुखिया हर मेला मिलावण हारिया। हाउ बल जावा दिन रात गुर देखना हारिया। गुरमुखिया हर मेला मिलावण हारिया। हाउ बल जावा दिन रात गुर देखना हारिया। वाहिगुरु जी का खालसा वाहिगुरु जी की फतेह। श्लोक महला तीजा। थाले विच तै वस्तु पईओ हर भोजन अमृत सार। चित खाधै मन तृप्तिया पाइयै मोख द्वारा। वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। संगतां नूं बेनती है कि भाई हुण जथे की तैयारी है। सारे जथियां ने नाम जपदे जाना। महाराज किरपा करे नाम जपदे ही जाना ते नाम जपदे ही वापस आउणा। सतनाम वाहिगुरु सतनाम वाहिगुरु। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਜਥੇ ਦੀ ਰਵਾਨਗੀ ਹੋਏਗੀ। ਆਓ ਪੰਜ ਜਕਾਰਿਆਂ ਦੇ ਨਾਲ ਜਥੇ ਦੀ ਰਵਾਨਗੀ ਸੀਐਮ ਦੀ ਕੋਠੀ ਵੱਲ ਨੂੰ ਕਰੀਏ। ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਬੋਲ सत श्री अकाल। बोले सोन हाल बोले सोन हाल। श्री अकाल। वाहिगुरु जी का खालसा वाहिगुरु जी की फतेह। जथे के समूह मैंबरों के चरणों में निमरता सहित बेनती है कि केवल ते केवल जाबते विच रह के केवल ते केवल बंदी सिंघां दी रिहाई वास्ते नारे लगाने हैं जी। जाबते विच रह के सतनाम श्री वाहिगुरू का जाप करना है जी। कोई किसी किस्म का भड़काऊ नारा नहीं लाने की कृपालता करनी जी। वाहिगुरू जी का खालसा वाहिगुरू जी की फतेह। सतनाम वाहिगुरू जी का खालसा वाहिगुरू जी की फतेह। सारी संगत नूं दोबारा उन्होंने चरणों में बेनती है कि किसी भी किस्म का गलत भड़काऊ नारा किसी ने वीर ने नहीं लगाना जी। कल भी कुछ वीर पुलिस वालों के खिलाफ गलत नारे लगाने की कोशिश करते थे। कोई लोड़ नहीं। एक मिनट भाई साहब। वाहिगुरु जी की फतेह। संगतां दे चरनां 'च निमरता सहित बेनती की जाती है कि ठीक गल है भाई किसी पुलिस वाले के खिलाफ आपां ने गलत नहीं बोलना है। नाम जपते जाना है। उत्थे बह के भी नाम जपना है। वापस आउंदियां होना भी नाम जपना है। चलो रब दा नाम लिओ। सतनाम वाहिगुरू सतनाम वाहिगुरू। सतनाम वाहिगुरू सतनाम वाहिगुरू।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿੰਨੀ ਸੰਗਤ ਖੜੀ ਹੈ ਚਰਨਾਂ ਤੇ ਬੇਨਤੀ ਹੈ ਭਾਈ ਆ ਕੇ ਪੰਡਾਲ ਦੇ ਵਿੱਚ ਬੈਠੋ। ਕਵਿਸ਼ਰੀ ਜਥੇ ਜੀ ਹੋਰ ਵੀ ਕਵਿਸ਼ਰੀ ਜਥੇ ਆਪਣੇ ਕੋਲ ਆਏ ਬੈਠੇ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੀਐਮ ਦੀ ਕੋਠੀ ਵੱਲ ਨੂੰ 31 ਸਿੰਘਾਂ ਦਾ ਜਥਾ ਰਵਾਨਾ ਹੋ ਚੁੱਕਿਆ ਹੈ। ਸੋ ਸੰਗਤਾਂ ਜੋ ਇੱਧਰ ਉੱਧਰ ਘੁੰਮ ਰਹੀਆਂ ਹਨ ਉਹਨਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਦੀਵਾਨ ਆਰੰਭ ਹੋਣ ਲੱਗਾ ਹੈ। ਆਓ ਗੁਰੂ ਸਾਹਿਬਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਬੈਠ ਕੇ ਹਾਜ਼ਰੀਆਂ ਲਵਾਈਏ। ਹੁਣੇ ਆਪ ਜੀ ਦੇ ਨਾਲ ਕਵੀਸ਼ਰੀ ਜਥਾ ਸਿੱਖ ਇਤਿਹਾਸ ਬਾਰੇ ਬਹੁਤ ਹੀ ਬੜੇ ਸੁੰਦਰ ਢੰਗ ਦੇ ਨਾਲ ਸਿੱਖ ਇਤਿਹਾਸ ਦੀ ਜਾਣਕਾਰੀ ਆਪ ਜੀ ਨੂੰ ਕਵੀਸ਼ਰਾਂ ਰਾਹੀਂ ਭਾਈ ਸਾਹਿਬ ਭਾਈ ਬਹਾਦਰ ਸਿੰਘ ਜੀ ਸ਼ੌਂਕੀ ਆਪ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਸਨ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਵੀ ਸਮਾਂ ਕੱਢ ਕੇ ਉਹ ਇਸ ਪੰਡਾਲ ਦੀ ਸ਼ੋਭਾ ਵਧਾਉਣ। ਸੋ ਹੁਣ ਆਪ ਜੀ ਦੇ ਸਾਹਮਣੇ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਕੇਵਲ 10 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਸੋ ਸਾਰੀਆਂ ਸੰਗਤਾਂ ਜੋ ਅਜੇ ਵੀ ਪੰਡਾਲ ਤੋਂ ਦੂਰ ਹਨ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਬੁਲਾਰਿਆਂ ਦੇ ਵਿਚਾਰ ਸਰਵਣ ਕਰਕੇ ਆਪਣਾ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਈ ਸਾਨੂੰ ਛੋਟੀ ਜਿਹੀ ਕਹਾਣੀ ਤੋਂ ਇਤਿਹਾਸ ਯਾਦ ਕਰਾ ਰਹੇ ਹਾਂ ਮਹਾਰਾਜ ਦਾ ਪੰਥ ਦਾ ਗੁਰਸਿੱਖ ਦੇ। ਪਹਿਲਾਂ ਤਾਂ ਖੈਰ ਜਕਾਰਾ ਲਾਈਏ ਜਿਵੇਂ ਕਹਿੰਦੇ ਹੁੰਦੇ ਆ ਕੋਈ ਵੀ ਕੰਮ ਕਰੀਏ ਪਹਿਲਾਂ ਰੱਬ ਨੂੰ ਜ਼ਰੂਰੀ ਗੱਲ ਆ ਯਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਉਹ ਗੁਰਸਿੱਖ ਦੇ 4 ਪੁੱਤਰ ਸੀਗੇ। ਉਹ ਪੁੱਤਰਾਂ ਨੂੰ ਕਹਿਣ ਲੱਗਿਆ ਕਹਿੰਦਾ ਬੇਟਾ ਬਾਅਦ 'ਚ ਜੇ ਕੋਈ ਕਈ ਵਾਰਾਂ ਕਿਤੇ ਗੱਲ ਹੋ ਜਾਂਦੀ ਆ ਮੇਰੇ 4 ਪੁੱਤਰ ਹੈ ਤੁਸੀਂ ਨਿਖੜਨਾ ਨਹੀਂ। ਜੇ ਤੁਹਾਨੂੰ ਨਿਖੇੜਨਾ ਚਾਹੇ ਉਦੋਂ ਕਿਹੜੇ ਇੰਨੇ ਸਕੂਲ ਹੁੰਦੇ ਸੀਗੇ। ਮਹਾਰਾਜ ਨੇ 4 ਛੋਟੀਆਂ ਜੋੜ ਕੇ ਕਹਿੰਦਾ ਹੁਣ ਤੋੜ ਕੇ ਦੇਖੋ। ਉਹ ਭਾਈ ਕਿੱਥੇ ਟੁੱਟਣ ਫੌਜੀ ਜਾਣ। ਫਿਰ ਉਹਨਾਂ ਨੂੰ ਇੱਕ ਫੜਾਤੀ ਜਦੋਂ ਇੱਕ ਫੜਾਈ ਗੜੱਤ ਤੋੜਤੀ। ਉਵੇਂ ਕਹਿਣ ਦੇ ਮੰਗੂ ਪੰਥ ਆਪਣਾ ਏਕੇ ਨਾਲ ਚੱਲੂਗਾ 4 ਪੁੱਤਰਾਂ ਦੀ ਕਿਰਪਾ ਦੇ ਨਾਲ ਚੱਲੂਗਾ। 5ਵਾਂ ਤੁਹਾਨੂੰ ਪਤਾ ਹੀ ਆ ਆਪਣਾ ਜਨਮ ਦੇਣ ਵਾਲਾ ਗੁਰੂ ਗੋਬਿੰਦ ਸਿੰਘ ਪਿਤਾ ਜੀ। ਇੱਕ ਮੈਂ ਬੇਨਤੀ ਹੋਰ ਦੱਸ ਦਿਆਂ ਭਗਵੰਤ ਮਾਨ ਨੂੰ ਵੀ ਭਗਵੰਤ ਮਾਨਾ ਅੱਜ ਤੱਕ ਜਦੋਂ ਦੀ ਤਲਵੰਡੀ ਸਾਜੀ ਆ ਮੈਂ ਦਮਦਮਾ ਧਰਤੀ ਦਾ ਗੁਰਸਿੱਖਾਂ ਉੱਥੇ ਮਹਾਰਾਜ ਬਚਨ ਛੱਡ ਕੇ ਗਏ ਸੀਗੇ ਵੀ ਇੱਥੇ ਨਾ ਗੜਾ ਕਾਕੜਾ ਮਾਰ ਕਰੇ ਨਾ ਕੋਈ ਫੌਜ ਪੁਲਿਸ ਆ ਕੇ ਚੜ੍ਹ ਕੇ ਕਰੇ। ਉਹ ਤੂੰ ਤਾਂ ਮਾਂ ਦਾ ਪੁੱਤਾ ਜਮਾ ਸਿਰੇ ਹੀ ਲਾਤਾ ਤੇ ਭੇਜ ਕੇ ਫੌਜ ਤੇ ਦਸਤਾਰਾਂ ਲਹਾਉਣੀਆਂ ਤਾਂ ਨਵੀਂ ਰੀਤ ਤੋਰਤੀ। ਇਹ ਦਿਮਾਗ ਤੋਂ ਕੰਮ ਲੈ ਲਈ। ਇਹੀ ਅੰਮ੍ਰਿਤਸਰ ਵਿੱਚ ਤੂੰ ਆ ਕੇ ਕਸਮ ਚੱਕ ਕੇ ਫਿਰ ਤੂੰ ਭਗਤ ਸਿੰਘ ਦੀ ਸਮਾਧ ਦੀ ਮਿੱਟੀ ਚੱਕ ਕੇ ਤੂੰ ਫਿਰ ਵੀ ਆਹੋ ਧੋਖਾ ਕਰੀ ਜਾਂਦਾ ਤੇ ਪੱਗ ਦਾ ਰੰਗ ਲੈ ਲਿਆ ਮਤਲਬ ਭਗਤ ਸਿੰਘ ਵਾਲਾ ਉਹੀ ਪੱਗ ਰੱਖ ਲਈ। ਤੂੰ ਇੰਨੀਆਂ ਪੱਗਾਂ ਲੈ ਕੇ ਓਏ ਤੂੰ ਅੱਜ ਤੋਂ ਦਸਤਾਰ ਬੰਨਣੋਂ ਹਟ ਜਾ। ਜੇ ਬੰਦੇ ਦਾ ਪੁੱਤ ਹੈ ਜੇ ਜ਼ੁਲਮ ਹੀ ਕਰਨੇ ਆ ਤੈਂ ਪੱਗ ਬੰਨਣੋਂ ਹਟ ਜਾ ਮਿੱਤਰਾ। ਤੈਨੂੰ ਮੈਂ ਲਲਕਾਰ ਕੇ ਕਹਿਣਾ ਸਾਡੇ ਪੰਥ ਦੀਆਂ ਜੇ ਅੱਜ ਫੌਜ ਕੋਈ ਜੁਨਟਾ ਰੱਖਣਾ ਚਾਹੁੰਦੀ ਹੈ ਸਾਡੇ 10ਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਇਤਿਹਾਸ ਬੀਜ ਕੇ ਗਏ ਆ। ਜੋ ਚਮਕੌਰ ਦੀ ਗੜੀ 'ਚ ਗਿਆ ਪਾਤਸ਼ਾਹ ਦਾ ਪੁੱਤਰ ਉਹ ਕਹਿੰਦਾ ਆਪ ਲੈ ਦੀ ਗੱਲ ਛਾਪਤੀ ਜੇ ਪੰਥ ਨੂੰ ਲੋੜ ਪਈ ਸੱਦਣੇ ਨਹੀਂ ਪਿਆ ਕਰਨਗੇ। ਮੈਂ ਸਰਕਾਰਾਂ ਨੂੰ ਕਹਿਣਾ ਸਾਡੀਆਂ ਬਹੁਤ ਜੜ੍ਹਾਂ ਡੂੰਘੀਆਂ ਤੇ
ਇਹ ਬਹੁਤ ਧੱਕਾ ਕਰ ਰਿਹਾ ਤੇ ਹੁਣ ਇਹਨੂੰ ਸਬਰ ਕਰਨਾ ਚਾਹੀਦਾ ਹੈ। ਜੇ ਭਾਈ ਨਾ ਸਬਰ ਕਰਿਆ, ਮੈਂ ਤਾਂ ਅੱਜ ਤੱਕ ਹੀ ਦੇਖਦਾ, ਪਹਿਲਾਂ ਮੇਰੀ ਦਾਦੀ ਸੁਖਮਨੀ ਸਾਹਿਬ ਦਾ ਪਾਠ ਸਿਖਾਉਂਦੀ ਮੈਨੂੰ, ਉਹਦੇ 'ਚ ਵੀ ਸਾਰੇ ਇਤਿਹਾਸ ਲਿਖੇ ਪਏ ਆ ਵੀ ਜਿਹੜਾ ਸ਼ਾਂਤਮਈ ਪ੍ਰੋਗਰਾਮ ਹੁੰਦਾ ਨਾ, ਜਿਹੜਾ ਹੰਕਾਰੀ ਹੁੰਦਾ ਮੱਛੀ ਵਾਂਗੂ ਤੜਫ ਤੜਫ ਕੇ ਇੱਥੇ ਮਰੂਗਾ, ਜਮਾ ਸਾਹਮਣੇ ਮਰੂਗਾ, ਇਹਨੂੰ ਪ੍ਰਮਾਤਮਾ ਇਹੋ ਜਿਹੀ ਮੌਤ ਦੇਊਗਾ। ਜਿਹੜਾ ਪਹਿਲੀ ਚੋਰੀ ਪਹਿਲਾਂ ਹੀ ਪਹਿਲੀ ਵਾਰੀ ਜਿੱਤ ਕੇ ਉਹ ਇਹ ਪੱਗਾਂ ਲਾਉਣ ਲੱਗ ਗਿਆ, ਡੁੱਬ ਕੇ ਮਰ ਜਾਣ ਦਾ ਹੱਕ ਇਹਦਾ ਚੱਪਣੀ 'ਚ। ਪਿੰਡ ਬਠਿੰਡਾ ਜ਼ਿਲ੍ਹੇ ਤੋਂ ਕਹਾਵੇ, ਪਹਿਲਾਂ ਸਾਡੇ ਜ਼ਿਲ੍ਹੇ 'ਚ ਹੀ ਸੀਗਾ ਅਸਤੌਜ, ਹੁਣ ਇਹ ਬਲਦੇਵ ਖਿਆ ਤੋੜ ਕੇ ਅੱਡ ਬਣਾ ਗਿਆ, ਇਹ ਹੁਣ ਉਹਨਾਂ ਜੇ ਆ ਗਿਆ। ਇਹਦੀ ਮੈਂ ਕਹਾਣੀ ਦੱਸ ਦੇਣਾ, ਸਾਡੇ ਚੀਮਾ ਮੰਡੀ ਆ ਗਿਆ, ਨਾ ਸੱਦਿਆ ਨਾ ਬੁਲਾਇਆ, ਮੱਲੋ ਮੱਲੀ ਆ ਗਿਆ। ਅਸੀਂ ਕਿਹਾ ਦੱਸ ਭਾਈ ਕੌਣ ਹੈ ਤੂੰ? ਕਹਿੰਦਾ ਮੈਂ ਤਾਂ ਯਾਰ ਇਸ ਮੰਡੀ ਦਾ ਕਿਸਾਨ ਆ, ਛੋਟਾ ਜਿਹਾ। ਅਸੀਂ ਕਿਹਾ ਦੱਸ, ਅਸੀਂ ਤਾਂ ਜਾਣਦੇ ਹੀ ਸੀਗੇ, ਅਸੀਂ ਇਹਨੂੰ ਮਾੜਾ ਜਿਹਾ ਰੇਂਜ ਦੇਈਏ ਵੀ ਜੇ ਮਾੜਾ ਜਿਹਾ ਬੋਲੇ, ਕੋਈ ਵੱਧ ਘੱਟ ਗੱਲ ਕਰੇ, ਤੈਨੂੰ ਪਤਾ ਹੀ ਹੈ ਫਿਰ ਹੁੱਡੂ ਹੀ ਹੁੰਦੇ ਆਪਣੇ ਕੋਲ, ਹੋਰ ਤਾਂ ਕੀ ਹੁੰਦਾ। ਤੇ ਮੈਨੂੰ ਸਮਝਾ ਆਉਂਦੇ ਗੱਲ ਕਿ ਬੜਾ ਮਿੱਠਾ ਰਿਹਾ, ਕਹਿੰਦਾ ਮੈਂ ਤਾਂ ਆਇਆ ਛੋਟੇ ਭਾਈ ਵੀ ਤੁਹਾਨੂੰ ਕੋਈ ਕਾਸੇ ਦੀ ਲੋੜ ਆ। ਅਸੀਂ ਕਿਹਾ ਅਸੀਂ ਆਪਦੇ ਦਮ ਤੇ ਆਏ ਆ, ਤੂੰ ਆਪਦਾ ਦੀਂਦੇ ਦੀਂਦੇ ਘਰੇ ਟੱਪ ਜਾਵਾਂ। ਅਸੀਂ ਇੱਥੇ ਰਾਸ਼ਨ ਲੈ ਕੇ ਆਏ ਆ, ਅਸੀਂ ਬਹੁਤ ਜਥੇਬੰਦੀ ਨਾਲ ਆਏ ਆ। ਤੇ ਇੱਕ ਮੈਂ ਗੱਲ ਕਹਿਣਾਗਾ, ਆਪਣੇ ਪਿੰਡਾਂ 'ਚ ਜਿਹੜੇ ਬੈਠੇ ਆ ਚੈਨਲ ਸੁਣਨਗੇ, ਖਾਸ ਕਰਕੇ ਇੱਥੋਂ ਸਟੇਜ ਤੋਂ ਇਹ ਬੋਲਿਆ ਵੀ ਭਾਈ ਛਾਣਾ ਲੱਗੂਗਾ। ਛਾਣਾ ਕਿਵੇਂ ਲੱਗੂਗਾ? ਜਿਹੜਾ ਮਹਾਰਾਜ ਤੋਂ ਜਾਨ ਲੁਕੋਗੇ ਉਹਨਾਂ ਨੂੰ ਲੱਗੂਗਾ, ਜਿਹੜੇ ਸ਼ਾਮਲ ਹੋ ਗਏ ਉਹਨਾਂ ਦੇ ਤੱਤੀ ਬਾਤ ਨਹੀਂ ਲੱਗੂ। ਲੈ ਹੁਣ ਮੈਂ ਤੱਤੀ ਬਾਤ 'ਚੋਂ ਕਾਨੂੰਨ ਕੱਢ ਕੇ ਤੁਹਾਨੂੰ ਦੱਸ ਰਿਹਾ। ਮੈਂ ਭਗਤ ਸਿੰਘ ਵਾਲੀ ਲਹਿਰ ਹੰਢਾਈ, ਉਹਨੂੰ ਕਹਿੰਦੇ ਹੁੰਦੇ ਸੀ ਸਰਕਾਰਾਂ, ਪਿੰਡਾਂ ਵਾਲੇ ਤਾਂ ਕਹਿੰਦੇ ਹੁੰਦੇ ਸੀ ਨੌਜਵਾਨ ਸਭਾ। ਤੇ ਸਰਕਾਰ ਜਿਵੇਂ ਆਪਾਂ ਖਾੜਕੂ ਮੈਂ ਕਹਿੰਦੀ ਆ ਸਰਕਾਰ, ਆਪਾਂ ਕਹਿੰਦੇ ਆ ਖਾਲਸੇ, ਇਹ ਉਲਟ ਨਾਂ ਧਰਦੀਆਂ ਹੀ ਆਈਆਂ ਸਰਕਾਰਾਂ। ਸਾਨੂੰ ਉਦੋਂ ਨਾਈ ਸਿਲੈਕਟ ਕਹਿੰਦੇ ਹੁੰਦੇ। ਉੱਥੋਂ ਦੇ ਬਚੇ ਭਰਾਵਾ, ਮੈਂ ਬਚਪਨ ਤੋਂ ਹੀ ਮੇਰੀ ਸਾਰੀ ਤਵੱਸਿਆ ਹੀ ਲੱਗ ਗਈ ਤੇ ਲਾਉਣੀ ਵੀ ਹੈ। ਤੇ ਆ ਮੇਰੇ ਦਿੱਲੀ ਸਰਕਾਰ ਨੇ ਗੋਲੀਆਂ ਮਾਰੀਆਂ, ਮੈਂ ਕਿਵੇਂ ਭੁੱਲ ਜੂ। ਹਜੇ ਇੱਕ ਮਿੰਟ ਨਾ ਬਾਬਾ, ਮੈਂ ਕਵਿਤਾ ਦਾ ਗਾਉਣੀ ਆ ਯੋਧੇ ਦੀ। ਹੋ ਜੋਧਿਆ ਚੁੰਬੜ ਗਏ ਦਸਤਾਰਾਂ ਨੂੰ, ਭੇਜ ਸੂਰਮਾ ਪਾਸ਼ਾ ਛਾਜ ਕੇ। ਹੋ ਜੋਧੇ ਅੰਦਰ ਬੈਠੇ ਨੇ, ਸਾਰੇ ਪੰਥਾਂ ਨੂੰ ਕਰ ਲਾ ਇਕੱਠੇ। ਉਹ ਧੁੰਮ ਮਚਾ ਦਿਆਂਗੇ ਜੇ ਸੋਚਣ ਇਹ ਸਰਕਾਰਾਂ, ਹਜੇ ਸਮਾਂ ਹੈਗਾ ਇਹਨਾਂ ਦੇ ਕੋਲੇ। ਜੇ ਸੋਚ ਕੇ ਵੇਖ ਲੈਣ, ਦਿਮਾਗ ਤੋਂ ਕੰਮ ਲੈ ਲੈਣ, ਨਹੀਂ ਤੈਨੂੰ ਪਤਾ ਹੀ ਹੈ ਛਾਣਾ ਤੇ ਸੋਧਾ ਲੱਗਦਾ ਜਾਊਗਾ। ਰਾਏ ਉਹੀ ਖਾਲਸਾ ਜਾਊਗਾ ਜਿਹੜਾ ਪੰਥ ਪਿਆਰੇ ਨੂੰ ਹੋਇਆ। ਬੜੇ ਸੋਡੇ ਬਾਅਦ ਹਵਾਰਿਆ, ਬੜੀਆਂ ਤਕਲੀਫਾਂ ਇਹਨਾਂ ਨੇ ਦਿੱਤੀਆਂ। ਉਹ ਧੀਆਂ ਭੈਣਾਂ ਦੀ ਕਾਗਜ਼ ਕਰਾ ਕੇ ਪਿੰਡਾਂ 'ਚ ਬਹਾਉਂਦੇ, ਹੜ ਮੰਗੂ ਜ਼ੁਲਮਾਂ ਸਾਡੇ ਉੱਤੇ ਚੱਪ ਗਏ ਜੀ। ਗੁਰੂ ਸਾਹਿਬ ਭੇਜ ਪਾਤਸ਼ਾਹ ਪਿਆਰਾ, ਇਹ ਜ਼ੁਲਮਾਂ ਨੂੰ ਉਹੀ ਨੱਥ ਪਾ ਕੇ ਰੋਕੂ। ਅਸੀਂ ਅੜੀਕਦੇ ਰਹਾਂਗੇ ਦਮ ਤੱਕ, ਤੈਨੂੰ ਸਰਜੀਤ ਢਾਲੀ ਬਾਲ ਹਵਾਰਿਆ ਅੜੀਕਦਾ ਰਹੂਗਾ। ਲੈ ਕੇ ਘੋੜੇ ਤੇ ਜਾਣਾ ਅੰਮ੍ਰਿਤਸਰ ਵਿੱਚ ਖੜ ਕੇ, ਜਿਹੜੇ ਆਉਂਦੇ ਸੀ ਪੰਥ ਉੱਤੇ ਚੜ ਕੇ, ਉਹਨਾਂ ਨਾਲ ਹਿਸਾਬ ਕਰਨਾ। ਜਗਤਾਰ ਤੇ ਸਰਜੀਤ ਹਵਾਰੇ ਨੇ ਖੜ ਕੇ ਇਹਨਾਂ ਪਾਪੀਆਂ ਨੂੰ ਫਿਰ ਮੂਹਰੇ ਲਾ ਲੈਣਾ। ਤੇ ਜੇ ਤਾਂ ਗਲਤੀ ਮੰਨ ਕੇ ਚੰਗੇ ਰਹਿਣਗੇ। ਇਹ ਖਾਲਸਾ ਬਹੁਤ ਮਨ ਦਾ ਸਮੁੰਦਰ ਹੁੰਦਾ, ਹਜੇ ਟਾਈਮ ਹੈਗਾ। ਬੰਦੇ ਦੇ ਪੁੱਤੋ ਸਮਝ ਜਾਓ, ਨਹੀਂ ਸੋਧਾ ਦਾ ਤੁਹਾਨੂੰ ਪਤਾ ਹੀ ਹੈ। ਜੋ ਸੋਧਾ ਲੱਗ ਜੇ ਫਿਰ ਖਾਲਸਾ ਰਾਜੇ ਦਾ, ਖਾਲਸਾ ਰਾਜ ਖਾਲਸੇ ਦਾ ਸਾਰੀ ਉਮਰ ਸੁਣਦੇ ਆਏ ਆ ਭਰਾਵਾ। ਹਜੇ ਤੱਕ ਰਾਜ ਖਾਲਸੇ ਦਾ ਨਹੀਂ ਦੇਖਿਆ। ਇੱਕ ਆ ਗਿਆ ਸੀਗਾ ਇਹ ਬਾਦਲ, 25 ਸਾਲ, ਇਹਨੂੰ ਕਹਿੰਦੇ ਆ ਨੂਣ ਹਰਾਮੀ। ਥਾਲੀ 'ਚ ਇਹਨੇ ਸੇਕ ਕੱਟਾ, ਤਾਹਾਂ ਦਾਲ ਕੱਲੀ ਰਹਿ ਗਈ, ਫਾਲੀਆਂ ਸਾਰੀ ਤਰੀ। ਮੇਰੇ ਕੋਲ ਇਹਦੀ ਨੂੰਹ ਆ ਗਈ ਸੀ ਸਾਡੇ ਪਿੰਡ। ਮੈਂ ਪੁੱਛਿਆ, ਮੈਂ ਕਿਹਾ ਦੱਸ ਪੁੱਤ ਤੇਰਾ ਸਹੁਰਾ
ਤਲਵੰਡੀ ਮੈਂ ਕੋਲੇ ਖੜਾ ਸਿਮਰਜੀਤ ਮਾਨ ਦੀ ਸਟੇਜ ਲਾਉਂਦਾ ਰਿਹਾ ਮੈਂ 7 ਸਾਲ। ਉਸ ਲਹਿਰ ਦੇ ਵਿੱਚ ਜਿਹੜੀ ਐ ਉਂਗਲ ਬਾਹਰ ਨਹੀਂ ਸੀ ਨਿਕਲਦੀ ਉਂਗਲ, ਉਦੋਂ ਅਸੀਂ ਸਟੇਜਾਂ ਲਾਈਆਂ। ਫਿਰ ਮੈਂ ਕੋਲ ਹੀ ਖੜਾ ਬਾਦਲ ਦੇ, ਬਾਦਲ ਸਾਹਿਬ ਨੂੰ ਕਹਿੰਦੇ ਰੁਕ ਜਾ ਬਾਦਲ ਸਾਹਿਬ, ਅਰਦਾਸ ਹੋ ਰਹੀ ਆ। ਕਹਿੰਦਾ ਅਰਦਾਸ ਰੋਕ ਦਿਓ। ਮੈਂ ਨਹੀਂ ਰੁਕਦਾ। ਤੇ ਮੈਂ ਪੁੱਛਿਆ ਉਹਦੀ ਨੂੰਹ ਨੂੰ, ਮੈਂ ਕਿਹਾ ਪੁੱਤ ਤੁਸੀਂ ਜਿਹੜੇ ਨਵੇਂ ਸਾਲੀਆਂ ਦੁਕਾਨਾਂ ਬਣਾ ਕੇ ਤਲਵੰਡੀ ਮੁੱਲ ਵੇਚਤੀਆਂ, ਸਾਨੂੰ ਜੋੜੇ ਨਹੀਂ ਲਾਉਣ ਦਿੰਦੇ। ਅੱਗੇ ਅਸੀਂ 10 ਬੰਦੇ ਜਾਂਦੇ, 9 ਮੱਥਾ ਟੇਕ ਆਉਂਦੇ ਤੇ ਇੱਕ ਕੋਲੇ ਖੜਾ ਰਹਿੰਦਾ, ਸਾਨੂੰ ਦੁਕਾਨਾਂ ਵਾਲਾ ਮਹਾ ਜੋੜੇ ਨਹੀਂ ਲਾਉਣ ਦਿੰਦਾ। ਹੁਣ ਮਹਾ ਛੋਡੇ ਨਾ ਹੋਰ ਦੱਸ ਕੀ ਕਰੀਏ। ਕਹਿੰਦੀ ਫਿਰ ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦੀ ਮੇਰੀ ਗੱਲ ਸੱਚੀ ਹੋ ਗਈ। ਮੈਂ ਕਿਹਾ ਸੀ ਵੀ ਜੇ ਅਸੀਂ ਮਾੜਾ ਕਰਿਆ ਸਾਡਾ ਕੱਖ ਨਾ ਰਹੇ। ਹੁਣ ਆਪਦੇ ਮੂੰਹ ਨਾਲ ਮੰਨ ਗਈ। ਇੰਨਾ ਰੋਵੇ ਜਿਵੇਂ ਨਾ ਦਰਖਤ 'ਚ ਆਉਂਦਾ ਹੁੰਦਾ ਮੀਂਹ ਵੇਲੇ ਹਟੇ ਤੋਂ ਬਾਅਦ। ਮੈਂ ਹੁਣ ਵੇਲਾ ਨਹੀਂ ਹੱਥ ਆਉਂਦਾ, ਹੁਣ ਤਾਂ ਤੀਰ ਚੱਲ ਗਏ ਬਸ। ਹੁਣ ਤਾਂ ਮੈਂ ਨਾ ਸਾਡੀਆਂ ਅੱਖਾਂ ਨਾਲ ਚੁੰਬੜਿਆ ਕਰੋ, ਇੰਨਾ ਹੀ ਬਹੁਤ ਹੈ। ਹੁਣ ਦਮ ਲਓ। ਹੁਣ ਖਾਲਸਾ ਹੀ ਉਹ ਟਾਈਮ ਆ ਗਿਆ, ਤੁਸੀਂ ਤਾਂ ਨਹੀਂ ਸਾਂਭਿਆ। ਮਹਾ ਹੁਣ ਖਾਲਸਾ ਪ੍ਰਤੱਖ ਆਪ ਆ ਗਿਆ। ਪਾਤਸ਼ਾਹੀ 10ਵੇਂ ਪਾਤਸ਼ਾਹੀ, 9ਵੇਂ ਪਾਤਸ਼ਾਹੀ, 5 ਪਿਆਰੇ, ਸਾਰੇ 10 ਪਾਤਸ਼ਾਹੀਆਂ ਦੀ ਕਿਰਪਾ ਨਾਲ ਸਾਰੇ ਪੰਥ ਚੜ੍ਹ ਕੇ ਆ ਗਏ। ਮੇਰੀ ਇੰਨੀ ਰੂਹ ਖੁਸ਼ ਹੈ, ਮੇਰਾ ਜੀ ਕਰਦਾ ਮੈਂ ਪਿੰਡ ਜਾਵੇਂ ਹੀ ਨਾ। ਪਰ ਬਈ ਮੈਂ ਛੋਟਾ ਜਿਹਾ ਕਿਸਾਨ ਆ, ਬਾਹਲੀਆਂ ਜ਼ਮੀਨਾਂ ਵਾਲੇ ਤਾਂ ਉੱਥੇ ਚੰਡੀਗੜ੍ਹ ਗਈ ਨਹੀਂ ਆ। ਮੇਰੇ ਗੋਲੀਆਂ ਵੱਜੀਆਂ ਤੜਕੇ ਨਿਰਣੇ ਕਾਲ ਜੇ ਮੇਰੇ ਅੱਖਾਂ 'ਚੋਂ ਪਾਣੀ ਨਿਕਲਦਾ। ਅੱਧਾ ਘੰਟਾ ਧੂਆਂ ਮੇਰੇ ਵਿੱਚ ਬਹੁਤ ਪਿਆ। ਇੱਕ ਮੈਂ ਸਿਖਲਾਈ ਸਿਖਾਉਣਾ ਤੁਹਾਨੂੰ, ਦਲਜੀਤ ਬਿੱਟੂ ਜਿਹੜਾ ਸੁੱਖੇ ਹੋਣਾ ਜਿੰਦੇ ਹੋਣਾ ਦੀ ਪਾਰਟੀ ਦਾ ਲੁਧਿਆਣੇ ਵਾਲਾ, ਉਹਨੇ ਸਾਨੂੰ ਦੱਸਿਆ ਵੀ ਚਿੱਟੇ ਕੱਪੜੇ ਲੈ ਕੇ ਉੱਤੇ ਭਿਉਂ ਕੇ ਰੱਖਿਆ ਕਰੋ, ਲਾਲੇ ਦੀਂਦਾ ਰਹਿੰਦਾ ਤੇ ਧੂਆਂ ਮਾਰ ਨਹੀਂ ਕਰਦਾ। ਅਸੀਂ ਉਹ ਨੁਕਤਾ ਵੀ ਵਰਤਿਆ। ਇਹਨੇ ਬੰਬ ਮਾਰੇ ਸਾਡੇ ਦਿੱਲੀ ਕੇਜਰੀਵਾਲ ਨੇ, ਅਸੀਂ ਪਾਣੀ 'ਚ ਡੁਬੋ ਦਿਆ ਕਰੀਏ। ਅਸੀਂ ਨਾ ਨਾਸੀ, ਮੈਨੂੰ ਇੱਕ ਮੁੰਡਾ ਕਹਿੰਦਾ ਆਪਾਂ ਪਾਰ ਟੱਪਣਾ, ਮੈਂ ਟੱਪਦੇ ਹਾਂ। ਮਾਰੀ ਇੱਟ ਧਰ ਕੇ ਜਿਹੜਾ ਧੂਆਂ ਮਾਰਦਾ ਸੀ, ਮੈਂ ਕਿਹਾ ਕਰੋ ਧੂਆਂ ਬੰਦ। ਧੂਆਂ ਕਰਤਾ ਪਾਣੀ ਵਾਲੇ ਦੇ ਮਾਰਿਆ ਡਲਾ। ਮੈਂ ਕਰੋ ਧੂਆਂ ਬੰਦ। ਉਹ ਕਹਿੰਦੇ ਉੱਤੇ ਚੜ੍ਹਦੇ ਹਾਂ। ਮੈਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਪਾਤਸ਼ਾਹ ਸਾਨੂੰ ਥਾਪੜਾ ਦੇ ਦੇ। ਇਹ ਤਾਂ ਕਹਿੰਦੇ ਨੇ ਇੱਥੇ ਸਿੰਘ ਨਹੀਂ ਰਹੇ ਸਰਕਾਰਾਂ। ਮੈਂ ਕਹਿੰਦੀ ਹਾਂ ਸਿੰਘ ਤਾਂ ਹਜੇ ਬਾਹਲੇ ਪਏ ਆ, ਜਿਹੜੇ 40 ਲੱਖ ਨਾਲ ਇੱਕ ਚੜ੍ਹਦੀ ਕਲਾ ਐਂ ਕਰਾ ਕੇ ਜਾਵਾਂਗੇ ਤਸੱਲੀ। ਕੱਲੋ ਕੱਲਾ ਇਹਨਾਂ ਨੂੰ ਪੇਪਰ ਦੱਸ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿੰਨੀ ਵੀ ਸੰਗਤਾਂ ਬਾਹਰ ਐਵੇਂ ਘੁੰਮ ਰਹੀਆਂ ਹਨ, ਤੰਬੂਆਂ 'ਚ ਟਰਾਲੀਆਂ 'ਚ ਬੈਠੀਆਂ ਹਨ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆ ਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨਾ ਤੇ ਬਾਣੀ ਸੁਣਨਾ, ਮਹਾਰਾਜ ਦਾ ਜਸ ਮੰਨਣ ਸੱਚੇ ਪਾਤਸ਼ਾਹ ਜੀ ਦਾ। ਲਓ ਹੁਣ ਤੁਹਾਡੀ ਸੇਵਾ 'ਚ ਭਾਈ ਨੱਥਾ ਸਿੰਘ ਜੀ ਕਵੀਸ਼ਰੀ ਗਾਇਨ ਕਰਨਗੇ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬੜੇ ਸਮੇਂ ਤੋਂ ਆਪਾਂ ਵੇਖ ਰਹੇ ਹਾਂ ਕਿ ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰਦਾ ਹੀ ਆਇਆ ਹੈ। ਗੁਰੂ ਦੀ ਇਹੋ ਜਿਹੀ ਕਿਰਪਾ ਹੁੰਦੀ ਹੈ ਕਿਉਂਕਿ ਗੁਰੂ ਸਾਹਿਬ ਨੇ ਪਹਿਲਾ ਸਾਗਰ ਬਾਣੀ ਦਾ ਰਚਾ ਦਿੱਤਾ ਸਾਡੇ ਵਾਸਤੇ। ਇਹ ਜਿਹੜਾ ਸਾਗਰ ਬਾਣੀ ਦਾ ਹੈ, ਇਹ ਸ਼ਬਦ ਰੂਪ ਹੈ ਜਿਹੜਾ ਸੰਗਤਾਂ ਮਹਾਤਮਾ ਦੀ ਮਿਹਨਤ ਕੀਤੀ ਹੋਈ, ਜਿਨ੍ਹਾਂ ਨੇ ਪਰਮੇਸ਼ਰ ਨੂੰ ਪ੍ਰਤੱਖ ਵੇਖਿਆ ਹੈ, ਉਹ ਹੀ ਲਿਖਿਆ ਹੈ। ਜਿਨ੍ਹਾਂ ਨੇ ਨਿਰੰਕਾਰ ਦੇ ਪੌਰੇ ਬਣ ਕੇ ਮਸਤੀ ਨਾਲ ਝੁੰਮਦੇ ਰਹੇ ਆ, ਉਹਨਾਂ ਦੀ ਬਾਣੀ ਹੈ। ਅਵਾ ਤਵਾ ਨਹੀਂ ਹੈ, ਜਿਸ ਦੇ ਨਾਲ ਮੂੜ ਚਿੱਤ ਵੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਨ।
ਅੱਜ ਉਹ ਗੱਲ ਕਰ ਰਹੇ ਹਾਂ ਕਿ ਠੀਕ ਹੈ, ਜਿਹੜੀਆਂ ਸਾਡੀਆਂ ਕਮੀਆਂ ਹੈ ਉਹ ਪਰਮਾਤਮਾ ਹੀ ਪੂਰੀਆਂ ਕਰ ਸਕਦਾ ਹੈ। ਜਿਹੜੇ ਸਾਡੇ ਘਰਾਂ ਦੇ ਪਰਿਵਾਰ ਹੈ, ਸਾਡੇ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਸਿੱਖੀ ਤੋਂ ਪਾਸੇ ਜਾ ਰਹੀ ਹੈ, ਇਸ ਕਰਕੇ ਸਾਡਾ ਜਿਹੜਾ ਹੱਥ ਭਾਰਾ ਨਹੀਂ ਹੋ ਰਿਹਾ। ਅਸੀਂ ਜਿਹੜੀ ਚੀਜ਼ ਨੂੰ ਚਾਹੁੰਦੇ ਹਾਂ ਉਹ ਹਾਲੇ ਸਾਡੇ ਤੋਂ ਦੂਰ ਹੈ। ਆਓ ਮੈਂ ਕਵਿਤਾ ਕਹਿ ਕੇ ਫਿਰ ਮੈਂ ਕੋਈ ਪ੍ਰਚਾਰ ਕਰਾਂਗਾ। ਜਿਵੇਂ ਤੁਛ ਬੁੱਧੀ ਅਨੁਸਾਰ, ਨਾ ਮੈਲਾ ਨਾ ਧੁੰਦਲਾ, ਨਾ ਭਗਵਾਨ ਨਾ ਕੱਚ, ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ। ਇਹ ਜਿਹੜਾ ਸੱਚ ਹੈ ਇਹ ਲਾਲ ਹੈ। ਇਹ ਸੱਚ ਜਿਹੜਾ ਹੈ ਕਦੇ ਵੀ ਖਤਮ ਨਹੀਂ ਹੁੰਦਾ। ਸੱਚ ਦੀ ਹੀ ਵਡਿਆਈ ਚੱਲ ਰਹੀ ਹੈ। ਪਹਿਲਾ ਇੱਕ ਓੰਕਾਰ ਹੈ, ਫਿਰ ਸਤਨਾਮ ਹੈ ਕਿ ਇਹ ਸੱਤ ਹੈ, ਸੱਚੀ ਗੱਲ ਹੈ। ਅੱਗੇ ਇਸ ਨੂੰ ਵਡਿਆਈਆਂ ਦਿੱਤੀਆਂ ਜਿਹੜਾ ਕਰਤਾ ਪੁਰਖ, ਨਿਰਭਉ ਕਿਸੇ ਕੋਲੋਂ ਡਰਦਾ ਨਹੀਂ, ਨਿਰਵੈਰ ਕਿਸੇ ਦਾ, ਇਹ ਖਾਲਸਾ ਵੈਰੀ ਨਹੀਂ ਹੈ। ਇਹਨੂੰ ਪਾਣ ਇਹੋ ਹੀ ਚੜੀ ਹੈ ਕਿ ਤੂੰ ਨਾਮ ਜਪ ਤੇ ਪਰ ਉਪਕਾਰ ਕਰ, ਲੰਗਰ ਲਾ ਕੇ ਇਹਨਾਂ ਦੁਖੀਆਂ ਦੀ ਸੇਵਾ ਕਰ। ਅਸੀਂ ਸਰਬੰਸ ਦਾਨੀ ਨੂੰ ਤਾਂ ਹੀ ਗਾਉਂਦੇ ਹਾਂ ਕਿ ਉਹਨਾਂ ਦੀ ਝਲਕ ਸਾਡੇ ਉੱਤੇ ਵੀ ਪੈ ਜਾਵੇ। ਸਾਡਾ ਜਿਹੜਾ ਪਖੰਡ ਪ੍ਰਤੀ ਹੈ, ਜਿਹੜਾ ਭੇਖ ਦਿਖਾਵਾ, ਇਹ ਖਤਮ ਹੋ ਜਾਵੇ। ਕਿਉਂ? ਪਰਮੇਸ਼ਰ ਨੇ ਇਹ ਗੱਲ ਆਪ ਆਖੀ ਹੈ ਕਿ ਭੇਖ ਦਿਖਾਵੇ ਜਗਤ ਕੋ। ਜਿਹੜਾ ਭੇਖ ਬਣਾ ਕਰਕੇ ਪੰਥ ਨਾਲ ਧੋਖਾ ਕਰ ਜਾਂਦਾ ਉਹ ਤਾਂ ਸੱਤ ਜਨਮੀ ਆਪਣੇ ਆਪ ਨਾਲ ਹੀ ਧੋਖਾ ਕਰ ਜਾਂਦਾ ਹੈ। ਜਿਹੜਾ ਭੇਖੀ ਹੈ, ਕਿਉਂ ਬਹੁਤ ਵੇਖੀਆਂ, ਕਹਿੰਦਾ ਚਲਾਕੀ ਦੇ ਸਕੂਲ ਖੁੱਲੇ, ਚਲਾਕੀ ਦੇ ਬਦਮਾਸ਼ੀਆਂ ਦੇ ਸਕੂਲ ਖੁੱਲੇ ਹੈ। ਕਿਸੇ ਧਰਮ ਨੂੰ ਕਮਜ਼ੋਰ ਕਰਨਾ ਹੋਵੇ ਤੇ ਕੀ ਕਰਨਾ ਪੈਂਦਾ ਹੈ? ਉਹ ਸਰਕਾਰ ਕੋਲ ਇਹ ਸਕੂਲ ਹੈ। ਆਪ ਹੀ ਬੰਦਾ ਪੈਦਾ ਕਰ ਦਿੰਦੇ ਆ, ਆਪ ਹੀ ਉਹਦੇ ਪਿੱਛੇ ਚੋਰ ਲਾ ਦਿੰਦੇ ਆ, ਕਹਿੰਦੇ ਵੀ ਇਹ ਠੱਗ ਹੈ, ਇਹ ਠੱਗ ਨੂੰ ਅਸੀਂ ਕਾਬੂ ਕਰਨਾ ਹੈ। ਕਿਉਂਕਿ ਖਾਲਸਾ ਪਰਮੇਸ਼ਰ ਹੈ। ਖਾਲਸਾ ਦਾ ਖਾਸ ਚੀਜ਼ ਨੂੰ ਕਿਹਾ ਜਾਂਦਾ ਜਿਹਦੇ ਵਿੱਚ ਮਿਲਾਵਟ ਹੀ ਕੋਈ ਨਹੀਂ। ਪਹਿਲਾ ਖਾਲਸੇ ਦਾ ਕਰਮ ਹੈ ਅੰਮ੍ਰਿਤ ਵੇਲੇ ਜਾਗਣਾ। ਜੇ ਕੋਈ ਜਾਗੇ, ਨਿਤ ਬਾਣੀ ਕਹਿ ਰਹੀ ਹੈ, ਜੇ ਨਿਤ ਜਾਗੇਗਾ ਅੰਮ੍ਰਿਤ ਵੇਲੇ, ਇੱਕ ਬਟੇਂਦੀ ਆਰਜਾ ਪਰਮਾਤਮਾ ਉਹਦੀ ਉਮਰ ਹੋਰ ਲੰਮੀ ਕਰੇਗਾ, ਉਹਨੂੰ ਨਿਰੋਗ ਰੱਖੇਗਾ। ਉਹ ਕਹੇਗਾ ਇਹਦੇ ਕੋਲ ਮੈਂ ਸੇਵਾ ਲੈਣੀ ਹੈ। ਪ੍ਰਚਾਰ ਦੀ ਉਮਰ ਬੜੀ ਵੱਡੀ ਹੁੰਦੀ ਹੈ। ਸੱਚ ਦਾ ਪ੍ਰਚਾਰ ਕਰਨ ਵਾਲਾ, ਦੁਨੀਆ ਨੂੰ ਆਵਾਜ਼ਾਂ ਮਾਰ ਕੇ ਬੁਲਾਉਣ ਵਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੱਚਾ ਸਟੇਜ ਹੈ। ਇੱਥੇ ਫੈਸਲੇ ਕੀਤੇ ਜਾਂਦੇ ਆ। ਉਹ ਝੂਠੇ ਦਰਬਾਰਾਂ ਦੇ ਵਿੱਚ ਧੋਖੇ ਦਿੱਤੇ ਜਾਂਦੇ ਆ। ਇੱਥੇ ਤਾਂ ਮਾਨਸ ਤੋਂ ਦੇਵਤੇ ਕੀਤੇ ਜਾਂਦੇ ਆ। ਚੌਕੜੀ ਮਾਰ ਕੇ ਵੇਖੋ ਤਾਂ ਸਹੀ, ਇਹ ਉਹ ਸੱਚਖੰਡ ਹੈ। ਇਹ ਪ੍ਰਚਾਰ ਵੀ ਸੁਣੋ ਤੇ ਤੁਹਾਡੀਆਂ ਬਿਰਤੀਆਂ ਉਹ ਨਿਰੰਕਾਰ ਦੇ ਨਾਲ ਲੱਗੀਆਂ ਹੋਣ। ਵਾਹਿਗੁਰੂ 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 ਜਿਹੜੀ ਅੰਦਰ ਦੀ ਆਵਾਜ਼ ਧੁਨ ਹੈ ਉਹ ਪਰਮਾਤਮਾ ਨਾਲ ਜੁੜੀ ਹੋਣੀ ਚਾਹੀਦੀ ਹੈ। ਸਾਨੂੰ ਜੋਸ਼ ਵੀ ਚਾਹੀਦਾ ਹੈ ਅਤੇ ਹੋਸ਼ ਵੀ ਚਾਹੀਦਾ ਹੈ। ਸਾਨੂੰ ਦਾਇਰਾ ਵੀ ਚਾਹੀਦਾ, ਸੀ ਦਾਇਰੇ ਦੇ ਵਿੱਚ ਰਹਿ ਕੇ ਬੋਲੀਏ। ਸਾਨੂੰ ਸਿਆਣਪ ਵੀ ਚਾਹੀਦੀ ਹੈ, ਕਿਸੇ ਪਾਸੇ ਜਾ ਕੇ ਗੱਲ ਕਰੀਏ ਸਾਡੀ ਕੰਡ ਨਾ ਲੱਗ ਜਾਵੇ। ਇੱਕ ਬੰਦਾ ਹੈ 100 ਬੰਦਿਆਂ ਦਾ ਕੰਮ ਵਿਗਾੜ ਦਿੰਦਾ ਹੈ।
ਇੱਕ ਬੰਦਾ ਹੈ ਉਹ 100 ਬੰਦਿਆਂ ਨੂੰ ਜੈ ਜੈਕਾਰ ਕਰਾ ਕੇ ਆ ਜਾਂਦਾ ਹੈ। ਇਹ ਬੰਦਾ ਸੀ ਤੇ ਸਾਡਾ ਕੰਮ ਸਬਰ ਗਿਆ। ਇਹ ਬੰਦਾ ਸੀ, ਸਾਡੇ ਨਾਲ ਬਹੁਤ ਮਾੜੀ ਹਾਲਾਤ ਹੋਈ, ਸਾਡੀ ਕਿਸੇ ਨੇ ਹਾਲਾਤ ਸੁਣੀ ਵੀ ਨਹੀਂ, ਕਿਉਂਕਿ ਸਾਡਾ ਪਹਿਲਾ ਇਸ਼ਾਰਾ ਹੈ ਸਿਮਰਨ ਦਾ। ਸਿਮਰੋ ਸਿਮਰ ਸਿਮਰ ਸੁਖ ਪਾਉ, ਕਲੇ ਕਲੇਸ਼ ਤਨ ਮਹਿ ਮਿਟਾਉ। ਮੈਨੂੰ 3-4 ਦਿਨ ਹੋ ਗਏ ਇੱਥੇ ਆਉਂਦੇ ਨੂੰ। ਮੈਂ ਕੀ ਵੇਖ ਰਿਹਾ, ਬੜੀ ਖੁਸ਼ੀ ਹੋਈ ਹੈ ਕਿ ਇੱਥੇ ਸੁਖਮਨੀ ਸਾਹਿਬ ਦਾ ਭੋਗ ਪਾਇਆ ਜਾਂਦਾ ਹੈ। ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ। ਅੱਜ ਮੇਰੀ ਵਿਚਾਰ ਹੋਈ ਹੈ ਵੀ ਜਿਹੜਾ ਬਾਣੀ ਸੁਖਮਨੀ ਸਾਹਿਬ ਪੜ੍ਹਨ ਵਾਲਾ ਘੱਟੋ ਘੱਟ ਸੁਖਮਨੀ ਸਾਹਿਬ ਤੇ 3 ਘੰਟੇ ਲਾਵੇ, ਇਹੋ ਜੀ ਮਿਠਾਸ ਤੇ ਇਹੋ ਜਿਹੇ ਰਸ ਦੇ ਵਿੱਚ ਬਾਣੀ ਪੜ੍ਹੇ ਕਿ ਪੰਡਾਲ ਭਰਿਆ ਹੋਵੇ, ਪਤਾ ਲੱਗ ਜੇ ਵੀ ਇਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨ ਵਾਸਤੇ ਆਏ ਹਨ, ਇਹ ਕੁਰਬਾਨੀ ਦੇਣ ਵਾਸਤੇ ਆਏ ਹਨ। ਬਾਣੀ ਪੜ੍ਹਨੀ ਵੀ ਕੁਰਬਾਨੀ ਹੈ, ਕਥਾ ਕਰਨੀ ਵੀ ਬੜੀ ਕੁਰਬਾਨੀ ਹੈ, ਇਸ ਵਿਚਾਰ ਦੇ ਉੱਤੇ ਤੁਲ ਜਾਣਾ ਵੀ ਬੜੀ ਕੁਰਬਾਨੀ ਹੈ। ਜਿਹੜਾ ਖਾਲਸਾ ਹੈ ਉਹ ਵਿਚਾਰ ਕਰਦਾ ਹੈ, ਉਹ ਸੋਚਦਾ ਹੈ ਕਿ ਮੇਰੇ ਦੇਸ਼ ਦੇ ਨਾਲ ਕੀ ਹੋ ਰਿਹਾ ਹੈ। ਖਾਲਸੇ ਨੂੰ ਮੁਸਲਮਾਨ ਦੇ ਨਾਲ ਨਹੀਂ, ਖਾਲਸੇ ਨੂੰ ਹਿੰਦੂ ਦੇ ਨਾਲ ਨਹੀਂ, ਖਾਲਸੇ ਨੂੰ ਕਿਸੇ ਦੇ ਨਾਲ ਨਹੀਂ, ਖਾਲਸੇ ਨੂੰ ਹੈ ਮੇਰਾ ਦੇਸ਼ ਖੁਸ਼ਹਾਲ ਰਵੇ। ਜਿਹੜੀ ਗਲੀ ਦੇ ਵਿੱਚ ਖਾਲਸਾ ਜਾਵੇ ਉੱਥੇ ਜੈ ਜੈਕਾਰ ਹੋਵੇ, ਨਾਮ ਜਪਦਾ ਜਾਵੇ, ਸਰਬੱਤ ਦਾ ਭਲਾ ਮੰਗਦਾ ਜਾਵੇ। ਕਦੇ ਹੋ ਸਕਦਾ ਹੈ ਪਰਮਾਤਮਾ ਅਰਦਾਸ ਨਾ ਸੁਣੇ? ਆਪਾਂ ਇਹੀ ਗੱਲ ਕਹਿੰਦੇ ਹਾਂ, परमात्मा कबूल करता है जब दिल से होती है। मुश्किल तो यही है जे ये घाटी बड़ी औखी है। परमात्मा नू अपना आप समझना बड़ा मुश्किल है। परमात्मा नू जी प्राण कहना बड़ा औखा है। तू मेरा ठाकुर, तू मेरा पिता, तू है मेरा माता, तू मेरा जियो प्राण सुखदाता। मेरे प्राण श्वास जदों चलन तेरे सिमरन दे इशारे नाल चले जान। वाहेगुरु वाहेगुरु वाहेगुरु। तुरन वाले नूं पुछो कि कदे पैंडा मुकदा है? हाँ, तेरा घर आ जाता जिथे तू बैठ के आराम करना है। पर जदों तू पांधी बन के किसे पासे चलेगा रस्ता मुक्कण विच नहीं आवेगा ते श्वास भी तेरे मुक्कण विच नहीं आउणगे। जिस वेले तेरे श्वासां दी समाप्ति हो गई उस वेले चुक लो हो जाओगे। आखण जोर चुप्पे ना जोर, जोर ना मंगण देण ना जोर, जोर ना जीवन मरण ना जोर। साडी किसे पासे भी जोर नहीं चल सकता। साडा जोर नहीं चलेगा। साडी अरदास बेनती चलेगी, परमात्मा सानू सुमत बख्श। बड़े समय तो असी ये गल्लां करदे हैं, परमात्मा साडे ते मेहर कर। ये साडा पंथ है। कलगी तर पंथ प्यारे दा, कलगी तर पंथ प्यारे दा। एक हुक्म बजा के तुर चलिया, चमकौर गड़ी दियां कंधां नूं सोचां विच पा के तुर चलिया। चमकौर गड़ी दियां कंधां याद करदियां हन। एक ऐसा आनंदपुर साहिब दा वासी जिसने
ਬੜੀ ਖੁਸ਼ੀ ਦੇ ਨਾਲ ਆਪਣਾ ਘਰ-ਬਾਰ ਦਾ ਤਿਆਗ ਕਰ ਦਿੱਤਾ। ਕਿਉਂ? ਇਹਨਾਂ ਸਿੱਖਾਂ ਨੂੰ ਬਚਾਉਣ ਵਾਸਤੇ ਇਹਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਝੁਲਦੀਆਂ ਰਹਿਣ, ਇਹ ਸੋਚ ਕਰਕੇ ਆਪਣੇ ਪਰਿਵਾਰ ਨੂੰ ਵਿਛੋੜ ਦਿੱਤਾ, ਖੇਰੂ ਖੇਰੂ ਕਰ ਦਿੱਤਾ। ਮਹਾਰਾਜ ਕਹਿੰਦਾ ਕੋਈ ਗੱਲ ਨਹੀਂ। ਜਦੋਂ ਕਿਹਾ ਮਾਤਾ ਯਤੀਮ ਮਾਤਾ ਜਿਹੜੀ ਹੈ ਇਹਦੇ ਸਿਰ ਤੋਂ ਤਾਜ ਉੱਠ ਜਾਏਗਾ, ਇਹ ਰੰਡੀ ਹੋ ਜਾਏਗੀ। ਕਹਿਣ ਲੱਗੇ ਕੋਈ ਗੱਲ ਨਹੀਂ, ਦੂਜੀਆਂ ਮਾਵਾਂ ਭੈਣਾਂ ਉਹ ਮਾਤਾ ਸੁਹਾਗਣਾ ਹੋ ਜਾਣਗੀਆਂ, ਇੱਕ ਜੇ ਘਰ ਉੱਜੜ ਗਿਆ ਕੋਈ ਗੱਲ ਨਹੀਂ। ਮਾਤਾ ਗੁਜਰ ਕੌਰ ਨੇ ਆਪਣੀ ਛਾਤੀ ਦੇ ਉੱਤੇ ਲਾ ਕੇ ਰੱਖੀ ਗੱਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਿਤਾ ਜੀ ਨੂੰ ਦਿੱਲੀ ਤੋਰਿਆ। ਕਹਿਣ ਲੱਗੇ ਇਹਨਾਂ ਦੇ ਉੱਤੇ ਇਹ ਹਿੰਦੂ ਧਰਮ ਬਚ ਜਾਵੇ, ਸਾਡੀ ਜਾਣ ਦੀ ਕੋਈ ਗੱਲ ਨਹੀਂ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ, ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਆਇਆ ਪਟਨੇ ਚੋਂ ਨੂਰ, ਹੋਇਆ ਪੀਰ ਮਜਬੂਰ, ਅੱਜ ਚੜ੍ਹਦੇ ਨੂੰ ਸੀਸ ਨਿਵਾ ਲਿਆ। ਮੱਤ ਮਾਰ ਲਈ ਹੈ ਰੱਬ, ਤੋੜ ਸ਼ਹਿਰਾਂ ਵਾਲਾ ਛੱਬ, ਅੱਜ ਪੀਰ ਜੀ ਕਿਉਂ ਹੋਸ਼ ਭੁਲਾ ਲਿਆ। ਮੁਸਲਮਾਨ ਮਰੀਦਾਂ ਨੇ ਕਿਹਾ ਪੀਰ ਜੀ ਓਏ ਆਪਾਂ ਤਾਂ ਮੱਥਾ ਛਿਪਦੇ ਪਾਸੇ ਨੂੰ ਟੇਕਦੇ ਆ, ਅੱਲਾ ਦਾ ਘਰ ਇੱਧਰ ਹੈ, ਅੱਜ ਤੂੰ ਨਵਾਂ ਹੀ ਰੀਤੀ ਚਲਾ ਲਈ ਹੈ, ਚੜ੍ਹਦੇ ਪਾਸੇ ਨੂੰ ਮੱਥਾ ਟੇਕਿਆ ਹੈ, ਤੁਹਾਡੀ ਮੱਤ ਮਾਰੀ ਗਈ, ਤੁਹਾਡਾ ਦਿਮਾਗ ਨੇ ਕੰਮ ਨਹੀਂ ਕੀਤਾ। ਇਹ ਕਹਿੰਦਾ ਮੈਨੂੰ ਮੋੜ ਨਹੀਂ ਓ ਵੱਜ, ਇੱਧਰ ਬੈਠਾ ਮੇਰਾ ਰੱਬ, ਅੱਜ ਕਿਸਮਤ ਜਾਗੀ ਦੋ ਜਹਾਨ ਦੀ, ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਕੀਤੀ ਪੰਡਤਾਂ ਪੁਕਾਰ, ਹੋਇਆ ਦੁਖੀ ਸੰਸਾਰ, ਆਏ ਗੁਰੂ ਦਰਬਾਰ ਕੁਰਲਾਮ ਦੇ। ਅੱਗੋਂ ਬੋਲੇ ਗੋਬਿੰਦ ਰਾਏ ਇਹ ਕਿਉਂ ਕਰਦੇ ਹਾਏ ਹਾਏ, ਕਾਨੂੰ ਅਥਰੂ ਨੇ ਅੱਖਾਂ ਵਿੱਚੋਂ ਆਮਦੇ। ਖੁਸ਼ ਹੋਣਗੇ ਇਹ ਤਦ ਹਿੰਦੂ ਧਰਮ ਬਚੇਗਾ ਜਦ, ਅੱਜ ਲੋੜ ਹੈ ਜੋ ਦੇਵੇ ਬਲੀਦਾਨ ਦੀ, ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਇਹ ਸੁਣ ਕੇ ਇਛਾਰੇ, ਇਹ ਸੁਣ ਕੇ ਇਛਾਰੇ ਚੁੱਪ ਰਹਿ ਗਏ ਸੀ ਸਾਰੇ। ਗੁਰੂ ਤੇਗ ਬਹਾਦਰ ਵਿਚਾਰ ਦੇ, ਅੱਜ ਧਰਮੀ ਹੈ ਕਿਹੜਾ ਦੇਵੇ ਬਲੀਦਾਨ, ਜਿਹੜਾ ਵੱਧ ਆਪਣੇ ਤੋਂ ਕੌਣ ਸੰਸਾਰ ਤੇ। ਸੀਸ ਦਿੱਲੀ ਵਿੱਚ ਲਾਇਆ ਰੂੜਾ ਧਰਮ ਬਚਾਇਆ, ਵੇਖੋ ਲਾਜ ਰੱਖੀ ਦੀ ਹੈ ਕਿਵੇਂ ਈਮਾਨ ਦੀ, ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਇਧਰ ਮਾਂ ਤੇ ਛੋਟੇ ਲਾਲ ਕਰਦੇ ਪਏ ਸਨ ਖਿਆਲ, ਅੱਗੋਂ ਮਿਲ ਗਿਆ ਗੰਗੂ ਬੇਈਮਾਨ ਜੀ। ਕਹਿੰਦਾ ਤੁਸੀਂ ਚੱਲੋ ਮੇਰੇ ਘਰ, ਮੇਰੇ ਘਰੋਂ ਨਹੀਂ ਕੋਈ ਡਰ, ਮੈਨੂੰ ਸੇਵਾ ਦਾ ਬਖਸ਼ਣਾ ਇਮਾਨ ਜੀ। ਨਿਆਣੇ ਬਾਲਾਂ ਨੂੰ ਡਰਾਇਆ ਤੇ ਡਰਾਇਆ, ਧਮਕਾਇਆ ਜ਼ੋਰ ਸਾਰਾ ਸੀ ਲਗਾਇਆ ਜਿਵੇਂ ਲਾਈ ਦਾ। ਕੀ ਆਖੇ ਸਾਨੂੰ ਈਨ, ਅਸੀਂ ਮੰਨਣਾ ਨਹੀਂ ਦੀਨ, ਸਾਨੂੰ ਕੋਈ ਪਰਵਾਹ ਨਹੀਂ ਇਸ ਜਾਨ ਦੀ, ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਗੁਰੂ ਗੋਬਿੰਦ ਸਿੰਘ ਬਲਵਾਨ ਦੀ ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ। ਅੱਗੋਂ ਬੋਲੇ ਦੋ ਦੁਲਾਰੇ ਆਗਿਆ ਦਿਓ ਪਿਤਾ ਜੀ ਪਿਆਰੇ, ਜ਼ਾਲਮ ਮਾਰ ਮੁਕਾਈਏ ਸਾਰੇ ਇਸ ਠੌਰ ਦੇ,
ਦਿੱਤੀ ਪਿਤਾ ਸ਼ਮਸ਼ੀਰ ਕਹਿਆ ਜਾਓ ਦੋਵੇਂ ਵੀਰ ਕਰੋ ਜੰਗ ਵਿੱਚ ਤੁਸੀਂ ਘਮਸਾਨ ਦੀ। ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ ਗੁਰੂ ਗੋਬਿੰਦ ਸਿੰਘ ਬਲਵਾਨ ਦੇ। ਓਏ ਸੁੱਤਾ ਸ਼ੇਰ ਜਗਾਇਆ ਸੁੱਤਾ ਸ਼ੇਰ ਜਗਾਇਆ ਬੰਦਾ ਬਹਾਦਰ ਬਣਾਇਆ। ਬੰਦਾ ਤੋਰਿਆ ਸੀ ਤੁਰਤ ਪੰਜਾਬ ਨੂੰ ਕੀਤੀ ਬੰਦੇ ਨੇ ਕਮਾਈ ਭੁੱਲੀ ਕਿਸੇ ਨੂੰ ਨਾ ਕਾਈ। ਜਾ ਕੇ ਹੋਸ਼ ਭੁਲਾਇਆ ਸੀ ਨਵਾਬ ਦਾ ਜ਼ੋਰ ਬੀਰਤਾ ਦਿਖਾਇਆ ਜ਼ਾਲਮ ਮਾਰ ਮੁਕਾਇਆ। ਸਾਰੀ ਸ਼ਕਤੀ ਸੀ ਗੁਰੂ ਮਿਲ ਜਾਣ ਦੀ। ਇਹ ਕਹਾਣੀ ਹੈ ਵਾਲੀ ਦੋ ਜਹਾਨ ਦੀ ਗੁਰੂ ਗੋਬਿੰਦ ਸਿੰਘ ਬਲਵਾਨ ਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਸ਼ ਹੋ ਕੇ ਆਪਣੇ ਪੁੱਤਰਾਂ ਨੂੰ ਕੁਰਬਾਨ ਹੁੰਦੇ ਵੇਖਿਆ। ਕਿਉਂ? ਪਹਿਲਾ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਹਜ਼ਾਰੇ ਰਚਾਏ ਸਨ ਜਿਨ੍ਹਾਂ ਵਿੱਚ ਕਿਹਾ ਆਪ ਗਵਾਈਏ ਤਾਂ ਸੋ ਪਾਈਏ ਅਵਰ ਕੈਸੀ ਚਤਰਾਈ। ਸਹੋ ਨਦਰ ਕਰ ਦੇਖੇ ਸੋ ਦਿਨ ਲੇਖੇ ਕਾਮਣ ਨੌਨਦ ਪਾਈ। ਆਪਣੇ ਕੰਤ ਪਿਆਰੀ ਸਾਹ ਸੁਹਾਗਣੇ ਇਸ ਆਤਮਾ ਨੂੰ ਕਿਹਾ हे ਕੰਤ ਪਿਆਰੀ ਆਪਣੇ ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੀ ਹੈ ਸੁਹਾਗਣੇ ਗੁਰੂ ਵਾਲੀ ਹੈ। ਜਿਵੇਂ ਅਸੀਂ ਗੁਰੂ ਵਾਲੇ ਬਣੇ ਹਾਂ ਅਸੀਂ ਵੀ ਸਾਰੇ ਇਸਤਰੀ ਰੂਪ ਹੀ ਹੈ। ਇੱਕ ਸੁਹਾਗਣ ਇੱਕ ਦੁਹਾਗਣ ਹੈ। ਪੁੱਛਤ ਸੁਹਾਗਣੀ कर्म है दुहागण के कैसे मिटे रोग सुख सहज समाइए। सुहागण पुछदी है ये जड़ी दुहागण है ये किवें रहिंदी है इहदा समा किवें बतीत हुंदा है। इसे तरह गुरसिखां नूं गुरु दा आसरा हुंदा है ते जिहड़ा निआसरा हुंदा ओनूं दर ते टोई कोई नहीं मिलदी। ਇਹ ਦਰਬਾਰ ਹੈ ਇਹ ਅਕਾਲ ਪੁਰਖ ਹੈ। ਇਹਦੇ ਵੱਲ ਗੁਰੂ ਸਾਹਿਬ ਨੇ ਇਸ਼ਾਰਾ ਕੀਤਾ ਸੀ ਇਹ ਪ੍ਰਕਾਸ਼ਮਾਨ ਹੈ ਸਭ ਮੈਂ ਜੋਤ ਸਾਰਿਆਂ ਵਿੱਚ ਜੋਤ ਹੈ। ਸਾਰੇ ਆਪਾਂ ਜਿਉਂਦੇ ਬੈਠੇ ਹਾਂ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਇੱਕ ਬਾਣੀ ਪੜ੍ਹਦਾ ਹੋਵੇ ਸਾਰੇ ਸਰੋਤੇ ਹੋਣ ਉਹ ਮੈਨੂੰ ਕਹਿ ਸਕਦਾ ਬਾਬਾ ਜੀ ਤੁਸੀਂ ਗਲਤ ਪਾਸੇ ਜਾ ਰਹੇ ਹੋ। ਕਿਉਂ? ਉਹਨਾਂ ਵਿੱਚ ਵੀ ਉਹ ਜੋਤ ਜਗ ਰਹੀ ਹੈ ਤੇ ਜੇ ਸਾਨੂੰ ਪਤਾ ਹੀ ਨਹੀਂ ਫਿਰ ਮੈਂ ਜੋ ਮਰਜ਼ੀ ਬੋਲੀ ਜਾਵਾਂ। ਅਸੀਂ ਸੰਗਤ ਦੀ ਗੱਲ ਕਰਨੀ ਹੈ। ਬੁਲਾਰਾ ਗਲਤ ਹੋ ਸਕਦਾ ਹੈ ਬੁਲਾਰਾ ਟੇਢਾ ਜਾ ਸਕਦਾ ਕੀ ਪਤਾ ਉਹਦੇ ਮੂੰਹ ਦੇ ਵਿੱਚੋਂ ਕਿਹੋ ਜਿਹਾ ਖਿਆਲ ਆ ਜੇ। ਜੇ ਸੰਗਤ ਕਿਰਪਾ ਕਰ ਦੇਵੇ ਬਾਬਾ ਜੀ ਇੱਥੇ ਰੁਕ ਜਾਓ ਉਹਨੂੰ ਰੁਕ ਜਾਣਾ ਚਾਹੀਦਾ। ਉਹਨੂੰ ਸੋਚ ਲੈਣਾ ਚਾਹੀਦਾ ਕਿ ਕੋਈ ਸ਼ਬਦ ਮੇਰੇ ਮੂੰਹ ਦੇ ਵਿੱਚੋਂ ਗਲਤ ਨਿਕਲਿਆ ਜਿਹੜੀ ਇਹ ਸੱਚਖੰਡ ਜਿਹੜੇ ਇਹ ਗੁਰੂ ਦੇ ਸਿੱਖ ਹਨ ਇਹਨਾਂ ਨੇ ਤੈਨੂੰ ਰਸਤੇ ਪਾ ਦੇਣਾ ਇੱਕ ਦਿਨ ਤੇਰੇ ਜੈ ਜੈਕਾਰ ਹੋ ਜਾਣੀ ਹੈ। ਗੁਰੂ ਦੀ ਸੰਗਤ ਇਸੇ ਕਰਕੇ ਹੀ ਹੈ। ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ। ਸਾਰੇ ਆਪਾਂ ਪਰਮੇਸ਼ਰ ਦੀ ਵਡਿਆਈ ਕਰ ਰਹੇ ਹਾਂ ਸਾਰੇ ਆਪਾਂ ਬਾਣੀਆਂ ਦੀ ਤੁਕਾਂ ਪੜ੍ਹ ਰਹੇ ਹਾਂ ਸਾਰੇ ਹੀ ਆਪਾਂ ਸੂਰਬੀਰਾਂ ਨੂੰ ਯਾਦ ਕਰ ਰਹੇ ਹਾਂ ਕਿ ਸਾਡੇ ਵਿੱਚ ਵੀ ਉਹ ਸੂਰਬੀਰਾਂ ਵਾਲੇ ਗੁਣ ਹੋਣ। ਗੁਰੂ ਸਾਹਿਬ ਢਾਡੀ ਜਥੇ ਕਿਉਂ ਰੱਖਦੇ ਰਹੇ। ਮੈਂ ਜ਼ਿਆਦਾ ਤੱਕ ਵਿਸ਼ਰ ਵੱਡਾ ਨਹੀਂ ਹਾਂ ਪਰ ਅੱਜ ਮੇਰੇ ਮਨ ਦੇ ਵਿੱਚ ਆ ਗਈ। ਮੈਂ ਛੇਵੇਂ ਪਾਤਸ਼ਾਹ ਦੀ ਇੱਕ ਗੱਲ ਛੰਦਾਂ ਵਿੱਚ ਮੈਂ ਕਹਿਣ ਨੂੰ ਜਾ ਰਿਹਾ ਹਾਂ। ਗੁੱਸੇ ਵਿੱਚ ਆ ਕੇ ਤੇ ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ ਕਾਸਮ ਖਾਨ ਲੜਿਆ ਵੱਧ ਕੇ ਦੇਖੇ ਜਦੋਂ ਹਤੇ ਜੰਗ ਮੈਂ ਪਿਤਾ ਤੇ ਪਾਈ ਸੀ 700 ਸੈਨਾ ਆਪਣੀ ਅੱਗੇ ਵਧਾਈ ਸੀ ਗੂੰਜ ਪੈ ਨਾਰੇ ਐਲੀ ਐਲੀ ਦੇ ਲਾ ਕੇ ਤੇ ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ ਕਾਸਮ ਖਾਨ ਲੜਿਆ ਵੱਧ ਕੇ ਸਤਿਗੁਰ ਜੀ ਨੂੰ ਹਸਨ ਖਾਨ ਨੇ ਦੱਸਿਆ ਸਭ ਹਾਲ ਸੀ ਮਰ ਗਏ ਉਹ ਕਮਰ ਬੇਗ ਦਾ
ਛੋਟਾ ਇਹ ਬਾਲ ਜੀ, ਵੇਖਣ ਨੂੰ ਲੱਗਦਾ ਛੋਟਾ ਕਰਦਾ ਕਮਾਲ ਜੀ। ਵਿਰਲਾ ਹੀ ਮਾਰੂ ਇਸ ਨੂੰ ਹੱਥ ਅੜਾ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ। ਸਤਿਗੁਰ ਜੀ ਹੱਸ ਕੇ ਕਹਿੰਦੇ ਹਸਨ ਖਾਨ ਨੂੰ, ਜਾਊਗਾ ਜਿਹੜਾ ਦੇਖੀ ਜੂਝਦੇ ਜਵਾਨ ਨੂੰ, ਪਹਿਲੀ ਹੀ ਵਾਰ ਤੋੜ ਦੋ ਅਗਲੇ ਜਹਾਨ ਨੂੰ। ਇਹ ਤਾਂ ਹੈ ਕੀ ਵਿਚਾਰਾ ਅੜਜੂ ਬਲ ਲਾ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ। ਇੰਨੇ ਨੂੰ ਭਾਈ ਜੇਠਾ ਸਤਿਗੁਰ ਨੇ ਤੋਰ ਦਿੱਤਾ, ਮਦਦ ਲਈ ਨਾਲ ਉਸ ਨੂੰ 500 ਸਿੰਘ ਹੋਰ ਦਿੱਤਾ। ਵੜਦਿਆਂ ਹੀ ਸਾਰ ਸੂਰਮੇ ਰਣ ਵਿੱਚ ਪਾ ਛੋੜ ਦਿੱਤਾ, ਅੱਗੇ ਵਧ ਰਹੇ ਖਾਨਾਂ ਤੇ ਜੋੜੇ ਹੱਥ ਜਾ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ। ਸਤਿਗੁਰ ਜੀ ਵੇਖ ਰਹੇ ਸੀ ਕਰਤਬ ਜਵਾਨਾਂ ਦੇ, ਵੱਧ ਵੱਧ ਕੇ ਵਾਰ ਚਲਾਉਂਦੇ ਆਏ ਵਿੱਚ ਰੂਹਾਂ ਦੇ। ਪੀਤੇ ਨੇ ਸ਼ਰਨ ਕਮਾਲੇ ਦੋਹਾਂ ਭਰਵਾ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ। ਲੈ ਕੇ ਕੱਚੀ ਚੀਸ ਨੇ ਐਸਾ ਫਿਰ ਵਾਰ ਕੀਤਾ, ਪਾ ਲਿਆ ਭੱਜ ਕੇ ਜਫਾ ਗੁੱਸਾ ਅਪਾਰ ਕੀਤਾ। ਮਾਰਿਆ ਪਟਕ ਪਟਕ ਕੇ ਦੁਨੀਆ ਤੋਂ ਪਾਰ ਕੀਤਾ, ਆਲਮ ਜੀ ਉੱਡ ਗਿਆ ਤੋਤਾ ਪਿੰਜਰਾ ਤੁੜਾ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ ਗੁੱਸੇ ਵਿੱਚ ਆ ਕੇ ਤੇ, ਕਾਸਮ ਖਾਨ ਲੜਿਆ ਵੱਧ ਕੇ। ਭਾਈ ਜੇਠੇ ਤੋਂ ਕਾਸਮ ਖਾਨ ਮਾਰਿਆ ਗਿਆ। ਲੱਲੇ ਬੇਗ ਨੂੰ ਬੜਾ ਕ੍ਰੋਧ ਆਇਆ। ਲੱਲਾ ਬੇਗ ਕਹਿੰਦਾ ਮੈਂ ਇਹੋ ਹੀ ਮਰਾਉਣਾ ਸੀ, ਆਪ ਚਲਾ ਜਾਂਦਾ। ਬੜਾ ਗੁੱਸਾ ਆਇਆ। ਕਵੀ ਲਿਖਦਾ ਹੈ ਕਾਸਮ ਖਾਂ ਮਰਿਆ ਵੇਖ ਕੇ ਰੋ ਸਭ ਨੂੰ ਚੜਿਆ। ਓ ਕਾਸਮ ਖਾਂ ਮਰਿਆ ਵੇਖ ਕੇ ਬਈ ਵੇਖ ਕੇ, ਕਾਸਮ ਖਾਂ ਮਰਿਆ ਵੇਖ ਕੇ ਰੋ ਸਭ ਨੂੰ ਚੜਿਆ। ਲੱਲਾ ਬੇਗ ਤਾਂ ਬਹੁਤ ਸੀ ਵਿੱਚ ਗੁੱਸੇ ਸੜਿਆ। ਓ 7000 ਜਵਾਨ ਲੈ ਰਣ ਭੂਮ ਚ ਵੜਿਆ, ਵੈਰ ਲੈਣ ਨੂੰ ਸੂਰਮਾ ਤੇਜੀ ਨਾਲ ਅੜਿਆ। ਮੂਰੇ ਹੋ ਕੇ ਜੰਗ ਦੇ ਯੋਧੇ ਨਾਲ ਲੜਿਆ, ਦੋ ਗੜੀਆਂ ਦੋਵੇਂ ਲੜੇ ਰਣ ਰੋਲਾ ਪੜਿਆ। ਆਖਰ ਲੱਲੇ ਬੇਗ ਨੇ ਜੇਠੇ ਨੂੰ ਫੜਿਆ, ਜਿਵੇਂ ਭਤੀਜਾ ਵੇਖਿਆ ਜੇਠੇ ਤੋਂ ਰੜਿਆ। ਉਵੇਂ ਹੀ ਸਤ ਸੰਗ ਤੇ ਜੇਠਾ ਸਿੰਘ ਸੜਿਆ। ਜੇਠਾ ਸਿੰਘ ਸ਼ਹੀਦ ਹੋ ਗਿਆ। ਲੱਲੇ ਬੇਗ ਨੂੰ ਬੜਾ ਹੰਕਾਰ ਬੜਾ ਜੋਸ਼ ਆਇਆ। ਕਹਿੰਦਾ ਐਵੇਂ ਮੈਂ ਨੌਜਵਾਨ ਮਰਾਉਂਦਾ ਰਿਹਾ ਆਪਣੇ, ਜੇ ਮੈਂ ਚਲਾ ਜਾਂਦਾ ਪਹਿਲਾਂ ਹੀ ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦੇਣਾ ਸੀ। ਆਓ ਉਸ ਵੇਲੇ ਲੱਲੇ ਬੇਗ ਨੇ ਕੀ ਵੇਖਿਆ ਹੈ। ਸੈਨਾ ਬਹੁਤ ਮਰਵਾਈ, ਦੋ ਭਤੀਜੇ ਇੱਕ ਭਾਈ, ਤੇ ਹਜ਼ਾਰਾਂ ਹਮ ਸਾਥੀ ਮਰਵਾ ਕੇ ਖਾਨ ਨੇ। ਫੇਰ ਜੰਗ ਕੀਤਾ ਜ਼ੋਰ ਲਾ ਕੇ ਖਾਨ ਨੇ, ਭਾਈ ਜੇਠਾ ਕਰਤਾ ਸ਼ਹੀਦ ਆਣ ਜੀ। ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ। ਉਸ ਸਮੇਂ ਉੱਤੇ ਪਰਵਾਨੇ ਲੜ ਰਹੇ ਨੇ ਦੀਵਾਨੇ, ਇੱਕ ਦੂਸਰੇ ਨੂੰ ਤਾਨੇ ਦੇਣ ਬੇਸ਼ੁਮਾਰ ਜੀ। ਅੱਗੇ ਵੱਧ ਵੱਧ ਕੇ ਕਰਨ ਵਾਰ ਜੀ, ਜ਼ੋਰ ਉਹ ਦਿਖਾਉਂਦਾ ਕਾਬਲੀ ਜਵਾਨ ਜੀ। ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ। ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ। ਸਮੇਂ ਉੱਤੇ ਪਰਵਾਨੇ ਲੜ ਰਹੇ ਨੇ ਦੀਵਾਨੇ, ਇੱਕ ਦੂਸਰੇ ਨੂੰ ਤਾਨੇ ਦੇਣ ਬੇਸ਼ੁਮਾਰ ਜੀ। ਅੱਗੇ ਵੱਧ ਵੱਧ ਕੇ ਕਰਨ ਵਾਰ ਜੀ, ਜ਼ੋਰ ਉਹ ਦਿਖਾਵੇ ਕਾਬਲੀ ਜਵਾਨ ਜੀ। ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ। ਪੈਰੋ ਭੂਤ ਪ੍ਰੇਤ ਆਏ ਫੇਰੇ ਜੰਗ ਵਿੱਚ ਪਾਏ। ਉਹ ਪਿਆਲੇ ਪੁੱਤਰਾਂ ਨੂੰ ਪਿਆਏ ਸੀ ਲਹੂ ਦੇ ਭਰ ਕੇ। ਰੱਜਣ ਨਾ ਸੂਰਮਿਆਂ ਦਾ ਜਸ ਕਰਕੇ, ਦੇਵਤੇ ਵੀ ਲਾਉਣ ਚੁੱਕ ਕੇ ਦੀਵਾਨ ਜੀ। ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ।
ਗੁਰੂ ਸਾਹਿਬ ਜੀ ਵਿਚਾਰ ਰਹੇ ਜੰਗ ਨੂੰ ਨਿਵਾਰ। ਵੱਧ ਗਿਆ ਹੰਕਾਰ ਬਹੁਤਾ ਲੱਲੇ ਬੇਗ ਦਾ, ਕਰਨਾ ਹੈ ਚਾਹੀਦਾ ਸ਼ਿਕਾਰ ਤੇਗ ਦਾ। ਆਲਮ ਕਮਾਨ ਵਿੱਚ ਜੋੜਿਆ ਬਾਣ ਜੀ, ਲੱਲਾ ਬੇਗ ਲੜਿਆ ਬਣ ਕੇ ਤੂਫਾਨ ਜੀ। ਗੁਰੂ ਸਾਹਿਬ ਨੇ ਲੱਲੇ ਬੇਗ ਨੂੰ ਵੰਗਾਰਿਆ, ਕਹਿੰਦਾ ਖਾਨਾ ਆ ਜਾ ਮੈਦਾਨ ਦੇ ਵਿੱਚ, ਸਮੇਂ ਦੀਆਂ ਘੜੀਆਂ ਕੁਛ ਲੇਖੇ ਵਿੱਚ ਲਾ ਲਈਏ। ਆਓ ਮੈਂ ਇਹ ਕਵਿਤਾ ਕਹਿਣ ਲੱਗਿਆ। ਮੇਰੀ ਪੀਰੀ ਦੇ ਤਨੇ ਗੁਰੂ ਸਾਹਿਬ ਨੇ, ਆਓ ਮੇਰੀ ਪੀਰੀ ਦੇ ਤਨੇ ਗੁਰੂ ਸਾਹਿਬ ਨੇ, ਜਦੋਂ ਬਾਣ ਕਮਾਨ ਸੰਭਾਲੀ, ਦੋਹਾਂ ਪਾਸਾਂ ਤੋਂ ਖੜਗਾਂ ਸੱਜੀਆਂ, ਮਹਿਮਾ ਜਿਨ੍ਹਾਂ ਦੀ ਜਹਾਨ ਤੋਂ ਨਿਆਰੀ। ਜਿਹੜੇ ਪਾਸੇ ਸੀ ਲੱਲਾ ਬੇਗ ਛੂਝਦਾ, ਉਸੇ ਪਾਸੇ ਨੂੰ ਵਜਾਈ ਤਿਆਰੀ। ਪਹਿਲਾਂ ਆਖਿਆ ਵਾਰ ਕਰ ਖਾਨ ਨੂੰ, ਪਹਿਲਾਂ ਆਖਿਆ ਵਾਰ ਕਰ ਖਾਨ ਨੂੰ, ਹੈ ਤੂੰ ਸੂਰਮਾ ਬੜਾ ਬਲਕਾਰੀ। ਸਾਡੇ ਵੱਲ ਨੂੰ ਚਲਾ ਤੀਰ ਆਪਣਾ, ਫਿਰ ਆਵੇਗੀ ਸਾਡੀ ਵਾਰੀ। ਮੁਖੀ ਤੀਰ ਦੀ ਗੁਰਾਂ ਨੇ ਸਿੰਨ ਕੀਤੀ, ਪਹਿਲਾਂ ਘੋੜੇ ਦੇ ਮੱਥੇ ਵਿੱਚ ਮਾਰੀ। ਦੋਵੇਂ ਜਣੇ ਹੀ ਜ਼ਮੀਨ ਤੇ ਡਿੱਗ ਪਏ, ਦੋਵੇਂ ਜਣੇ ਜ਼ਮੀਨ ਤੇ ਡਿੱਗ ਪਏ। ਸਣੇ ਅਸਵਾਰ ਅਸਵਾਰੀ, ਫਿਰ ਗੁਰੂ ਜੀ ਅਸਵਾਰ ਤੋਂ ਉਤਰ ਗਏ, ਹੱਥੀ ਲੜਨ ਦੀ ਤਾਰਨਾ ਤਾਰੀ। ਦੂਜੀ ਵਾਰੀ ਗੁਰੂ ਲਲਕਾਰ ਦੇ ਹੋ, ਦੂਜੀ ਵਾਰੀ ਗੁਰੂ ਲਲਕਾਰ ਦੇ, ਖਾਨਾ ਮਾਰ ਤਲਵਾਰ ਕਟਾਰੀ। ਲੱਗਿਆ ਜ਼ਖਮ ਗੁਰਾਂ ਦੀ ਲੱਤ ਤੇ, ਲੱਲੇ ਬੇਗ ਨੇ ਜਾ ਖੜਗੇ ਉਲਾਰੀ। ਫਿਰ ਗੁਰੂ ਜੀ ਦੇ ਵਾਰ ਨੇ ਆਲਮਾ, ਲੱਲੇ ਬੇਗ ਦੀ ਦੇਹੀ ਕੱਟ ਡਾਰੀ। ਪੌਰਾ ਮਾਰ ਗਿਆ ਉਡਾਰੀ ਸਤ ਸੰਗ ਤੇ, ਵਾਟ ਜ਼ਿੰਦਗੀ ਦੀ ਖਾਨ ਨੇ ਗੁਜ਼ਾਰੀ। ਸੂਰ ਵੀਰਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਹਨ। ਗੁਰੂ 6ਵੇਂ ਪਾਤਸ਼ਾਹ ਨੇ ਢਾਡੀ ਜਥੇ ਰੱਖੇ। ਜੰਗ ਜ਼ੋਰ ਦੇ ਸਮੇਂ ਇਹ ਵਾਰਾਂ ਗਾਉਣੀਆਂ, ਜਿਵੇਂ ਆਸਾ ਦੀ ਵਾਰ ਗਾਈ ਦੀ ਹੈ। ਜਦੋਂ ਵਾਰ ਦੇ ਰੂਪ ਦੇ ਵਿੱਚ ਗਾਈ ਹੁੰਦੀ ਹੈ, ਉਦੋਂ ਪਤਾ ਲੱਗਦਾ ਇਹ ਵਾਰ ਹੈ। ਵਾਰ ਤਲਵਾਰ ਦਾ ਚਲਾਉਣਾ ਤੇ ਗਾ ਕੇ ਸੁਣਾਉਣਾ ਇੱਕੋ ਹੀ ਵਾਰ ਹੈ। ਇਹ ਵਾਰ, ਵਾਰ ਜਿਸ ਨੂੰ ਕਹਿੰਦੇ ਕਵੀ ਵਾਰ। ਗੁਰੂ ਸਾਹਿਬ ਨੇ ਖਾਲਸੇ ਨੂੰ ਹੌਸਲਾ ਦੇਣ ਵਾਸਤੇ ਜੰਗੀ ਨਾਮੇ ਸੁਣਾਇਆ ਕਰਦੇ ਸਨ। ਸਿੰਘਾਂ ਨੂੰ ਜੋਸ਼ ਵਧੇ। ਸਿੰਘ ਇਹ ਨਾ ਸੋਚਣ ਕਿ ਅਸੀਂ ਸੁੱਤੇ ਪਏ ਸਾਡਾ ਵਕਤ ਲੰਘ ਜਾਏਗਾ। ਜਦੋਂ ਗੁਰੂ ਸਾਹਿਬ ਜੀ ਜੰਗਾਂ ਯੁੱਧਾਂ ਦੀਆਂ ਗੱਲਾਂ ਕਰਦੇ ਸਨ, ਸਿੰਘਾਂ ਨੂੰ ਚਾਅ ਚੜ੍ਹਦਾ ਸੀ, ਸਿੰਘ ਨੱਚਦੇ ਹੁੰਦੇ ਸਨ। ਮਹਾਰਾਜ ਕਦੋਂ ਵੈਰੀਆਂ ਦਾ ਮੁਕਾਬਲਾ ਕਰਾਂਗੇ, ਕਦੋਂ ਰਣ ਭੂਮਿਕਾ ਵਿੱਚ ਛੁੱਜਾਂਗੇ। ਮਹਾਰਾਜ ਕਹਿੰਦੇ ਨੇ ਪਹਿਲਾਂ ਬਾਣੀ ਪੜਿਆ ਕਰੋ, ਨਾਮ ਜਪਿਆ ਕਰੋ। ਗੁਰੂ 6ਵੇਂ ਪਾਤਸ਼ਾਹ ਦੇ ਹੱਥ ਦੇ ਵਿੱਚ ਵੀ ਮਾਲਾ ਸੀ। ਸਿਮਰਨ ਕਰਿਆ ਕਰਦੇ ਸਨ, ਨਾਮ ਜਪਿਆ ਕਰਦੇ ਸਨ, ਨਾਮ ਜਪਾਇਆ ਕਰਦੇ ਸਨ। ਸਾਡੇ 10 ਗੁਰੂ ਹੋਏ। 10 ਗੁਰਾਂ ਦੇ ਵਿੱਚ ਪਹਿਲਾਂ 5 ਤੱਕ ਸਿਮਰਨ ਚੱਲਦਾ ਰਿਹਾ। ਪਰਮੇਸ਼ਰ ਨਿਰੰਕਾਰ ਦੇ ਅੱਗੇ ਅਰਦਾਸਾਂ ਜੋਦੜੀਆਂ ਹੁੰਦੀਆਂ ਰਹੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਇਹ ਸਾਡੀ ਝੋਲੀ ਦੇ ਵਿੱਚ ਪਾ ਕੇ ਗਏ ਸਨ, ਨਾਨਕ ਨਾਮ ਚੜ੍ਹਦੀ ਕਲਾ। ਇਹ ਚੜ੍ਹਦੀ ਕਲਾ ਦਾ ਇਸ਼ਾਰਾ ਇੱਕ ਗੁਰਸਿੱਖ ਕੋਲ ਹੈ, ਹੋਰ ਕਿਸੇ ਕੌਮ ਦੇ ਕੋਲ ਨਹੀਂ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਬਾਣੇ ਸਰਬੱਤ ਦਾ ਭਲਾ। ਹੁਣ ਤਾਂ ਹੋਰ ਲੋਕ ਵੀ ਕਹਿਣ ਲੱਗੇ ਕਿ ਗੱਲ ਤਾਂ ਬੜੇ ਦੀ ਹੈ। ਸਿੱਖ ਸਰਬੱਤ ਦਾ ਭਲਾ ਮੰਗਦੇ ਹੈ, ਸਾਨੂੰ ਵੀ ਸਾਰਿਆਂ ਦਾ ਭਲਾ ਮੰਗਣਾ ਚਾਹੀਦਾ। ਕਿਉਂ?
ਜਿਹੜੀ ਚੰਗੀ ਚੀਜ਼ ਹੈ ਉਹ ਚੰਗੀ ਰਹੇਗੀ, ਜਿਹੜੀ ਜੋਸ਼ੀਲੀ ਚੀਜ਼ ਹੈ ਉਹ ਜੋਸ਼ ਦੇ ਵਿੱਚ ਹੀ ਰਹੇਗੀ। ਜੋਸ਼ ਉਦੋਂ ਆਉਂਦਾ ਹੈ ਜਦੋਂ ਸਿਮਰਨ ਕਰਨ ਵਾਲਾ, ਬਾਣੀ ਪੜ੍ਹਨ ਵਾਲੇ ਦੇ ਉੱਤੇ ਜ਼ੁਲਮ ਕੀਤਾ ਜਾਂਦਾ ਹੈ। ਆਪਾਂ ਪੜ੍ਹਦੇ ਆ ਹਰ ਜੁਗ ਜੁਗ ਭਗਤੋ ਪਾਇਆ। ਪਰਮਾਤਮਾ ਨੇ ਜੁਗਾਂ ਜੁਗਾਂ ਦੇ ਵਿੱਚ ਭਗਤ ਪੈਦਾ ਕੀਤੇ ਹੈ, ਸੰਤ ਪੈਦਾ ਕੀਤੇ ਵੀ ਇਹ ਨਾਮ ਜਪਣ, ਇਹ ਨਾਮ ਜਪਣ, ਤੁਰਦੇ ਫਿਰਦੇ ਵੀ ਨਾਮ ਜਪਣ। ਜਿਸ ਘਰ ਦੇ ਵਿੱਚ ਰਾਤ ਕੱਟਣ ਉੱਥੇ ਚੌਕੜਾ ਮਾਰ ਕੇ ਬਹਿ ਜਾਣ, ਉਹਨਾਂ ਦਾ ਭਲਾ ਹੋ ਜੇ। ਜਿੱਥੇ ਵਾਹਿਗੁਰੂ ਨਾਮ ਦਾ ਆਵਾਜ਼ਾਂ ਆਉਂਦਾ ਸੁਣ ਕੇ ਜੰਮ ਕੇ ਦੂਤ ਨਾਏ ਤੇਰੇ ਛੱਡ ਜਾਏ, ਮਾੜੇ ਲੋਕ ਉੱਥੋਂ ਕਿਨਾਰਾ ਕਰ ਜਾਂਦੇ ਨੇ ਵੀ ਇਹ ਤਾਂ ਗੁਰਸਿੱਖਾਂ ਦਾ ਘਰ ਹੈ, ਇੱਥੇ ਤਾਂ ਕੋਈ ਸਾਧੂ ਮਹਾਤਮਾ ਆਇਆ ਹੋਇਆ ਹੈ। ਇੱਥੇ ਮਾੜੇ ਬੰਦੇ ਦਾ, ਜ਼ਾਲਮ ਬੰਦੇ ਦਾ, ਮਾੜੇ ਦੁਸ਼ਟ ਦਾ ਕੀ ਕੰਮ ਹੈ? ਕਿਉਂ? ਨਸ਼ਈ ਜਿਹੜਾ ਹੈ ਉਹ ਨਸ਼ਿਆਂ ਵਾਲੀਆਂ ਦੁਕਾਨਾਂ ਤੇ ਜਾਂਦਾ ਹੁੰਦਾ ਹੈ। ਜਿਹੜਾ ਠੇਕੇ ਵਾਲਾ ਕੰਮ ਕਰਦਾ ਉਹ ਠੇਕਿਆਂ ਤੇ ਤੁਰਿਆ ਫਿਰਦਾ ਹੁੰਦਾ ਹੈ। ਜਿਹੜਾ ਗੁਰਦੁਆਰੇ ਵਾਲਾ ਉਹ ਗੁਰਦੁਆਰੇ ਆ ਕੇ ਮੱਥਾ ਟੇਕ ਕੇ ਚੌਕੜਾ ਮਾਰ ਕੇ ਬਹਿ ਜਾਂਦਾ ਹੈ। ਕਿਉਂ? ਇਹ ਸੌਦਾ ਹੈ ਆਪੋ ਆਪਣਾ। ਕੋਈ ਦਿਲਾਂ ਦੇ ਸੌਦੇ ਕਰਦਾ ਹੈ, ਕੋਈ ਪਰਮੇਸ਼ਰ ਨਾਲ ਸੌਦੇ ਕਰਦਾ। ਪਰਮਾਤਮਾ ਤੇਰਾ ਨਾਮ ਜਪ ਕੇ ਮੈਂ ਵੱਡਾ ਸੌਦਾਗਰ ਬਣ ਜਾਵਾਂ, ਵੱਡਾ ਭਗਤ ਬਣ ਜਾਵਾਂ। ਜਿਵੇਂ ਜ਼ਿਕਰ ਆਉਂਦਾ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇੰਨੀ ਭਗਤੀ ਰਾਜੇ ਜਨਕ ਦੀ ਜਿਹੜਾ ਮਾਇਆ ਵੱਲ ਝਾਕਦਾ ਹੀ ਨਹੀਂ ਹੁੰਦਾ ਸੀ। ਮਾਇਆ ਹੁੰਦਾ ਏ ਉਹਦੇ ਮੁਖ ਦੇ ਉੱਤੇ ਉਦਾਸੀ ਰਹਿੰਦੀ ਸੀ। ਕਿਉਂ? ਆਪਾਂ ਗੱਲਾਂ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 4 ਉਦਾਸੀਆਂ ਧਾਰੀਆਂ, 4 ਉਦਾਸੀਆਂ। ਕਦੇ ਕਿਸੇ ਨੂੰ ਪੁੱਛਿਆ ਹੈ, ਕਦੇ ਕਿਸੇ ਨੇ ਦੱਸਿਆ ਵੀ ਉਦਾਸੀ ਦਾ ਕਾਰਨ ਕੀ ਹੁੰਦਾ ਹੈ? ਸੰਸਾਰ ਦੇ ਕਾਰਨਾਮੇ ਵੇਖ ਕੇ, ਮਾਂ ਪੁੱਤ ਦਾ ਕਾਰਨਾਮਾ ਵੇਖ ਕੇ ਬਾਪੂ ਦੁਖੀ ਹੁੰਦਾ ਹੈ। ਇਹ ਮਾਂ ਪੁੱਤ ਆਪਣੀ ਮਨਮਰਜ਼ੀ ਦੋਵੇਂ ਕਰਦੇ ਹਨ। ਇਹ ਮਾਂ ਪੁੱਤਰ ਨੂੰ ਕਦੇ ਨਹੀਂ ਕਹਿੰਦੀ ਪੁੱਤਰ ਉੱਠ, ਤੇਰਾ ਪਿਓ ਕੰਮ ਕਰਦਾ, ਤੂੰ ਵੀ ਕਰ ਜਾ ਕੇ। ਜੇ ਉਹ ਆ ਕੇ ਕਹਿੰਦਾ ਹੈ ਬੱਚੇ ਨੂੰ ਉਠਾਇਆ ਨਹੀਂ, ਕਹਿੰਦੇ ਲੈ ਤੈਨੂੰ ਕੀ ਹੋ ਗਿਆ, ਤੂੰ ਇਹਦਾ ਪਿਓ, ਇਹਦਾ ਦੁਸ਼ਮਣ ਤਾਂ ਨਹੀਂ ਹੈ। ਵੇਖ ਲਓ ਮਾਂ ਦੀ ਗੱਲ। ਉਹ ਕਹਿੰਦਾ ਤੈਨੂੰ ਚਾਹੀਦਾ ਹੈ ਕਿ ਬੱਚਾ 18-19 ਸਾਲ ਦਾ ਹੋ ਗਿਆ, ਕੋਈ ਨਾ ਕੋਈ ਤਾਂ ਮਾੜਾ ਮੋਟਾ ਕੰਮ ਕਰੇ, ਤੇ ਜਦੋਂ ਇਹਦੀ ਸ਼ਾਦੀ ਕਰੋਗੇ ਫਿਰ ਇਹ ਕੀ ਕਰੂਗਾ? ਉਹ ਸਾਡਾ ਖਿਆਲ ਹੀ ਕੋਈ ਨਹੀਂ ਹੈ। ਮਾਂ ਕਹਿੰਦੀ ਹੈ ਮੇਰੇ ਜਿੰਨਾ ਪਿਆਰੀ ਮਾਂ ਕੋਈ ਨਹੀਂ। ਤੇ ਸਾਧੂ ਵਿਚਾਰਾ ਫਿਰ ਉੱਥੇ ਕੀ ਕਰੇਗਾ? ਸਾਧੂ ਕਹਿੰਦਾ ਹੈ ਸਾਰੇ ਹੀ ਨਾਮ ਜਪੋ, ਨਾਮ ਜਪੋ ਜੀਆ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। 2 ਜਣਿਆਂ ਦਾ ਨਾਮ ਬੜਾ ਪ੍ਰਚਲਿਤ ਹੈ। ਇਹ ਦੋਵਾਂ ਦੀ 5-5 ਸਾਲ ਦੀ ਉਮਰ ਸੀ। ਫਿਰ ਉਹ ਛੋਟੀ ਉਮਰ ਦੀ ਬਾਬਾ ਫਤਿਹ ਸਿੰਘ ਦੀ ਗੱਲ ਆ ਜਾਂਦੀ ਹੈ। ਉਹ ਵੀ ਤਾਂ ਛੋਟਾ ਜਿਹਾ ਬੱਚਾ ਸੀ। ਉਹਨੇ ਜ਼ੋਰਾਵਰ ਨੂੰ ਸਮਾਂ ਨਹੀਂ ਦਿੱਤਾ ਬੋਲਣ ਦਾ। ਇੰਨਾ ਤਿੱਖਾ, ਇੰਨਾ ਜੋਸ਼ ਨਾਲ ਬੋਲਣਾ। ਕਹਿੰਦਾ ਸੁਬਿਆ ਉਹ ਥੋੜਾ ਜਿਹਾ ਹੋਸ਼ ਕਰ ਲੈ। ਤੂੰ ਕਹਿੰਦਾ ਤੇਰੇ ਪਿਤਾ ਨੂੰ ਅਸੀਂ ਮਾਰ ਦਿੱਤਾ ਹੈ, ਗੋਬਿੰਦ ਸਿੰਘ ਨੂੰ ਅਸੀਂ ਖਤਮ ਕਰ ਦਿੱਤਾ ਹੈ। ਉਹ ਕੁਛ ਦਾਇਰੇ ਵਿੱਚ ਤਾਂ ਰਹੇ, ਚਾਹੁੰਦਾ ਕੀ ਹੈ? ਕਹਿੰਦਾ ਬੇਟਾ ਮੁਗਲ ਰਾਜ ਹੈ, ਅਸੀਂ ਤੁਹਾਨੂੰ ਮੁਗਲਾਂ ਦਾ ਆਗੂ ਬਣਾਉਣਾ ਚਾਹੁੰਦੇ ਹਾਂ। ਅਸੀਂ ਤੁਹਾਡੀ ਗੋਦ ਵਿੱਚ ਖੁਸ਼ੀਆਂ ਦੇ ਖੇੜੇ ਲਿਆਉਣੇ ਚਾਹੁੰਦੇ ਹਾਂ। ਅਸੀਂ ਵੇਖਦੇ ਹਾਂ ਕਿ ਇਹ ਗੋਬਿੰਦ ਸਿੰਘ ਦੇ ਬੱਚੇ ਸਾਡੀ ਨਜ਼ਰਾਂ ਦੇ ਵਿੱਚ ਸੁੱਖ ਮਾਣਨ। ਫਤਿਹ ਸਿੰਘ ਕਹਿਣ ਲੱਗਾ
ਸੂਬੇ ਉਸ ਪਰਮਾਤਮਾ ਤੋਂ ਬਗੈਰ ਕੋਈ ਕਿਸੇ ਨੂੰ ਸੁੱਖ ਦੇ ਸਕਿਆ ਹੈ? ਪਿਓ ਪੁੱਤਰ ਨੂੰ ਸੁੱਖ ਨਹੀਂ ਦੇ ਸਕਦਾ, ਉਹਦੇ ਕਰਮਾਂ ਦਾ ਹੁੰਦਾ ਹੈ। ਵੱਡਾ ਗਿਆਨ ਹੀ ਇਹ ਹੈ ਜਿਹੜਾ ਸੰਸਾਰ ਤੇ ਆਇਆ ਹੈ, ਉਹ ਲੇਖ ਲਿਖਾ ਕੇ ਆਇਆ ਹੈ। ਸਾਡਾ ਫਰਜ਼ ਬਣਦਾ ਹੈ ਸੇਵਾ ਕਰਨਾ। ਬੱਚਾ ਹੈ, ਉਹਨੂੰ ਸਮਝਾਉਣ ਦਾ, ਗਲ ਦੇ ਨਾਲ ਲਾ ਕੇ ਉਹਨੂੰ ਸਿੱਧੇ ਰਸਤੇ ਪਾਉਣ ਦਾ। ਜੋ ਸਾਡਾ ਕਰਮ ਹੈ, ਸਿਉ ਕਰਮ ਕਰਨਾ ਹੈ। ਮਾਪਿਆਂ ਦਾ ਪਾਲਣਾ ਬੱਚਿਆਂ ਦਾ ਫਰਜ਼ ਬਣਦਾ ਹੈ ਕਿ ਸਾਡੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ, ਸਾਨੂੰ ਪਾਲ ਪੋਸ ਕੇ ਏਡਾ ਵੱਡਾ ਕਰ ਦਿੱਤਾ, ਸਾਨੂੰ ਸੰਸਾਰ ਦੇ ਵਿੱਚ ਘੁੰਮਣ ਵਰਗਾ ਬਣਾ ਦਿੱਤਾ ਹੈ। ਇਸੇ ਕਰਕੇ ਇਹਨਾਂ ਮਾਤਾ ਪਿਤਾ ਨੂੰ ਨਮਸਕਾਰ ਹੈ। ਇਹੋ ਹੀ ਸਾਡੇ ਵਿਚਾਰ ਹਨ। ਕਿਸੇ ਦਾ ਸਤਿਕਾਰ ਕਰਨਾ, ਭਾਵੇਂ ਕੋਈ ਵੀ ਹੈ। ਬਾਪ ਸਮਾਨ ਉਹਨੂੰ ਬਾਪੂ ਕਹਿਣਾ ਹੈ, ਮਾਤਾ ਸਮਾਨ ਉਹਨੂੰ ਮਾਤਾ ਕਹਿਣਾ, ਆਪ ਦੇ ਹਾਣ ਸਮਾਨ ਉਹਨੂੰ ਭੈਣ ਜੀ ਕਹਿਣਾ ਹੈ। ਇਸੇ ਪ੍ਰਕਾਰ ਇਹ ਅੰਮ੍ਰਿਤ ਹੈ, ਅੰਮ੍ਰਿਤ ਬੋਲੀ ਹੈ, ਅੰਮ੍ਰਿਤ ਮਿਠਾਸ ਹੈ। ਹੱਥ ਜੋੜ ਕੇ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਵੀ ਆਵਾਜ਼ ਆਉਂਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਫਤਿਹ ਕਹਿੰਦੇ ਆ ਤੇ ਪ੍ਰਮਾਤਮਾ ਸਾਨੂੰ ਫਤਿਹ ਬਖਸ਼ਦਾ ਹੈ। ਅੱਜ ਅਸੀਂ ਉਹ ਜਿਹੜੇ ਜੇਲ੍ਹਾਂ ਵਿੱਚ ਬੈਠੇ ਹਨ, ਬੰਦਗੀ ਕਰ ਰਹੇ ਹਨ, ਉਹ ਵੀ ਪ੍ਰਮਾਤਮਾ ਦੇ ਚਰਨਾਂ ਵਿੱਚ ਖੜੇ ਹਨ, ਅਰਦਾਸਾਂ ਕਰ ਰਹੇ ਹਨ ਕਿ ਹੇ ਸੱਚੇ ਪਾਤਸ਼ਾਹ ਸਾਡੇ ਦੇਸ਼ ਨੂੰ ਤੱਤੀ ਵਾਰ ਨਾ ਲੱਗੇ। ਉਹ ਸਾਡੇ ਵਾਸਤੇ ਬੰਦਗੀ ਕਰ ਰਹੇ ਹਨ, ਚੌਕੜੇ ਮਾਰ ਕੇ ਬੈਠੇ ਹਨ। ਕਿਉਂ? ਉਹਨਾਂ ਦੇ ਉਹ ਘਰ ਬਣ ਚੁੱਕੇ ਹਨ। ਉਹਨਾਂ ਨੂੰ ਅਸੀਂ ਕਈ ਵਾਰੀ ਵੇਖਦੇ ਹਾਂ। ਬਾਬਾ ਸੁਜਾਨ ਸਿੰਘ ਨੂੰ ਕੋਠੀ ਲੱਗੀ। ਬਾਬਾ ਸੁਜਾਨ ਸਿੰਘ ਬੇਦੀ ਵੰਸ਼ ਦੇ ਵਿੱਚੋਂ ਹੋਏ ਆ। ਉਹਨਾਂ ਨੂੰ ਉਮਰ ਕੋਠੀ ਲੱਗ ਗਈ, ਨਜ਼ਰਬੰਦ ਕੀਤੇ ਗਏ। ਇਸੇ ਪ੍ਰਕਾਰ ਸਾਡੇ ਜਿਹੜੇ ਦੇਸ਼ ਦੇ ਉੱਤੇ ਮੁਸੀਬਤਾਂ ਆਉਂਦੀਆਂ ਰਹੀਆਂ ਤੇ ਜਾਂਦੀਆਂ ਰਹੀਆਂ, ਅਸੀਂ ਸਰਬੱਤ ਦਾ ਭਲਾ ਹੀ ਮੰਗਦੇ ਰਹੇ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਡੇ ਕੋਲੇ ਬਾਬਾ ਲਾਲ ਸਿੰਘ ਜੀ ਪਹੁੰਚੇ ਹੋਏ ਨੇ। ਉਹ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਅੱਜ ਇੱਥੇ ਸਟੇਜ ਦੇ ਉੱਤੇ ਜਿੰਨੇ ਵੀ ਆਪਣੇ ਪ੍ਰਬੰਧਕ ਨੇ, ਅੱਜ ਇੱਕ ਦੁਖਦਾਈ ਸਮਾਂ ਹੈ। ਭਾਈ ਜਗਤਾਰ ਸਿੰਘ ਜੀ ਤਾਰਾ, ਆਓ ਉਹਨਾਂ ਦੀ ਫੋਟੋ ਲੱਗੀ ਹੈ ਲਾਸਟ ਦੇ ਉੱਤੇ ਬੰਦੀ ਸਿੰਘਾਂ ਦੇ ਵਿੱਚ। ਭਾਈ ਜਗਤਾਰ ਸਿੰਘ ਜੀ ਤਾਰਾ, ਉਹਨਾਂ ਦੇ ਵੱਡੇ ਭਰਾ ਭਾਈ ਸੁਖਵਿੰਦਰ ਸਿੰਘ ਜੀ, ਉਹਨਾਂ ਦੀ ਅੱਜ ਡੈਥ ਹੋ ਗਈ ਹੈ। ਉਹ ਸੁਰਗਵਾਸ ਹੋ ਗਏ ਨੇ। ਪਿੰਡ ਡੇਕ ਵਾਲਾ ਨੇੜੇ ਰੋਪੜ। ਸਾਰੇ ਬਾਪੂ ਜੀ ਹੁਣੀ ਉੱਥੇ ਗਏ ਹੋਏ ਨੇ ਤੇ ਪ੍ਰਬੰਧਕਾਂ ਦੀ ਘਾਟ ਹੈ, ਅਸੀਂ ਮਾਫੀ ਮੰਗਦੇ ਹਾਂ। ਤੇ ਬਾਬਾ ਲਾਲ ਸਿੰਘ ਜੀ ਤੋਂ ਬਾਅਦ ਫਿਰ ਸਟੇਜ ਦੀ ਸਮਾਪਤੀ ਆ। ਬਾਬਾ ਲਾਲ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਪਿਆ ਜਾ ਤੇਰਾ ਬੰਦਾ। ਲਖਮੀ ਟੋਟ ਨ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆ ਨਾ ਮੰਗਹਿ ਮੰਦਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ,
ਸਭੇ ਕਾਜ ਸਵਾਰੀਐ ਜਾ ਤੁਧ ਪਵੰਦਾ। ਸਭੇ ਕਾਜ ਸਵਾਰੀਐ ਜਾਂ ਤੁਧ ਪਵੰਦਾ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦਾ ਨਿਗਮਾਂ ਰਹੀਆਂ ਪਿਆਰੀਆਂ ਸਿੱਖ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਦਵਾਈਆਂ ਹੋਈਆਂ। ਹੋਰ ਵੀ ਜਿਹੜੀਆਂ ਸਟੇਟਾਂ ਤੋਂ ਬਾਹਰੋਂ ਸਿੰਘ ਆਏ ਹਨ। ਪੰਡਾਲ ਵਿੱਚ ਬਿਰਾਜਮਾਨ ਬਾਬਾ ਰਾਜ ਸਿੰਘ ਜੀ ਰਾਜਾ, ਜਥੇਦਾਰ ਹਕੀਕਤ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਅਤੇ ਹੋਰ ਵੀ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਉਹਨਾਂ ਦਾ ਕੋਟਾਨ ਕੋਟ ਧੰਨਵਾਦ। ਸ਼ੁਕਰ ਹੈ ਮਾਲਕ ਦੀ ਘੜੀ ਦਾ ਕਿ ਰੱਬ ਵਰਗੀਆਂ ਰੂਹਾਂ ਦੇ ਸਾਨੂੰ ਵੀ ਦਰਸ਼ਨ ਹੋਏ ਹਨ, ਜਿਨ੍ਹਾਂ ਵਿੱਚ ਬਾਬਾ ਰਾਜ ਸਿੰਘ ਜੀ ਦਾ ਦਿਲ ਵੀ ਬੜਾ ਵੱਡਾ ਸਹਿਯੋਗ ਰਿਹਾ। 13 ਮਹੀਨੇ ਅਸੀਂ ਵੀ ਉੱਥੇ ਲੰਗਰ ਚਲਾਇਆ ਸੀ ਅਤੇ ਬਾਬਾ ਜੀ ਦੀ ਬੜੀ ਵੱਡੀ ਦੇਣ ਰਹੀ ਆ, ਕਿਉਂਕਿ ਜਦੋਂ 28 ਤਰੀਕ ਨੂੰ ਉੱਥੇ ਇੱਕ ਵੱਡਾ ਘੱਲੂ ਘਾਰਾ ਹੋਇਆ ਜਿਹਦੇ ਵਿੱਚ ਹਨੇਰਾ ਛਾਇਆ ਹੋਇਆ ਸੀ। ਉੱਥੇ ਵੀ 4 ਸਪੇਰਿਓਂ ਸੀਲ ਕੀਤੇ ਹੋਏ ਰਸਤਿਆਂ ਨੂੰ ਪਾੜ ਕੇ ਬਾਬਾ ਜੀ ਆਪਣੇ ਜਥੇ ਨੂੰ ਨਾਲ ਲੈ ਕੇ, ਜਿਹੜਾ ਕਿ ਸਿੱਗੂ ਬਾਰਡਰ 'ਤੇ ਚੱਲ ਰਿਹਾ ਸੀ ਅੱਗੇ ਮੋਰਚਾ, ਉੱਥੇ ਆਣ ਕੇ ਉਸ ਮੋਰਚੇ ਵਿੱਚ ਸਮੂਲੀਅਤ ਕਰਕੇ ਅਤੇ ਬੜਾ ਵੱਡਾ ਯੋਗਦਾਨ ਪਾ ਕੇ ਬੜਾ ਵੱਡਾ ਜਿਹੜਾ ਨੁਕਸਾਨ ਹੋਣ ਵਾਲਾ ਸੀ ਉਹਨੂੰ ਬਚਾਇਆ, ਕਿਉਂਕਿ ਸਰਕਾਰਾਂ ਉਸ ਸਟੇਜ ਢਾਉਣ ਨੂੰ ਤਿਆਰ ਹੋਈਆਂ ਸੀ। ਬੰਬ ਵੀ ਉੱਥੇ ਮਾਰੇ ਗਏ, ਮਾਈਵਾੜੇ ਜਿਹੜੇ ਬਣਾਏ ਉਹਨਾਂ ਨੂੰ ਅੱਗ ਲਾਈ ਗਈ, ਸਟੋਰਾਂ ਨੂੰ ਅੱਗ ਲਾਈ ਗਈ। ਇਸ ਕਰਕੇ ਬਾਬਾ ਜੀ ਦਾ ਉੱਥੇ ਬੜਾ ਯੋਗਦਾਨ ਰਿਹਾ। ਅਸੀਂ ਤਹਿ ਦਿਲੋਂ ਬਾਬਾ ਜੀ ਦਾ ਸ਼ੁਕਰਾਨਾ ਅਤੇ ਧੰਨਵਾਦ ਵੀ ਕਰਦੇ ਹਾਂ। ਹੋਰ ਮਸਲਾ ਜਿਹੜਾ ਇਹ ਚੱਲ ਰਿਹਾ ਇੱਥੇ, ਜਿਹਦੇ ਵਿੱਚ ਆਪਾਂ ਸਮੂਲੀਅਤ ਕਰ ਰਹੀਆਂ ਪਿਆਰੀਆਂ ਸਿੱਖ ਸੰਗਤਾਂ, ਇਹ ਸਰਕਾਰਾਂ ਨੇ ਸਾਰਾ ਜਿਹੜਾ ਤਾਣਾ ਬਾਣਾ ਬੁਣਿਆ, ਇਹ ਸਾਡੇ ਸਿੰਘ ਜਿਹੜੇ ਅੰਦਰ ਆ, ਭਾਈ ਗੁਰਦੀਪ ਸਿੰਘ ਜੀ ਖੜਾ ਨੇ, ਭਾਈ ਦਵਿੰਦਰ ਸਿੰਘ ਪਾਲ ਭੁੱਲਰ ਜੀ ਨੇ, ਉਸ ਤੋਂ ਬਾਅਦ ਭਾਈ ਗੁਰਮੀਤ ਸਿੰਘ ਜੀ ਨੇ, ਭਾਈ ਲਖਵਿੰਦਰ ਸਿੰਘ ਜੀ ਨੇ, ਭਾਈ ਸ਼ਮਸ਼ੇਰ ਸਿੰਘ ਜੀ ਨੇ, ਭਾਈ ਜਗਤਾਰ ਸਿੰਘ ਜੀ ਹੁਹਾਰਾ ਨੇ, ਬਲਵੰਤ ਸਿੰਘ ਜੀ ਰਾਜੋਵਾਣਾ ਨੇ, ਪਰਮਜੀਤ ਸਿੰਘ ਜੀ ਭਿਓਰਾ, ਭਾਈ ਪਰਮਜੀਤ ਸਿੰਘ ਜੀ ਤਾਰਾ ਨੇ। ਇਹ ਜਿਹੜੇ ਸਾਰੇ ਸਿੰਘ ਅੰਦਰ ਬੰਦ ਕਰਕੇ ਰੱਖੇ ਹੋਏ, ਇਹਨਾਂ ਦਾ ਇੱਕ ਮਕਸਦ ਆ, ਕਿਉਂਕਿ ਜਿਹੜੇ ਸਾਡੇ ਕੁਛ ਰਾਜ ਕਰ ਰਹੇ ਆ, ਕੁਛ ਰਾਜ ਤੋਂ ਬਰਖਾਸਤ ਹੋਏ ਆ, ਕੁਛ ਕੌਮ ਤੋਂ ਵੀ ਬਰਖਾਸਤ ਹੋਈਆਂ ਜਿਹੜੀਆਂ ਜਥੇਬੰਦੀਆਂ ਜਾਂ ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਇਹੋ ਹੀ ਆ ਵੀ ਜੇ ਇਹ ਬੰਦੇ ਬਾਹਰ ਆ ਜਾਂਦੇ ਆ ਅਤੇ ਫਿਰ ਮੁੱਖ ਮੰਤਰੀ ਵੀ ਇਹੋ ਹੀ ਆ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਹੋ ਹੀ ਆ, ਅਤੇ ਫਿਰ ਸਿੱਖ ਕੌਮ ਦਾ ਜਿਹੜਾ ਰਸਤਾ ਜਿਹੜਾ ਉਹ ਪੱਧਰਾ ਹੋ ਜਾਵੇਗਾ। ਜਿਹੜਾ ਆਪਾਂ ਨੇ ਪਾਪ ਕਰਨਾ ਜਾਂ ਲੁੱਟਣਾ ਕੁੱਟਣਾ, ਉਹ ਜਿਹੜਾ ਕੰਮ ਸਾਰਾ ਬੰਦ ਹੋ ਜਾਵੇਗਾ। ਇਸ ਕਰਕੇ ਸਰਕਾਰਾਂ ਜਿਹੜੀਆਂ ਨਿੱਕੇ ਛੋਟੇ ਮੋਟੇ ਜਿਹੜੇ ਕੇਸ ਨੇ, ਉਹ ਭਾਈ ਸਾਹਿਬ ਉਹਨਾਂ ਦੇ ਪੈਡਿੰਗ ਰੱਖੇ ਗਏ ਨੇ, ਚੋਰੀਆਂ ਚਾਰੀਆਂ ਜਿਹੜੇ ਮਾੜੇ ਮੋਟੇ ਕੇਸ, ਉਹਨਾਂ ਨੂੰ ਪੈਡਿੰਗ ਰੱਖਿਆ ਗਿਆ ਵੀ ਨਾ ਕੋਈ ਛੁੱਟੀ ਦਿੱਤੀ ਜਾਵੇ ਅਤੇ ਨਾ ਇਹਨਾਂ ਨੂੰ ਰਿਹਾਅ ਕੀਤਾ ਜਾਵੇ ਵੀ ਉਹ ਕੇਸ ਦੀ ਸੁਣਵਾਈ ਹੋਣ ਵਾਲੀ ਹੈ ਜੀ। ਜਿੱਥੇ ਜਿਹੜੇ ਵੱਡੇ ਕੇਸ ਬੰਬ ਧਮਾਕਿਆਂ ਦੇ ਬਰੀ ਹੋ ਗਏ, ਫਿਰ ਉਹ ਨਿੱਕੇ ਮੋਟੇ ਕੇਸਾਂ ਦਾ ਤਾਂ ਰਹਿਣ ਦਾ ਮਤਲਬ ਹੀ ਕੋਈ ਨਹੀਂ ਬਣਦਾ। ਇਹ ਸਿਰਫ ਇੱਕ ਸਰਕਾਰਾਂ ਦੀ ਚਾਲ ਆ ਵੀ ਕਿਸੇ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਅੰਦਰ ਬੰਦੀ ਬਣਾ ਕੇ ਰੱਖਿਆ ਜਾਵੇ। ਅਤੇ ਸਰਕਾਰਾਂ ਦਾ ਜਿਹੜੇ ਨਾਲ ਮੋਰਚਾ ਲੱਗਾ ਹੋਇਆ ਸਿੱਖ ਸੰਗਤਾਂ ਦਾ, ਉਹਨਾਂ ਦਾ ਅਸਲੀ ਮਕਸਦ ਇਹ ਆ ਵੀ ਇਹਨਾਂ ਸਿੰਘਾਂ ਨੂੰ ਰਿਹਾਅ ਕਰਾਇਆ ਜਾਵੇ, ਅਤੇ ਲੱਗੇ ਹੋਏ ਆ ਰਿਹਾਅ ਕਰਵਾਉਣ 'ਤੇ। ਹੁਣ ਵੇਖੋ, ਹੁਣ ਸਮਾਂ ਵੀ ਜਿਹੜਾ ਚੱਲ ਰਿਹਾ ਉਹਦੇ ਵਿੱਚ ਵਾਢੀ ਦਾ ਸੀਜ਼ਨ ਆ। ਜਿਹੜੇ ਕਿਸਾਨ ਭਰਾ ਆ ਜਾਂ ਮਜ਼ਦੂਰ ਸਾਡੇ ਨਾਲ ਸਾਥ ਦੇ ਰਹੇ ਨੇ, ਉਹ ਆਪਣੇ ਕੰਮਾਂ ਕਾਰਾਂ ਵਾਸਤੇ ਪਿੱਛੇ ਗਏ ਹੋਏ ਨੇ, ਅਤੇ ਸਿੱਖ ਸੰਗਤਾਂ ਦੇ ਵੀ ਪਿੱਛੇ ਜਿਹੜੇ ਗਏ ਉਹਨਾਂ ਨੂੰ ਸਾਡੀ ਇਹੋ ਹੀ ਅਪੀਲ ਆ ਵੀ ਇੱਥੇ ਹਾਜ਼ਰੀਆਂ ਜਿਹੜੀਆਂ ਉਹ ਜ਼ਰੂਰੀ ਆ। ਪੰਡਾਲ ਜਿਹੜਾ 24 ਘੰਟੇ ਭਰਿਆ ਰਹੇ ਤਾਂ ਕਿ ਸਰਕਾਰ ਨੂੰ ਜਿਹੜਾ ਸੁਨੇਹਾ ਜਾਵੇ, ਉਹਦੇ ਵਿੱਚ ਪਤਾ ਲੱਗੇ ਵੀ ਜਿਹੜੀ ਕੌਮ ਆ ਇਹ ਇਕੱਤਰ। ਦੂਜੀ ਗੱਲ ਇਹ ਵੀ ਧਰਨੇ ਵੀ ਬੜੇ ਲੱਗੇ ਆ। ਹੁਣ ਇੱਕ ਉੱਥੇ ਮਿਲ 'ਤੇ ਧਰਨਾ ਲੱਗਾ ਜੀਰੇ, ਉੱਥੇ ਵੀ ਸਾਡੀਆਂ ਕਿਸਾਨ ਜਥੇਬੰਦੀਆਂ, ਆ ਮੇਰਾ ਖਿਆਲ 11ਵਾਂ ਮਹੀਨਾ ਚੱਲਣ ਡਿਆ ਉਸ ਧਰਨੇ ਨੂੰ ਵੀ। ਹੋਰ ਕੋਈ ਦਿੱਲੀ ਤੁਰੇ ਫਿਰਦੇ ਆ ਕੁਛ, ਅਤੇ ਜਿਹੜੇ ਨਿੱਕੇ ਮੋਟੇ ਧਰਨੇ ਰੋਜ਼ ਲੱਗਦੇ ਰਹਿੰਦੇ ਡੀਸੀਆਂ ਦੇ ਲਾਗੇ, ਐਸਐਸਪੀਆਂ ਦੇ ਲਾਗੇ, ਉੱਧਰ ਲਾਗੇ ਇੱਧਰ ਲਾਗੇ, ਉਹ ਚੱਲਦੇ ਰਹਿੰਦੇ। ਮਤਲਬ ਸਾਰਾ ਜਿਹੜਾ ਇਹ ਸਰਕਾਰ ਧਰਨਿਆਂ 'ਤੇ ਕੀਤਾ ਹੋਇਆ ਲੋਕਾਂ ਨੂੰ ਅਤੇ ਕਮਜ਼ੋਰ ਕਰਨ ਦੀ ਇੱਕ ਤਾਕਤ ਹੈ ਵੀ ਇਹਨਾਂ ਨੂੰ ਕਮਜ਼ੋਰ ਕਿਸ ਤਰ੍ਹਾਂ ਕੀਤੀ। ਜਿਹੜਾ ਬੰਦਾ ਇੱਥੇ ਆਣ ਕੇ ਬੈਠਾ ਉਹ ਕੰਮ ਕਿੱਥੋਂ ਕਰੇਗਾ ਆਪਣਾ, ਉਹਦਾ ਕੰਮ ਤਾਂ ਰੁਕਿਆ ਪਿਆ। ਉਹ ਕਮਜ਼ੋਰੀ ਜਿਹੜੀ ਸਾਰੀ ਉਹ ਸਾਡੇ ਕੋਲ ਹੀ ਇਕੱਠੀ ਕਰਨੀ ਹੈ, ਕਿਸੇ ਤਰੀਕੇ ਨਾਲ ਗੱਡੀਆਂ ਤੇਲ ਫੂਕ ਕੇ ਆਉਣਾ, ਡੀਜ਼ਲ ਆਮਦਨ ਸਰਕਾਰ ਨੂੰ ਹੋਣੀ। ਕੋਈ ਵੀ ਜਿਹੜਾ ਕੰਮ ਕਰਨਾ ਉਹਨਾਂ ਸੋਚ ਸਮਝ ਕੇ ਉਹ ਕਰਦੇ ਨੇ ਅਤੇ ਕਰ ਰਹੇ ਨੇ, ਕਿਉਂਕਿ ਜਿਹੜੇ ਉੱਤੇ ਕਾਨੂੰਨ ਆ, ਕਾਨੂੰਨ ਬੜੇ ਸਖਤ ਆ ਅਤੇ ਕਾਨੂੰਨਾਂ ਦੇ ਹਿਸਾਬ ਨਾਲ ਸਰਕਾਰਾਂ ਕੰਮ ਕਰਦੀਆਂ। ਜਿਹੜੇ ਸਾਡੇ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਜਾਂ CID ਵਿੱਚ ਕੰਮ ਕਰਦੇ ਨੇ, ਉਹਨਾਂ ਗਾੜੀ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਜਿਹੜੇ ਸਿੱਖ ਭਰਾ ਨੇ ਉਹ ਸਿੱਖ ਹੋਣ ਦੇ ਨਾਤੇ 'ਤੇ ਇਸ ਗੱਲ ਨੂੰ ਸਮਝ ਕੇ ਅਤੇ ਉਸ ਹਿਸਾਬ ਨਾਲ ਰਿਪੋਰਟ ਬਣਾ ਕੇ ਦੇਣ ਵੀ ਨਹੀਂ ਇਹ ਜਿਹੜਾ ਕਾਰਜ ਹੈ ਕਰਨਾ ਚਾਹੀਦਾ, ਕਿਉਂਕਿ
ਜਿਹੜੇ 28 ਸਾਲ ਜਾਂ 32 ਸਾਲ ਜਾਂ 25 ਸਾਲ ਕੱਟ ਗਏ ਕੈਦ, ਤੇ ਉਹਨਾਂ ਨੂੰ ਤਾਂ ਰਿਹਾ ਕਰਨਾ ਜ਼ਰੂਰੀ ਬਣਦਾ ਹੈ, ਕਿਉਂਕਿ ਉਹਨਾਂ ਦੀ ਕੈਦ ਖਤਮ ਹੋ ਗਈ ਆ। 32 ਸਾਲ ਵਾਲੇ ਦਾ ਕੀ ਕੰਮ ਰਹਿ ਗਿਆ? 20 ਸਾਲ ਕੈਦ ਹੋਈ ਹੈ ਅਤੇ 32 ਸਾਲ ਕੱਟ ਗਿਆ, ਉਹਨੂੰ ਤਾਂ ਰਿਹਾ ਕਰਨਾ ਬਣਦਾ। ਉਹ ਤੋਂ ਬਾਅਦ 28 ਸਾਲ ਵੀ ਕੱਟ ਗਿਆ, 27 ਸਾਲ ਵੀ ਕੱਟ ਗਿਆ। ਭਾਈ ਬਲਵੰਤ ਸਿੰਘ ਰਾਜੋਆਣਾ ਨੇ ਵੀ ਸਾਡਾ ਪਟਿਆਲੇ ਜੇਲ੍ਹ 'ਚ ਥੋੜ੍ਹਾ ਹਾਲ ਚਾਲ ਪੁੱਛਣ ਦਾ ਸਮਾਂ ਸਾਨੂੰ ਪ੍ਰਾਪਤ ਹੋਇਆ ਸੀ, ਅਤੇ ਗੁਰਦੀਪ ਸਿੰਘ ਖੜਾ ਨਾਲ ਸਾਡੀਆਂ ਤਾਂ ਬਹੁਤ ਮੁਲਾਕਾਤਾਂ ਅੰਮ੍ਰਿਤਸਰ ਜੇਲ੍ਹ 'ਚ ਹੋਈਆਂ, ਕਿਉਂਕਿ ਅਸੀਂ ਵੀ ਅੰਮ੍ਰਿਤਸਰ ਜੇਲ੍ਹ 'ਚ ਸੀ ਅਤੇ ਉਹ ਵੀ ਅੰਮ੍ਰਿਤਸਰ ਜੇਲ੍ਹ 'ਚ ਆਏ ਬਾਹਰੋਂ। ਅਤੇ ਫਿਰ ਉਹ ਸੁੱਖ ਸਹੂਲਤ ਸਾਡੇ ਤੋਂ ਹੋ ਸਕੀ ਉਹਨਾਂ ਨਾਲ ਅਸੀਂ ਕੀਤੀ, ਕਿਉਂਕਿ ਅਸੀਂ ਇੱਥੇ ਪੱਕੇ ਬੈਠੇ ਹੋਏ ਹਾਂ 8-7 ਸਾਲ ਤੋਂ। ਉਹ ਨਵੇਂ ਆਏ ਸੀ, ਉਹ ਸਾਨੂੰ ਫਿਰ ਉਹਨਾਂ ਮਜਬੂਰੀ ਦੱਸੀ, ਅਸੀਂ ਉਸ ਹਿਸਾਬ ਨਾਲ ਫਿਰ ਉਹਨਾਂ ਦੇ ਨਾਲ ਵਿਚਰੇ, ਨਾਲੇ ਸਾਰਾ ਦੁੱਖ ਸੁੱਖ ਉਹਨਾਂ ਦਾ ਸੁਣਿਆ ਵੀ ਬੜਾ ਕਸ਼ਟ ਜਿਹੜਾ ਉਹ ਆਇਆ ਅਤੇ ਆ ਵੀ ਰਿਹਾ, ਕਿਉਂਕਿ ਪਰਿਵਾਰਕ ਹੱਥੋਂ ਵੀ ਕਮਜ਼ੋਰ ਹੋਏ ਆ, ਖਾਣੇ ਪੀਣੇ ਦੇ ਹੱਥੋਂ ਵੀ ਥੱਲਿਓਂ ਕਮਜ਼ੋਰ ਹੋਏ ਆ, ਬਾਹਰ ਕੰਮ ਨਹੀਂ ਕਰ ਸਕੇ, ਜੇਲ੍ਹ ਵਿੱਚ ਸਾਰੀ ਜ਼ਿੰਦਗੀ ਲੰਘੀ ਆ, ਤਾਕਤ ਵੀ ਕਮਜ਼ੋਰ ਹੋਈ ਆ। ਉਹ ਸਾਰੇ ਦੁੱਖ ਸੁੱਖ ਸਾਨੂੰ ਉਹਨਾਂ ਨੇ ਦੱਸੇ। ਇਸ ਤਰ੍ਹਾਂ ਇਹ ਜਿਹੜਾ ਮੋਰਚੇ ਨੂੰ ਸਫਲ ਬਣਾਉਣਾ, ਇੱਕ ਤਾਂ ਇਹ ਭਾਈ ਹਵਾਰਾ ਜੀ ਵੀ ਇਹ ਗੱਲ ਕਹਿੰਦੇ ਆ ਵੀ ਪੰਥ ਤੇ ਪੰਜਾਬ ਦਾ ਕੰਮ ਆ, ਪੰਥ ਤੇ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਅਤੇ ਕੌਮ ਨੂੰ ਏਕਤਾ ਵਾਸਤੇ ਉਸ ਰਸਤੇ ਵੱਲ ਨੂੰ ਖੜਨਾ, ਕਿ ਨਾ ਕੋਈ ਭੜਕਾਊ ਭਾਸ਼ਣ ਕਰਨੇ ਆ, ਨਾ ਕਿਸੇ ਦੇ ਬਰਖਲਾਫ ਬੋਲਣ ਦੀ ਲੋੜ ਹੀ ਕੋਈ ਨਹੀਂ। ਜਦੋਂ ਪਤਾ ਵੀ ਜਿਹੜੇ ਬੰਦੇ ਜਿੱਥੇ ਹੈਗੇ ਹੀ ਆ, ਆਪਾਂ ਕਿੱਦਾਂ ਚੱਲਣਾ, ਆਪਾਂ ਕੰਮ ਕਰਨਾ, ਉਹ ਆਪਾਂ ਕਰੀਏ। ਬੋਲਿਆਂ ਬਾਲਿਆਂ ਸਗੋਂ ਅਗਲਾ ਹੋਰ ਚਕੰਨਾ ਹੋਈ ਜਾਂਦਾ, ਹੋਰ ਉਹ ਆਪਣੇ ਹੱਥ ਪੈਰ ਵਰਤੀ ਜਾਂਦਾ। ਇਸ ਕਰਕੇ ਜਿਹੜਾ ਕੰਮ ਕਰਨਾ ਉਹ ਤਾਂ ਕਿਸੇ ਨੂੰ ਦੱਸੋ ਹੀ ਨਾ, ਗੁਪਤ ਰੱਖ ਕੇ, ਮੀਟਿੰਗ ਵੀ ਗੁਪਤ ਰੱਖ ਕੇ ਕਰਨੀ ਹੈ, ਅਤੇ ਉਹ ਗੁਪਤ ਰੱਖ ਕੇ ਕਿਸੇ ਨੂੰ ਦੂਜੇ ਬੰਦੇ ਨੂੰ ਪਤਾ ਨਾ ਲੱਗੇ ਵੀ ਇਹ ਕੱਲ੍ਹ ਨੂੰ ਕੀ ਪ੍ਰੋਗਰਾਮ ਹੈ, ਕੱਲ੍ਹ ਨੂੰ ਕੀ ਇਹਨਾਂ ਨੇ ਜਿਹੜੀ ਗਤੀਵਿਧੀ ਕਰਨੀ ਹੈ। ਇਹ ਸਾਰੀਆਂ ਜਿਹੜੀਆਂ ਸੋਚਾਂ ਵਾ, ਇਹ ਸਾਡੇ ਨੂੰ ਭਾਈ ਸਾਹਿਬ ਬਾਪੂ ਜੀ ਗੁਰਚਰਨ ਸਿੰਘ ਜੀ ਹੁਣੀ ਬਹੁਤ ਸਿਆਣੇ ਨੇ, ਕਿਉਂਕਿ ਉਹਨਾਂ ਵੀ ਉੱਥੇ ਬੜਾ ਹਿੱਸਾ ਯੋਗਦਾਨ ਵਿੱਚ ਪਾਇਆ। ਜਿਹੜਾ ਉੱਥੇ ਅੰਦੋਲਨ ਚੱਲਿਆ ਦਿੱਲੀ, ਉਹਦੇ ਵਿੱਚ ਵੀ ਉਹਨਾਂ ਬੜੀ ਸਮੂਲੀਅਤ ਕੀਤੀ। ਇਸ ਕਰਕੇ ਉਹ ਮੋਰਚੇ ਨੂੰ ਚਲਾ ਰਹੇ ਬੜੇ ਚੰਗੇ ਤਰੀਕੇ ਨਾਲ। ਧੰਨਵਾਦ ਕਰਦੇ ਹਾਂ ਉਹਨਾਂ ਦਾ ਬਹੁਤ ਬਹੁਤ, ਕਿਉਂਕਿ ਜਿਹੜਾ ਇਹ ਸਰਕਾਰਾਂ ਨਾਲ ਵੀ ਗੱਲ ਕਰਨੀ, ਹਰ ਵੇਲੇ ਚਿੰਤਾ ਵਿੱਚ ਰਹਿਣਾ, ਸੰਗਤ ਦਾ ਵੀ ਧਿਆਨ ਰੱਖਣਾ, ਹੋਰ ਇੰਨਾ ਟੈਂਟ ਲੱਗੇ, ਸਮਾਨ ਲੱਗਾ, ਕਈ ਕੁਛ ਆ, ਭਾਵੇਂ ਵੱਖ-ਵੱਖ ਜਥੇਬੰਦੀਆਂ ਦੇ ਵੱਖ-ਵੱਖ ਆਗੂ ਕੰਮ ਕਰ ਰਹੇ ਨੇ, ਪਰ ਫਿਰ ਵੀ ਜਿਹੜਾ ਬੰਦਾ ਉੱਤੇ ਸੀਨੀਅਰ ਹੁੰਦਾ ਉਹਨੂੰ ਸਾਰਾ ਬੜੀ ਟੈਨਸ਼ਨ ਹੁੰਦੀ ਆ, ਨੀਂਦ ਘੱਟ ਹੁੰਦੀ ਹੈ ਅਤੇ ਕੰਮ ਜ਼ਿਆਦਾ ਹੁੰਦਾ। ਜਿੱਦਾਂ ਅੱਜ ਉਹ ਬਹੁਤ ਦੁੱਖ ਦੀ ਗੱਲ ਹੋਈ ਆ, ਭਾਈ ਤਾਰਾ ਜੀ ਦੇ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਅਕਾਲ ਚਲਾਣਾ ਕਰ ਗਏ ਨੇ। ਬਹੁਤ ਦੁੱਖ ਦੀ ਗੱਲ ਹੋਈ ਆ, ਕਿਉਂਕਿ ਇਹੋ ਜਿਹੇ ਦੁੱਖ ਦੀਆਂ ਘੜੀਆਂ ਵਿੱਚ ਸ਼ਰੀਕ ਹੋਣਾ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਬਾਪੂ ਜੀ ਹੁਣੀ ਅਤੇ ਹੋਰ ਜਿਹੜੀ ਉਹਨਾਂ ਦੀ ਟੀਮ ਸਾਰੀ ਉੱਥੇ ਪਹੁੰਚੀ ਆ, ਬਾਬਾ ਜੀ ਨੇ ਦੱਸਿਆ ਤੁਹਾਨੂੰ, ਅਤੇ ਅਸੀਂ ਬਾਬਾ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਬੜਾ ਵੱਡਾ ਇੱਕ ਪਸਾਰਾ ਆ। ਬੜੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਮਹਾਨਤਾ, ਉਹ ਜਿੰਨੀ ਕਹਿ ਲਈਏ ਉਨੀ ਥੋੜ੍ਹੀ ਹੈ, ਜਿੰਨੀ ਕਹਿ ਲਈਏ ਉਨੀ ਥੋੜ੍ਹੀ ਆ, ਕਿਉਂਕਿ ਜਿੱਥੇ ਜਾ ਕੇ ਪ੍ਰਕਾਸ਼ ਕਰ ਜਾਂਦੇ ਨੇ, ਕੋਈ ਕੰਮ ਵੀ ਨਹੀਂ ਅੜਦਾ, ਸਾਰੇ ਕੰਮ ਹੀ ਹੋ ਜਾਂਦੇ ਨੇ, ਬਸ ਥੋੜ੍ਹਾ ਸਮਾਂ ਲੱਗ ਜਾਂਦਾ। ਪ੍ਰਕਾਸ਼ ਜਿਹੜਾ ਮਹਾਰਾਜ ਦਾ, ਜਦੋਂ ਮਹਾਰਾਜ ਵਿੱਚ ਆਪ ਆ ਕੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਉੱਥੇ ਰੰਗ ਭਾਗ ਲੱਗ ਜਾਂਦੇ ਨੇ ਜਿੱਥੇ ਮਹਾਰਾਜ ਆਪ ਆਉਂਦੇ। ਇਸ ਕਰਕੇ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ। ਬੋਲਦਿਆਂ ਚਾਲਦਿਆਂ ਗੱਲ ਗਲਤ ਬੋਲੀ ਗਈ ਹੋਵੇ ਤੇ ਗਲਤੀ ਮਾਫ ਕਰਨੀ ਪਿਆਰੀ ਸਾਧ ਸੰਗਤ ਬਖਸ਼ਣਯੋਗ ਹੈ। ਲੱਗੀਆਂ ਘੜੀਆਂ ਜਿਹੜੀਆਂ ਗੁਰੂ ਘਰ ਵਿੱਚ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਬਾ ਲਾਲ ਸਿੰਘ ਜੀ। ਹੁਣ ਬਾਬਾ ਬਲਵੀਰ ਸਿੰਘ ਜੀ ਲੁਧਿਆਣੇ ਤੋਂ ਬਹੁਤ ਚੜ੍ਹਦੀ ਕਲਾ ਦੇ ਕਬੀਸਰ ਨੇ, ਇਹਨਾਂ ਦਾ ਜਥਾ ਹੈ। ਬੱਚੇ ਆਏ ਨਹੀਂ ਹੈਗੇ, ਇਕੱਲੇ ਹੀ 1.25 ਲੱਖ ਆਏ ਨੇ ਅਤੇ ਸਟੰਟ ਵੀ ਕਰਦੇ ਨੇ ਮੋਟਰਸਾਈਕਲਾਂ ਦੇ। ਤੁਸੀਂ ਦੇਖਿਆ ਹੋਣਾ, ਮੋਟਰਸਾਈਕਲ ਭਜਾ ਕੇ ਗੱਤਕਾ ਖੇਡਦੇ ਨੇ। ਕਬੀਸਰ ਵੀ ਨੇ, ਰਾਗੀ ਢਾਡੀ, ਸਾਰਾ ਕੁਛ ਹੀ ਆਉਂਦਾ ਇਹਨਾਂ ਨੂੰ। ਉਹ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ, ਸੱਜ ਕੇ ਸਾਰੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਤੁਸੀਂ ਚੰਡੀਗੜ੍ਹ ਦੀ ਧਰਤੀ ਦੇ ਅੰਦਰ ਆਣ ਕੇ ਬੈਠੇ ਹੋ।
378 ਦਿਨ ਪਹਿਲਾਂ ਸਿੰਘੂ ਬਾਰਡਰ ਦੇ ਉੱਤੇ ਲਗਾ ਕੇ ਆਏ ਆ। ਸਾਡੇ ਜਹੇਦਾਰ ਬਾਬਾ ਰਾਜ ਸਿੰਘ ਜੀ ਅਰਬਾਂ ਖਰਬਾਂ, ਜਹੇਦਾਰ ਬਾਬਾ ਚੜ੍ਹ ਸਿੰਘ ਜੀ ਤੇ ਜਹੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਇਹਨਾਂ ਨੇ ਐਡਾ ਪੱਕਾ ਪੂਰਾ ਸਖਤ ਪਹਿਰਾ ਰੱਖਿਆ ਹੈ। ਪਿਆਰਿਓ, ਜੇ ਪਿਛਲੇ ਸਾਲ ਦਿੱਲੀ ਦੀ ਧਰਤੀ ਦੇ ਅੰਦਰ ਇਹਨਾਂ ਨੂੰ ਸਾਰੇ ਕਾਰਜਾਂ ਨੂੰ ਛੱਡ ਕੇ ਤੇ ਹੋਲਾ ਮਹੱਲਾ ਵੀ ਉਸ ਵਕਤ ਦਿੱਲੀ ਮਨਾਇਆ ਗਿਆ ਸੀ, ਜਿੱਦਾਂ ਐਤਕਾਂ ਵਿਸਾਖੀ ਇੱਥੇ ਮਨਾਈ ਗਈ ਆ। ਇਸ ਹਿੰਦੁਸਤਾਨ ਦੇ ਅੰਦਰ ਬੜੀਆਂ ਜਥੇਬੰਦੀਆਂ, ਨਿਹੰਗ ਸਿੰਘ, ਮਹਾਂਕਾਲ ਫੌਜਾਂ ਨੇ ਜਿਹੜੀਆਂ ਮੇਲਿਆਂ ਦੇ ਨਜ਼ਾਰੇ ਲੁੱਟਦੀਆਂ ਨੇ, ਕਦੀ ਕਿਤੇ ਤੇ ਕਦੀ ਕਿਤੇ। ਪਰ ਇੱਕ ਗੱਲ ਦਾਸ ਵਾਅਦੇ ਨਾਲ ਕਹਿ ਰਿਹਾ ਹੈ ਕਿ ਸਾਡੇ ਜਹੇਦਾਰ ਬਾਬਾ ਰਾਜਾ ਸਿੰਘ ਜੀ ਰਾਜ ਇਹ ਪੂਰੇ ਪੱਕੇ ਵਾਅਦੇ ਦੇ ਨੇ, ਕਿਉਂਕਿ ਬੜੇ ਆਏ ਉਹ ਵੇਖੇ ਵੀ ਤੇ ਬੜਾ ਕੁਝ ਹੋਇਆ। ਪਰ ਇਹ ਜਿਹੜਾ ਖਾਲਸਾ ਹੈ ਨਾ, ਇਹ ਮਾਰਨ ਮਿਟਣ ਤੋਂ ਪਿੱਛੇ ਹਟਦਾ ਨਹੀਂ। ਪਿਆਰਿਓ, ਹੁਣ ਵੀ ਆਪ ਜੀ ਨੂੰ ਪਤਾ ਹੈ ਕਦੋਂ ਦਾ ਧਰਨਾ ਲੱਗਾ। ਇਹ ਜਿਹੜੀਆਂ ਸਰਕਾਰਾਂ ਸਨ, ਇਹ ਜਿਹੜੀ ਸਰਕਾਰ ਆ ਆਮ ਪਾਰਟੀ, ਇਹ ਭਗਵੰਤ ਮਾਨ ਨੇ 2022 ਵਿੱਚ ਆਖਿਆ ਸੀ 22 ਤੋਂ ਬਾਅਦ ਧਰਨਾ ਨਹੀਂ ਲੱਗੂਗਾ। ਜਦੋਂ ਆਪ ਦੀ ਪਾਰਟੀ ਆ ਗਈ ਨਾ, ਫਿਰ ਧਰਨਾ ਨਹੀਂ ਲੱਗੂਗਾ। ਪਿੰਡ ਪਿੰਡ ਤੋਂ ਸਰਕਾਰਾਂ ਚੱਲਣਗੀਆਂ, ਸ਼ਹਿਰ ਸ਼ਹਿਰ ਤੋਂ ਸਰਕਾਰਾਂ ਚੱਲਣਗੀਆਂ। ਤੇ ਅੱਜ ਦਿੱਲੀ ਦੀ ਧਰਤੀ ਤੋਂ ਸਰਕਾਰ ਚੱਲ ਰਹੀ ਜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਅੱਜ ਤਾਂ ਦਿੱਲੀ ਤੋਂ ਸਰਕਾਰਾਂ ਚੱਲਦੀਆਂ ਵੇਖੀਆਂ, ਧਰਨਿਆਂ ਦੇ ਉੱਤੇ ਆਪਣੀਆਂ ਅੱਖਾਂ ਨਾਲ ਕੁੱਟਦੇ ਇਹਨਾਂ ਨੂੰ ਕੁੱਟਿਆ, ਲੁੱਟਿਆ, ਜੋ ਹੱਥ ਦਾ ਆਇਆ। ਆ ਸਾਡੇ ਕਨਾਤਾਂ ਤੱਕ, ਤੰਬੂਆਂ ਤੱਕ ਇਹਨਾਂ ਨੇ ਖਲੇਰ ਦਿੱਤੇ। ਆਪ ਜੀ ਨੂੰ ਹੁਣ ਆਪ ਜੀ ਸਾਡੇ ਨਾਲ ਜਿਹੜੀ ਬੀਤੀ ਹੈ ਇੱਥੇ ਗੁਰੂ ਘਰ ਦੇ ਅੰਦਰ, ਉਹ ਵੀ ਆਪ ਜਾਣਦੇ ਹੋ। ਪਰ ਪਿਆਰਿਓ, ਦਾਸ ਬਾਬਾ ਬਲਵੀਰ ਸਿੰਘ ਜੀ ਤਰਨਾ ਦਲ ਲੁਧਿਆਣਾ, ਅਸੀਂ ਐਤਕਾਂ ਟ੍ਰੇਨ ਤੇ 5-6 ਸਿੰਘ ਜਿਸ ਵਕਤ ਸਾਬੋ ਕੀ ਤਲਵੰਡੀ ਗਏ ਤੇ ਸਾਬੋ ਕੀ ਤਲਵੰਡੀ ਤੋਂ ਅੱਗੋਂ ਬੱਸ ਫੜ ਲਈ। ਰਾਤ ਦੇ 9 ਵਜੇ ਸਨ ਤੇ ਜਿਉਂ ਹੀ ਇਹ ਬੱਸ ਥੱਲਿਓਂ ਵੀ ਭਰੀ ਤੇ ਉੱਪਰੋਂ ਵੀ ਭਰੀਆਂ ਸਨ ਬੱਸਾਂ, ਕਿਉਂਕਿ ਆਖਰੀ ਬੱਸਾਂ ਸਨ, ਮੇਲੇ ਦਾ ਜ਼ੋਰ ਸੀ। ਜਿਉਂ ਹੀ ਬਠਿੰਡੇ ਤੋਂ ਬਾਹਰ ਨਿਕਲੇ ਤੇ ਅੱਗੇ ਪੁਲਿਸ ਨੇ ਸਾਰੇ ਨੂੰ ਘਲਿਆਰ ਕੇ ਕੱਲੇ ਕੱਲੇ ਦੀ ਤਲਾਸ਼ੀ ਲਈ। ਫਿਰ 2-3 ਕਿਲੋ 5 ਕਿਲੋ ਫਿਰ ਮੀਟਰ ਗਏ, ਉੱਥੇ ਵੀ ਗਾਰਦਾਂ ਦੀਆਂ ਗਾਰਦਾਂ। ਇਹਨਾਂ ਨੇ ਬੱਸਾਂ ਦੇ ਉੱਤੇ ਚੜ੍ਹ ਕੇ ਲੈਟਾਂ ਮਾਰ ਕੇ, ਮੂੰਹ ਖਲਾ ਕੇ, ਮੂੰਹ ਖੋਲੋ। ਵੇਖੋ, ਇੱਕ ਗੱਲ ਮੈਂ ਕਹਿਣ ਲੱਗਾ ਦਾਸ, ਕਿ ਰਣਜੀਤ ਦਿਆਲ ਨੇ 60-70 ਹਜ਼ਾਰ ਫੌਜ ਲੈ ਕੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸੀ। ਖਾਲਸਾ ਜੀ 70 ਹਜ਼ਾਰ ਫੌਜ ਲੈ ਕੇ। ਤੇ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਫੜਨ ਵਾਸਤੇ ਬੜੀਆਂ ਤਾਕਤਾਂ ਲਗਾਈਆਂ ਗਈਆਂ, ਪਰ ਉਹਨਾਂ ਸਰੈਂਡਰ ਨਹੀਂ ਕੀਤਾ, ਉਹਨਾਂ ਨੂੰ ਫੜਿਆ ਨਹੀਂ ਗਿਆ, ਕਿਉਂਕਿ ਦਾਸ ਦੀ ਉਮਰ ਇਸ ਵਕਤ 50 ਸਾਲ ਦੀ ਹੋ ਗਈ ਆ। ਤੇ 1973 ਦੇ ਵਿੱਚ ਦਾਸ ਦਾ ਜਨਮ ਹੋਇਆ ਸੀ ਤੇ 83 ਦੇ ਵਿੱਚ 10 ਸਾਲ ਦੇ ਸਾਂ ਤੇ 82 ਦੇ ਵਿੱਚ ਸੰਤਾਂ ਦੇ ਦਰਸ਼ਨ ਵੀ ਕੀਤੇ, ਪਿੰਡ ਦੇ ਵਿੱਚ ਵੀ ਕੀਤੇ, ਕਿਉਂਕਿ ਸਾਡਾ ਪਿੰਡ ਵਡਾਲਾ ਗ੍ਰੰਥੀਆਂ ਜ਼ਿਲ੍ਹਾ ਗੁਰਦਾਸਪੁਰ ਹੈ, ਪਰ ਇਸ ਵਕਤ ਲੁਧਿਆਣੇ 'ਚ ਵੀ ਰਹਿ ਰਹੇ ਆ। ਤੇ ਪਿਆਰਿਓ, ਉਸ ਵੇਲੇ ਜਦੋਂ ਸੰਤਾਂ ਨੂੰ ਫੜਨਾ ਸੀ 5-7 ਸਾਲ ਕੋਈ ਦਿਨ ਨਹੀਂ ਮਨਾਇਆ ਗਿਆ, ਕੋਈ ਬਰਸ਼ੀ ਨਹੀਂ ਮਨਾਈ ਗਈ। ਤੇ ਫਿਰ ਹੁਣ 35 ਸਾਲ ਬਾਅਦ ਅਖਬਾਰਾਂ ਤੇ ਆਉਂਦਾ ਕਿ ਸੰਤ ਜਿਹੜੇ ਸਨ ਨਿਸ਼ਾਨ ਸਾਹਿਬ ਦੇ ਕੋਲ ਪਏ ਆ,
ਫਲਾਣੇ ਥਾਂ ਪਏ ਆ। ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ? ਉਹਨਾਂ ਨੂੰ ਵੀ ਕੁਝ ਨਹੀਂ ਹੱਥ ਲੱਗਾ। ਤੇ ਹੁਣ ਵੀ ਆ ਵੇਖੋ 35-40 ਸਾਲ ਬਾਅਦ ਅੱਜ ਇਹ ਲਹਿਰ ਉੱਠੀ ਆ ਅੰਮ੍ਰਿਤਪਾਲ ਦੀ, ਤੇ ਇਹਨਾਂ ਨੇ ਇਹ ਲਹਿਰ ਨੂੰ ਖਰਾਬ ਕਰਨ ਵਾਸਤੇ ਇੱਧਰ ਵੀ ਧਰਨਾ ਖਰਾਬ ਕਰਨਾ ਚਾਹਿਆ। ਜਲੰਧਰ ਦੇ ਵਿੱਚ ਧਰਨਾ ਲੱਗਾ, ਉਹ ਵੀ ਇੱਕ ਬਾਈਬਲ ਕਲਾ ਦੇ ਅੰਦਰ ਧਰਨਾ ਲੱਗਾ। ਥਾਂ ਥਾਂ ਦੇ ਉੱਤੇ ਧਰਨੇ ਲੱਗ ਰਹੇ ਨੇ। ਇਹ ਸਰਕਾਰਾਂ ਕਹਿੰਦੀਆਂ ਸੀ ਧਰਨੇ ਨਹੀਂ ਲੱਗਣਗੇ, ਪਰ ਪਿਆਰਿਓ ਇੱਕ ਸਿੱਖ ਕੌਮ ਆ ਜਿਨ੍ਹਾਂ ਨੂੰ 2% ਕਹਿੰਦੇ ਜੇ, ਪਰ ਇਹਨਾਂ ਤੋਂ ਸਰਕਾਰਾਂ ਵੀ ਬੜੀ ਚਾਲੂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਖਾਂਡਿਆਂ ਦੇ ਅੱਗੇ ਫਿਰ ਕੁਝ ਨਹੀਂ ਟਿਕਦਾ, ਕਿਉਂਕਿ ਇਹ ਕਲਗੀਧਰ ਪਾਤਸ਼ਾਹ ਦੀ ਲਾਡਲੀ ਫੌਜ ਆ। ਪਰ ਹੁਣ ਜਿਸ ਵਕਤ ਸਾਬੋ ਕੀ ਤਲਵੰਡੀ ਗਏ, ਗੁਰਦੁਆਰਿਆਂ ਦੇ ਅੰਦਰ ਤੱਕ ਮਸ਼ੀਨਾਂ, ਆ ਵੇਖੋ 80,000 ਫੌਜ ਦਾ ਇਕੱਠ ਹੋਇਆ ਸੀ ਆ ਜਲੰਧਰ ਦੀ ਧਰਤੀ ਦੇ ਅੰਦਰ। ਪਰ ਅੰਮ੍ਰਿਤਪਾਲ ਨੂੰ ਫੜਨ ਵਾਸਤੇ ਬੜੇ ਉਪਰਾਲੇ ਕੀਤੇ ਗਏ। ਅੱਜ ਬਟਾਲੇ ਦੀ ਧਰਤੀ ਦੇ ਅੰਦਰ ਵੀ ਇਨਾਮ ਰੱਖਿਆ ਗਿਆ ਕਿ ਕੋਈ ਬੰਦਾ ਫੜਾ ਦੇਵੇ, ਐਦਾਂ ਕਿੱਦਾਂ ਫੜਾ ਦੇਵੇ। ਪਰ ਇੱਕ ਕਈ ਤੇ ਸ਼ਾਹ ਕਹਿੰਦੇ ਆ ਕਿ ਇਹਨਾਂ ਦੇ ਕੋਲ ਹੀ ਆ, ਤੇ ਕਈ ਕਹਿੰਦੇ ਆ ਕਿ ਨਹੀਂ ਕੋਲ ਹੈ। ਅਜੇ ਕੋਈ ਸਮਝ ਨਹੀਂ ਲੱਗ ਰਹੀ ਕਿ ਕੀ ਤੇ ਕੀ ਹੋ ਰਿਹਾ ਆ, ਕਿਉਂਕਿ ਬਿਨਾਂ ਸਿਆਣਿਆਂ ਸਭਾ ਨਹੀਂ ਸਾਜਦੀ। ਦਾਨੇ ਸਭਾ ਦੇ ਸਦਾ ਸ਼ਿੰਗਾਰ ਹੁੰਦੇ, ਅਖੰਡ ਪਾਠੀਆਂ ਬਿਨਾਂ ਨਹੀਂ ਪਾਠ ਹੁੰਦੇ, ਬਿਨਾਂ ਪਾਠ ਨਹੀਂ ਮਨ ਸੁਧਾਰ ਹੁੰਦੇ, ਬਿਨਾਂ ਰਾਗੀਆਂ ਨਹੀਂ ਛਟੇਜ ਲੱਗਦੀ, ਤੇ ਬਿਨਾਂ ਕੀਰਤਨੀਆਂ ਨਹੀਂ ਨਾਨਕ ਦਰਬਾਰ ਹੁੰਦੇ। ਓਏ ਬਿਨਾਂ ਦਰਬਾਰ ਨਹੀਂ ਸਾਧ ਸੰਗਤ ਬਣਦੀ, ਤੇ ਸਾਧ ਸੰਗਤ ਬਿਨਾਂ ਬੇੜੇ ਨਹੀਂ ਪਾਰ ਹੁੰਦੇ। ਸੰਗਤਾਂ ਤੋਂ ਬਗੈਰੇ ਬੇੜੇ ਪਾਰ ਨਹੀਂ ਪਿਆਰਿਓ। ਅੱਜ ਤੋਂ ਤੱਕ ਆਵਾਜ਼ ਆਉਂਦੀ ਆ ਪਿਆਰਿਓ, ਆਪਣੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਇਸ ਮੋਰਚੇ ਨੂੰ ਫੇਲ ਨਹੀਂ ਹੋਣ ਦੇਣਾ। ਬੜੀਆਂ ਸਰਕਾਰਾਂ ਵੇਖੋ ਚਾਰੇ ਪਾਸੇ ਪਿੱਛੇ ਗਾਰਦਾਂ ਦੀਆਂ ਗਾਰਦਾਂ ਰਸਤੇ ਮੱਲ ਕੇ ਖੜੀਆਂ ਹੋਈਆਂ ਨੇ, ਪਰ ਇੱਕ ਸਿੱਖ ਕੌਮ ਆ ਜਿਹਦੇ ਨਾਲ ਹਰ ਵਕਤ ਧੱਕਾ ਹੁੰਦਾ ਹੈ ਪਿਆਰਿਓ। ਕਿਉਂਕਿ ਇੱਥੇ ਕੋਈ ਕਿਤਿਓ ਆਇਆ, ਇੱਥੇ ਕੋਈ ਕਿਤਿਓ ਆਇਆ। ਸਿਆਣੇ ਕਹਿੰਦੇ ਆਪਣੇ ਬਗਾਨਿਆਂ 'ਚ ਬੀਤ ਚੱਲੀ ਜ਼ਿੰਦਗੀ, ਆ ਮਿਹਣਿਆਂ ਤੇ ਤਾਨਿਆਂ 'ਚ ਆ ਬੀਤ ਚੱਲੀ ਜ਼ਿੰਦਗੀ। ਆ ਚਾਦਰ ਨੂੰ ਵੇਖ ਸਾਥੋਂ ਪੈਰ ਨਾ ਪਸਾਰੇ ਗਏ, ਓਏ ਢੇਲਿਆਂ ਤੇ ਆਨਿਆਂ 'ਚ ਆ ਬੀਤ ਚੱਲੀ ਜ਼ਿੰਦਗੀ। ਓਏ ਖੱਟਿਆ ਤੇ ਕੁਝ ਨਹੀਂ, ਪਰ ਇੰਨਾ ਕੁ ਯਕੀਨ ਹੈਗਾ ਆ ਗੁਰਮਖਾਂ ਤੇ ਦਾਨੀਆਂ 'ਚ बीत चली जिंदगी। जिंदगी एक किराए का घर है, एक न एक दिन तो बदलना पड़ेगा। पाँव भूलों पे रखने से पहले आज तुमको कांटों पे चलना पड़ेगा। वो जिंदगी एक किराए का घर है, एक ना एक दिन तो बदलना पड़ेगा। एक दिन आपां बदल जाना आ। आ जिन्हां दी याद दे विच जुड़ के बैठे हैं ना, जिन्हां दे असी पुत्र आ कलगीधर पातशाह दे, वो भी एक दिन इस मातलोक दी धरती दे उत्ते आए सन। हुण साडी वारी आ, असी लैन दे विच लगे होए आ। आ सामने वेखो लगी ना हवारा जी दी तस्वीर, ये कौम दे योधे आ। ये कौन आ? कहंदे ओ केड़ा बूटा है जो हर थां ते पलदा है? सिक्खी दा बूटा है जो हर थां ते पलदा है। जंगलों विच, रकड़ा विच, सरहंद दी नीहां विच, ओ जिथे भी ला दईए उत्थे ही फलदा है। ओ केड़ा बूटा? ए सिक्खी दियां लगरां आ। जस्सा सिंह रामगढ़िया, जस्सा सिंह आलूवालिया, बाबा बघेल सिंह, महाराजा रणजीत सिंह, अकाली फूला सिंह वर्गे ये जिहड़े ने ये इस दरख्त दियां लगरां ने जिन्हां ने छां दित्ती आ। जे किते आ साडे वड्डियां ने कुर्बानियां ना कीतियां हुंदियां ना ते अज हिंदुस्तान दा परचा कुछ होर पढ़न नूं मिलदा। खालसा जी, इस दुनिया के उत्ते ना पहला मुसलमान ते हिंदू आए सन, ते जदों हिंदुआं दी ते मुसलमानां दी आपस विच लड़ाई हो गई, इन्हां मुसलमानां ने मंदिर ढाते, बोतियां कटतियां, सुनता कर दित्तियां, ते फिर इन्हां नूं चंगा ना लगा। इन्हां दी कोई बाह फड़न वाला नहीं सी। फिर गुरु तेग बहादुर साहब दे कोल आए, उन्हें फरियाद कीती ते गुरु तेग बहादुर साहब ने आ दिल्ली दे चांदनी चौक विच गए
ਜਿਹਦਾ ਨਾਂ ਅੱਜ ਚਾਂਦਨੀ ਚੌਂਕ ਆ। ਜੇ ਕਿਤੇ ਸਾਡੀਆਂ ਕੁਰਬਾਨੀਆਂ ਨੂੰ ਇਹ ਕੌਮ ਯਾਦ ਕਰਦੀ ਹੁੰਦੀ ਨਾ, ਅੱਜ ਉਹ ਸ਼ਹੀਦਾਂ ਦਾ ਸਥਾਨ ਹੋਣਾ ਸੀ, ਸ਼ਹੀਦੀ ਚੌਂਕ ਹੋਣਾ ਸੀ। ਪਿਆਰਿਓ, ਇਹ ਜਿਹੜਾ ਚਾਂਦਨੀ ਚੌਂਕ ਹੈ ਨਾ, ਚਾਂਦਨੀ ਇੱਕ ਵੇਸਵਾ ਸੀ। ਉਹ ਇਸ ਚੌਂਕ ਦੇ ਵਿੱਚ ਨਚਾਰ ਕਰਦੀ ਹੁੰਦੀ ਸੀ ਤੇ ਇਸੇ ਚੌਂਕ ਦੇ ਵਿੱਚ ਲਿਆ ਕੇ ਇਹ 3 ਜਾਣਿਆਂ ਨੂੰ ਕਤਲ ਕੀਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਕੇਵਲ ਕਹਿ ਦਿੰਦੇ ਨਾ ਤੂੰ ਤਿੰਨਾਂ ਚੋਂ ਨਾ ਤੇਰਾ ਚੋਂ। ਇਹ 3 ਕਿਹੜੇ ਆ? ਇਹ 3 ਸਿੱਖ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ। ਇਹ 3 ਨੇ। ਉਹ 13 ਕਿਹੜੇ? ਕਹਿੰਦੇ 13 ਉਹ ਜਿਹੜੇ ਜੱਸੂ ਮਿੱਸੀ ਦੇ ਨਾਲ ਉਹਦੇ 13 ਚੇਲੇ ਸੀ। ਸਵੇਰੇ ਜੱਸੂ ਮਿੱਸੀ ਨੂੰ ਫਾਂਸੀ ਤੇ ਚੜ੍ਹਨਾ ਸੀ, ਸੂਲੀ ਤੇ ਚੜ੍ਹਨਾ ਸੀ। ਉਹ 13 ਦੇ 13 ਛੱਡ ਕੇ ਭੱਜ ਗਏ। ਇਸ ਕਰਕੇ ਅਸਾਈ ਕਹਿੰਦਾ 13 ਮਨਹੂਸ ਹੈ। ਅਸੀਂ ਚੰਡੀਗੜ੍ਹ ਦੀ ਧਰਤੀ ਤੇ ਆਏ ਆ। ਇੱਥੇ 1 ਸੈਕਟਰ ਤੋਂ ਲੈ ਕੇ 12 ਤੱਕ ਜਿਸ ਵਕਤ ਇਹ ਸੈਕਟਰ ਬਣੇ ਤੇ ਜਿਹੜਾ ਇੱਥੇ ਦਾ ਅੰਗਰੇਜ਼ ਸੀ, ਅਸਾਈ ਸੀ, ਉਹਨੇ 13 ਸੈਕਟਰ ਨਹੀਂ ਬਣਾਇਆ। ਕਹਿੰਦਾ ਮੈਂ 13 ਸੈਕਟਰ ਨਹੀਂ ਬਣਾਉਣਾ। ਉਹਨੇ ਸਿੱਧਾ 12 ਤੋਂ 14 ਬਣਾਤਾ। ਪਰ ਅਸੀਂ ਕਹਿੰਦੇ ਆ ਬਾਬੇ ਨਾਨਕ ਨੇ 13 ਤੋਲਿਆ ਸੀ। ਆ 13 ਤੇ ਬੜਾ ਬਹੁਤ ਸੋਹਣਾ ਆ। 13 ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਇਸ ਕਰਕੇ ਪਿਆਰਿਓ, ਤੁਸੀਂ ਬੜੇ ਦਿਨਾਂ ਤੋਂ ਇੱਥੇ ਆਣ ਕੇ ਬੈਠੇ ਜੇ, ਪਰ ਮਾਲਕ ਕਿਰਪਾ ਕਰੇ ਇਹ ਜਦੋਂ ਬੰਧਨ ਟੁੱਟਣੇ ਆ ਨਾ, ਉਦੋਂ ਆਪਣੇ ਆਪ ਟੁੱਟ ਜਾਣੇ ਆ। ਆ ਟੁੱਟੇ ਸੀ ਨਾ ਮੋਦੀ ਦੇ, ਤੇ ਮੋਦੀ ਨੇ ਹੱਥ ਖੜੇ ਕਰ ਦਿੱਤੇ ਸੀ ਇਸ ਕੌਮ ਦੇ ਅੱਗੇ। ਪਰ ਅੱਜ ਇਹ ਸਾਡੇ ਧਰਨੇ ਖਰਾਬ ਕਰਨ ਵਾਸਤੇ ਇਹ ਸਰਕਾਰ ਨੇ ਆ ਵੇਖੋ ਅੰਮ੍ਰਿਤਪਾਲ ਨੂੰ ਫੜਨ ਵਾਸਤੇ 80,000 ਫੌਜ, 8 ਸ਼ਹਿਰਾਂ ਦੀ ਫੌਜ ਜਿਹੜੀ ਇਸ ਪੰਜਾਬ ਦੇ ਵਿੱਚ ਲਾਈ। ਤੇ ਅਸੀਂ ਸਾਬੋ ਕੀ ਤਲਵੰਡੀ ਵੇਖਿਆ ਕਿ ਸਾਰੀ ਜਿੰਨੀ ਫੌਜ ਸੀ ਸਾਰੀ ਦਿੱਲੀ ਦੀ ਆਲੇ ਦੁਆਲੇ ਘੇਰਾ ਪਾ ਕੇ ਖੜੀ। ਤੇ ਲੱਖ ਲਾਹਨਤ ਹੈ ਜੀ ਸਰਕਾਰ ਦੇ, ਉਹ ਜਿਹੜੀ ਬੇਇੱਜ਼ਤੀ ਕਰਾ ਕੇ ਮੁੜ ਕੇ ਵਾਪਸ ਆਪਣੇ ਘਰਾਂ ਨੂੰ ਆਈ। ਇਹਨਾਂ ਦੇ ਹੱਥ ਪੱਲੇ ਕੁਝ ਨਹੀਂ ਆਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜੇ ਕਿਤੇ ਹੁੰਦੇ ਨਾ ਗੁਰੂ ਗੋਬਿੰਦ ਸਿੰਘ ਤੇ 5 ਪਿਆਰੇ ਨਾ ਹੁੰਦੇ, ਅੱਜ ਖਾਲਸਾ ਜੰਗ ਦੇ ਵਿੱਚ ਨਾ ਜਿੱਤਦਾ। ਜੇ ਲਾਲਾਂ ਦੇ ਖੰਡੇ ਤੋਂ ਧਾਰੇ ਨਾ ਹੁੰਦੇ, ਕਹਿੰਦੇ ਸਰਸਾ ਦੇ ਕਦੇ ਵਿਛੋੜਾ ਨਾ ਪੈਂਦਾ। ਆ ਪਾਰ ਜਾਣ ਨੂੰ ਕਿਤੇ ਕਿਨਾਰੇ ਤਾਂ ਹੁੰਦੇ। ਅੱਜ ਸੰਗਤਾਂ ਤੇ ਖਾਲਸਾ ਜੀ ਰੰਗ ਨਾ ਚੜਦਾ। ਓਏ ਜੇ ਕਿਤੇ ਕਤਰਾ ਕਤਰਾ ਕਰਕੇ ਲਹੂ ਦੇ ਖਲਾਰੇ ਨਾ ਹੁੰਦੇ। ਕਿਉਂਕਿ ਸਿੰਘ ਦੇ ਸਿਰ ਦਸਤਾਰ ਨਾ ਹੁੰਦੀ, ਕੰਧਿਆਂ ਸੰਗ ਤਲਵਾਰ ਨਾ ਹੁੰਦੀ, ਆ ਕੌਮ ਦੀ ਬੇੜੀ ਡੁੱਬ ਜਾਂਦੀ। ਪੁਤਵਾਰ ਨਾ ਹੁੰਦਾ, ਓਏ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤੇ ਕੋਈ ਸਰਦਾਰ ਨਾ ਹੁੰਦਾ। ਹਿੰਦੂਆਂ ਦੇ ਹੀ ਗਲੋਂ ਜਨੇਊ ਲਾਈ ਜਾਂਦੇ, ਉਹ ਧੱਕੇ ਨਾਲ ਸੀ ਮੁਸਲਮਾਨ ਬਣਾਈ ਜਾਂਦੇ। ਉਹ ਤੇਗ ਬਹਾਦਰ ਵਰਗਾ ਕੋਈ ਅਵਤਾਰ ਨਾ ਹੁੰਦਾ, ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤੇ ਕੋਈ ਸਰਦਾਰ ਨਾ ਹੁੰਦਾ। ਸਤਿ ਸ੍ਰੀ ਅਕਾਲ। ਸਿੱਖਾਂ ਤਾਈ ਮਟਾਉਂਦੀਆਂ ਸੀ ਕੋਝੀਆਂ ਨੀਤਾਂ, ਸਾਰੇ ਧਰਮ ਮਿਟਾ ਕੇ ਦਿਓ ਉਸਾਰ ਮਸੀਤਾਂ। ਅੱਜ ਮੰਦਰ ਗੁਰਦੁਆਰਿਆਂ ਓਏ ਪ੍ਰਚਾਰ ਨਾ ਹੁੰਦਾ, ਆ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤੇ ਕੋਈ ਸਰਦਾਰ ਨਾ ਹੁੰਦਾ। ਇਹ ਸਰਦਾਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੱਗ ਨਾ ਦਿੱਤੀ ਆ ਤੇ ਕਿਹਾ ਸੀ ਪੱਗ ਬਿਨਾਂ ਬੰਦੇ ਦੀ ਨਾ ਹੋਂਦ ਤੇ ਪਛਾਣ ਕੋਈ। ਪੱਗ ਹੁੰਦੀ ਸਿਰ ਦਾ ਸ਼ਿੰਗਾਰ ਮੇਰੇ ਵੀਰ ਨਾ, ਓਏ ਪੱਗ ਹੋਵੇ ਸਿਰ ਉੱਤੇ ਬੰਦਾ ਦਾਨਾ ਲੱਗਦਾ ਹੀ ਕਰਦਾ ਹਰੇਕ ਸਤਿਕਾਰ ਮੇਰੇ ਵੀਰ ਨਾ। ਇਸ ਨੂੰ ਬਚਾਉਣ ਦੇ ਲਈ ਮੋਰਚੇ ਲਗਾਉਣੇ ਪਏ। ਓਏ ਕੱਟੀਆਂ ਮੁਸੀਬਤਾਂ ਹੈ ਭਾਰੀ ਮੇਰੇ ਵੀਰ ਨਾ, ਓਏ ਆਰ ਪਰਿਵਾਰ ਸਾਰਾ ਵਾਰ ਕੇ ਗੁਰਾਂ ਨੇ ਉਹ ਬਖਸ਼ੀ ਹੈ ਤੈਨੂੰ ਸਰਦਾਰੀ ਮੇਰੇ ਵੀਰ ਨਾ। ਇਹ ਕਲਗੀਧਰ ਪਾਤਸ਼ਾਹ ਨੇ ਆਪਣੇ ਨੰਨੇ ਮੁੰਨੇ ਛੋਟੇ ਛੋਟੇ ਬੱਚਿਆਂ ਦਾ
ਆ ਸਰਹੰਦ ਦੀਆਂ ਨੀਹਾਂ ਦੇ ਵਿੱਚ ਖੂਨ ਪਾ ਕੇ ਇਸ ਬੂਟੇ ਨੂੰ ਸਿੰਜਿਆ ਸੀ ਖਾਲਸਾ ਜੀ। ਇਧਰ ਮੇਰੀਆਂ ਭੈਣਾਂ ਬੈਠੀਆਂ ਸਿਰ ਤੇ ਕੇਸਕੀਆਂ ਕੀਤੀਆਂ, ਮਰਦਾਨਗੀਆਂ ਚੁੰਨੀਆਂ ਲੈ ਕੇ ਸੂਟ ਪਾ ਕੇ ਬੈਠੀਆਂ। ਦੂਜਿਆਂ ਧਰਮਾਂ ਦੇ ਵਿੱਚ ਐਸਾ ਨਹੀਂ ਆ, ਪਰ ਕਲਗੀਧਰ ਪਾਤਸ਼ਾਹ ਕਹਿੰਦੇ ਸੀ, ਕਹਿੰਦੇ ਚੁੰਨੀ ਸਿਰ ਤੇ ਲੈ ਲਾ ਭੈਣੇ ਅਣਖ ਪੰਜਾਬ ਦੀਏ। ਉਹ ਚੁੰਨੀ ਖਾਤਰ ਚੱਲ ਗਏ ਵਿੱਚ ਸਿਰਾਂ ਦੇ ਆਰੇ। 10ਵੇਂ ਪਿਤਾ ਨੇ ਚੁੰਨੀ ਰੱਖੀ ਹਿੰਦੁਸਤਾਨ ਦੀ, ਉਹ ਚੁੰਨੀ ਖਾਤਰ ਨਹੀਂ ਉਹ ਵਾਰ ਗਿਆ ਪੁੱਤ ਚਾਰੇ। ਕਹਿੰਦੇ ਤੱਤੀ ਲੋਹ ਤੇ ਤੱਤਾ ਰੇਤਾ ਸੀਸ ਪਵਾਇਆ ਸੀ, ਜਾਸੀ ਚੰਦੂ ਚੁੰਨੀ ਵਾਲੇ ਬੋਲ ਵਗਾੜੇ। ਤੇ ਕਹਿੰਦੇ ਤੇਗ ਬਹਾਦਰ ਸੀਸ ਕਟਾਇਆ ਜਾ ਵਿੱਚ ਦਿੱਲੀ ਦੇ। ਔਰੰਗਜ਼ੇਬ ਜਦੋਂ ਸੀ ਚੁੰਨੀ ਸਿਰੋਂ ਉਤਾਰੇ ਤੇ ਪਾਇਆ ਹੱਥ ਚੁੰਨੀ ਨੂੰ ਜਾਦੂਗੋਰੀ ਸਰਕਾਰ ਨੇ। ਓਏ ਭਗਤ ਸਿੰਘ ਸਰਾਭਾ ਸੂਲੀ ਉੱਤੇ ਝਾੜੇ। ਆ ਕੁਝ ਸਾਡੇ ਨਾਲ ਹੋਇਆ ਸੀ, क्योंकि ना कहूँ जब की ना कहूँ तब की, बात कहूँ मैं अब की। अगर न होते गुरु गोबिंद सिंह तो सुनत होती सब की। सारे अल्लाहू अल्लाहू करदे हुंदे। प्यारिओ आप जी ने भी इस धरती के उत्ते विसाखी का दिहाड़ा मनाया आ, क्योंकि ये विसाखी 1699 की विसाखी। ते जे कदे तुसी अपने वड्डियां नूं पुछोगे ना बापू ये किहदी धरती आ, ते बापू कहंदा पुत्रा ये पीरां ते फकीरां दी धरती आ। पहला इत्थे पीर आए, फिर इत्थे फकीर आए, फिर इत्थे महंत आए, फिर महंता चो संत आए, ते संतां चो गुरु आए, ते गुरुआं चो 1699 दी विसाखी नूं आ पंजां दी चोण कर ली। आखो सतनाम श्री वाहेगुरु। फिर खंडे बाटे की पौल छका के जेडे लोग डरते सन, वो जिन्होंने कोई खूह तो पानी नहीं सी लैन दिंदा, जिन्हों कोई चौंके नहीं सी चढ़ दिंदा, उन्हें खंडे बाटे की पौल छक के ते जिन्होंने कोई कुत्ते की रस्सी हथ नहीं फड़ाउंदा, वो कलगीधर पातशाह ने घोड़ियां दी लगामां फड़ातियां। को सतनाम श्री वाहेगुरु। ते फिर कहते खंडा बाटा ते अमृत का जल लैके पतासे गुरु दशमेश पवावंदा है। पंजां बाणियां दे पंजी पाठ करके गुरु अमृत तैयार करावंदा है। गुरु मंगदा पौल प्यारिया तो हाथ जोड़ के वास्ते पावंदा है। नाई खतरी रिया ना जट सींबा, वो चीवर खुर गया वांग पतासियां दे। वो ना मैं रिया सोडी ना हुण मैनू कोई क्यों सोडी, वो झगड़े मिट गया दुआ पासियां दे। कलगीधर पातशाह कहंदे साडी जात बरादरी सोडी सी, हुण असीं खंडे बाटे दी पौल छक लई, साडी जात बरादरी कट्टी गई। आखो सतनाम श्री वाहेगुरु। सत श्री अकाल। ते फिर कहंदे 5 छुट्टे नैना विच, 5 छुट्टे सीस विच, 5 घुट दे के पंथ खालसा सजा गयो। वो चिड़िया ने पीता, खंभ बाजा दे मरोड़ दिते, आ सिखा नू पढ़ाया, वो 1.25 लाख ना लड़ा गयो। आबे हयात कहा, अमृत या पौल कहा, वो जिंदगी दा राज एदे विच समझा गयो। वो केवल मैं कला नहीं, आ लखा तेनों वीर कहण, वो गैरतां दे सूहे दिल फुल्ला च खला गयो। आओ कविता सरवण करो। कविता दे बोल ने पता नहीं कि बाटे विच घोल के पिया गया। ये अमृत की शक्ति आ, इत्थे शक्ति जिहड़ी बैठी आ, ये अमृत की शक्ति आ प्यारिओ। ये ओ विचर रही तुहाडे विच बड़ियां बड़ियां महान शख्सियतां बैठियां होईयां ने, जिहड़े पल दे विच जो मर्जी कर सकदे ने। ये ओ शख्सियतां ने। आओ गुरु गोबिंद सिंह पातशाह ने ये अमृत की पौल दिती ते गिद्धड़ा तो शेर बना दिता। हो पता नहीं कि बाटे विच कोल के पड़ा गया, पता नहीं कि बाटे विच कोल के पड़ा गया। हो मोई मुक्की हिंद च, मोई मुक्की जिंद च, दोबारा जान पा गया। पता नहीं कि बाटे विच हो खोल के पला गया।
ਹੋ ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਗੁਰੂ ਦਸ਼ਮੇ ਚ ਇੱਕ ਮੌਜਦਾ ਬਣਾ ਗਿਆ। ਹੋ ਗੁਰੂ ਦਸ਼ਮੇ ਚ ਇੱਕ ਮੌਜਦਾ ਬਣਾ ਗਿਆ। ਹੋ ਸ਼ੇਰਨੀ ਦਾ ਦੁੱਧ ਗਿੱਦੜਾਂ ਨੂੰ ਛਕਾ ਗਿਆ। ਹੋ ਸਵਾ ਲੱਖ ਨਾਲ ਇੱਕ ਨੂੰ ਲੜਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਕਿੰਨੀ ਕੁਰਬਾਨੀ ਹੈ ਮਸਾਲੇ ਦਤਾਰ ਦੀ। ਹੋ ਕਿੰਨੀ ਕੁਰਬਾਨੀ ਹੈ ਮਸਾਲੇ ਦਤਾਰ ਦੀ। ਹੋ ਚੂੜੀ ਵਿੱਚ ਰੱਤ ਪਾ ਕੇ ਹੋ ਜੀਤ ਤੇ ਜੁਝਾਰ ਦੀ। ਹੋ ਤਿਲਕ ਬ੍ਰਾਹਮਣਾਂ ਦੇ ਮੱਥੇ ਉੱਤੇ ਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਅਕਾਲ ਦਸ਼ਮੇਸ਼ ਗੁਰੂ ਹੋ ਸਭਨਾ ਚ ਵਸਦਾ। ਅਕਾਲ ਦਸ਼ਮੇਸ਼ ਗੁਰੂ ਹੋ ਸਭਨਾ ਚ ਵਸਦਾ। ਹੋ ਪਿਤਾ ਕੁਰਬਾਨ ਹੋਇਆ ਹੋ ਸਭਨਾ ਨੂੰ ਦੱਸਦਾ। ਹੋ ਜਾਂਦਾ ਜਾਂਦਾ ਸਾਰਿਆਂ ਨੂੰ ਇਹੋ ਗੱਲ ਕਹਿ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਹੋ ਖਾਲਸਾ ਮੈਦਾਨ ਵਿੱਚ ਹੋ ਸਿੰਘ ਰਹਿਣ ਡਟਦੇ। ਹੋ ਖਾਲਸਾ ਮੈਦਾਨ ਵਿੱਚ ਹੋ ਸਿੰਘ ਰਹਿਣ ਡਟਦੇ। ਹੋ ਭੁੱਖਾਂ ਤੇ ਤਸੀਹੇ ਹੋ ਦੇਸ਼ ਪਿੱਛੇ ਕੱਟਦੇ। ਹੋ ਭੁੱਖਾਂ ਤੇ ਤਸੀਹੇ ਹੋ ਦੇਸ਼ ਪਿੱਛੇ ਕੱਟਦੇ। ਹੋ ਖਾਣ ਲੱਗਾ ਖਾਲਸਾ ਖਾਣ ਲੱਗਾ ਖਾਲਸਾ ਤੇ ਮੌਤ ਨੂੰ ਵੀ ਖਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਕੋਲ ਕੇ ਪਲਾ ਗਿਆ। ਮੋਈ ਮੁੱਕੀ ਜਿੰਦ ਚ ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ। ਪਿਆਰਿਓ ਜਿਹੜੇ ਲੋਕ ਡਰਪੋਕ ਸਨ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਤੇ ਗਿੱਦੜਾ ਤੋਂ ਸ਼ੇਰ ਬਣ ਗਿਆ। ਕੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਬਿਨਾਂ ਸਿਆਣਿਆਂ ਸਭਾ ਨਹੀਂ ਸਜਦੀ। ਦਾਨੇ ਸਭਾ ਦੇ ਸਦਾ ਸ਼ਿੰਗਾਰ ਹੁੰਦੇ। ਅਖੰਡ ਪਾਠੀਆਂ ਬਿਨਾਂ ਨਹੀਂ ਪਾਠ ਹੁੰਦੇ। ਬਿਨਾਂ ਪਾਠ ਨਹੀਂ ਮਨ ਸੁਧਾਰ ਹੁੰਦੇ। ਬਿਨਾਂ ਰਾਗੀਆਂ ਨਹੀਂ ਸਟੇਜ ਲੱਗਦੀ। ਤੇ ਬਿਨਾਂ ਕੀਰਤਨੀਆਂ ਨਹੀਂ ਨਾਨਕ ਦਰਬਾਰ ਹੁੰਦੇ। ਓਏ ਬਿਨਾਂ ਦਰਬਾਰ ਨਹੀਂ ਸਾਧ ਸੰਗਤ ਬਣਦੀ। ਸਾਧ ਸੰਗਤ ਬਿਨਾਂ ਬੇੜੇ ਨਹੀਂ ਪਾਰ ਹੁੰਦੇ। ਦਿਨੇ ਵਿਆਹ ਨਹੀਂ ਸੀ ਕੋਈ ਕਰਦਾ। ਓਏ ਗੁਰੂ ਗੋਬਿੰਦ ਸਿੰਘ ਜੀ ਨਾਲ ਕਲਗੀ ਧਾਰ ਹੁੰਦੇ। ਔਰੰਗਜ਼ੇਬ ਦੀ ਹੀਟਰੀ ਪਣ ਵੇਖੋ ਉਦੋਂ ਕੀ ਸੀ ਹਿੰਦੂਆਂ ਦੇ ਹਾਲ ਹੁੰਦੇ। ਉਹ ਸਵਾ ਮਣ ਜਨਊ ਲਾ ਰੋਟੀ ਖਾਂਦਾ ਤੇ ਦੱਸੋ ਕਿੰਨੇ ਕ ਜਨਊ ਦੇ ਭਾਰ ਹੁੰਦੇ। ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਸੀਸ ਦਿੱਤਾ ਤੇ ਚੌਕ ਚਾਂਦਨੀ ਦਿੱਲੀ ਦਰਬਾਰ ਹੁੰਦੇ। ਉਹ ਜੈਤਾ ਸੀਸ ਆਨੰਦਪੁਰ ਸਾਹਿਬ ਲੈ ਗਿਆ ਸੀ ਤੇ ਧੜ ਲੱਖੀ ਦੇ ਘਰ ਸ਼ਿਸ਼ਕਾਰ ਹੁੰਦੇ। ਸਾਰੇ ਸਰਬੰਸਦਾਨੀ ਤੈਨੂੰ ਆਖਦੇ ਨੇ ਤੇ ਸਾਰਾ ਪਰਿਵਾਰ ਹੀ ਦੇਸ਼ ਤੋਂ ਬਾਹਰ ਹੁੰਦੇ। ਪਿਆਰਿਓ ਸਾਡੀ ਖਾਤਰ ਇਹ ਸਾਰਾ ਪਰਿਵਾਰ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲੇਖੇ ਲਾ ਦਿੱਤਾ। ਕਿਉਂਕਿ ਅਸੀਂ ਵਾਰਸ ਹਾਂ ਪੰਥ ਦੀ ਆਤਮਾ ਦੇ ਤੇ ਸੇਵਾ ਕੀਤੀ ਆ ਜਿਹਦੀ
ਨਿਹੰਗ ਬਣ ਕੇ ਕਦੇ ਚੜਖੜੀਆਂ ਤੇ ਕਦੇ ਆਰਿਆਂ ਤੇ ਕਦੇ ਤੀਰ ਤੇ ਕਦੇ ਤਫੰਗ ਬਣ ਕੇ ਉਹ ਮੌਤ ਸੁੰਦਰ ਸੁਹਾਗਣ ਹੈ ਖਾਲਸੇ ਦੀ ਜਿਉਂਦੀ ਅੰਗ ਬਣ ਕੇ ਮਰਦੀ ਸੰਗ ਬਣ ਕੇ ਅਸੀਂ ਜੰਮੇ ਤੇ ਸਮਾਂ ਤੇ ਰੂਪ ਚੜਿਆ ਉਹ ਸੜੀਏ ਕਿਵੇਂ ਨਾ ਅਸੀਂ ਪਤੰਗ ਬਣ ਕੇ ਉਹ ਅਸੀਂ ਅੱਜ ਵੀ ਉਹ ਸਰਦਾਰ ਬਣ ਕੇ ਉਹ ਤੇਰੇ ਜਿਗਰ ਚੋਂ ਖਿੜੇ ਗੁਲਜ਼ਾਰ ਦੇ ਸਿੰਘ ਉਹ ਜਿੱਥੇ ਕਿੱਥੇ ਸੰਸਾਰ ਵਿੱਚ ਚਲੇ ਜਾਈਏ ਉਹ ਦੁਨੀਆ ਆਖਦੀ ਸਾਨੂੰ ਇਹ ਪੰਜਾਬ ਦੇ ਸਿੰਘ ਸਾਡਾ ਜਿਹੜਾ ਜਨਮ ਸੀ ਉਹ ਪੰਜਾਬ ਦੀ ਧਰਤੀ ਦੇ ਅੰਦਰ ਹੋਇਆ ਸੀ ਅਸੀਂ ਆਨੰਦਪੁਰ ਦੇ ਵਾਸੀ ਆ ਅਸੀਂ ਭਾਵੇਂ ਬਾਹਰ ਚਲੇ ਜਾਈਏ ਕਿਤੇ ਵੀ ਚਲੇ ਜਾਈਏ ਪਰ ਸਾਨੂੰ ਪੰਜਾਬ ਦੇ ਸਿੰਘ ਕਹਿੰਦੇ ਨੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਹਿੰਦੇ ਫਕੀਰਾ ਫਕੀਰੀ ਬੜੀ ਦੂਰ ਆ ਉਹ ਫਕੀਰਾ ਫਕੀਰੀ ਬੜੀ ਦੂਰ ਹੈ ਜਿਵੇਂ ਉੱਚੀ ਲੰਬੀ ਖਜੂਰ ਹੈ ਉਹ ਚੜ ਗਿਆ ਤੇ ਰਸ ਪਾਇਆ ਉਹ ਡਿੱਗ ਪਿਆ ਤੇ ਚਕਨਾਚੂਰ ਹੈ ਓਏ ਫਕੀਰਾ ਓਏ ਫਕੀਰੀ ਬੜੀ ਦੂਰ ਹੈ ਦੁਨੀਆ ਉੱਤੇ ਰੱਖ ਫਕੀਰਾ ਐਸਾ ਬਹਿਣ ਖਲੋਣ ਓਏ ਕੋਲ ਹੋਈਏ ਤਾਂ ਸੁਣ ਲੋਕੀ ਤੁਰ ਜਾਈਏ ਤਾਂ ਰੋਣ ਫੇ ਫਕਰ ਨੂੰ ਫਾਕੇ ਦਾ ਫਕਰ ਕਾਦਾ ਓਏ ਫਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ ਓਏ ਦੁਨੀਆ ਵਾਲਿਓ ਓਏ ਫਕਰ ਅਜੀਬ ਹੁੰਦੇ ਕਹਿ ਕੇ ਕੱਕ ਜਾਂਦੇ ਦੇਖ ਕੇ ਲੱਖੋ ਲੱਖ ਜਾਂਦੇ ਇਹ ਪੀਰਾਂ ਤੇ ਫਕੀਰਾਂ ਦੀ ਦੇਣ ਹੈ ਇਹ ਧਰਤੀ ਨੂੰ ਪਿਆਰਿਓ ਜੇ ਧਰਤੀ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਆ 45-50 ਸਾਲ ਰਾਜ ਕੀਤਾ ਓਏ ਕੋਈ ਕੁੱਤੇ ਦੇ ਗਲ ਚੋਂ ਕੈਂਠਾ ਨਹੀਂ ਸੀ ਲਾਉਂਦਾ ਇੱਕ ਹਫ਼ਤਾ ਕੁੱਤਾ ਬਾਜ਼ਾਰਾਂ 'ਚ ਤੁਰਿਆ ਫਿਰਦਾ ਰਿਹਾ ਪਰ ਅੱਜ ਆਪ ਦੀ ਸਰਕਾਰ ਦੇ ਰਾਜ ਦੇ ਵਿੱਚ ਆ ਤੁਰੀ ਜਾਂਦੀ ਭੈਣ ਦੇ ਕੰਨਾਂ ਤੋਂ ਵਾਲੀਆਂ ਤੋੜ ਕੇ ਲੈ ਜਾਂਦਾ ਤੁਰੇ ਜਾਂਦੇ ਲੋਕ ਮੋਬਾਈਲ ਖੋ ਕੇ ਲੈ ਜਾਂਦੇ ਨੇ 2 ਥਪੜੇ ਮਾਰਦੇ ਨੇ ਤੇ ਜੇਬ ਦੇ ਵਿੱਚੋਂ ਪੈਸੇ ਕਢਾ ਲੈਂਦੇ ਨੇ ਅੱਜ ਉਸੇ ਪੰਜਾਬ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਨੇ ਖਾਲਸਾ ਜੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਿਉਂਕਿ ਅੰਮ੍ਰਿਤ ਛਕਣਾ ਬੜਾ ਜ਼ਰੂਰੀ ਜੇ ਅੰਮ੍ਰਿਤ ਛਕੋ ਕਿਰਪਾਨ ਸਜਾਓ ਦਸਾਂ ਪਿਤਾ ਦੇ ਸਿੰਘ ਕਹਾਓ ਸਿੰਘੋ ਤੁਹਾਡੀ ਧਨ ਕਮਾਈ ਕਿਰਪਾਨ ਗੁਰੂ ਦੀ ਗਲ ਵਿੱਚ ਪਾਈ ਕਿਰਪਾਨ ਆਜ਼ਾਦ ਤੇ ਪੰਥ ਯਾਦ ਕਿਰਪਾਨ ਨੂੰ ਕਰਨ ਦਰਾਨੀ ਯਾਦ ਕਿਰਪਾਨ ਵੇਖ ਬਾਈ ਰਾਜੇ ਡਰਦੇ ਕਿਰਪਾਨ ਵੇਖ ਪਹਾੜੀ ਵੜਦੇ ਕਿਰਪਾਨ ਵੇਖ ਪਹਾੜੀ ਵੜਦੇ ਕਿਰਪਾਨ ਸਿੰਘਾਂ ਦੀ ਜਿੰਦ ਤੇ ਜਾਨ ਕਿਰਪਾਨ ਨੇ ਜਿੱਤਣੇ ਕਈ ਮੈਦਾਨ ਕਿਰਪਾਨ ਨੇ ਮਾਰੇ ਖਾਨ ਸੁਲਤਾਨ ਕਿਰਪਾਨ ਮੱਸੇ ਦਾ ਸਿਰ ਸੀ ਲਾਇਆ ਟਾਂਗ ਨੇਜੇ ਤੇ ਨਿਸ਼ਾਨ ਚਲਾਇਆ ਲੈ ਸਿਰ ਸਿੰਘਾਂ ਉਡਾਏ ਤਰੰਗ ਮਨਿਆਲੇ ਕੋਲੋਂ ਹੋਲਣਗੇ ਨਸੰਗ ਅੱਗੋਂ ਮਿਲਿਆ ਇੱਕ ਰੰਗੜ ਭਾਈ ਉਸ ਨੂੰ ਬੀਤੀ ਕਥਾ ਸੁਣਾਈ ਓਏ ਮੱਸੇ ਰੰਗੜ ਦੀ ਮਾਂ ਨੂੰ ਦੱਸਣਾ ਨੀ ਹੁੱਕਾ ਇਹਦਾ ਸਾਂਭ ਕੇ ਰੱਖਣਾ ਤੇ ਸਿਰ ਇਹਦੀ ਦੀ ਕਰੇ ਨਾ ਭਾਲ ਤੇ ਆਪੇ ਲੈਣਗੇ ਸਿੰਘ ਸੰਭਾਲ ਓਏ ਬੁੱਢੇ ਯਾਰ ਕੋਲ ਸਿਰ ਪਹੁੰਚਾਉਣਾ ਤੇ ਜਥੇਦਾਰ ਦਾ ਹੁਕਮ ਨਿਭਾਉਣਾ ਆ ਸਾਡੇ ਜਥੇਦਾਰ ਬੈਠੇ ਨੇ ਰਾਜਾ ਸਿੰਘ ਰਾਜ ਜੀ ਜੇ ਇਹ ਤੋਂ ਹੁਕਮ ਕਰ ਦੇਣਗੇ ਤੇ ਉਹ ਸਿਰ ਮੱਥੇ ਜ਼ਰੂਰ ਹੋਵੇਗਾ ਖਾਸ ਕਰਕੇ ਹਿੰਦੁਸਤਾਨ ਤੋਂ ਬਾਹਰ ਤੱਕ ਦੁਨੀਆ ਸਾਡੇ ਬਾਬਾ ਜੀ ਨੂੰ ਨਜ਼ਰਾਂ ਦੇ ਵਿੱਚ ਲੈ ਕੇ ਬੈਠੇ ਨੇ ਕਿ ਬਹੁਤ ਵਧੀਆ ਇਨਸਾਨ ਨੇ ਕਿਉਂਕਿ ਇਹਨਾਂ ਵੇਖਦੇ ਆ ਬੜੇ ਬੜੇ ਆਏ ਵੇਖ ਕੇ ਚਲੇ ਗਏ ਪਰ ਇਹਨਾਂ ਨੇ ਤਲੀ ਤੇ ਰੱਖੀ ਹੋਈ ਆ ਜਦੋਂ ਜੋਸ਼ ਵਿੱਚ ਆਉਂਦੇ ਨੇ ਰੋਮਟੇ ਖੜੇ ਕਰ ਦਿੰਦੇ ਨੇ ਖਾਲਸਾ ਜੀ ਇਹ ਉਹ ਖਾਲਸਾ ਆ ਆਓ ਕਿਉਂਕਿ ਦਾਸ ਨੂੰ 50 ਸਾਲ ਦੀ ਉਮਰ ਹੋ ਗਈ ਦਾਸ ਦੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੀ ਛੋਟੇ ਹੁੰਦਿਆਂ ਦਰਸ਼ਨ ਦਾਰੇ ਕੀਤੇ ਨੇ ਤੇ ਪਿਆਰਿਓ ਹੁਣ 50 ਸਾਲ ਦੀ ਉਮਰ ਦੇ ਵਿੱਚ ਵੀ ਬੜੀਆਂ ਮੱਲਾਂ ਮਾਰੀਆਂ ਆ ਮੱਸਾ ਰੰਗੜ 1740 ਦਾ ਇਤਿਹਾਸ ਦਾ ਨੇ 30-35 ਫਿਲਮਾਂ ਤੁਹਾਡੇ ਮੋਬਾਈਲਾਂ 'ਚ ਖੂਨ ਸ਼ਹੀਦਾਂ ਦਾ ਤੈਂ ਕੀ ਦਰਦ ਨਾ ਆਇਆ ਲਾਲਾਂ ਦੀ ਕੁਰਬਾਨੀ ਭਾਈ ਤਾਰੂ ਸਿੰਘ ਤੋਂ ਲੈ ਕੇ ਸਾਨੇ ਖਾਲਸਾ ਕੇਸਰੀ ਨਿਸ਼ਾਨ ਝੂਲਦੇ ਮੱਸਾ ਰੰਗੜ ਵਿੱਚ ਸੁੱਖਾ ਸਿੰਘ ਦਾ ਰੋਲ ਕੀਤਾ YouTube ਤੋਂ ਤੁਸੀਂ ਕੱਢ ਕੇ ਵੇਖ ਸਕਦੇ ਹੋ ਦਾਸ ਨੇ ਬੜੀਆਂ ਹੁਣ ਬਾਬਾ ਬਲਵੀਰ ਸਿੰਘ ਦੇ ਨਾਲ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਤੱਕ ਫਤਿਹ ਦਿਵਸ ਦੇ ਵਿੱਚ
ਦਾਸ ਪਹੁੰਚਿਆ ਸੀ। ਹੁਣ 20 ਤਰੀਕ ਨੂੰ, ਅੱਜ 19 ਤਰੀਕ ਹੋ ਗਈ ਆ, 20-21 ਨੂੰ ਇਹ ਜੋ ਬਹੁਤ ਵੱਡਾ ਕਾਫਲਾ ਨਗਰ ਕੀਰਤਨ ਦਿੱਲੀ ਤੋਂ ਸੱਜ ਕੇ ਦਰਬਾਰ ਸਾਹਿਬ ਆ ਰਿਹਾ। ਦਾਸ ਫਿਰ ਦਰਬਾਰ ਸਾਹਿਬ ਦੀ ਧਰਤੀ ਤੇ ਜਾਵੇਗਾ। ਆ ਹੁਣ ਵੀ ਆਏ ਮੋਟਰਸਾਈਕਲ ਤੇ ਖਲੋ ਕੇ 20-20 ਕਿਲੋਮੀਟਰ, ਦਾਸ ਮੋਟਰਸਾਈਕਲ ਤੇ ਖਲੋ ਕੇ 20-20 25 ਕਿਲੋਮੀਟਰ ਲੰਮੇ ਪੈ ਕੇ ਤਰ੍ਹਾਂ ਤਰ੍ਹਾਂ ਦੀ ਕਲਾ ਕਰਦਾ ਹੋਇਆ ਇਸ ਚੰਡੀਗੜ੍ਹ ਦੀ ਧਰਤੀ ਦੇ ਅੰਦਰ ਪਹੁੰਚਿਆ। ਖਾਲਸਾ ਜੀ ਬੜੀਆਂ ਮੱਲਾਂ ਮਾਰੀਆਂ ਨੇ ਕਲਗੀਧਰ ਪਾਤਸ਼ਾਹ ਦੇ ਓਟ ਆਸਰੇ ਦੇ ਨਾਲ। ਆਓ ਕਵਿਤਾ ਸਰਵਣ ਕਰੋ, ਕਿਉਂਕਿ ਦਾਸ ਦਾ ਬੇਟਾ ਬੇਟੀ ਆ। ਗੁੱਡੀ ਮੇ ਦਾਸ ਦੀ 24 ਸਾਲ ਦੀ ਹੋ ਗਈ ਤੇ 24 ਸਾਲ ਹੀ ਹੋ ਗਏ ਨਿਹੰਗ ਸਿੰਘ ਸੱਜਿਆਂ ਨੂੰ। ਜਦੋਂ ਬੇਟੀ ਪੈਦਾ ਹੋਈ ਸੀ ਫਰਾਕ ਦੀ ਜਗ੍ਹਾ ਚੋਲਾ ਪਾਇਆ ਸੀ। ਜਦੋਂ ਬੇਟਾ ਪੈਦਾ ਹੋਇਆ ਸਿੱਖੀ ਨਾਲ ਪਿਆਰ ਕੀਤਾ। ਦਾਸ 22 ਸਾਲ ਬਾਅਦ ਸਿੰਘ ਸੱਜਿਆ ਸੀ। ਅਸੀਂ 4 ਭਾਈ, 4 ਨਿਹੰਗ ਸਿੰਘ। ਬਾਬਾ ਦੀਪ ਸਿੰਘ ਮੇਰੇ ਮਾਸੜ ਜੀ, 4 ਮਾਸੜ ਨਿਹੰਗ ਸਿੰਘ, 3 ਮਾਮੇ ਮਾਸੀਆਂ, ਸਾਰਾ ਖਾਨਦਾਨ ਲਾਣਾ ਹੀ ਸਾਡਾ ਖਾਲਸੇ ਦਾ ਜੇ ਪਿਆਰਿਓ। ਆ ਬਾਬਾ ਜੋਗਾ ਸਿੰਘ ਜਿਹੜੇ ਹੁਣ ਇਸ ਵਕਤ ਬਾਬਾ ਗੱਜਣ ਸਿੰਘ ਜੀ, ਉਹਨਾਂ ਦੀ ਵਾਗਡੋਰ ਤੇ ਦਾਸ ਦਾ ਭਣੇਵਾ ਬੈਠਾ ਹੋਇਆ। ਜੋਗਾ ਸਿੰਘ ਜੀ ਭੰਬੋਈ ਪਿੰਡ ਤੋਂ ਜਗੀਰ ਸਿੰਘ ਦਾ ਬੇਟਾ। ਉਹ ਸਾਡੇ ਰਿਸ਼ਤੇਦਾਰ ਨੇ। ਜਦੋਂ ਐਦਾਂ ਪੱਗਾਂ ਮਿਲਦੀਆਂ ਨੇ ਉਹ ਤੇ ਜਥੇਬੰਦੀਆਂ ਵੱਲੋਂ, ਤੇ ਜਦੋਂ ਕੌਮ ਪੱਗ ਦੇ ਦੇਵੇ, ਹੁਣ 16ਵੇਂ ਜਥੇਦਾਰ ਦੀ ਪੱਗ ਮਿਲੀ ਜੋਗਾ ਸਿੰਘ ਨੂੰ, ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਕਰਨਗੀਆਂ। ਖਾਲਸਾ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਲਓ ਕਵਿਤਾ ਸਰਵਣ ਕਰੋ, ਅੰਮ੍ਰਿਤ ਛਕਣਾ ਮੰਗ ਸਮੇਂ ਜੀ। ਹੁਣ ਸਿੰਘੋ ਸਰਦਾਰੋ, ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਹੋ ਸਿੱਖੀ ਕੋਲੋਂ ਹੋ ਦੂਰ ਚਲੇ ਗਏ ਦੇਸ਼ ਦੇ ਪਹਿਰੇਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਹੋ 10ਵੇਂ ਗੁਰ ਨੇ ਸਿੱਖੀ ਬਖਸ਼ੀ, ਹੋ ਕਿਸ ਘੜੀ ਵਿੱਚ ਖੜ ਕੇ। ਹੋ 10ਵੇਂ ਗੁਰ ਨੇ ਸਿੱਖੀ ਬਖਸ਼ੀ, ਹੋ ਕਿਸ ਘੜੀ ਵਿੱਚ ਖੜ ਕੇ। ਉਹ ਭੇਟਾ ਮੰਗੀ 5 ਸਿਰਾਂ ਦੀ, ਹੱਥ ਤੇਗ ਸੀ ਫੜ ਕੇ। ਉਹ ਭੇਟਾ ਮੰਗੀ 5 ਸਿਰਾਂ ਦੀ, ਹੱਥ ਤੇਗ ਸੀ ਫੜ ਕੇ। ਉਹ ਉੱਠੋ ਕੋਈ ਪਿਆਸ ਬੁਝਾਓ, ਹੁਣ ਨਾ ਮਨ ਲਲਚਾਓ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਹੋ ਤਾਰੂ ਸਿੰਘ ਦੀ ਜਦੋਂ ਜ਼ਾਲਮਾ, ਹੋ ਪਰਖੀ ਸੀ ਗੁਰ ਸਿੱਖੀ। ਹੋ ਤਾਰੂ ਸਿੰਘ ਦੀ ਜਦੋਂ ਜ਼ਾਲਮਾ, ਹੋ ਪਰਖੀ ਸੀ ਗੁਰ ਸਿੱਖੀ। ਹੋ ਕੇਸ ਕੱਟਣ ਦੇ ਜੋਗ ਰਹੀ ਨਾ, ਹੋ ਜੋ ਸੀ ਕੈਂਚੀ ਤਿੱਖੀ। ਉਹ ਖਾਨ ਜ਼ਕਰੀਏ ਆਖਿਆ ਇਹਦਾ ਖੋਪਰ ਸਿਰੋਂ ਉਤਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਹੋ ਭਿੰਡਰਾਂ ਵਾਲੇ ਸੰਤ ਸਿਪਾਹੀ, ਹੋ ਜਗ ਸਿੱਖੀ ਨੂੰ ਲਾਇਆ। ਹੋ ਭਿੰਡਰਾਂ ਵਾਲੇ ਸੰਤ ਸਿਪਾਹੀ, ਹੋ ਜਗ ਸਿੱਖੀ ਨੂੰ ਲਾਇਆ। ਹੋ ਭਿੰਡਰਾਂ ਵਾਲੇ ਸੰਤ ਸਿਪਾਹੀ, ਹੋ ਜਗ ਸਿੱਖੀ ਨੂੰ ਲਾਇਆ। ਹੋਏ ਅੰਮ੍ਰਿਤ ਛਕ ਕੇ ਤਿਆਰ ਹੋ ਜੋ, ਉਹ ਮੁਖੋਂ ਸੀ ਫਰਮਾਇਆ। ਹੋ ਮਨ ਤੂੰ ਜੋਤ ਸਰੂਪ ਆਖਦੀ, ਬਾਣੀ ਜਨਮ ਸਵਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਅੰਮ੍ਰਿਤ ਛਕਣਾ ਮੰਗ ਸਮੇਂ ਦੀ, ਹੁਣ ਸਿੰਘੋ ਸਰਦਾਰੋ। ਹੋ ਖਾਲਸਾ ਮੇਰਾ ਰੂਪ ਖਾਸ ਹੈ,
कै बख्शी सरदारी हो खालसा मेरा रूप खाश है कै बख्शी सरदारी हो लिख दे सतगुर गीता वाली हो सोहनी बात लिखारी ओ पढ़िया लिखिया मिशन गुरां दा कोई ते सोच विचारो अमृत छकना मंग समेंदी हुण सिंघो सरदारो अमृत छकना मंग समेंदी हुण सिंघो सरदारो अमृत छकना मंग समेंदी हुण सिंघो सरदारो अमृत छकना मंग समेंदी हुण सिंघो सरदारो। क्योंकि प्यारियो सरकारां कहंदियां हथियार नहीं चुकने आ भगवंत मान की सरकार आई वो कहता हथियार नहीं चुकने। इन्हां नूं एक गल कही जावे कि तुसीं जिहड़े बार्डरां दे उत्ते साडे बाबा जी वालों 100 लाख दमड़ा सेवा आई आ मालका बाबा जी नूं तंदुरुस्तियां इन्हां दे मोढियां 'च बल गोडियां 'च बल इन्हां दी गल गल दे विच बाबा बल बख्शे घोड़ियां राखियां दे उत्ते मेहर भरे हत्थ रख के ये अरबा खरबा दल नूं चढ़दी कला करे पातशाह मालिक कृपा बनाई रखे महाकाल फौजा इदां ही चढ़दिया कला दे विच रहन हमेशा गुरु पातशाह इन्हां दे अंग संग आ क्योंकि अंग संग आ ते तां ही ये कारज कर रहे ने। कहते ने जिहड़ा इंसान है ना खालसा जी एक दिन दे विच 24,000 श्वास कटदा आ। जिहड़ा सुखमनी साहब दा पाठ आ इहदे विच 24,000 अखर ने। ये साडे कोल आदि ग्रंथ इहदे विच 1,24,000 अखर ने 13 भाषावां ने ते गुरु दे लड़ लगे आ ते कहते 1,60,024 खट ला राम नाम दिया खटियां बिन रूह बनजारे तो आ सुनिया पईयां रहन गियां हटियां मुड़ होण न कठियां ओ विछड़ जान जदों दो रूहां जो तीर कमान विचों बोले बोल ना पैंदे मूहां कदे सच भी बोलिया कर कदे सच भी बोलिया कर ना कर झूठ दे घाले माले वो झुग्गी पा दिन कट ला तुर जान चबारिया वाले कहते नांगे आए नांगे जाना ना कोई रिया इत्थे राजा ते राणा वो सोने गढ़ लंका का भया ते मूर्ख रावण क्या ले गया। कहते सोने दी लंका दा ना कर मान मूर्खा रावण ए दुनिया तो जाके ते लोकी फेर ना इत्थे आवण ओ नैया विच डुब जूगी आ सुरत सोनी ते मनमोनी 2 मिनट ना लगने ने जदों चक लो चक लो चक लो होनी तू फिर घर दे कम्मां तो हो के बह जी मौज ना वेला ओए एक दिन छड्ड चलना आ भरिया दुनिया वाला मेला।